उस बेवकूफ सनखीले ही तू की नहीं सहारिया ते की नहीं कीता निकतरा बेरह। जिमें कोई बहुत कीमती चीज़ मंग रही होवे तरले नाल चंबेली बोली, तुसा मैनू किन्ना कुछ दिता भैन जी, इन्ना कदी कोई किसी नू दे सकिया है। पर अजे एक चीज़ होर भी मंगना चाहनी हाँ तुहाडे कोलों, दियोगे चंगे भैन जी? ते चंबेली ने इंज लाड़ च भर के दोवें बाहां कामनी दे गल च पा लईयां, जिवें अपनी स्वर्गवासी मां नाल लाड कर रही होवे। ओ मेरी नन्नी, तेरियां गल्लां च किहो जिही कशिश है, चनिए तेरे लिए मैं जान तक वारन नूं तैयार हाँ। दस की चाहनी है? जान ते तुसी वार चुके भैन जी। बहुत मिठी खुमारी च खीवी हो के चंबेली बोली, मैं सब कुछ सुन सुना चुकी हाँ, पर जिहड़ी चीज़ मैं मंगना चाहनी हाँ वो इदों भी बहुत वड्डी है। किड्डी वड्डी चीज़ होवे चंबेली, फिर भी मैं समझदी हाँ तेरे नालों वड्डी नहीं होएगी। तैनू पा के भावें कुछ ही मैनू कुछ भी मैनू क्यों ना देना पवे, इस सौदे नू सस्ता ही समझांगी। दस की चाहनी हो भैन जी? डुब डुबाउंदियां अखां नाल चंबेली उस वल तकी, मैं सुखबीर जी लई माफ़ी चाहनी हाँ। निरी माफ़ी नहीं, उन्हां लई उही प्यार ते सत्कार जिहड़ा ओह तुहाडियां नज़रां च गुआ चुके ने। इस वेले भैन जी ओह जिस तरह पछतावे च घुल रहे ने, जे तुसां अपनी बख्शिश दे दरवाजे इदां ही उन्हां लई बंद रखे तां ओह जिउंदे नहीं रहि सकणगे। भैन जी उन्हां नूं जिवें जाणदे हो बचा लो, मैं इहो दान मंगनी हाँ तुहाडे कोलों। कहिंदिआं कहिंदिआं चंबेली ने अपने दुपट्टे दे पल्ले नूं झोली वांग बना के कामनी दे सामने फैला दित्ता। उहदियां अक्खां छलक आईआं, सुधरन ना होवे ते। चंबेली दा मूँह चुमदी हुई कामनी बोली, तू बिल्कुल उल्टी गल कीती, इह ते सगों मैं भी सोचदी सां। उस पागल लई तेरे कोलों झोली अड के माफ़ी मंगा, उहने मेरी खुनामी बहुत कीती है कि तेरी? चंबेली सच्ची गल पूछी तां तेरी माफ़ी वाली गल सुण के अज जिंदगी दा इक नवां पासा मेरी दृष्टि गोचर होया। हुण तीक मैनू अपने आप उत्ते इक गल दा माण सी कि दिल दी चुड़त्तन दे लिहाज नाल मैं भी पंजां सवारां चों हाँ, पर तेरी ये अनोखी उदारता वेख के तां मैनू इउं जापण लग पिया जिवें मैं कुछ भी नहीं तेरे टाकरे च। जिस बाबत मैं सोचदी सां कि वह एक अनपढ़ जी कुड़ी है, वह इन्नियां समझां दी मालक ते एडी उदार होएगी, कदी मेरे चित चेते भी नहीं सी। प्यार बदले तपस्या करन दी जाच जे किसे सीखनी होवे तां तेरे कोलों सीखे। मेरे पति ने भी मैनू ठुकराया सी, जिस बारे जरूर सुखबीर ने तैनू दस्या होएगा, जिन्हों मैं इस जन्म च कदी भी माफ ना करन दा प्रण कर चुकी हाँ। पर एक तू है कि अपने प्रेमी जां मंगेतर दियां सारियां भुलां ते जुल्म पल पल विच रुल भुला बैठी है। तू औरत ज़्यादा असली गौरव है चंबेली, तू पूजनीक है। तू तू चंबेली ने छेती नाल कामनी दे मूँह अगे हाथ दिंदिया पुकारिया, रब दे वास्ते भैन जी मेरे सिर पाप ना चाड़ो, क्यों कौडियां दी माला नूं हीरियां दे हार दा दर्जा देई जाने हो? कामनी बिना उहदियां गल्लां वल ध्यान दित्तियां कही जा रही सी, प्यार दे बूटे नूं अपने लहू ते मिझ नाल सिंजण दा वल कोई तैथों सिखे। तू किहड़ी तपस्या नहीं कीती प्यार खातर? इस थोड़े जे अरसे च तू इक गैर बोली पंजाबी निरी सिखी नहीं सगों इस विच मास्टर बन गई है। ਇਹ ਤੋਂ ਛੁੱਟ ਮੈਂ ਸਮਝਦੀ ਹਾਂ ਕਿ ਤੂੰ ਹੋਰ ਵੀ ਬਹੁਤ ਕੁਝ ਪੜ੍ਹਿਆ ਗੁੜਿਆ, ਤੇਰੀ ਬੋਲਚਾਲ ਅਤੇ ਸਲੀਕਾ ਮੈਨੂੰ ਕਿਸੇ ਗ੍ਰੈਜੂਏਟ ਕੁੜੀ ਤੋਂ ਘੱਟ ਨਹੀਂ ਦਿਸਦਾ। ਇਹ ਸਭ ਕੁਝ ਤੈਥੋਂ ਕਿਸ ਕਰਾਇਆ? ਪਿਆਰ ਨੇ ਚੰਬੇਲੀ, ਮੇਰਾ ਦਿਲ ਕਰਦਾ ਤੇਰੇ ਕਦਮਾਂ 'ਤੇ। ਉਵੇਂ ਚੰਬੇਲੀ ਨੇ ਫਿਰ ਉਹਦੇ ਮੂੰਹ ਅੱਗੇ ਹੱਥ ਦਿੰਦਿਆਂ ਕਿਹਾ, ਵਾਸਤਾ ਪਾ ਕੇ ਕਹਿੰਦੀ ਹਾਂ ਭੈਣ ਜੀ, ਮੈਨੂੰ ਨਰਕਾਂ 'ਚ ਨਾ ਧੱਕੋ, ਮੈਂ ਹੰਕਾਰਨ ਹੋ ਕੇ ਨਰਕਾਂ ਦੀ ਭਾਗੀ ਬਣ ਜਾਵਾਂਗੀ। ਮੈਨੂੰ ਸਾਫ਼ ਸਾਫ਼ ਦੱਸੋ, ਪ੍ਰੇਮੀ ਜੀ ਨੂੰ ਮਾਫ਼ ਕਰ ਦਿਓਗੇ? ਨਹੀਂ, ਕਾਮਨੀ ਨੇ ਨਿਧੜਕ ਲਹਿਜੇ 'ਚ ਕਿਹਾ, ਬਿਨਾਂ ਪ੍ਰਾਸ਼ਚਿਤ ਕਰਵਾਉਣ ਤੋਂ ਮੈਂ ਕਿਸ ਤਰ੍ਹਾਂ ਉਹਨੂੰ ਮਾਫ਼ ਕਰ ਸਕਦੀ ਹਾਂ? ਦੱਸੋ ਉਹਨਾਂ ਨੂੰ ਕਿਵੇਂ ਪ੍ਰਾਸ਼ਚਿਤ ਕਰਨਾ ਪਏਗਾ? ਇਹਨਾਂ ਪੈਰਾਂ 'ਤੇ ਸਿਰ ਰੱਖ ਕੇ ਤੈਥੋਂ ਮਾਫ਼ੀ ਮੰਗਣੀ ਹੋਏਗੀ ਉਹਨੇ। ਹਾਏ ਮੈਂ ਮਰ ਜਾਵਾਂ ਭੈਣ ਜੀ, ਰੱਬ ਦੇ ਵਾਸਤੇ ਮੁੜ ਕੇ ਇਹੋ ਜਿਹੀ ਗੱਲ ਮੂੰਹੋਂ ਨਾ ਕੱਢਣੀ, ਨਹੀਂ ਤਾਂ ਕੀ ਮੈਨੂੰ ਸ਼ਰਾਪ ਦੇਂਗੀ? ਨਾ ਇਹੀ ਨਾ ਚੰਬੇਲੀ, ਤੇਰੇ ਸ਼ਰਾਪ ਨੂੰ ਤਾਂ ਬ੍ਰਹਮਾ ਵਿਸ਼ਨੂੰ ਵੀ ਨਹੀਂ ਟਾਲ ਸਕਣਗੇ। ਚੱਲ ਤੇਰੇ ਸ਼ਰਾਪ ਤੋਂ ਡਰਦੀ ਵੀ ਹੋਈ, ਕਹਿ ਦਿੰਦੀ ਹਾਂ ਕਿ ਮੈਂ ਸੁਖਬੀਰ ਨੂੰ ਮਾਫ਼ ਕੀਤਾ, ਬਸ ਕਿ ਹੋਰ ਕੁਝ? ਓ ਭੈਣ ਜੀ, ਤੁਸੀਂ ਅੱਜ ਮੇਰੀ ਲਾਜ ਰੱਖ ਲਈ, ਮੈਂ ਬਿਨਾਂ ਸੋਚੇ ਸਮਝੇ ਪ੍ਰੇਮੀ ਜੀ ਨਾਲ ਇਕਰਾਰ ਕਰ ਬੈਠੀ ਸਾਂ ਕਿ ਭਾਵੇਂ ਕੁਝ ਵੀ ਹੋਵੇ ਮੈਂ ਭੈਣ ਜੀ ਪਾਸੋਂ ਉਹਨਾਂ ਨੂੰ ਮਾਫ਼ੀ ਦਿਵਾਵਾਂਗੀ। ਅਤੇ ਚੰਬੇਲੀ ਨੇ ਕਾਮਨੀ ਦੇ ਗਲ 'ਚ ਪੀਡੀ ਗਲਬੱਕੜੀ ਪਾ ਲਈ। ਨਾਨਕ ਸਿੰਘ ਦਾ ਨਾਵਲ ਕੱਟੀ ਹੋਈ ਪਤੰਗ, ਪੰਜਵਾਂ ਹਿੱਸਾ।
ਕੱਤੀ ਵਾਂਗ ਕਾਫੀ ਚਿਰ ਤੋਂ ਸਾਨੂੰ ਬ੍ਰਿਜਮੋਹਨ ਦੀ ਕੋਈ ਉਗ ਸੁਗ ਨਹੀਂ ਮਿਲੀ। ਇੰਨਾ ਲੰਮਾ ਸਮਾਂ ਉਸ ਕਿੰਝ ਗੁਜ਼ਾਰਿਆ ਅਤੇ ਉਸ ਨਾਲ ਕੀ ਬੀਤੀ ਸਾਨੂੰ ਕੋਈ ਪਤਾ ਨਹੀਂ। ਨਾ ਹੀ ਅਸਾਂ ਇਹ ਜਾਣਨ ਦੀ ਕੋਸ਼ਿਸ਼ ਕੀਤੀ ਕਿ ਅੱਜ ਕੱਲ੍ਹ ਉਹ ਕਿਵੇਂ ਅਤੇ ਕਿੱਥੇ ਰਹਿ ਰਿਹਾ, ਕੀ ਕਰ ਰਿਹਾ, ਕਿਹੜੇ ਰੰਗ 'ਚ ਜਿਉਂ ਰਿਹਾ। ਅਸਾਂ ਜਦੋਂ ਉਹਨੂੰ ਛੱਡਿਆ ਸੀ ਤਾਂ ਉਹ ਅਯਾਸ਼ੀ 'ਚ ਮਸਤ ਅਤੇ ਤਮਾਸ਼ਬੀਨੀ ਦੇ ਰੌਣ 'ਚ ਖੱਚਤ ਸੀ, ਜਿਹਦਾ ਮੂੰਹ ਜ਼ੋਰ ਮਨ ਸੰਜਮ ਅਤੇ ਮਰਿਆਦਾ ਦੀਆਂ ਵਾਗਾਂ ਤੋੜਾ ਕੇ ਪੱਤਣ ਦੀ ਖਾਈ ਵੱਲ ਸਰਪਟ ਦੌੜਿਆ ਜਾ ਰਿਹਾ ਸੀ, ਅਤੇ ਜਿਹਨੇ ਆਪਣੀ ਹਿਰਸ ਪੂਰਤੀ ਲਈ ਕਾਮਨੀ ਵਰਗੀ ਹੁਸਨ ਅਤੇ ਇਖਲਾਕ ਦੀ ਮਲਿਕਾ ਨੂੰ ਬੁਰੀ ਤਰ੍ਹਾਂ ਜਲੀਲ ਕਰਕੇ ਘਰੋਂ ਕੱਢ ਦਿੱਤਾ ਸੀ। ਬ੍ਰਿਜਮੋਹਨ ਦੀ ਮੌਜੂਦਾ ਹਾਲਤ ਵੇਖਣ ਤੋਂ ਪਹਿਲਾਂ ਚੰਗਾ ਨਾ ਹੋਵੇ ਕਿ ਅਸੀਂ ਇੱਕ ਵਾਰੀ ਜ਼ਰਾ ਉਹਦੇ ਪਿਛੋਕੜ ਵੱਲ ਝਾਤੀ ਮਾਰ ਲਈਏ, ਇੱਦਾਂ ਸ਼ਾਇਦ ਸਾਨੂੰ ਉਹਦੀ ਤਸਵੀਰ ਸਪਸ਼ਟ ਰੂਪ 'ਚ ਦਿਖਾਈ ਦੇ ਸਕੇਗੀ। ਪਿਛੋਕੜ ਦਾ ਮਤਲਬ ਉਹਦੇ ਜਨਮ ਜਾਂ ਬਚਪਨ ਤੋਂ ਨਹੀਂ ਬਲਕਿ ਉਸ ਸਮੇਂ ਤੋਂ ਹੈ ਜਦੋਂ ਵਿਆਹ ਦੀ ਵੇਦੀ ਉੱਤੋਂ ਕਾਮਨੀ ਦਾ ਹੱਥ ਫੜ ਕੇ ਉਤਰਿਆ ਸੀ। ਕਾਮਨੀ ਵਰਗੀ ਗੁਣਾਂ ਦੀ ਖਾਣ ਅਤੇ ਸੁੰਦਰਤਾ ਦੀ ਪੂੰਜੀ ਨੂੰ ਪ੍ਰਾਪਤ ਕਰਨ ਤੋਂ ਬਾਅਦ ਵੀ ਬ੍ਰਿਜਮੋਹਨ ਦਾ ਧਿਆਨ ਕਿਸੇ ਹੋਰ ਕੁੜੀ ਵੱਲ ਖਿੱਚਿਆ ਗਿਆ ਤਾਂ ਜ਼ਰੂਰ ਉਹ ਕੋਈ ਜਾਦੂਗਰਨੀ ਹੋਏਗੀ, ਅਤੇ ਅਸੀਂ ਉਸ ਜਾਦੂਗਰਨੀ ਵੱਲ ਇੱਕ ਝਾਤੀ ਮਾਰਨੀ ਚਾਹੁੰਦੇ ਹਾਂ। ਅਸੀਂ ਇੰਨਾ ਤਾਂ ਜਾਣ ਚੁੱਕੇ ਹਾਂ ਕਿ ਵਿਆਹ ਤੋਂ ਜਲਦੀ ਬਾਅਦ ਬ੍ਰਿਜਮੋਹਨ ਅਤੇ ਉਹਦੀ ਪਤਨੀ ਨੇ ਸੁਹਾਗ ਸੈਰ ਲਈ ਚੰਬੇ ਦੀ ਯਾਤਰਾ ਕੀਤੀ ਸੀ, ਪਰ ਸਾਨੂੰ ਅਜੇ ਤੀਕ ਇਸ ਗੱਲ ਦਾ ਪਤਾ ਨਹੀਂ ਕਿ ਕੀ ਇਹ ਚੰਬੇ ਦੀ ਯਾਤਰਾ ਹੀ ਸੀ ਜਿਹਨੇ ਬ੍ਰਿਜਮੋਹਨ ਦੇ ਅੰਦਰ ਬਾਧ ਇਖਲਾਕੀ ਦੀ ਅੱਗ ਲਾਈ, ਉਹਨੂੰ ਪਾਪ ਦੀ ਭੱਠੀ ਵੱਲ ਧਕੇਲਣਾ ਸ਼ੁਰੂ ਕੀਤਾ। ਨਵੇਂ ਨਵੇਂ ਵਿਆਹ ਦੇ ਚਾਅ ਅਤੇ ਸੱਜਰੇ ਸੱਜਰੇ ਪਿਆਰ ਦੀ ਮਸਤੀ 'ਚ ਅਟਖੇਲੀਆਂ ਲੈਂਦਾ ਇਹ ਜੋੜਾ ਜਦ ਚੰਬੇ ਪਹੁੰਚਿਆ ਤਾਂ ਉੱਥੇ ਕੁਦਰਤ ਦੀਆਂ ਰੰਗੀਨੀਆਂ ਨੇ ਬ੍ਰਿਜਮੋਹਨ ਦੇ ਮਨ ਨੂੰ ਇੱਕ ਵਾਰਗੀ ਰਸ ਵੀ ਬੋਰ ਕਰ ਦਿੱਤਾ। ਇੱਕ ਤਾਂ ਮੌਸਮ ਬੜਾ ਸੁਹਾਵਣਾ ਅਤੇ ਫਿਰ ਹਿਮਾਲਾ ਦਾ ਛੋਟਾ ਜਿਹਾ ਸਦਾ ਸੁਹਾਵਣਾ ਟੁਕੜਾ ਜਿਹਦੀਆਂ ਰੁਪਹਿਰੀਆਂ ਚੋਟੀਆਂ ਉੱਤੇ ਚੜ੍ਹਦੇ ਅਤੇ ਲਹਿੰਦੇ ਸੂਰਜ ਦੀਆਂ ਕਿਰਨਾਂ ਸੋਨੇ ਦਾ ਮੀਂਹ ਵਰਾਇਆ ਕਰਦੀਆਂ ਨੇ, ਜਿਹਦੀਆਂ ਸਰਸਬਜ਼ ਘਾਟੀਆਂ ਉੱਤੇ ਵਿਛੇ ਹੋਏ ਮਖਮਲ ਦੇ ਕਾਲੀਨ ਹਮੇਸ਼ਾ ਤਰੇਲ ਮੋਤੀਆਂ ਦੇ ਜੜਤ ਨਾਲ ਝਿਲਮਿਲ ਝਿਲਮਿਲ ਕਰਦੇ ਰਹਿੰਦੇ ਨੇ, ਜਿਸ ਦੀ ਗੋਦੀ 'ਚ ਪਲਣ ਵਾਲੀਆਂ ਜੋਬਨ ਲੱਤੀਆਂ ਮੁਟਿਆਰਾਂ ਆਪਣੀ ਸੁੰਦਰਤਾ ਦੇ ਅਹਿਸਾਸ ਤੋਂ ਬੇਖਬਰ ਹਰਨੀਆਂ ਵਾਂਗ ਨੀਲੀਆਂ ਚੋਟੀਆਂ ਉੱਤੇ ਚੁੰਗੀਆਂ ਭਰਦੀਆਂ ਨਜ਼ਰ ਆਉਂਦੀਆਂ ਨੇ, ਜਿੱਥੇ ਗਰਮੀ ਦੇ ਮੌਸਮ 'ਚ ਬਰਫਾਨੀ ਚੋਟੀਆਂ ਨਾਲ ਖਹਿ ਕੇ ਆਉਂਦੇ ਹਵਾ ਦੇ ਰੁਮਕੇ ਹਰ ਅੱਖ 'ਚ ਮਸਤੀ ਅਤੇ ਹਰ ਦਿਲ 'ਚ ਉਨਮਾਦ ਭਰ ਦਿੰਦੇ ਨੇ, ਜਿਹਦੇ ਨਿੱਕੇ ਨਿੱਕੇ ਪੱਥਰਾਂ ਉੱਤੇ ਝੂਮਦੇ ਜੰਗਲੀ ਫੁੱਲਾਂ ਦੇ ਬਹੁ ਰੰਗੇ ਗੁੱਛੇ ਕਿਸੇ ਦੁਲਹਨ ਦੀ ਫੁਲਕਾਰੀ ਦਾ ਭੁਲੇਖਾ ਪਾ ਦਿੰਦੇ ਨੇ, ਜਿੱਥੋਂ ਦੀਆਂ ਮੁਸ਼ਕ ਭਿੰਨੀਆਂ ਸਵੇਰਾਂ ਅਤੇ ਤਰੇਲ ਤਰੌਂਕਦੀਆਂ ਸ਼ਾਮਾਂ ਸਿੱਥਲ ਅਤੇ ਜੰਮੇ ਹੋਏ ਦਿਲਾਂ ਵਿੱਚ ਵੀ ਹੁਲਾਰੇ ਲੈ ਆਉਂਦੀਆਂ ਨੇ, ਜਿੱਥੋਂ ਦੇ ਨੀਲੇ ਗਗਨਾਂ 'ਚ ਚਮਕਦੇ ਤਾਰੇ ਅਤੇ ਕਾਲੇ ਬੱਦਲਾਂ 'ਚ ਲਿਸ਼ਕਦੀਆਂ ਬਿਜਲੀਆਂ ਆਪੋ ਵਿੱਚ ਛਪਨ ਛੋਤ ਖੇਡਦੀਆਂ ਵਿਖਾਈ ਦਿੰਦੀਆਂ ਨੇ। ਚੰਬੇ ਪਹੁੰਚ ਕੇ ਇਸ ਜੋੜੇ ਨੇ ਇੱਕ ਛੋਟੀ ਜਿਹੀ ਕੋਠੀ 'ਚ ਉਤਾਰਾ ਕੀਤਾ। ਸਭ ਤੋਂ ਪਹਿਲੀ ਮੁਸ਼ਕਲ ਜਿਹੜੀ ਇਹਨਾਂ ਨੂੰ ਪੇਸ਼ ਆਈ ਉਹ ਇਹ ਸੀ ਨੌਕਰ ਦੀ ਅਣਹੋਂਦ, ਘਰ ਦਾ ਨੌਕਰ ਜਾਣ ਕੇ ਨਾਲ ਨਹੀਂ ਸਨ ਲਿਆਏ, ਸ਼ਾਇਦ ਇਸ ਲਈ ਕਿ ਉਹਨਾਂ ਦੀ ਆਜ਼ਾਦੀ 'ਚ ਵਿਘਨ ਨਾ ਪਵੇ। ਕਾਮਨੀ ਦੀ ਚਾਹ ਸੀ ਕੋਈ ਪਹਾੜੀ ਮੁੰਡੂ ਰੱਖ ਲਿਆ ਜਾਏ, ਪਰ ਬ੍ਰਿਜਮੋਹਨ ਦੇ ਸਾਹਮਣੇ ਅੜਚਨ ਇਹ ਪਈ ਕਿ ਬਹੁਤ ਛੋਟਾ ਮੁੰਡਾ ਜੇ ਰੱਖਦੇ ਤਾਂ ਉਹਨੇ ਕੰਮ ਨਹੀਂ ਸੀ ਕਰ ਸਕਣਾ, ਅਤੇ ਜੇ ਜ਼ਰਾ ਸਿਆਣਾ ਰੱਖਦੇ ਤਾਂ ਉਹੀ ਆਜ਼ਾਦੀ 'ਚ ਫਰਕ ਵਾਲੀ ਉਲਝਣ ਪੈਦਾ ਹੋ ਜਾਣ ਦਾ ਡਰ ਸੀ। ਛੇਕੜ ਦੋਵੇਂ ਇਸ ਨਤੀਜੇ 'ਤੇ ਪੁੱਜੇ ਕਿ ਮੁੰਡੇ ਦੀ ਬਜਾਏ ਜੇ ਕੋਈ ਕੁੜੀ ਨੌਕਰ ਰੱਖ ਲਈ ਜਾਏ ਤਾਂ ਠੀਕ ਰਹੇਗਾ, ਅਤੇ ਢੂੰਡ ਭਾਲ ਕਰਦਿਆਂ ਛੇਤੀ ਉਹਨਾਂ ਨੂੰ ਇੱਕ ਨੌਕਰਾਣੀ ਲੱਗ ਪਈ। ਕੁੜੀ ਦੀ ਉਮਰ 15-16 ਸਾਲ ਸੀ, ਅਰਥਾਤ ਭਰ ਜਵਾਨ, ਜਿਹਦਾ ਨਾਂ ਸੀ ਕੇਸਰੀ, ਜਿਹਨੂੰ ਪਹਾੜੀ ਹੁਸਨ ਦਾ ਨਮੂਨਾ ਕਿਹਾ ਜਾ ਸਕਦਾ ਸੀ। ਮੋਟੀਆਂ ਮੋਟੀਆਂ ਅੱਖਾਂ, ਲਾਲ ਭਖਮਾ ਬੈਜਵੀ ਚਿਹਰਾ, ਪਤਲੇ ਪਤਲੇ ਨਕਸ਼ ਅਤੇ ਗੋਰਾ ਚਮਕੀਲਾ ਪਿੰਡਾ, ਸਰਲਤਾ ਦੀ ਮੂਰਤ ਜਿਹੀ। ਉਹਦੀ ਟੋਰ 'ਚ ਇੱਕ ਅਨੋਖੀ ਕਿਸਮ ਦੀ ਤਾਲ ਸੀ, ਤੱਕਣੀ 'ਚ ਇੱਕ ਕੋਈ ਮਿਕਣਾ ਤੀ ਸੀ, ਖਿੱਚ ਅਤੇ ਬੋਲਚਾਲ ਦੇ ਢੰਗ 'ਚ ਇੰਨਾ ਭੋਲਾਪਣ ਕੇ ਗੱਲ ਕਰਦੀ ਵੀ ਜੇ ਸ਼ਕਲ ਨਾ ਵੇਖੀ ਜਾਏ ਤਾਂ 5-7 ਵਰ੍ਹਿਆਂ ਦੀ ਬਾਲੜੀ ਜਾਪੇ, ਬਿਲਕੁਲ ਜਿਹਨੂੰ ਆਪਣੀ ਸੁੰਦਰਤਾ ਅਤੇ ਜਵਾਨੀ ਬਾਰੇ ਗੁਮਾਨ ਤੱਕ ਨਾ ਹੋਵੇ। ਮੱਖਣ ਵਿੱਚ ਸੂਹੇ ਗੁਲਾਬ ਦੀਆਂ ਪੱਤੀਆਂ ਮਿਲਾ ਕੇ ਜਿਵੇਂ ਕਿਸੇ ਕਾਰੀਗਰ ਨੇ ਇੱਕ ਭੋਲਾ ਭਾਲਾ ਬੁੱਤ ਬਣਾ ਕੇ ਰੱਖ ਦਿੱਤਾ ਹੋਵੇ। ਜਿਨਸੀ ਵਿਖੇਪਤਾ ਜਾਂ ਸੰਕੋਚ ਵੀ ਕੋਈ ਚੀਜ਼ ਹੁੰਦੀ ਹੈ, ਇਸ ਗੱਲ ਤੋਂ ਕੇਸਰੀ ਕਈ ਅਣਜਾਣ ਸੀ। ਉਹਦੇ ਭਾਣੇ ਮਰਦ ਅਤੇ ਤ੍ਰੀਮਤਾਂ ਜਿਵੇਂ ਇੱਕੋ ਹੀ ਜਿਨਸ ਹੁੰਦੀਆਂ ਨੇ, ਦੋਹਾਂ 'ਚ ਜੇ ਕੋਈ ਫਰਕ ਹੁੰਦਾ ਹੈ ਤਾਂ ਨੁਹਾਰਾਂ ਅਤੇ ਪਹਿਰਾਵੇ ਆਉਂਦਾ। ਬਸ ਪਹਿਲੇ ਦਿਨ ਜਦੋਂ ਕੇਸਰੀ ਕੰਮ 'ਤੇ ਆ ਕੇ ਲੱਗੀ ਤਾਂ ਕਾਮਨੀ ਨੇ ਕੰਮ ਦਾ ਲਗਭਗ ਅੱਧਾ ਵਕਤ ਉਸ ਨਾਲ ਗੱਲਾਂ ਕਰਦਿਆਂ ਗੁਜ਼ਾਰਤਾ। ਬ੍ਰਿਜਮੋਹਨ ਉਹ ਤਾਂ ਪਹਿਲੀ ਤੱਕਣੀ ਤੋਂ ਬਾਅਦ ਹੀ ਆਪਣੇ ਆਪ ਨੂੰ ਗੁਆਚਾ ਗੁਆਚਾ ਮਹਿਸੂਸ ਕਰਨ ਲੱਗ ਪਿਆ। ਕੁਦਰਤ ਦੀ ਗੋਦੀ 'ਚ ਪੈਦਾ ਹੋਏ ਇਸ ਨਾਜ਼ੁਕ ਜਿਹੇ ਫੁੱਲ ਪਾਸੋਂ ਬੁਹਾਰੀ, ਬੌਕਰ ਅਤੇ ਚੌਂਕੇ ਭਾਂਡੇ ਦਾ ਕੰਮ ਲੈਣਾ ਸੀ, ਇਸ ਫੁੱਲ ਨੂੰ ਮਸਲਣ ਵਾਲੀ ਗੱਲ ਨਹੀਂ ਹੋਏਗੀ। ਕਾਮਨੀ ਉਸ ਨਾਲ ਗੱਲਾਂ ਕਰਦੀ ਰਹੀ, ਸੋਚਦੀ ਰਹੀ, ਅਤੇ ਫੁੱਲ ਨਾਲ ਜਿਹੜੇ ਘਿਰਨਾ ਜੋ ਕੰਡੇ ਸਨ, ਕੇਸਰੀ ਦਾ ਗੰਦਾ ਘਿਚਲਿਆ ਪਹਿਰਾਵਾ,
ਇਹਨੂੰ ਤੱਕ ਕੇ ਕਾਮਨੀ ਦਾ ਦਿਲ ਮਿਤਲਾਣ ਲੱਗ ਪਿਆ। ਉਹਨੇ ਸਭ ਤੋਂ ਪਹਿਲਾਂ ਆਪਣੇ ਟਰੰਕ 'ਚੋਂ ਇੱਕ ਸਾਦ ਜਿਹਾ ਕੰਮ ਕਾਰ ਵੇਲੇ ਪਾਉਣ ਵਾਲਾ ਸੂਟ ਕੱਢ ਕੇ ਕੇਸਰੀ ਨੂੰ ਪਹਿਨਾ ਦਿੱਤਾ। ਕੇਸਰੀ ਜਿਹਨੇ ਜਨਮ ਤੋਂ ਲੈ ਕੇ ਕਦੀ ਇਹੋ ਜਿਹੇ ਕੂਲੇ ਉੱਜਲ ਕੱਪੜਿਆਂ ਨਾਲ ਅੰਗ ਨਹੀਂ ਸੀ ਛੁਆਇਆ, ਕਿੰਨੀ ਖੁਸ਼ ਹੋਈ ਇਹਨਾਂ ਨੂੰ ਪਹਿਨ ਕੇ। ਉਹਦਾ ਰੂਪ ਕਿੰਨਾ ਖਿੜ ਉੱਠਿਆ ਇਸ ਪਹਿਰਾਵੇ 'ਚ ਕਿ ਬ੍ਰਿਜਮੋਹਨ ਵਿਚਾਰਾ ਤਾਂ ਜਿਵੇਂ ਹੱਥ ਪੈਰ ਹੀ ਛੱਡ ਬੈਠਾ। ਕਾਮਨੀ ਨੂੰ ਪਹਾੜ 'ਚ ਆ ਕੇ ਕੋਈ ਬਹੁਮੁੱਲਾ ਖਿਡੌਣਾ ਲੱਭ ਪਿਆ ਸੀ, ਖਾਸ ਕਰਕੇ ਕੇਸਰੀ ਦੀਆਂ ਗੱਲਾਂ ਜਿਹੜੀਆਂ ਉਹ ਪਹਾੜੀ ਬੋਲੀ 'ਚ ਕਰਦੀ, ਅਤੇ ਕਰਦੀ ਵੀ ਇੱਕ ਅਨੋਖੇ ਅੰਦਾਜ਼ 'ਚ ਸੀ, ਕਾਮਨੀ ਨੂੰ ਬੜੀਆਂ ਹੀ ਪਿਆਰੀਆਂ ਲੱਗਦੀਆਂ। ਇਸੇ ਕਰਕੇ ਸ਼ਾਇਦ ਪਹਿਲੇ ਦਿਨ ਕਾਮਨੀ ਅਤੇ ਬ੍ਰਿਜਮੋਨੋ ਦੀਆਂ ਗੱਲਾਂ 'ਚੋਂ ਇਹ ਕਿੰਨੇ ਹੀ ਸਵਾਦ ਲੈਂਦੇ ਰਹੇ। ਕੇਸਰੀ ਦੀ ਬੋਲਚਾਲ 'ਚ ਜ਼ਰਾ ਜਿੰਨਾ ਵੀ ਓਪਰਾਪਣ ਜਾਂ ਸੰਗਾਊਪਣ ਨਹੀਂ ਸੀ, ਜਿਵੇਂ ਆਪਣੇ ਹੀ ਘਰ ਦੇ ਆਦਮੀਆਂ ਨਾਲ ਗੱਲਾਂ ਕਰ ਰਹੀ ਹੋਵੇ। ਦੋਵਾਂ ਪਤੀ ਪਤਨੀ ਨੇ ਪਹਿਲੇ ਦਿਨ ਉੱਤੇ ਉਸ ਉੱਤੇ ਜੋ ਸਵਾਲ ਕੀਤੇ ਅਤੇ ਜਿਸ ਸਰਲ ਢੰਗ ਅਤੇ ਭੋਲੇ ਲਹਿਜੇ 'ਚ ਕੇਸਰੀ ਜਵਾਬ ਦਿੰਦੀ ਗਈ, ਇਹ ਵੀ ਇੱਕ ਸਵਾਦਲੀ ਘਟਨਾ ਸੀ। ਕੁੜੀਏ ਤੇਰਾ ਨਾਂ ਕੀ? ਮਾੜਾ ਨਾਂ ਬੀਬੀ ਜੀ, ਕੇਸਰੀ। ਅੱਛਾ ਕੇਸਰੀ, ਤੁਸੀਂ ਚੰਬੇ 'ਚ ਕਦੋਂ ਤੋਂ ਰਹਿੰਦੇ ਜੇ? ਅਸ ਬੀਬੀ ਜੀ ਜਦੇ ਦੇ ਉਹ ਪਰਬਤ ਬਣੇ ਨਾ ਤਦੇ ਦੇ ਨਾ ਮੰਜੇ ਨੇ ਰਹੇ ਕਰਦੇ। ਤੇਰਾ ਪਿਓ ਕੀ ਕਰਦਾ? ਮਾੜਾ ਚਾਚਾ, ਪਿਓ ਨੂੰ ਚਾਚਾ ਕਹਿੰਦੇ ਨੇ। ਬੀਬੀ ਜੀ ਇੱਕ ਦੇਸੀ ਸਾਕ ਹੈ, ਕਣਕ ਨੌਕਰੀ ਕਰਦਾ, ਚੌਕੀਦਾਰੀ ਹੈ ਦੀ। ਕਿੰਨੀ ਤਨਖਾਹ ਲੈਂਦਾ? 20 ਤੇ 8 ਰੁਪਏ। ਅਤੇ ਤੇਰੇ ਭੈਣ ਭਰਾ ਕਿੰਨੇ ਨੇ? ਮਾੜੇ 4, 22 ਅਤੇ ਅਸੀਂ 3 ਭੈਣਾਂ। ਬੀਬੀ ਜੀ ਪਰ ਕੇਸਰੀ 28 ਰੁਪਈਆਂ 'ਚ ਤੁਹਾਡਾ ਸਾਰੇ ਟੱਬਰ ਦਾ ਗੁਜ਼ਾਰਾ ਕਿੱਕਣ ਚੱਲਦਾ ਹੋਏਗਾ? ਕਿਆ ਕੀਚੇ ਬੀਬੀ ਜੀ, ਅੰਗੂ ਤੈ ਸੱਕੀ ਮੱਤੇ ਰੁਪਈਏ ਆਈ ਜਾਇਆ ਕਰਦੇ ਤੇ ਪਣੇ ਤੰਦੂ ਅਸ ਗਰੀਬ ਹੋਈ ਗਏ, ਪਹਿਲਾਂ ਕਿੱਥੋਂ ਆ ਜਾਂਦੇ ਸੀ? ਸਹਿ ਗੱਲ ਬੀਬੀ ਜੀ, ਆਂਡੂ ਸਾੜੇ ਕਣੇ 4-5 ਗਊਆਂ ਅਤੇ 20 ਘੱਟ 4 ਚਾਰ ਘੱਟ 20 ਭਿੱਡਾਂ ਰਿਹਾ ਕਰਦੀਆਂ ਭੇਡਾਂ, ਇਹ ਤੇ ਬਾਂਝ ਸਾੜੇ ਕਣੇ ਮੱਤੀ ਬਾੜੀ ਹੋਆ ਕਰਦੀ ਤੀ, ਜ਼ਮੀਨ ਹੋਇਆ ਕਰਦੀ ਸੀ। ਫਿਰ ਉਹ ਸਭ ਕੁਝ ਕਿੱਥੇ ਚਲਾ ਗਿਆ? ਇਹ ਸਵਾਲ ਬ੍ਰਿਜਮੋਹਨ ਨੇ ਕੀਤਾ। ਕਿਆ ਗੱਲਾਂਵਾਂ ਬਾਬੂ ਜੀ, ਭਿੱਡਾਂ ਕੀ ਮਰੀ ਪਈਗੀ ਅਤੇ ਸਰਬਤ ਮਰੀ ਗਈਆਂ, ਇਸ ਪਿੱਛੇ ਮਾੜੀ ਵੱਡੀ ਭੈਣੇ ਦਾ ਵਿਆਹ ਆਈਗਾ, ਇਹ ਤਾਂ ਬਾਜ ਬਾਬੂ ਜੀ ਸਾਹੂ ਬਾਹਮਣੂ ਹੈ ਦਾ ਕਰਜ਼ਾ ਮਤਾ ਹੋਈਗਾ, ਇਸ ਕਰੀ ਬਾੜੀ ਬੱਚੀ ਸੌੜੀ। ਅਤੇ ਤੇਰੇ ਭਣਵਈਆ ਕੀ ਕਰਦਾ ਕੇਸਰੀ? ਕਾਮਨੀ ਨੇ ਪੁੱਛਿਆ। ਕਿਆ ਗਲਾਇਆ ਬੀਬੀ ਜੀ? ਬਨਈਆ ਕਿਆ? ਇਹ ਪੁੱਛਦੀ ਤੇਰੀ ਭੈਣ ਦਾ ਘਰ ਵਾਲਾ ਕੀ ਕੰਮ ਕਰਦਾ? ਬ੍ਰਿਜਮੋਹਨ ਨੇ ਤਰਜਮਾ ਕਰਕੇ ਦੱਸਿਆ। ਬਾਬੂ ਜੀ ਮਾੜੀ ਭੈਣ ਦਾ ਲਾੜਾ ਪੱਥਰ ਤੋੜਿਆ ਕਰਦਾ। ਅੱਛਾ ਕੇਸਰੀ, ਤੂੰ ਇਹ ਤੋਂ ਪਹਿਲਾਂ ਵੀ ਕਿਤੇ ਨੌਕਰੀ ਕੀਤੀ ਹੈ? ਬ੍ਰਿਜਮੋਹਨ ਨੇ ਸਵਾਲ ਕੀਤਾ। ਨਾ ਨਾ ਬਾਬੂ ਜੀ, ਸਾੜੇ ਕਰਨੇ ਜੋਬਨੀਆਂ ਛੋਰੀਆਂ ਕਣੇ ਨੌਕਰੀਆਂ ਨਾ ਕਰਾਈਆ ਕਰਦੇ। ਚਾਚਾ ਗੱਲਾਂ ਦਾ, ਜੋਬਨੀਆਂ ਛੋਰੀਆਂ ਕਿ ਨੌਕਰੀ ਕਰਾਈ ਮਤਾ ਦੋਖ ਲੱਗੇ ਕਰਦਾ, ਦੋਖ ਮਤਲਬ ਪਾਪ। ਅਤੇ ਫਿਰ ਤੂੰ ਕਿਉਂ ਕੀਤੀ? ਕਾਮਨੀ ਬੋਲੀ। ਕਿਆ ਗਿੱਛੇ ਬੀਬੀ ਜੀ, ਗੁਜ਼ਾਰਾ ਤਾਂ ਕਿਸੇ ਬੇਤ ਕਰਿਆ ਲੜਿਆ ਨਾ, ਅਤੇ ਜਦੋਂ ਤੂੰ ਵਿਆਹੀ ਜਾਏਂਗੀ ਫਿਰ ਤੁਹਾਡਾ ਗੁਜ਼ਾਰਾ ਕਿੱਕਣ ਚੱਲੇਗਾ, ਹੁਣ ਤਾਂ ਭਲਾ ਤੂੰ ਕੁਝ ਨਾ ਕੁਝ ਕਮਾਈ ਕਰ ਲਏਂਗੀ। ਮਾੜੇ ਵਿਆਹ ਪਿੱਛੇ ਬੀਬੀ ਜੀ ਇੱਕੋ ਮਾਣੂ ਇਹਦਾ ਖਰਚਾ ਵੀ ਘਟੀ ਜਾਏਗਾ ਨਾ। ਅੱਛਾ ਕੇਸਰੀ, ਘਰ 'ਚ ਤੂੰ ਕੀ ਕੰਮ ਕਰਦੀ ਹੈ? ਮਤੇ ਕੰਮ ਕਰੇ ਕਰਦੀ ਬੀਬੀ ਜੀ, ਮੈਂ ਮਾੜੀ ਮਾਵੇ ਕੀ ਅੱਖਾਂ 'ਤੇ ਨਾ ਦਿਖਿਆ ਕਰਦਾ, ਇਹ ਤਾਂ ਸਰਬਤ ਕੰਮ ਮਿੰਝੇ ਕਰਨਾ ਪਿਆ ਜਾਂਦਾ। ਤਾਂਡੂ ਕੰਮ ਗੱਟੇਗਾ ਬੀਬੀ ਜੀ, ਜਦੋਂ ਸਾੜੀ ਬਾੜੀ ਹੋਆ ਕਰਦੀ ਤੀ, ਭਿੱਡਾਂ ਹੋਆ ਕਰਦੀਆਂ ਤੀਆਂ, ਤਦੇ ਜ਼ੋਰ ਕੰਮ ਹੋਆ ਕਰਦਾ ਤਾ। ਆਂਡੂ ਅਸੇ ਗਊਆਂ ਦਾ ਦੁੱਧ ਵੇਚੀ ਕੇ 20-30 ਰੁਪਏ ਮਹੀਨੇ ਵੱਟੀ ਲੈਂਦੇ ਤੇ, ਪਨ ਤਾਂਡੂ ਦੁੱਧ ਕਿੱਥੋਂ ਆਵੇ ਬੀਬੀ ਜੀ? ਇੱਕੋ ਗਾਈ ਬੁੱਢੀ ਹੋਈਗੀ ਅਤੇ ਇੱਕ ਤੇ ਮੰਮੀ ਮਰੀ ਗਏ ਬਰਫ਼ ਮੰਜ ਦੱਬੀ ਕੇ, ਅਤੇ ਫਿਰ ਤੁਸੀਂ ਉਸ ਬੁੱਢੀ ਦੇ ਮਾਰੇ ਅਤੇ ਮਾਰੇ ਹੋਏ ਥਣਾਂ ਵਾਲੀ ਗਊ ਨੂੰ ਵੇਚ ਕਿਉਂ ਨਹੀਂ ਛੱਡਦੇ? ਬ੍ਰਿਜਮੋਹਨ ਨੇ ਪੁੱਛਿਆ। ਕੀਆਂ ਵੇਚੀਏ ਬਾਬੂ ਜੀ? ਸਾੜੇ ਬਣਨ ਦੇ ਮਨ ਬੁੱਢੀਆਂ ਮੰਨਦੀਆਂ, ਗਊਆਂ ਵੇਚਣਾ ਮਤਾ ਦੋਖ ਮੰਨਦੇ। ਬੁੱਢੀ ਅਤੇ ਮੰਨਦੀ ਗਊ ਜੇ ਦਿਆਲ ਹੋਈ ਕਿ ਕੁੱਸੇ ਮਾਣੂ ਹੈ ਕਿ ਬਰ ਦਈ ਛੋੜੇ ਤਾਂ ਤਿਸਕੀ ਲਖਮੀ ਪ੍ਰਾਪਤ ਹੋਏ ਕਰਦੀ। ਮਾੜੀ ਨਾਨੀ ਗਲਾਵੇ ਕਰਦੀ ਤੀ, ਬਾਬੂ ਜੀ ਇਹ ਇੱਕ ਬਾਹਮਣੂ ਹੈ ਆਪਣੀ ਮਨ ਦੀ ਗਾਵੇਂ ਦੀ ਮਿੱਤੀ ਖਿਜਮਤ ਕਰੀ, ਮਤੀ ਖਿਜਮਤ ਕਰੀ ਅਤੇ ਜਦੇ ਗਾਈ ਸੁਰਗਵਾਸ ਕਰਨੇ ਲੱਗੀ ਅਤੇ ਦਿਆਲ ਹੋਈ ਕੇ ਬਾਹਮਣੂ ਹੈ ਕਰਨੇ ਬਰ ਦਈਗੀ ਦੂਜੇ ਦਿਆਂ ਬਾਬੂ ਜੀ ਬਾੜੀ ਖੁਣਦੇ ਖੁਣਦੇ ਖੇਤ ਵਾਹੁੰਦੇ ਆਉਂਦੇ, ਤਿਸਕੀ ਗੁਰੇ ਵਿੱਚੀ ਸੋਨੇ ਦੀ ਪਸੇਰੀ ਲੱਭੀ ਇਹੋ ਅਤੇ ਮਾੜੀ ਮਾਂ ਮਿੱਕੀ ਨਿ ਮਿੱਕੀ ਨਿੱਤੇ ਗਲਾਇਆ ਕਰਦੀ ਇਹੋ ਮਰੀਏ ਗਊ ਮਾਤਾ ਦੀ ਜ਼ੋਰ ਖਿਜਮਤ ਕਰੇ ਕਰ ਸਾਕੇ ਬਾਬੂ ਜੀ ਜਦੇ ਗਊ ਮਾਤਾ ਦਿਆਲ ਹੋਈ ਕੇ ਬਰ ਦੇਗੀ ਨਾ ਅਤੇ ਅਸਾਂ ਕਿ ਜਦੇ ਸੋਨੇ ਦੀ ਪੰਸੇਰੀ ਲੱਥੀ ਜਾਏਗੀ ਤਾਂ ਮਾੜੀ ਮਾਂ ਲੋਭ ਤਿਆਗ ਕੇ ਅੱਧਾ ਸੋਨਾ ਲਾਟਾਂ ਵਾਲੀ ਮਾਤਾ ਜਵਾਲਾ ਜੀ
कल से कने चढ़ाई देंगे ते अद्धे दियां टूंबा गड़ाई के माड़ा ब्याह करी देंगे। अच्छा केसरी, ब्याह कराने तेरा दिल करदा? हाँ बाऊ जी, ब्याह कने माड़ा चित मत डरै करदा। की तै जी, माड़े ब्याह पिछे माड़ी अन्नी मावे दी ते छोरुआं छोरुआं दी खिजमत कौन करेगा? तांडू बाऊ जी, ढांगलू ग्रावे दे माणू साढ़े गुर घर आए माड़े मंगने खातर। पंज चाचे माड़े तिना की गलाया, छोरिए दे सगने की बात मते करिए। की ते न साड़े कने रुपये, न साड़े कने लता, न टूंबा, इन्हें चीजा बाजू बाबू जी ब्याह कुत्थू हो जाया करता। केसरी दिया भोलियां निरछल गल्ला ने कामली नू मुगद कर दिता ते ब्रिजमोहन दे दिल ते किहो जिहा असर होया ये तां ब्रिजमोहन ही जाने। पर उसे घड़ी तो बाबू साहब दे तौर बदलने शुरू हो गए। वह हर घड़ी किसी अजे मौके की भाल च रहन लगा जदों केसरी नाल उहदी एकांत मुलाकात होवे। इहो जिहियां मुलाकातां दी कोई कमी भी तां नहीं सी, जदके विचारी कामनी दे चित चेते भी नहीं सी कि उहदा पति किहड़े उतारां चढ़ावां च फिर रहा। मुलाकातां हुंदियां रहियां, वार्तालाप दी लड़ी लंबी हुंदी रही ते केसरी दे भोले मन उत्ते कुछ नवें ते नवें भाव अंकत हुंदे गए। ਇਹ ਤੋਂ ਥੋੜ੍ਹੇ ਦਿਨਾਂ ਬਾਅਦ ਜਦ ਕੇਸਰੀ ਦਾ ਇੱਕ ਹੋਰ ਗੁਣ ਬ੍ਰਿਜਮੋਹਨ ਦੀ ਦ੍ਰਿਸ਼ਟੀ ਗੋਚਰ ਹੋਇਆ ਤਾਂ ਇਹਦੇ ਅਸਰ ਨਾਲ ਤਾਂ ਵਿਚਾਰੇ ਦਾ ਰਹਿੰਦਾ ਖੂੰਹਦਾ ਸਬਰ ਵੀ ਲੁੱਟਿਆ ਗਿਆ। ਇੱਕ ਦਿਨ ਕੇਸਰੀ ਰਸੋਈ 'ਚ ਬੈਠੀ ਭਾਂਡੇ ਮਾਂਜਦੀ ਕੋਈ ਪਹਾੜੀ ਗੀਤ ਗੁਣਗੁਣਾ ਰਹੀ ਸੀ। ਇਸ ਵੇਲੇ ਕਾਮਨੀ ਅਤੇ ਬ੍ਰਿਜਮੋਹਨ ਸੈਰ ਤੋਂ ਵਾਪਸ ਆਏ। ਕਿਉਂ ਨਹੀਂ ਝਾਟੋ? ਕਾਮਨੀ ਕੇਸਰੀ ਦੇ ਸਿਰ 'ਤੇ ਪੁੱਜੀ, ਤੂੰ ਗਾਣਾ ਵੀ ਜਾਣਨੀ ਹੈ? ਅਤੇ ਉਹਨੇ ਕੇਸਰੀ ਤੋਂ ਭਾਂਡੇ ਛੁਡਵਾ ਕੇ ਬਧੂ ਬਧੀ ਉਹਨੂੰ ਕਮਰੇ 'ਚ ਖਿੱਚ ਲਿਆਂਦਾ ਅਤੇ ਉਹਦਾ ਗਾਣਾ ਸੁਣਨ ਲੱਗੇ। ਕੇਸਰੀ ਦੇ ਖਾਬ 'ਚ ਵੀ ਨਹੀਂ ਸੀ ਕਿ ਉਹਦੇ ਸਧਾਰਨ ਪਹਾੜੀ ਟੱਪਿਆਂ ਨੂੰ ਇੰਨੀ ਕੀਮਤੀ ਚੀਜ਼ ਸਮਝਿਆ ਜਾ ਸਕਦਾ। ਕਾਮਨੀ ਦੀ ਫਰਮਾਇਸ਼ 'ਤੇ ਉਤਸ਼ਾਹ 'ਚ ਭਰ ਕੇ ਬੋਲੀ, ਬੀਬੀ ਜੀ ਤੂੰ ਆਖੀ ਮੱਸੂ ਏ ਦਾ ਗੀਤ ਸੁਣਾਵਾਂ? ਮੁੱਸੂਏ ਦਾ ਗੀਤ? ਕਾਮਨੀ ਨੇ ਪੁੱਛਿਆ, ਉਹ ਕੀ ਨੇ ਬੀਬੀ ਜੀ? ਕੇਸਰੀ ਨੇ ਉਸੇ ਸਰਲ ਢੰਗ ਨਾਲ ਦੱਸਿਆ, ਸਾਡੇ ਮੁਲਕ ਹੈ ਮੰਜ ਮੁੱਸੂਏ ਦਾ ਗੀਤ ਜ਼ੋਰ ਗਾਇਆ ਕਰਦੇ। ਮੁੱਸੂਏ ਕੇ ਸਾ ਮਾਣੂਏ ਦਾ ਬੇਟਾ ਹੋਇਆ ਕਰਦਾ ਤਾ, ਤਿਸ ਨੇ ਬੀਬੀ ਜੀ ਆਪਣੀ ਲਾੜੀਏ ਕੀ ਥੋੜ੍ਹਾ ਛੋੜੀ ਦਿੱਤਾ ਅਤੇ ਇੱਕੋ ਬੰਨੇ ਦੀ ਛੋਰੀਏ ਸੰਗ ਪ੍ਰੀਤ ਪਾਈ। ਤਿਸ ਪਿੱਛੇ ਲਾੜੀ ਰੋਈ ਰੋਈ ਕਹਿ ਹੀ ਹੋ ਗੀਤ ਗਲਾ ਕਰਦੀ ਤੀ। ਅੱਛਾ, ਬ੍ਰਿਜਮੋਹਨ ਬੇਸਬਰੀ ਨਾਲ ਬੋਲ ਉੱਠਿਆ, ਤਾਂ ਤਾਂ ਵੀ ਬੜਾ ਰੋਮਾਂਟਿਕ ਗੀਤ ਹੋਏਗਾ ਉਹ ਗੀਤ, ਸੁਣਾ ਛੇਤੀ। ਕੇਸਰੀ ਨੇ ਮੁਸੂਏ ਦਾ ਗੀਤ ਗਾਣਾ ਸ਼ੁਰੂ ਕੀਤਾ, ਹਾਏ ਮੁਸੂਆ ਹਾਏ ਮੁਸੂਆ ਤਿੱਖੀ ਨਾਰਾਂ ਪਹਾੜੇ ਦੀਆਂ ਪੱਟੀ ਛੋੜਿਆ, ਮੁਸੂਏ ਦੀ ਮੁਸਣ ਦੰਦਾਂ 'ਤੇ ਕਾਲੀ, ਪੰਜ ਮੰਗੇ ਲੱਤੇ ਰੁਪਈਏ ਮੰਗੇ ਚਾਲੀ, ਦਿਖੇ ਜੀਆਂ ਬੰਨੇ ਦੀ ਬੁਲਾਏ ਮੁਸੂਆ ਹਾਏ ਮੁਸੂਆ ਹਾਏ ਮੁਸੂਆ, ਖੋਲੀ ਦੇਣੀ ਖਿੜਕੀ ਅਤੇ ਡਾਹੀ ਦੇਣਾ ਮੰਜਾ, ਮੁਸੂਏ ਗਲਾਇਆ ਆਣਾ ਸਾਵੀਏ ਸੰਜਾ, ਮੁਸਣੇ ਕੀ ਚੜੀ ਗਿਆ ਚਾਏ ਮੁਸੂਆ ਹਾਏ ਮੁਸੂਆ ਹਾਏ ਮੁਸੂਆ, ਚੰਬੇ ਦੀ ਸੜਕੇ 'ਤੇ ਹੰਡੇ ਫਿਰੇ ਰਾਜਾ, ਇੱਕ ਹੀ ਹੱਥੇ ਬੰਸਰੀ ਇੱਕ ਹੀ ਹੱਥੇ ਬਾਜਾ, ਦਿੱਖੀ ਦਿੱਖੀ ਚਿੱਤੇ ਕੀ ਡੁਲਾਏ ਮੁਸੂਆ ਹਾਏ ਮੁਸੂਆ ਹਾਏ ਮੁਸੂਆ। ਗਾਉਂਦੀ ਗਾਉਂਦੀ ਕੇਸਰੀ ਜਦੋਂ ਸਥਾਈ ਤੱਕ ਧੁੱਕ ਉੱਤੇ ਆਉਂਦੀ ਤਾਂ ਇੱਕ ਨਿਰਾਲੇ ਢੰਗ ਨਾਲ ਹਿੱਕ ਵਿੱਚ ਸਵਾਸ ਖਿੱਚਣ ਤੋਂ ਬਾਅਦ ਹਾਏ ਮੁਸੂਆ ਉੱਤੇ ਹੌਕੇ ਵਰਗਾ ਅੰਦਾਜ਼ ਪੈਦਾ ਕਰ ਦਿੰਦੀ, ਜਿਸ ਤੋਂ ਸੱਚੀ ਮੁੱਚੀ ਜਾਪਦਾ ਜਿਵੇਂ ਕੋਈ ਦੁਲਹਨ ਆਪਣੇ ਹਰੀ ਚੁਗ ਪਤੀ ਦੀਆਂ ਕਰਨੀਆਂ ਤੋਂ ਸੱਤ ਕੇ ਦਿਲ ਦੀ ਭੜਾਸ ਕੱਢ ਰਹੀ ਹੋਵੇ। ਉਸ ਦਿਨ ਤੋਂ ਬਾਅਦ ਕੇਸਰੀ ਰੋਜ਼ ਆ ਕੇ ਉਹਨਾਂ ਨੂੰ ਨਵੇਂ ਤੋਂ ਨਵਾਂ ਗੀਤ ਸੁਣਾਇਆ ਕਰਦੀ ਅਤੇ ਇਹਦੇ ਬਦਲੇ ਦੋਵਾਂ ਸਰੋਤਿਆਂ ਵੱਲੋਂ ਉਹਨੂੰ ਜਿਹੜੀ ਪ੍ਰਸ਼ੰਸਾ ਮਿਲਦੀ ਇਸ 'ਚ ਲੋਟ ਪੋਟ ਹੋ ਕੇ ਕੇਸਰੀ ਖੁਸ਼ੀ ਨਾਲ ਫੁੱਲੀ ਨਾ ਸਮਾਉਂਦੀ। ਦੋਵਾਂ ਪਤੀ ਪਤਨੀ ਉੱਤੇ ਇਹਨਾਂ ਗੀਤਾਂ ਦਾ ਵੱਖੋ ਵੱਖ ਅਸਰ ਹੋ ਜਾਂਦਾ। ਜਿੱਥੇ ਕਾਮਨੀ ਦੇ ਹਿਰਦੇ ਨੂੰ ਇਸ ਪਹਾੜਨ ਕੁੜੀ ਦੇ ਗੀਤਾਂ ਨੇ ਠਾਰਨਾ ਸ਼ੁਰੂ ਕਰ ਦਿੱਤਾ, ਉੱਥੇ ਬ੍ਰਿਜਮੋਹਨ ਦੇ ਹਿਰਦੇ ਉੱਤੇ ਵਾਸਨਾ ਦੀਆਂ ਚੰਗਿਆੜੀਆਂ ਬਣ ਕੇ ਖਿਲਰਨਾ। ਉਸ ਤੋਂ ਬਾਅਦ ਜਿੰਨਾ ਚਿਰ ਇਹ ਜੋੜਾ ਚੰਬੇ 'ਚ ਰਿਹਾ, ਕੇਸਰੀ ਉਹਨਾਂ ਦੇ ਨਾਲ ਰਹੀ ਅਤੇ ਜਦੋਂ ਇਹ ਦੋਵੇਂ ਆਪਣੇ ਸੁਹਾਗ ਸ਼ਹਿਰ ਤੋਂ ਵਾਪਸ ਮੁੜੇ ਤਾਂ ਬ੍ਰਿਜਮੋਹਨ ਦਾ ਦਿਲ ਸਾਰੇ ਦਾ ਸਾਰਾ ਉਸ ਪਹਾੜਨ ਕੁੜੀ ਦੀਆਂ ਅਦਾਵਾਂ ਉੱਤੇ ਅਤੇ ਉਹਦੇ ਰੂਪ ਜੋਗਨ 'ਤੇ ਨਿਛਾਵਰ ਹੋ ਚੁੱਕਾ ਸੀ। ਠੰਡੇ ਸੀਤਲ ਪਹਾੜ ਦੀਆਂ ਬਲਕਾਂ ਦੀਆਂ ਸੜਕਾਂ ਤੋਂ ਜਦੋਂ ਉਹਨਾਂ ਦੀ ਮੋਟਰ ਉੱਤਰ ਰਹੀ ਸੀ ਤਾਂ ਬ੍ਰਿਜਮੋਹਨ ਦੀ ਨਾੜ ਨਾੜ 'ਚ ਅੱਗ ਦੇ ਲੰਬੇ ਉੱਠ ਰਹੇ ਸਨ। ਇਹੋ ਸੀ ਸ਼ਾਇਦ ਕਾਮਨੀ ਦੇ ਗ੍ਰਸਤ ਮਹਿਲ ਦੀਆਂ ਨੀਹਾਂ ਲਈ ਬਰੂਦ ਦਾ ਪਹਿਲਾ ਤੋੜਾ। ਅੰਗ 32 ਸੂਰਜ ਦੀ ਗਰਮੀ ਅਨਾਜ ਦੇ ਦਾਣਿਆਂ ਨੂੰ ਹੋਂਦ 'ਚ ਲਿਆਉਂਦੀ ਅਤੇ ਉਹਨਾਂ ਅੰਦਰ ਉੱਗਣ ਪੁੰਗਰਨ ਦੀ ਸ਼ਕਤੀ ਵੀ ਪੈਦਾ ਕਰਦੀ ਹੈ, ਪਰ ਭੱਠੀ ਦੀ ਗਰਮੀ ਉਹਨਾਂ ਦੀ ਉਹਨਾਂ ਹੀ ਦਾਣਿਆਂ ਦੀਆਂ ਸਾਰੀਆਂ ਵਿਕਾਸੂ ਤਾਕਤਾਂ ਨੂੰ ਨਸ਼ਟ ਕਰ ਦਿਆ ਕਰਦੀ ਹੈ। ਗਰਮੀ ਦੀ ਹੁੰਦੀ ਹੈ ਦੋਹਾਂ ਦੀ, ਆਖਰ ਉਸ ਗਰਮੀ ਦੇ ਇਸ ਗਰਮੀ 'ਚ ਕੀ ਫਰਕ ਹੁੰਦਾ ਹੈ? ਬ੍ਰਿਜਮੋਹਨ ਦੇ ਜੀਵਨ ਨੂੰ ਸਾਰਥਕ ਅਤੇ ਵਿਕਾਸੂ ਬਣਾਇਆ ਸੀ ਕਾਮਨੀ ਦੇ ਪਿਆਰ ਨਿੱਕ ਨੇ, ਪਰ ਮੂਰਖ ਨੇ ਇਹਦੀ ਕਦਰ ਕੀਮਤ ਨੂੰ ਨਾ ਸਮਝਿਆ ਅਤੇ ਸੂਰਜ ਦੇ ਸਾਮਰਾਜ ਵਿੱਚੋਂ ਨਿਕਲ ਕੇ ਭੱਠੀ 'ਚ ਜਾ ਪਿਆ।
ਉਹਨੂੰ ਸ਼ਾਇਦ ਕੁਦਰਤ ਦੀਆਂ ਵਡਮੁੱਲੀਆਂ ਬਖਸ਼ਿਸ਼ਾਂ ਦੇ ਇਸ ਜ਼ਰੇ ਦੀ ਗਰਮਾਇਸ਼ ਨਹੀਂ ਸੁਖਾਈ ਤੇ ਉਹਦੀਆਂ ਫਸੀਆਂ ਨੂੰ ਛੱਡ ਕੇ ਉੱਡਦੀਆਂ ਮਗਰ ਭੱਜਣ ਵਾਲੀ ਕਹਾਵਤ ਨੂੰ ਸੱਚੀ ਕਰ ਵਿਖਾਇਆ। ਚੰਬੇ ਤੋਂ ਵਾਪਸ ਆ ਕੇ ਉਹਦੇ ਤੌਰ ਤਰੀਕਿਆਂ 'ਚ ਦਿਨੋਂ ਦਿਨ ਫਰਕ ਪੈਣਾ ਸ਼ੁਰੂ ਹੋ ਗਿਆ। ਉੱਧਰ ਕਾਮਨੀ ਦਾ ਨਿਸ਼ਕਪਟ ਮਨ ਆਪਣੇ ਪਤੀ ਦੀ ਨਾਜ਼ ਬਰਦਾਰੀਆਂ 'ਚ ਦਿਨੇ ਰਾਤ ਰੁੱਝਿਆ ਰਹਿੰਦਾ। ਕੇਵਲ ਪਿਆਰ ਦੇ ਬੂਟੇ ਨੂੰ ਸਿੰਜਣ ਅਤੇ ਪ੍ਰਵਾਨ ਚੜ੍ਹਾਉਣ ਖਾਤਰ ਉਹ ਅਨੇਕਾਂ ਵਾਰੀ ਪਤੀ ਦੀਆਂ ਆਪਹੁਦਰੀਆਂ ਅਤੇ ਖਰਮਸਤੀਆਂ ਨੂੰ ਵੀ ਖਿੜੇ ਮੱਥੇ ਸਹਾਰ ਲੈਂਦੀ। ਕੇਵਲ ਇਸ ਉਮੀਦ 'ਤੇ ਕਿ ਆਪਣੇ ਪਿਆਰ ਦੇ ਬਲ ਨਾਲ ਉਹ ਬਹੁਤ ਛੇਤੀ ਬ੍ਰਿਜਮੋਹਨ ਨੂੰ ਰੁੱਖ ਸਿਰ ਲੈ ਆਏਗੀ। ਪਰ ਹੋਰ ਥੋੜ੍ਹੇ ਚਿਰ ਬਾਅਦ ਉਹਨੂੰ ਜਾਪਣ ਲੱਗ ਪਿਆ ਕਿ ਉਹਦਾ ਸਾਰਾ ਪੁਰਸ਼ਾਰਥ ਕਲਰ 'ਚ ਬੀ ਬੀਜਣ ਵਾਲੀ ਹੀ ਕਿਰਿਆ ਸਾਬਤ ਹੋ ਰਿਹਾ। ਬ੍ਰਿਜਮੋਹਨ ਦੇ ਦਿਲ ਨੂੰ ਜਿਹੜੀ ਅੱਗ ਲੱਗ ਚੁੱਕੀ ਸੀ ਇਹ ਕਿਸੇ ਕਰਵਟ ਵੀ ਉਹਨੂੰ ਚੈਨ ਨਹੀਂ ਸੀ ਲੈਣ ਦਿੰਦੀ। ਉਹਦੀ ਰੂਹ ਹਰ ਵੇਲੇ ਚੰਬੇ ਦੀਆਂ ਚੋਟੀਆਂ ਉੱਤੇ ਟੰਗੀ ਰਹਿੰਦੀ। ਕੇਸਰੀ ਦੀ ਸ਼ਕਲ ਇਸ ਵੇਲੇ ਵੀ ਉਹਦੀਆਂ ਅੱਖਾਂ ਅੱਗੋਂ ਨਹੀਂ ਸੀ ਹਟਦੀ। ਉਹਦੇ ਟਾਕਰੇ 'ਚ ਕਾਮਨੀ ਦੀ ਹਰ ਕਿਰਿਆ ਅਤੇ ਹਰ ਅਦਾ ਹੁਣ ਉਹਨੂੰ ਫਿੱਕੀ ਜਾਪਣ ਲੱਗ ਪਈ ਸੀ। ਉੱਪਰੋਂ ਉੱਪਰੋਂ ਭਾਵੇਂ ਉਹ ਬਰਾਬਰ ਇੱਕ ਸੱਚੇ ਪਤੀ ਦਾ ਸਾਂਗ ਭਰਦਾ ਰਹਿੰਦਾ, ਪਰ ਉਹਦੇ ਹਿਰਦੇ ਦੀ ਵੀਣਾ 'ਚੋਂ ਹਰ ਵੇਲੇ ਕੇਸਰੀ ਦਾ ਹੀ ਸੁਰ ਨਿਕਲਦਾ। ਉਹਦੇ ਦਿਲ ਦੀ ਬਦਅਮਨੀ ਜਦੋਂ ਹੱਦੋਂ ਟੱਪਣੀ ਸ਼ੁਰੂ ਹੋ ਗਈ ਅਤੇ ਜਦ ਕੇਸਰੀ ਦੀ ਅਣਹੋਂਦ ਉਸ ਲਈ ਸੂਲਾਂ ਦੀ ਸੇਜ ਬਣ ਗਈ ਤਾਂ ਇੱਕ ਵਾਰੀ ਫਿਰ ਉਹ ਚੰਬੇ ਜਾਣ ਦੇ ਮਨਸੂਬੇ ਸੋਚਣ ਲੱਗਾ। ਵਪਾਰੀ ਆਦਮੀ ਲਈ ਬਾਹਰ ਜਾਣ ਦੇ ਬਹਾਨਿਆਂ ਦੀ ਕਮੀ ਨਹੀਂ ਹੁੰਦੀ। ਦੂਜੀ ਵਾਰੀ ਚੰਬੇ ਜਾ ਕੇ ਬ੍ਰਿਜਮੋਹਨ ਨੇ 2 ਕੁ ਹਫ਼ਤੇ ਲਾਏ ਅਤੇ ਮੁੜ ਆਇਆ। ਜੰਗਲ ਦੇ ਇੱਕ ਭੋਲੇ ਪੰਛੀ ਨੂੰ ਫਸਾਉਣ ਦੇ ਫੁਸਲਾਉਣ ਲਈ ਉਹਨੇ ਕੀ ਢੰਗ ਵਰਤੇ ਅਤੇ ਕਿਹੜੇ ਕਿਹੜੇ ਚੋਗੇ ਕੇਸਰੀ ਅੱਗੇ ਸੁੱਟੇ, ਇਸ ਲੰਮੀ ਕਥਾ ਦੇ ਫੇਰ ਵਿੱਚ ਅਸੀਂ ਕਾਹਨੂੰ ਪਵੀਏ। ਸਾਡੇ ਲਈ ਤਾਂ ਬਸ ਇੰਨਾ ਹੀ ਜਾਣਨਾ ਕਾਫੀ ਹੋਏਗਾ ਕਿ ਦੂਜੀ ਤੋਂ ਬਾਅਦ ਤੀਜੀ ਵੇਰਾ ਬੰਬਈ ਦਾ ਬਹਾਨਾ ਕਰਕੇ ਜਦੋਂ ਚੰਬੇ ਪਹੁੰਚਿਆ ਤਾਂ ਵਾਪਸੀ ਵੇਲੇ ਕੇਸਰੀ ਉਹਦੇ ਨਾਲ ਸੀ। ਕੇਸਰੀ ਦੇ ਬੁੱਢੇ ਪਿਓ ਅਤੇ ਅੱਧੀ ਮਾਂ ਨੂੰ ਉਸਨੇ ਕੀ ਚੱਕਮੇ ਦਿੱਤੇ ਅਤੇ ਕਿਵੇਂ ਉਹਨਾਂ ਦੇ ਸਰਲ ਦਿਲਾਂ ਨੂੰ ਭਰਮਾ ਲਿਆ, ਇਸ ਵਿਸਥਾਰ ਨਾ ਜਾ ਕੇ ਅਸੀਂ ਇੰਨਾ ਹੀ ਸਮਝਣਾ ਕਾਫੀ। ਸਮਝਦੇ ਹਾਂ ਕਿ ਕੇਸਰੀ ਦੇ ਮਾਪਿਆਂ ਨੇ ਆਪਣੇ ਜਾਣੇ ਬ੍ਰਿਜਮੋਹਨ ਦੀ ਹਾਲਤ ਉੱਤੇ ਰਹਿਮ ਖਾ ਕੇ ਕੇਸਰੀ ਉਹਨਾਂ ਨਾਲ ਤੋਰਤੀ ਅਥਵਾ ਬਰਾਦਰੀ ਤੋਂ ਚੋਰੀ ਛੱਪੇ ਉਸ ਨਾਲ ਪਰਨਾ ਦਿੱਤੀ। ਬ੍ਰਿਜਮੋਹਨ ਨੇ ਨਕਲੀ ਅਥਰੂ ਵਹਾ ਵਹਾ ਕੇ ਅਤੇ ਬਣਾਵਟੀ ਹੌਕੇ ਭਰ ਭਰ ਕੇ ਉਹਨਾਂ ਨੂੰ ਦੱਸਿਆ ਕਿ ਵਿਚਾਰੀ ਕਾਮਨੀ ਇੱਕ ਦੁਰਘਟਨਾ ਦਾ ਸ਼ਿਕਾਰ ਹੋ ਕੇ ਦੁਨੀਆ ਤੋਂ ਚਲੀ ਗਈ ਹੈ ਅਤੇ ਜਾਂਦੀ ਹੋਈ ਉਹ ਇੱਕ ਖਾਹਿਸ਼ ਪ੍ਰਗਟ ਕਰ ਗਈ ਹੈ ਕਿ ਜੇ ਕੇਸਰੀ ਦੇ ਮਾਪੇ ਚਾਹੁੰਦੇ ਨੇ ਕਿ ਕਾਮਨੀ ਦੀ ਰੂਹ ਮੌਤ ਤੋਂ ਬਾਅਦ ਸ਼ਾਂਤ ਰਹੇ ਤਾਂ ਉਹ ਕੇਸਰੀ ਨੂੰ ਉਹਦੀ ਜਾਨਨਸ਼ੀਨ ਬਣਾ ਦੇਣ। ਅਤੇ ਇਸ ਮਤਲਬ ਲਈ ਬ੍ਰਿਜਮੋਹਨ ਨੇ ਇੱਕ ਜਾਲੀ ਚਿੱਠੀ ਵੀ ਕੇਸਰੀ ਦੇ ਮਾਪਿਆਂ ਨੂੰ ਇਹ ਕਹਿ ਕੇ ਸੁਣਾ ਦਿੱਤੀ ਕਿ ਕਾਮਨੀ ਦੇ ਆਪਣੇ ਹੱਥ ਦੀ ਲਿਖਤ ਹੈ ਜਿਹੜੀ ਮਰਨ ਤੋਂ ਕੁਝ ਹੀ ਪਹਿਲਾਂ ਉਹਨੇ ਲਿਖੀ ਸੀ। ਚਿੱਠੀ ਕੇਸਰੀ ਦੇ ਪਿਤਾ ਦੇ ਨਾਂ ਸੀ। ਇਸ 'ਚ ਇੰਨਾ ਕੁਝ ਲਿਖਿਆ ਸੀ ਅਤੇ ਇਸ ਐਸੇ ਦਿਲ ਟੁੰਬਵੇਂ ਢੰਗ ਨਾਲ ਅਤੇ ਜਿਹਨੂੰ ਸੁਣ ਕੇ ਕੇਸਰੀ ਦੇ ਮਾਪਿਆਂ ਦਾ ਦਿਲ ਮੁੱਠੀ 'ਚ ਆ ਗਿਆ। ਇੱਥੇ ਬਸ ਨਹੀਂ ਹੋਈ, ਲੱਗਦੇ ਹੱਥ ਬ੍ਰਿਜਮੋਹਨ ਦੀ ਦੁਰਦਸ਼ਾ ਨੇ ਇੱਕ ਹੋਰ ਮਾਰਕਾ ਵੀ ਮਾਰ ਲਿਆ। ਚੰਬੇ ਜਾਣ ਤੋਂ ਪਹਿਲਾਂ ਉਹਨੇ ਬਾਜ਼ਾਰੋਂ ਵਧੀਆ ਕਿਸਮ ਦੇ ਕੁਝ ਕੱਪੜੇ ਖਰੀਦੇ ਅਤੇ 2-4 ਗਿਲਟੀ ਗਹਿਣੇ ਵੀ ਜਿਹੜੇ ਵੇਖਣ ਨੂੰ ਹਜ਼ਾਰਾਂ ਦਾ ਮਾਲ ਮਲੂਮ ਹੁੰਦੇ ਸੀ। ਇਹ ਸਭ ਕੁਝ ਤਾਂ ਸੀ ਕੇਸਰੀ ਲਈ, ਪਰ ਗਰੀਬੀ ਦੇ ਪਾਰੇ ਹੋਏ ਉਸ ਪਹਾੜ ਪਰਿਵਾਰ ਲਈ ਵੀ ਤਾਂ ਕੁਝ ਨਾ ਕੁਝ ਚਾਹੀਦਾ ਸੀ। ਅਤੇ ਇਸ ਮਤਲਬ ਲਈ ਬ੍ਰਿਜਮੋਹਨ ਨੇ 500 ਰੁਪਏ ਨਕਦ ਉਹਨਾਂ ਲੋਕਾਂ ਅੱਗੇ ਢੇਰੀ ਕਰਦਿਆਂ ਮਨੋਕਾਮਨੀ ਵੱਲੋਂ ਉਸ ਨਕਲੀ ਚਿੱਠੀ ਦੇ ਇੱਕ ਪਹਿਰੇ ਉੱਤੇ ਅਮਲ ਕੀਤਾ। ਪਹਿਰਾ ਇਹ ਸੀ, ਮੇਰੇ ਪਿਤਾ ਜੀ, ਤੁਸੀਂ ਕੇਸਰੀ ਦੇ ਹੀ ਪਿਤਾ ਨਹੀਂ ਮੇਰੇ ਵੀ ਹੋ, ਅਤੇ ਇੱਕ ਸੰਤਾਨ ਦਾ ਫਰਜ਼ ਅਦਾ ਕਰਨ ਦੀ ਮੇਰੀ ਸਿੱਖ ਜ਼ਰੂਰ ਪੂਰੀ ਕਰਨਾ। ਇਹ ਤੁੱਛ ਰਕਮ ਲੈ ਕੇ ਕੇਸਰੀ ਨੂੰ ਲੈ ਜਾ ਕੇ ਕਿੱਥੇ ਰੱਖਿਆ ਜਾਏਗਾ ਅਤੇ ਉਹਦੇ ਆਰਾਮ ਲਈ ਕੀ ਪ੍ਰਬੰਧ ਕਰਨਾ ਹੋਏਗਾ? ਇਹਨਾਂ ਮਾਮਲਿਆਂ ਨੂੰ ਬ੍ਰਿਜਮੋਹਨ ਨੇ ਪਹਿਲਾਂ ਹੀ ਨਿਪਟਾ ਲਿਆ ਸੀ। ਕੇਸਰੀ ਲਈ ਇੱਕ ਵੱਖਰਾ ਮਕਾਨ ਕਿਰਾਏ 'ਤੇ ਲੈ ਲਿਆ, ਉਹਦੀ ਸੇਵਾ ਟਹਿਲ ਲਈ ਇੱਕ ਨੌਕਰ ਰੱਖ ਦਿੱਤਾ। ਕੇਸਰੀ ਦੇ ਮਾਪਿਆਂ ਨੇ ਆਪਣੇ ਵੱਲੋਂ ਕੁੜੀ ਉਹਨੂੰ ਵਿਆਹ ਕੇ ਦਿੱਤੀ ਸੀ, ਭਾਵੇਂ ਬਰਾਦਰੀ ਤੋਂ ਚੋਰੀ ਛਿਪੀ ਸੀ, ਪਰ ਬ੍ਰਿਜਮੋਹਨ ਨੇ ਤਾਂ ਇੱਕ ਤਰ੍ਹਾਂ ਨਾਲ ਉਹਨੂੰ ਉਧਾਲ ਕੇ ਹੀ ਲਿਆਂਦਾ ਸੀ। ਅਤੇ ਇਸ ਉਧਾਲੇ 'ਚ ਬ੍ਰਿਜਮੋਹਨ ਦੇ ਕਈ ਹੋਰ ਵੀ ਰਾਜ਼ਦਾਨ ਸਨ, ਉਹਦੇ ਹਮਪਿਆਲਾ ਹਮਨੇ ਵਾਲਾ ਦੋਸਤ। ਇਹਨਾਂ ਦੋਸਤਾਂ ਦੇ ਬਹੁਤਾ ਜ਼ੋਰ ਦੇਣ 'ਤੇ ਉਹ ਕੇਸਰੀ ਨੂੰ ਲਿਆਉਣ ਦੀ ਜ਼ਰੂਰਤ ਕਰ ਸਕਿਆ ਸੀ। ਆਪਣੇ ਦੋਸਤਾਂ ਉੱਤੇ ਭਾਵੇਂ ਬ੍ਰਿਜਮੋਹਨ ਨੂੰ ਕਿੰਨਾ ਵੀ ਵਿਸ਼ਵਾਸ ਕਿਉਂ ਨਾ ਹੋਵੇ, ਪਰ ਆਖਰ ਤਾਂ ਉਹ ਲੋਕ ਉਸੇ ਵਰਗੇ ਯਾਸ ਸਨ। ਜਦੋਂ ਉਹਨਾਂ ਨੇ ਵੇਖਿਆ ਕਿ ਬ੍ਰਿਜਮੋਹਨ ਨਾਦਰਸ਼ਾਹੀ ਲੁੱਟ 'ਚੋਂ ਹੀ ਕਣਮੋਲ ਮੋਤੀ ਲੁੱਟ ਲਿਆ ਹੈ ਅਤੇ ਲਿਆਇਆ ਵੀ ਉਹਨਾਂ ਦੀ ਪ੍ਰੇਰਣਾ ਨਾਲ ਹੈ, ਤਾਂ ਕਿਉਂ ਨਾ ਉਹਨਾਂ ਦੇ ਵੀ ਮੂੰਹ 'ਚ ਪਾਣੀ ਭਰ ਆਉਂਦਾ? ਫਿਰ ਜਦਕਿ ਕੇਸਰੀ ਦੀ ਸ਼ਕਲ ਸੂਰਤ ਹੀ ਐਸੀ ਮੋਹਿਕ ਸੀ। ਕੇਸਰੀ ਵਿਚਾਰੀ ਜਿਸ ਦੁਨੀਆ 'ਚ ਜੰਮੀ ਪਲੀ ਸੀ ਉਹਦਾ ਕਦੀ ਵੀ ਇੱਦਾਂ ਦੇ ਮਨੁੱਖਾਂ ਨਾਲ ਵਾਹ ਨਹੀਂ ਸੀ ਪਿਆ, ਨਾ ਹੀ ਉਹਦੇ ਦਿਮਾਗ 'ਚ ਇੱਕ ਗੱਲ ਆ ਸਕਦੀ ਸੀ ਕਿ ਮਨੁੱਖੀ ਜਾਮੇ 'ਚ ਦਿਸਦਾ ਕੋਈ ਦੇਹਧਾਰੀ ਇੱਦਾਂ ਦੀਆਂ ਅਣਹੋਣੀਆਂ ਕਰ ਸਕਦਾ ਹੈ। ਜਿਨ੍ਹਾਂ ਰੀਝਾਂ ਅਤੇ ਚਾਵਾਂ ਨੂੰ ਦਿਲ 'ਚ ਲੈ ਕੇ ਉਹ ਪਹਾੜ ਤੋਂ ਹੇਠਾਂ ਉਤਰੀ ਸੀ, ਮੈਦਾਨੀ ਧਰਤੀ ਉੱਤੇ ਪੈਰ ਰੱਖਦਿਆਂ ਹੀ ਉਹਨਾਂ ਦੀ ਰੰਗਤ ਵੱਟਣੀ ਸ਼ੁਰੂ ਹੋ ਗਈ। ਸ਼ੁਰੂ ਸ਼ੁਰੂ 'ਚ ਜਦੋਂ ਕੇਸਰੀ ਨੇ ਸ਼ਹਿਰੀ ਜੀਵਨ 'ਚ ਪ੍ਰਵੇਸ਼ ਕੀਤਾ ਅਤੇ ਬ੍ਰਿਜਮੋਹਨ ਲਈ ਉਹਦਾ ਦਿਲ
ਕਿੰਨਾ ਅਹਿਸਾਨ ਮੰਦ ਸੀ ਜਿਹਨੇ ਆਪਣੇ ਜਾਣੇ ਉਹਨੂੰ ਰਾਜ ਸਿੰਘਾਸਨ ਤੇ ਲਿਆ ਬਿਠਾਇਆ ਸੀ, ਪਰ ਨਹੀਂ ਸੀ ਜਾਣਦੀ ਕਿ ਸਿੰਘਾਸਨ ਦੇ ਪਾਵੇ ਕਿੰਨੇ ਕਮਜ਼ੋਰ ਨੇ, ਜੋ ਉੱਪਰ ਪੈਰ ਟਿਕਾਉਂਦੀਆਂ ਕਿੜਕਿੜ ਕਰਕੇ ਟੁੱਟ ਜਾਣਗੇ ਤੇ ਕੇਸਰੀ ਲੁੜਕਦੀ ਹੋਈ ਦੁਰਾਚਾਰ ਦੇ ਡੂੰਘੇ ਟੋਏ 'ਚ ਜਾਣ ਡਿੱਗੇਗੀ। ਬ੍ਰਿਜਮੋਹਨ ਨੇ ਆਪਣੇ ਉਹਨਾਂ ਦੋਸਤਾਂ ਨਾਲ ਕੇਸਰੀ ਦੀ ਜਾਣ ਪਛਾਣ ਕਰਾਈ, ਇਹ ਮੇਰਾ ਛੋਟਾ ਭਰਾ, ਇਹ ਮੇਰਾ ਭਣੇਵਾਂ, ਅਤੇ ਆਪਣੇ ਛੋਟੇ ਰਿਸ਼ਤੇਦਾਰਾਂ ਦਾ ਕੇਸਰੀ ਨੇ ਉਸੇ ਖੁੱਲ੍ਹਦਿਲੀ ਨਾਲ ਸਵਾਗਤ ਕੀਤਾ ਜਿਵੇਂ ਪਹਾੜੀ ਦੁਲਣਾ ਕਰਿਆ ਕਰਦੀਆਂ ਨੇ। ਪਰ ਇਸ ਤੋਂ ਥੋੜ੍ਹਾ ਹੀ ਸਮਾਂ ਬਾਅਦ ਕੇਸਰੀ ਦੇ ਇਹਨਾਂ ਦਿਓਰਾਂ ਦੋਹਤਿਆਂ ਦਾ ਰੰਗ ਬਦਲਣਾ ਸ਼ੁਰੂ ਹੋ ਗਿਆ ਅਤੇ ਨਾਲ ਨਾਲ ਘਰ ਵਿੱਚ ਸ਼ਰਾਬ ਦਾ ਦੌਰ ਵੀ ਚੱਲਣ ਲੱਗ ਪਿਆ। ਸ਼ਰਾਬ ਤਾਂ ਕੇਸਰੀ ਲਈ ਕੋਈ ਅਨੋਖੀ ਚੀਜ਼ ਨਹੀਂ ਸੀ, ਜਦਕਿ ਉਹਦੇ ਆਪਣੇ ਵਤਨ ਵਿੱਚ ਵੀ ਲੁਗੜੀ ਜਾਂ ਝੋਲ ਚੌਲਾਂ ਦੀ ਸ਼ਰਾਬ ਆਮ ਵਰਤੀ ਜਾਂਦੀ ਸੀ ਅਤੇ ਮੇਲੇ ਤਿਉਹਾਰ ਜਾਂ ਵਿਆਹ ਸ਼ਾਦੀਆਂ ਦੇ ਦਿਨੀ ਘਰ ਦੇ ਸਾਰੇ ਤੀਵੀਆਂ ਮਰਦ ਰਲ ਕੇ ਪੀਂਦੇ ਨੱਚਦੇ ਗਾਉਂਦੇ ਸਨ। ਪਰ ਇੱਕੋ ਗੱਲ ਕੇਸਰੀ ਦੀ ਸਮਝ 'ਚ ਨਹੀਂ ਸੀ ਆਉਂਦੀ ਕਿ ਉੱਥੇ ਤਾਂ ਲੋਕ ਲੁਗੜੀ ਭਾਵੇਂ ਕਿੰਨੀ ਪੀ ਲੈਣ, ਕਦੇ ਵੀ ਕੋਈ ਬੇਹੂਦਾ ਹਰਕਤ ਉਹਨਾਂ 'ਚ ਨਹੀਂ ਸੀ ਵੇਖੀ ਜਾਂਦੀ। ਇੱਥੇ ਦੀ ਸ਼ਰਾਬ ਕਿਹੋ ਜਿਹੀ ਹੈ, ਜਾਂ ਪੀਣ ਵਾਲੇ ਹੀ ਅਜੀਬ ਆਦਮੀ ਨੇ ਕਿ ਦੋ ਘੁੱਟ ਪੀਂਦੀਆਂ ਹੀ ਉਹਦੇ ਮੂਲ ਚੁੱਕ ਲੈਂਦੇ ਨੇ, ਫਿਰ ਇੱਥੇ ਹੀ ਬਸ ਨਹੀਂ ਕਰਦੇ, ਸਗੋਂ ਕਈ ਤਰ੍ਹਾਂ ਦੀਆਂ ਅਯੋਗ ਹਰਕਤਾਂ 'ਤੇ ਵੀ ਉਤਰ ਆਉਂਦੇ ਨੇ। ਪਰ ਕੇਸਰੀ ਦਾ ਮਨ ਸੀ ਬਿਲਕੁਲ ਕੋਰੇ ਕੱਪੜੇ ਵਰਗਾ, ਜਿਸ ਉੱਤੇ ਕੋਈ ਵੀ ਰੰਗ ਸਹਿਜ ਢੰਗ ਨਾਲ ਚੜਾਇਆ ਜਾ ਸਕਦਾ ਸੀ। ਚਸ਼ਮੇ ਦੇ ਥੋੜ੍ਹੇ ਪਾਣੀ ਵਿੱਚ ਰਹਿਣ ਵਾਲੀ ਮੱਛੀ ਨੇ ਜਦ ਡੂੰਘੇ ਦੇ ਗੰਦੇ ਛੱਪੜ 'ਚ ਪ੍ਰਵੇਸ਼ ਕੀਤਾ ਤਾਂ ਉੱਥੇ ਉਹਨੂੰ ਸਾਰਾ ਮਾਹੌਲ ਹੀ ਐਸਾ ਨਜ਼ਰ ਆਇਆ ਜਿੱਥੇ ਵੱਡੇ ਮੱਛ ਛੋਟੀਆਂ ਮੱਛੀਆਂ ਨੂੰ ਖਾ ਕੇ ਪੇਟ ਭਰ ਰਹੇ ਸਨ। ਸਮਾਂ ਪਾ ਕੇ ਕੇਸਰੀ ਨੇ ਵੀ ਆਪਣੇ ਆਪ ਨੂੰ ਇੱਕ ਛੋਟੀ ਮੱਛੀ ਦੇ ਰੂਪ 'ਚ ਮਹਿਸੂਸ ਕੀਤਾ, ਜਿਸ ਉੱਤੇ ਕਈਆਂ ਮੱਛਾਂ ਦੇ ਦੰਦ ਗੱਡੇ ਹੋਏ ਉਹਨੂੰ ਦਿਖਾਈ ਦਿੱਤੇ। ਸ਼ੁਰੂ ਸ਼ੁਰੂ 'ਚ ਕੇਸਰੀ ਨੂੰ ਇਹਨਾਂ ਵਿਕਰਾਲ ਦੰਦਾਂ ਨੇ ਹੱਦੋਂ ਵੱਧ ਪੀੜਿਤ ਕੀਤਾ, ਜਿਸ ਨਾਲ ਉਹਦੀ ਰੂਹ ਅਕਲਾਂਦ ਆ ਗਈ। ਪਾਪ ਦੀ ਸੜਿਆਉਣ ਤੋਂ ਬਚਣ ਲਈ ਉਹਨੇ ਬਥੇਰਾ ਨੱਕ ਮੂੰਹ ਲਪੇਟਿਆ, ਬਥੇਰੀ ਚੀਕੀ ਚਲਾਈ, ਪਰ ਮੁਰਦਾਰ ਖਾਣ ਵਾਲੇ ਗਿੱਧ ਤਾਂ ਏਡੇ ਰਹਿਮ ਦਿਲ ਨਹੀਂ ਸਨ ਕਿ ਕੇਸਰੀ ਦੀ ਚੀਕ ਪੁਕਾਰ ਤੋਂ ਪ੍ਰਭਾਵਿਤ ਹੋ ਕੇ ਉਹਦੀ ਜਿੰਦ ਛੱਡ ਦਿੰਦੇ। ਇਹਦਾ ਨਤੀਜਾ ਕੇਸਰੀ ਛੱਪੜ ਦੀਆਂ ਹੋਰ ਮੱਛੀਆਂ ਵਰਗੀ ਇੱਕ ਮੱਛੀ ਬਣ ਕੇ ਰਹਿ ਗਈ, ਦੁਰਾਚਾਰੀ ਮੱਛਾਂ ਦੀ ਖੁਰਾਕ ਬਣ ਕੇ। ਪਹਿਲਾਂ ਆਪਣੇ ਆਪ ਨੂੰ ਕੇਵਲ ਬ੍ਰਿਜਮੋਹਨ ਦੀ ਪਤਨੀ ਸਮਝਦੀ ਸੀ, ਫਿਰ ਉਹਦੇ ਭਰਾਵਾਂ ਭਣੇਵਿਆਂ ਦੀ ਛੇਕੜੋ ਇੱਕ ਸਾਊ ਜਿਹੇ ਕਿਸਮ ਦੀ ਵੇਸਵਾ ਬਣ ਕੇ ਰਹਿ ਗਈ। ਉਹਦਾ ਘਰ ਘਰ ਨਾ ਰਹਿ ਕੇ ਇੱਕ ਬੈਠਕ ਦੇ ਰੂਪ 'ਚ ਬਦਲ ਗਿਆ, ਭਾਵੇਂ ਕਿ ਇਸ ਬੈਠਕ ਉੱਤੇ ਆਮ ਗਾਹਕਾਂ ਦੀ ਆਵਾਜਾਈ ਸ਼ੁਰੂ ਨਹੀਂ ਸੀ ਹੋਈ, ਨਾ ਹੀ ਕੇਸਰੀ ਨੇ ਅਜੇ ਤੀਕ ਆਪਣੇ ਪੇਸ਼ੇ ਦਾ ਲਾਇਸੈਂਸ ਲਿਆ ਸੀ। ਕੇਸਰੀ ਸਹਿੰਦੜ ਹੁੰਦੀ ਗਈ, ਨਿਰੀ ਸਹਿੰਦੜ ਹੀ ਨਾ ਰਹਿ ਕੇ ਇੱਕ ਵਕਤ ਆਇਆ ਜਦੋਂ ਅੱਡੀ ਤੋਂ ਲੈ ਕੇ ਚੋਟੀ ਤੀਕ ਦੁਰਾਚਾਰ ਦੀ ਗੰਦਗੀ 'ਚ ਡੁੱਬ ਗਈ। ਚੂੰਡ ਕੇ ਸੁੱਟੀ ਹੋਈ ਉਸ ਹੱਡੀ ਵਾਂਗ ਜਿਹਨੂੰ ਕੁੱਤਿਆਂ ਦੀ ਇੱਕ ਭੁੱਖੀ ਧਾੜ ਮੁੜ ਮੁੜ ਚੂੰਡਣ 'ਚ ਲੱਗੀ ਰਹਿੰਦੀ। ਕਿਸੇ ਤਰ੍ਹਾਂ ਦੇ ਕਿਹੜੇ ਕਿਹੜੇ ਤਰੀਕਿਆਂ ਨਾਲ ਕੇਸਰੀ ਰਸਾਤਲ ਦੇ ਥੱਲੇ ਜਾ ਲੱਗੀ, ਤਸਵੀਰ ਦਾ ਇਹ ਪਾਸਾ ਨਿਹਾਇਤ ਗੰਦਾ, ਸੜਿਆ ਅਤੇ ਘਿਨਾਉਣਾ। ਉਸ ਗੰਦੀ ਚਾਰ ਯਾਰੀ 'ਚ ਜਦ ਬ੍ਰਿਜਮੋਹਨ ਸ਼ਾਮਿਲ ਹੁੰਦਾ ਤਾਂ ਬੇਹੋਸ਼ੀ 'ਚ ਉਹ ਦੀਨ ਦੁਨੀਆਂ ਨੂੰ ਭੁੱਲ ਜਾਂਦਾ, ਆਪਣੇ ਆਪ ਨੂੰ ਭੁੱਲ ਜਾਂਦਾ, ਕਾਮਨੀ ਲਈ ਆਪਣੇ ਪਤੀ ਪੁਣੇ ਦੇ ਫਰਜ਼ਾਂ ਨੂੰ ਭੁੱਲ ਜਾਂਦਾ, ਅਤੇ ਇਹ ਵੀ ਭੁੱਲ ਜਾਂਦਾ ਕਿ ਉਹਨੂੰ ਵਕਤ ਸਿਰ ਘਰ ਪਹੁੰਚਣਾ ਚਾਹੀਦਾ। ਨਤੀਜੇ ਦੇ ਤੌਰ 'ਤੇ ਕਾਮਨੀ ਦੇ ਦਿਲ ਵਿੱਚ ਸ਼ੱਕ ਦਾ ਭੂਤ ਵੜਨਾ ਸ਼ੁਰੂ ਹੋ ਗਿਆ ਅਤੇ ਉਹਦੀ ਇਸ ਬੇਹੋਸ਼ੀ ਦਾ ਫਲ ਰੂਪ ਜਦ ਮਾਮਲਾ ਕਾਮਨੀ ਲਈ ਨਿਹਰਾ ਸ਼ੱਕ ਹੀ ਨਾ ਰਹਿ ਕੇ ਨਿਸ਼ਚੇ 'ਚ ਬਦਲ ਗਿਆ ਤਾਂ ਬ੍ਰਿਜਮੋਹਨ ਦਾ ਮੱਥਾ ਠਣ ਗਿਆ। ਕਾਮਨੀ ਦੇ ਕਹਿਰ ਤੋਂ ਬਚਣ ਲਈ ਪਹਿਲਾਂ ਉਹਨੇ ਝੂਠ ਤੋਂ ਮਦਦ ਲਈ, ਫਿਰ ਮਕਾਰੀ ਤੋਂ, ਉਸ ਤੋਂ ਬਾਅਦ ਧੱਕੇਸ਼ਾਹੀ ਤੋਂ। ਉਹ ਸਮੇਂ ਸਮੇਂ ਸਿਰ ਬਹਾਨਾ ਤਰਾਸ਼ੀਆਂ ਵੀ ਕਰਦਾ ਰਿਹਾ, ਨਾ ਨਮੁੱਕਰ ਵੀ। ਪਰ ਛੇਕੜ ਜਦ ਕਾਮਨੀ ਨੇ ਚੋਰ ਨੂੰ ਸੰਨ ਤੋਂ ਜਾ ਫੜਿਆ ਤਾਂ ਬ੍ਰਿਜਮੋਹਨ ਸਹੇਲੀ ਤੋਂ ਸੱਪ ਬਣ ਖੜੋਤਾ ਅਤੇ ਇਸ ਤੋਂ ਬਾਅਦ ਜਿਵੇਂ ਉਹਨੇ ਕੇਸਰੀ ਨੂੰ ਧਰਮ ਦੀ ਭੈਣ ਦੱਸ ਕੇ ਕਾਮਨੀ ਨੂੰ ਪਤਿਆਇਆ, ਇਸ ਦ੍ਰਿਸ਼ ਨੂੰ ਵੀ ਅਸੀਂ ਵੇਖ ਚੁੱਕੇ ਹਾਂ ਅਤੇ ਕਾਮਨੀ ਦੀ ਸਰਲਤਾ ਦਾ ਇੰਤਹਾਈ ਨਮੂਨਾ ਵੀ, ਜਿਹਨੇ ਪਤੀ ਦੀਆਂ ਗੱਲਾਂ ਉੱਤੇ ਨਾ ਕੇਵਲ ਇਤਬਾਰ ਹੀ ਕਰ ਲਿਆ ਸਗੋਂ ਉਹਦੀ ਧਰਮ ਦੀ ਭੈਣ ਨੂੰ ਇੱਕ ਵੇਲੇ ਆਪਣੇ ਘਰ 'ਚ ਲਿਆ ਰੱਖਿਆ। ਇਸ ਮੂਰਖਤਾ ਦਾ ਜੋ ਨਤੀਜਾ ਹੋ ਸਕਦਾ ਸੀ ਉਹ ਛੇਕੜ ਕਾਮਨੀ ਨੂੰ ਭੁਗਤਣਾ ਪਿਆ। ਜਦੋਂ ਕੇਸਰੀ ਵਾਲਾ ਮਾਮਲਾ ਖਤਰਨਾਕ ਹੱਦ ਤੀਕ ਜਾ ਪਹੁੰਚਿਆ, ਜਦੋਂ ਕੇਸਰੀ ਵਿਚਾਰੀ ਉੱਤੇ ਦੁਰਾਚਾਰਾਂ ਦੀ ਛਾਪ ਲੱਗ ਗਈ, ਬ੍ਰਿਜਮੋਹਨ ਦੀ ਗੰਦੀ ਆਤਮਾ ਜਦ ਉਹਦੇ ਸਾਹਮਣੇ ਬਿਲਕੁਲ ਨੰਗ ਮਨੰਗੀ ਹੋ ਗਈ, ਤਾਂ ਹੁਣ ਕਾਮਨੀ ਲਈ ਦੋ 'ਚੋਂ ਇੱਕ ਰਸਤਾ ਚੁਣਨਾ ਕੇਵਲ ਬਾਕੀ ਸੀ। ਸਭ ਕੁਝ ਵੇਖ ਕੇ ਅਨਡਿੱਠ ਕਰਦਿਆਂ ਹੋਇਆ ਪਤੀ ਦੇ ਘਰ 'ਚ ਪਈ ਰਹਿਣਾ ਜਾਂ ਤੋੜ ਵਿਛੋੜਾ, ਕਾਮਨੀ ਨੇ ਦਿਲ ਮਜ਼ਬੂਤ ਕਰਕੇ ਪਹਿਲਾ ਰਸਤਾ ਅਪਣਾ ਲਿਆ। ਪਰ ਕੀ ਬਦਨਸੀਬ ਕਾਮਨੀ ਨੂੰ ਇਸ ਹਾਲਤ ਵਿੱਚ ਵੀ ਟਿਕੇ ਰਹਿਣਾ ਨਸੀਬ ਹੋਇਆ। ਇਹਨਾਂ ਹੀ ਦਿਨਾਂ 'ਚ ਬ੍ਰਿਜਮੋਹਨ ਉੱਤੇ ਇੱਕ ਹੋਰ ਮਾਰ ਆ ਪਈ, ਇਹ ਸੀ ਕੇਸਰੀ ਦੇ ਗਰਭ ਬਾਰੇ। ਵੈਸੇ ਉਹ ਕਾਫ਼ੀ ਬਦਨਾਮ ਹੋ ਚੁੱਕਾ ਸੀ, ਉਹਦੀਆਂ ਕਰਤੂਤਾਂ ਦੇ ਚਰਚਾ ਆਮ ਹੋਣ ਲੱਗ ਪਈ ਸੀ। ਇਸ ਉੱਤੇ ਵਾਧਾ ਇਹ ਕਿ ਉਹਦੀ ਚਾਰਾ ਯਾਰੀ 'ਚ ਫੁੱਟ ਪੈ ਗਈ, ਉਹਦਾ ਇੱਕ ਦੋਸਤ ਕੁਝ ਐਸੀ ਹਰਕਤ ਕਰ ਬੈਠਾ ਜਿਹੜੀ ਬ੍ਰਿਜਮੋਹਨ ਨੂੰ ਅਸਹਿਜ ਆ ਪਈ। ਉਹਦੇ ਦੋਸਤ ਨੇ ਆਪਣੇ ਕਿਸੇ ਹੋਰ ਦੋਸਤ ਦੀ ਗੰਢ ਧੁੱਪ ਕੇਸਰੀ ਨਾਲ ਕਰਵਾ ਦਿੱਤੀ,
ਜਿਸ ਕਰਕੇ ਬ੍ਰਿਜਮੋਹਨ ਨੇ ਉਹਨੂੰ ਗਾਲੀ ਗਲੋਚ ਕਰਨ ਤੋਂ ਛੁੱਟ ਘਸੁੰਨ ਮੁੱਕੀ ਵੀ ਕੀਤੀ। ਉਸੇ ਦਿਨ ਤੋਂ ਬ੍ਰਿਜਮੋਹਨ ਪਾਸੋਂ ਆਪਣੀ ਬੇਇੱਜ਼ਤੀ ਦਾ ਬਦਲਾ ਲੈਣ ਲਈ ਘਾਤ ਲਾ ਬੈਠਾ। ਬ੍ਰਿਜਮੋਹਨ ਨੇ ਆਪਣੇ ਵਹਿਸ਼ੀ ਪੁਣੇ ਨੂੰ ਅੰਤਮ ਹੱਦ ਤੱਕ ਪਹੁੰਚਾ ਦਿੱਤਾ। ਕੇਸਰੀ ਦਾ ਹਮਲ ਡਿਗਵਾ ਕੇ ਆਪਣੇ ਜਾਣੇ ਤਾਂ ਉਹਨੇ ਅਕਲਮੰਦੀ ਕੀਤੀ ਸੀ ਇੱਕ ਭਾਰੀ ਖਤਰੇ ਤੋਂ ਆਪਣੇ ਆਪ ਨੂੰ ਸੁਰੱਖਿਅਤ ਕਰਨ ਲਈ, ਪਰ ਉਹਦੇ ਦੋਸਤਾਂ ਦਾ ਦਾਅ ਫੱਬ ਗਿਆ ਜਿਹਨੇ ਠਾਣੇ ਜਾ ਕੇ ਮੁਖਬਰੀ ਕਰਤੀ। ਕੇਸਰੀ ਦੇ ਮਕਾਨ 'ਤੇ ਪੁਲਿਸ ਆ ਧਮਕੀ। ਬਦਕਿਸਮਤੀ ਨੂੰ ਉਸ ਵੇਲੇ ਕੇਵਲ ਬ੍ਰਿਜਮੋਹਨ ਹੀ ਕੇਸਰੀ ਪਾਸ ਮੌਜੂਦ ਸੀ, ਜਿਸ ਕਰਕੇ ਉਹੀ ਬਲਦੀ ਦੇ ਬੂਥੇ ਅੱਗੇ ਆ ਗਿਆ। ਕੇਸਰੀ ਦੇ ਮਾਮਲੇ 'ਚ ਪੁਲਿਸ ਨੂੰ ਬਹੁਤ ਹੀ ਖੋਜ ਪੜਤਾਲ ਦੀ ਲੋੜ ਨਾ ਪਈ, ਜਦਕਿ ਕੇਸਰੀ ਦੀ ਹਾਲਤ ਹੀ ਮੂੰਹੋਂ ਬੋਲ ਕੇ ਸਭ ਕੁਝ ਦੱਸ ਰਹੀ ਸੀ। ਬ੍ਰਿਜਮੋਹਨ ਨੂੰ ਹੱਡਾਂ ਪੈਰਾਂ ਦੀ ਪੈ ਗਈ, ਪਰ ਉਹ ਜਾਣਦਾ ਸੀ ਕਿ ਚਾਂਦੀ ਦੀ ਜੁੱਤੀ ਨਾਲ ਇਹੋ ਜਿਹੇ ਕੰਮ ਸੁਖਾਲੀ ਨਿਪਟਾਏ ਜਾ ਸਕਦੇ ਨੇ। ਉਹਨੇ ਖੜੇ ਖੜੋਤਿਆਂ ਹੀ ਪੁਲਿਸ ਨਾਲ ਗਾਂਢਾ ਸਾਂਢਾ ਕਰ ਲਿਆ, ਪਰ ਬਾਜਾ ਵੇਲਾ ਨਹਿਸ਼ ਹੁੰਦਾ। ਉਸ ਵੇਲੇ ਬ੍ਰਿਜਮੋਹਨ ਪਾਸ ਨਕਦ ਰੁਪਇਆ ਮੌਜੂਦ ਨਹੀਂ ਸੀ, ਜਿਸ ਕਰਕੇ ਉਹਨੇ ਉਹਦੀ ਤੱਕ ਕਾਮਨੀ ਦੇ ਗਹਿਣਿਆਂ ਵੱਲ ਗਈ। ਥਾਣੇਦਾਰ ਨੇ ਇੱਕ ਸਿਪਾਹੀ ਦੀ ਨਿਗਰਾਨੀ 'ਚ ਉਹਨੂੰ ਘਰ ਜਾਣ ਦੀ ਇਜਾਜ਼ਤ ਦੇ ਦਿੱਤੀ। ਘਰ ਜਾ ਕੇ ਉਹਨੇ ਕਾਮਨੀ ਪਾਸੋਂ ਜਿਹੜੀ ਮੰਗ ਕੀਤੀ ਅਤੇ ਉਹਦੇ ਉੱਤਰ 'ਚ ਕਾਮਨੀ ਨੇ ਉਸ ਨਾਲ ਜੋ ਵਰਤਾਓ ਕੀਤਾ, ਇਸ ਤੋਂ ਬਾਅਦ ਜੋ ਕੁਝ ਹੋਇਆ ਸੀ ਵੇਖ ਚੁੱਕੇ ਹਾਂ। ਅੰਗ 33 ਅਤੇ ਕਾਮਨੀ ਦੇ ਚਲੇ ਜਾਣ ਤੋਂ ਬਾਅਦ ਕੀ ਹੋਇਆ? ਹੋਇਆ ਉਹੀ ਜੋ ਸੁਭਾਵਿਕ ਤੌਰ 'ਤੇ ਹੋਣਾ ਚਾਹੀਦਾ। ਬ੍ਰਿਜਮੋਹਨ ਦੇ ਰਸਤੇ 'ਚ ਇੱਕ ਭਾਰੀ ਪੱਥਰ ਹਟ ਗਿਆ। ਉਸ ਰਾਤ ਜਦੋਂ ਕਾਮਨੀ ਚਲੀ ਗਈ ਤਾਂ ਬ੍ਰਿਜਮੋਹਨ ਦੇ ਅੰਦਰ ਜਾ ਕੇ ਪੇਟੀ ਦਾ ਜੰਦਰਾ ਖੋਲ੍ਹਿਆ, ਮਨਮਰਜ਼ੀ ਦੀਆਂ ਚੀਜ਼ਾਂ ਲੈ ਕੇ ਮੁੜ ਉੱਥੇ ਜਾ ਪਹੁੰਚਿਆ ਜਿੱਥੋਂ ਆਇਆ ਸੀ। ਥਾਣੇਦਾਰ ਦੀਆਂ ਜੇਬਾਂ ਉਹਨੇ ਸੋਨੇ ਨਾਲ ਭਰਤੀਆਂ, ਪਰ ਫਿਰ ਵੀ ਉਹਦਾ ਕਿਹੜਾ ਨਾ ਛੁੱਟ ਸਕਿਆ। ਸਧਾਰਨ ਪੁੱਛ ਗਿੱਛ ਕਰਕੇ ਛੱਡ ਦੇਣ ਦੇ ਬਹਾਨੇ ਉਹਨੂੰ ਅਤੇ ਕੇਸਰੀ ਨੂੰ ਥਾਣੇ ਲਿਜਾਇਆ ਗਿਆ, ਜਿੱਥੇ ਛੇਤੀ ਛੇਤੀ ਨਾ ਪਰਤ ਸਕਿਆ। ਮਾਮਲਾ ਥਾਣੇਦਾਰ ਦੀ ਵਸ ਤੋਂ ਬਾਹਰ ਹੋ ਚੁੱਕਾ ਸੀ। ਮੁਕੱਦਮੇ ਦੇ ਮੁਲਜ਼ਮ 3 ਸਨ, ਬ੍ਰਿਜਮੋਹਨ, ਕੇਸਰੀ ਅਤੇ ਇੱਕ ਲੇਡੀ ਡਾਕਟਰ। ਬ੍ਰਿਜਮੋਹਨ ਅਤੇ ਲੇਡੀ ਡਾਕਟਰ ਦੀ ਜ਼ਮਾਨਤ ਹੋ ਗਈ, ਪਰ ਕੇਸਰੀ ਦੀ ਜ਼ਮਾਨਤ ਮਨਜ਼ੂਰ ਨਾ ਹੋ ਸਕੀ। ਪੇਸ਼ੀਆਂ ਉੱਤੇ ਪੇਸ਼ੀਆਂ ਪੈਦੀਆਂ ਗਈਆਂ ਅਤੇ ਬ੍ਰਿਜਮੋਹਨ ਨੇ ਆਪਣੇ ਬਚਾਓ ਲਈ ਦਿਨ ਰਾਤ ਇੱਕ ਕਰ ਦਿੱਤਾ। ਰੁਪਿਆਂ ਦੀਆਂ ਝੋਲੀਆਂ ਭਰ ਭਰ ਕੇ ਉਹ ਲੁਟਾਈ ਜਾ ਰਿਹਾ ਸੀ ਕਿ ਇੱਕ ਵਾਰੀ ਉਹਦੀ ਬੰਦ ਖਲਾਸੀ ਹੋ ਜਾਏ। ਅਖੀਰ ਮੁਕੱਦਮੇ ਦਾ ਫੈਸਲਾ ਹੋਇਆ, ਬ੍ਰਿਜਮੋਹਨ ਬਰੀ, ਦੋਹਾਂ ਜਨਾਨੀਆਂ ਨੂੰ 3-3 ਸਾਲ ਕੈਦ। ਬ੍ਰਿਜਮੋਹਨ ਨੇ ਸੁੱਖ ਦਾ ਸਾਹ ਲਿਆ, ਪਰ ਇਸ ਮੁਕੱਦਮੇ ਨੇ ਉਹਦੇ ਘਰ ਨੂੰ ਕਈ ਧੋ ਸੁੱਟਿਆ। ਹਜ਼ਾਰਾਂ ਰੁਪਏ ਪਾਣੀ ਵਾਂਗ ਵਹਾਉਣ ਤੋਂ ਬਾਅਦ ਉਹਨੂੰ ਹਰ ਪਾਸੇ ਤੰਗੀ ਤੰਗੀ ਦਿਖਾਈ ਦੇਣ ਲੱਗੀ। ਕੰਮ ਕਾਰ ਦਿਨੋਂ ਦਿਨ ਨਿਕਲਦਾ ਚਲਾ ਗਿਆ। ਉਹਦੇ ਦੋਸਤਾਂ ਨੇ ਦਬਵੀਂ ਆਵਾਜ਼ 'ਚ 2-4 ਵਾਰੀ ਉਹਨੂੰ ਕਿਹਾ ਕਿ ਕੇਸਰੀ ਲਈ ਅਪੀਲ ਕਰੇ, ਪਰ ਬ੍ਰਿਜਮੋਹਨ ਦੇ ਕੰਨਾਂ ਉੱਤੇ ਜੂ ਨਹੀਂ ਸਰਕੀ। ਉਹਨੇ ਸੁਣ ਕੇ ਟਾਲ ਮਟੋਲ ਕਰ ਛੱਡੀ। ਹੁਣ ਜਦ ਬ੍ਰਿਜਮੋਹਨ ਨੇ ਆਪਣੇ ਆਲੇ ਦੁਆਲੇ ਨਜ਼ਰ ਫੇਰ ਕੇ ਤੱਕਿਆ ਤਾਂ ਉਹਨੂੰ ਉਰਦੂ ਦਾ ਇਹ ਸ਼ੇਅਰ ਅਮਲ 'ਚ ਆਇਆ ਦਿਸਿਆ। ਨਾ ਖੁਦਾ ਹੀ ਮਿਲਾ ਨਾ ਵਿਸਾਲੇ ਸਨਮ, ਨਾ ਇੱਧਰ ਕੇ ਰਹੇ ਨਾ ਉੱਧਰ ਕੇ ਰਹੇ। ਕੇਸਰੀ ਵੀ ਗਈ, ਕਾਮਨੀ ਵੀ ਗਈ, ਬੱਚੇ ਵੀ ਗਏ, ਘਰ ਵੀ ਧੋਤਾ ਗਿਆ। ਬ੍ਰਿਜਮੋਹਨ ਦੀ ਹਾਲਤ ਸਖ਼ਤ ਡਾਵਾਂਡੋਲ ਰਹਿਣ ਲੱਗੀ। ਦੁਕਾਨ ਦੇ ਕੰਮ ਵੱਲ ਉਹਦੀ ਉੱਕਾ ਰੁਚੀ ਨਹੀਂ ਸੀ ਰਹੀ, ਜਾਂ ਘਰ 'ਚ ਲੰਮਾ ਪਿਆ ਰਹਿੰਦਾ ਜਾਂ ਦਿਲ ਬਹਿਲਾਉਣ ਲਈ ਸਿਨਮੇ ਜਾ ਵੜਦਾ। ਘਰ ਦੀਆਂ ਕੰਧਾਂ ਮੂੰਹ ਪਾੜ ਪਾੜ ਕੇ ਖਾਣ ਨੂੰ ਆਉਂਦੀਆਂ। ਜਿਸ ਪਾਸੇ ਨਜ਼ਰ ਚੁੱਕ ਕੇ ਵੇਖਦਾ ਕਾਮਨੀ ਦੀ ਯਾਦ ਉੱਭਰ ਪੈਂਦੀ। ਬਹੁਤ ਜਲਦੀ ਉਹਨੂੰ ਪ੍ਰਤੀਤ ਹੋਣ ਲੱਗਾ ਕਿ ਸਭ ਜ਼ਿਆਦਾ ਕਾਮਨੀ ਦੇ ਸਰਾਪ ਦਾ ਫਲ ਹੈ ਅਤੇ ਜਾਂ ਉਹਨਾਂ ਜ਼ੁਲਮਾਂ ਦਾ ਜਿਹੜੇ ਉਹਨੇ ਕਾਮਨੀ 'ਤੇ ਢਾਏ ਸਨ। ਲਗਾਤਾਰ ਕਈ ਮਹੀਨੇ ਉਹਦੀ ਇਹੋ ਹਾਲਤ ਰਹੀ। ਘਰ ਬੈਠੇ ਹੁੱਸੜਦਾ ਤਾਂ ਬਾਜ਼ਾਰ ਜਾਂ ਸਿਨਮੇ ਉੱਠ ਤੁਰਦਾ, ਜੇ ਉੱਥੋਂ ਤਬੀਅਤ ਉਕਤਾ ਜਾਂਦੀ ਤਾਂ ਘਰ ਵੱਲ ਉੱਠ ਨੱਸਦਾ। ਬਾਕੀ ਰਹੀ ਦੁਕਾਨ, ਉਸ ਨਾਲ ਤਾਂ ਉਹਦੀ ਦਿਲਚਸਪੀ ਨਾ ਮਾਤਰ ਵੀ ਨਹੀਂ ਸੀ। ਕਿਸੇ ਨਾ ਕਿਸੇ ਤਰ੍ਹਾਂ ਇਸ ਗੁਲਾਮੀ ਨੂੰ ਉਹ ਗਲੋਂ ਲਾਉਣ ਨੂੰ ਫਿਰਦਾ ਸੀ। ਸਬੱਬ ਨਾਲ 47 ਦੀ ਗੜਬੜ ਤੋਂ ਬਾਅਦ ਦੁਕਾਨਾਂ ਦੀ ਕਦਰ ਵੱਧ ਗਈ, ਨਾਲ ਹੀ ਪਗੜੀਆਂ ਦੀ ਕੀਮਤ ਵੀ। ਸੋਏ ਤੋਂ ਲਾਭ ਉਠਾਉਂਦਿਆਂ ਹੋਇਆਂ ਲੱਗੀ ਲਗਾਈ ਦੁਕਾਨ ਉਹਨੇ ਪਗੜੀ ਲੈ ਕੇ ਦੇ ਦਿੱਤੀ। ਕੁਝ ਰਕਮ ਲੈਣੇਦਾਰਾਂ ਨੂੰ ਦੇ ਕੇ ਗਲਾ ਛੁਡਾਇਆ ਅਤੇ ਬਾਕੀ ਬੱਚੀ ਨੂੰ ਭੋਰ ਭੋਰ ਕੇ ਖਾਣਾ ਸ਼ੁਰੂ ਕਰਤਾ। ਉੱਧਰ ਵਿਚਾਰੀ ਕੇਸਰੀ ਨੂੰ ਜੇਲ੍ਹ ਦੀ ਕੋਠੜੀ 'ਚ ਮੌਤ ਨੇ ਜਦ ਦਬੋਚਿਆ, ਉਹਦੇ ਰਹਿਮ 'ਚ ਸੋਝ ਪੈ ਕੇ ਐਸੀ ਖਤਰਨਾਕ ਬਿਮਾਰੀ ਦੀ ਸ਼ਕਲ ਫੜ ਗਈ ਕਿ ਛੇਕੜ ਉਹਦੀ ਜਾਨ ਲੈ ਕੇ ਛੱਡੇ। ਬਦਨਸੀਬ ਕੁੜੀ ਆਪਣੇ ਮਾਂ ਪਿਓ ਅਤੇ ਵਤਨ ਤੋਂ ਵਿਛੜ ਕੇ ਕਿਹਨਾਂ ਕਿਹਨਾਂ ਕਸ਼ਟਾਂ ਦਾ ਸ਼ਿਕਾਰ ਹੋਈ, ਕੌਣ ਇਸ ਗੱਲ ਦਾ ਅਨੁਮਾਨ ਲਾ ਸਕਦਾ? ਮੌਤ ਨੇ ਸਾਰੇ ਦੁੱਖਾਂ ਕਸ਼ਟਾਂ ਤੋਂ ਉਹਦੀ ਖਲਾਸੀ ਕਰਵਾ ਦਿੱਤੀ, ਜਿਵੇਂ ਕੇਸਰੀ ਦਾ ਨਾਂ ਨਿਸ਼ਾਨ ਹੀ ਕਦੀ ਦੁਨੀਆਂ 'ਤੇ ਨਹੀਂ ਸੀ। ਉੱਧਰ ਕੇਸਰੀ ਦੇ ਮਾਪੇ ਉਸ ਲਈ ਕਿੰਝ ਤੜਫਦੇ ਰਹੇ। ਉਹਨਾਂ ਨੇ ਆਪਣੇ ਵੱਡੇ ਜਵਾਈ ਨੂੰ ਇੱਕ ਵਾਰ ਪੰਜਾਬ ਭੇਜਿਆ। ਜਦੋਂ ਉਹਨਾਂ ਦੀਆਂ ਚਿੱਠੀਆਂ ਦਾ ਕੋਈ ਜਵਾਬ ਨਾ ਆਇਆ, ਜਵਾਈ ਵਿਚਾਰਾ ਕੇਸਰੀ ਨੂੰ ਲੱਭਣ 'ਚ ਕਾਮਯਾਬ ਨਾ ਹੋ ਸਕਿਆ। ਬ੍ਰਿਜਮੋਹਨ ਨੇ ਤਾਂ ਉਸ ਨਾਲ ਅੱਖ ਹੀ ਨਹੀਂ ਮਿਲਾਈ। ਕੇਸਰੀ ਬਾਬਤ ਬ੍ਰਿਜਮੋਹਨ ਨੇ ਇੰਨਾ ਹੀ ਕਹਿ ਕੇ ਪੱਲਾ ਛੁਡਾ ਲਿਆ ਕਿ ਉਹ ਬਦਕਾਰ ਕਿਸੇ ਨਾਲ ਨਿਕਲ ਗਈ ਹੈ ਅਤੇ ਚਲੋ
ਗੱਲ ਖਤਮ ਹੋਈ। ਸਾਲੀ ਦੀ ਤਲਾਸ਼ 'ਚ ਨਿਕਲਿਆ ਉਹ ਜੰਗਲਾ ਜੰਗਲੀ ਜੀਜਾ ਗੁੰਮ ਸੁੰਮ ਹੋ ਕੇ ਜਿੱਧਰੋਂ ਆਇਆ ਸੀ ਮੁੜ ਗਿਆ। ਮੱਛੀ ਵਾਂਗ ਜਦ ਸਭਨਾਂ ਪਾਸਿਆਂ ਤੋਂ ਟੱਕਰ ਖਾ ਕੇ ਬ੍ਰਿਜਮੋਹਨ ਮੁੜਿਆ ਤਾਂ ਉਹਦਾ ਧਿਆਨ ਇੱਕ ਵਾਰੀ ਫਿਰ ਅੰਮ੍ਰਿਤਸਰ ਵੱਲ ਗਿਆ। ਉਹਨੇ ਕਾਮਨੀ ਨੂੰ ਇੱਕ ਚਿੱਠੀ ਲਿਖੀ ਪਰ ਪੂਰੀ ਐਂਠ ਵਿੱਚ। ਉਹਦਾ ਖਿਆਲ ਸੀ ਕਿ ਕਾਮਨੀ ਜਿਹੜੀ ਬੱਚਿਆਂ ਸਮੇਤ ਪੇਕੇ ਬੂਹੇ 'ਤੇ ਰੁਲ ਰਹੀ ਹੋਏਗੀ ਉਹਦੀ ਧਮਕੀ ਭਰੀ ਚਿੱਠੀ ਨੂੰ ਪੜ੍ਹਦਿਆਂ ਹੀ ਦੌੜੀ ਆਏਗੀ। ਉਹਨੂੰ ਇਹ ਵੀ ਪਤਾ ਲੱਗ ਚੁੱਕਾ ਸੀ ਕਿ ਕਾਮਨੀ ਨੇ ਇੱਕ ਲੜਕੀ ਨੂੰ ਜਨਮ ਦਿੱਤਾ ਪਰ ਕਾਫੀ ਦਿਨ ਉਡੀਕਣ 'ਤੇ ਵੀ ਬ੍ਰਿਜਮੋਹਨ ਦੀ ਮੁਰਾਦ ਪੂਰੀ ਨਾ ਹੋਈ। ਕਾਮਨੀ ਨੇ ਆਉਣਾ ਤੱਕ ਇਸੀ ਚਿੱਠੀ ਦਾ ਜਵਾਬ ਤੱਕ ਨਾ ਦਿੱਤਾ। ਫਿਰ ਉਹਨੇ ਕਈ ਹੋਰ ਚਿੱਠੀਆਂ ਪਾਈਆਂ ਜੋ ਕਾਫੀ ਨਰਮ ਅਤੇ ਹਲੀਮੀ ਭਰੀਆਂ ਸਨ ਪਰ ਇਹਨਾਂ ਦਾ ਵੀ ਕੋਈ ਫਲ ਨਾ ਨਿਕਲਿਆ, ਕੋਈ ਜਵਾਬ ਨਾ ਆਇਆ। ਉਸ ਤੋਂ ਬਾਅਦ ਕਿਸੇ ਜ਼ਰੀਏ ਨਾਲ ਉਹਨੂੰ ਪਤਾ ਲੱਗਾ ਕਿ ਕਾਮਨੀ ਕਿਸੇ ਫਿਲਮ ਕੰਪਨੀ 'ਚ ਕੰਮ ਕਰਨ ਦਾ ਇਰਾਦਾ ਬਣਾ ਕੇ ਬੰਬਈ ਚਲੀ ਗਈ। ਹੋਰ ਕੁਝ ਚਿਰ ਬਾਅਦ ਇੱਕ ਫਿਲਮੀ ਰਸਾਲੇ ਦਾ ਸਾਲਾਨਾ ਅੰਕ ਪੜ੍ਹਨ ਦਾ ਉਹਨੂੰ ਮੌਕਾ ਮਿਲਿਆ ਜਿਸ 'ਚ ਫਿਲਮ ਸਟਾਰਾਂ ਦੇ ਨਾਂ ਪੜ੍ਹੇ ਨਾ ਪਤੇ ਦਰਜ ਸਨ। ਇਸੇ ਪਰਦੇ ਵਿੱਚ ਉਹਨੂੰ ਇੱਕ ਨਵਾਂ ਚਿਹਰਾ ਦਿਖਾਈ ਦਿੱਤਾ ਜਿਸ ਸਾਬਤ ਪਰਚੇ 'ਚ ਲਿਖਿਆ ਹੋਇਆ ਸੀ ਕਿ ਕਲਾ ਸੁੰਦਰੀ ਨਾਂ ਦੀ ਇਹ ਕੁੜੀ ਛੇਤੀ ਸ਼ਾਨ ਸ਼ੌਕਤ ਨਾਲ ਸਕਰੀਨ 'ਤੇ ਆ ਰਹੀ ਹੈ ਅਤੇ ਜਿਹੜੀ ਅੱਜ ਕੱਲ੍ਹ ਤੁੰਗਾ ਦੇ ਮਕਾਨ ਨੰਬਰ ਇੰਨੇ ਇੰਨੇ 'ਚ ਰਹਿ ਰਹੀ ਹੈ। ਕਾਮਨੀ ਦੀ ਤਸਵੀਰ ਵੇਖ ਕੇ ਅਤੇ ਉਸ ਬਾਬਤ ਸੰਪਾਦਕ ਦੀ ਰਾਏ ਪੜ੍ਹ ਕੇ ਬ੍ਰਿਜਮੋਹਨ ਹੱਕਾ ਬੱਕਾ ਰਹਿ ਗਿਆ। ਇੰਨੀ ਜਲਦੀ ਐਡੇ ਵੱਡੇ ਮਰਤਬੇ ਉੱਤੇ ਕੀਕਣ ਪਹੁੰਚ ਗਈ, ਉਹਦੇ ਦਿਲ ਨੂੰ ਝਟਕਾ ਜਿਹਾ ਵੱਜਾ। ਜ਼ਰੂਰ ਉਹ ਬਦਚਲਨੀ ਦੀ ਖੱਡ 'ਚ ਡਿੱਗੀ ਹੋਏਗੀ। ਉਹਨੇ ਨਫ਼ਰਤ ਨਾਲ ਸਿਰ ਛੰਡਿਆ ਅਤੇ ਕਾਮਨੀ ਨੂੰ ਦਿਲੋਂ ਭੁਲਾਉਣ ਦੀ ਕੋਸ਼ਿਸ਼ ਕਰਨ ਲੱਗਾ ਪਰ ਭੁਲਾਉਣ ਦੇ ਯਤਨਾਂ ਦਾ ਉਲਟਾ ਇਹ ਨਤੀਜਾ ਹੋਇਆ ਕਿ ਫਿਲਮੀ ਰਸਾਲੇ ਪੜ੍ਹਨ ਦੀ ਉਹਨੂੰ ਆਦਤ ਜੀ ਪੈ ਗਈ। ਕੋਈ ਵੀ ਰਸਾਲਾ ਜਦੋਂ ਪੜ੍ਹਨਾ ਸ਼ੁਰੂ ਕਰਦਾ ਤਾਂ ਉਹਦੀਆਂ ਨਜ਼ਰਾਂ ਬਸ ਇੱਕੋ ਚੀਜ਼ ਨੂੰ ਭਾਲ ਰਹੀਆਂ ਹੁੰਦੀਆਂ, ਕਲਾ ਸੁੰਦਰੀ ਨੂੰ। ਹੋਰ ਥੋੜ੍ਹੇ ਦਿਨਾਂ ਬਾਅਦ ਉਹਨੂੰ ਪਤਾ ਲੱਗਾ ਕਲਾ ਸੁੰਦਰੀ ਦੀ ਆਪਣੀ ਲਿਖੀ ਹੋਈ ਇੱਕ ਫਿਲਮ ਕਟੀ ਪਤੰਗ ਆ ਰਹੀ ਹੈ। ਇਸ ਤੋਂ ਛੁੱਟ ਹਰ ਇੱਕ ਫਿਲਮੀ ਪਰਚੇ 'ਚ ਕਲਾ ਸੁੰਦਰੀ ਦੇ ਉੱਚੇ ਅਖਲਾਕ ਦੀਆਂ ਹੁਨਰੀ ਕਮਾਲ ਦੀਆਂ ਤਾਰੀਫਾਂ ਉਹਦੇ ਵੇਖਣ 'ਚ ਆਉਂਦੀਆਂ। ਦਿਨ ਰਾਤ ਉਹ ਕਾਮਨੀ ਦੇ ਖਿਆਲਾਂ 'ਚ ਉਲਝਿਆ ਰਹਿੰਦਾ। ਜਿੰਨੀ ਵਾਰੀ ਕਾਮਨੀ ਬਾਰੇ ਸੋਚਦਾ ਉੰਨੀ ਵਾਰੀ ਉਹਦੇ ਅੰਦਰੋਂ ਕੋਈ ਆਵਾਜ਼ ਉੱਠਦੀ, ਕਾਮਨੀ ਨਿਰਦੋਸ਼ ਸੀ, ਤੂੰ ਹੀ ਜ਼ਾਲਮ ਹੈ ਜਿਹਨੇ ਨਾਹਕ ਉਸ ਵਿਚਾਰੀ ਨੂੰ ਦੁਰਕਾਰ ਕੇ ਘਰੋਂ ਕੱਢ ਦਿੱਤਾ। ਅਤੇ ਜਿਉਂ ਜਿਉਂ ਆਪਣੀ ਅਤੇ ਕਾਮਨੀ ਦੇ ਵਰਤਾਓ ਨੂੰ ਘੋਖਦਾ ਇਹ ਆਵਾਜ਼ ਹੋਰ ਉੱਚੀ ਹੋ ਕੇ ਉਹਦੇ ਅੰਦਰ ਗੂੰਜਣ ਲੱਗਦੀ। ਪ੍ਰਹਿਲਾਦ ਅਤੇ ਨਵੀਂ ਬੱਚੀ ਨੂੰ ਇੱਕ ਵਾਰੀ ਵੇਖਣ ਦੀ ਤਮੰਨਾ ਤਾਂ ਇਸ ਪੂਰੀ ਤਰ੍ਹਾਂ ਬ੍ਰਿਜਮੋਹਨ ਦੇ ਦਿਲ ਉਦਾੜੇ ਲਿਪਟੀ ਰਹਿੰਦੀ ਕਿ ਕਿਸੇ ਵੇਲੇ ਵੀ ਉਹਨੂੰ ਚੈਨ ਨਹੀਂ ਸੀ ਆਉਂਦਾ। ਅਤੇ ਇਹਨਾਂ ਹੀ ਭਾਵਾਂ ਦਾ ਪ੍ਰੇਰਿਆ ਹੋਇਆ ਬ੍ਰਿਜਮੋਹਨ ਇੱਕ ਵਾਰੀ ਫਿਰ ਕਾਮਨੀ ਨੂੰ ਚਿੱਠੀ ਲਿਖਣ ਦਾ ਇਰਾਦਾ ਧਾਰ ਬੈਠਾ। ਐਤਕਾਂ ਉਹਦੇ ਦਿਲ ਦਾ ਸਾਰਾ ਦਰਦ ਅਤੇ ਆਪਣੇ ਗੁਨਾਹਾਂ ਦਾ ਪੂਰਾ ਇਨਕਲਾਬ ਇਕੱਠਾ ਕਰਕੇ ਕਲਮ ਦੀ ਸਿਆਹੀ 'ਚ ਭਰ ਦਿੱਤਾ। ਬਹੁਤ ਲੰਮੀ ਚੌੜੀ ਚਿੱਠੀ ਉਹਨੇ ਲਿਖੀ ਅਤੇ ਲਿਖ ਕੇ ਬੰਬਈ ਦੇ ਪਤੇ 'ਤੇ ਕਾਮਨੀ ਨੂੰ ਪੋਸਟ ਕੀਤੀ। ਜਵਾਬ ਲਈ ਉਹ ਗਿਣ ਗਿਣ ਕੇ ਘੜੀਆਂ ਪਲ ਗੁਜ਼ਾਰਨ ਲੱਗਾ ਪਰ ਸਭ ਵਿਅਰਥ। ਕਾਮਨੀ ਵੱਲੋਂ ਜਵਾਬ ਨਾ ਆਉਣਾ ਸੀ, ਨਾ ਆਇਆ। ਇੱਕ ਹੋਰ ਫਿਰ ਇੱਕ ਹੋਰ ਉੱਪਰ ਥੱਲੇ ਕਈ ਚਿੱਠੀਆਂ ਉਹਨੇ ਲਿਖੀਆਂ ਤਾਂ ਹਰ ਇੱਕ ਚਿੱਠੀ ਪਹਿਲੀ ਨਾਲੋਂ ਕਿਤੇ ਜ਼ਿਆਦਾ ਦਰਦ ਭਰੀ, ਖਿਮਾ ਜਾਂ ਭਾਵਾਂ ਨਾਲ ਛਲਕਦੀ ਹੋਈ। ਪਰ ਨਤੀਜਾ ਸਭ ਤੋਂ ਛਿੱਕਣੀ ਚਿੱਠੀ 'ਚ ਤਾਂ ਉਹਨੇ ਇੱਥੋਂ ਤੱਕ ਲਿਖ ਦਿੱਤਾ ਕਿ ਮੈਂ ਇੱਕ ਵਾਰੀ ਬੱਚਿਆਂ ਦਾ ਮੂੰਹ ਵੇਖਣਾ ਚਾਹੁੰਦਾ, ਰੱਬ ਦੇ ਵਾਸਤੇ ਕੇਵਲ ਇਹਦੀ ਆਗਿਆ ਮੈਨੂੰ ਦਿੱਤੀ ਜਾਵੇ। ਪਰ ਸ਼ਾਇਦ ਕਾਮਨੀ ਦਾ ਪੱਥਰ ਦਿਲ ਨਹੀਂ ਪਸੀਜਿਆ। ਬ੍ਰਿਜਮੋਹਨ ਛੇਕੜ ਨਿਰਾਸ਼ ਹੋ ਕੇ ਬਹਿ ਗਿਆ। ਅਤੇ ਫਿਰ ਇੱਕ ਹੋਰ ਵਕਤ ਆਇਆ ਜਦ ਬ੍ਰਿਜਮੋਹਨ ਨੇ ਕਾਮਨੀ ਨੂੰ ਕਲਾ ਸੁੰਦਰੀ ਦੇ ਰੂਪ 'ਚ ਸਕਰੀਨ 'ਤੇ ਵੇਖਿਆ। ਦੇਖਦੇ ਹੀ ਮੁੱਢ ਤੋਂ ਲੈ ਕੇ ਛੇਕੜ ਤੀਕ ਆਪਣੇ ਜ਼ੁਲਮਾਂ ਅਤੇ ਕਾਮਨੀ ਦੀ ਮਜ਼ਲੂਮੀਅਤ ਦਾ ਖਾਕਾ ਉਹਦੇ ਸਾਹਮਣੇ ਖਿੱਚਿਆ ਗਿਆ। ਕੱਟੀ ਪਤੰਗ ਫਿਲਮ ਦੀ ਕਹਾਣੀ ਬਸ ਇਸੇ ਦੀ ਰੂਪ ਰੇਖਾ ਸੀ। ਫਿਲਮ ਦੇਖਣ ਤੋਂ ਬਾਅਦ ਬ੍ਰਿਜਮੋਹਨ ਦਾ ਰਹਿੰਦਾ ਖੂੰਹਦਾ ਲੱਕ ਟੁੱਟ ਗਿਆ। ਕਾਮਨੀ ਦੀ ਫਿਲਮ ਕਹਾਣੀ 'ਚ ਕੁਝ ਵੀ ਅਤਕਥ ਨਹੀਂ, ਉਹਨੂੰ ਜਾਪੀ ਨਹੀਂ ਸੀ। ਉਹਨੂੰ ਆਪਣੀ ਨਲਾਇਕੀ ਅਤੇ ਹੂੜ ਮੱਤ ਜਿਹਨੇ ਉਹਦਾ ਵਸਦਾ ਰਸਤਾ ਘਰ ਬਰਬਾਦ ਕਰ ਦਿੱਤਾ ਸੀ ਦੀ ਅਨੁਭਵਤਾ ਹਰ ਵੇਲੇ ਪਿੰਜਦੀ ਰਹਿੰਦੀ, ਪਰ ਵਕਤ ਹੱਥੋਂ ਨਿਕਲ ਚੁੱਕਿਆ ਸੀ। ਉਸ ਤੋਂ ਬਾਅਦ ਬ੍ਰਿਜਮੋਹਨ ਦਾ ਦਿਲ ਇਸ ਹੱਦ ਤੀਕ ਬੁੱਝ ਗਿਆ ਕਿ ਆਪਣਾ ਸਰੀਰ ਉਹਨੂੰ ਹੱਡ ਮਾਸ ਦੀ ਪੰਡ ਤੋਂ ਵੱਧ ਕੁਝ ਨਹੀਂ ਸੀ ਜਾਪਦਾ, ਬੇਕਾਰ ਅਤੇ ਬੋਝਲ ਜੀ ਪੰਡ। ਕਾਫੀ ਚਿਰ ਤੋਂ ਉਹ ਕੰਮ ਕਾਰ ਵੱਲੋਂ ਇੱਕ ਤਰ੍ਹਾਂ ਨਾਲ ਅਵੇਸਲਾ ਹੋ ਗਿਆ ਸੀ। ਦੁਕਾਨ ਅਤੇ ਘਰ ਬਾਰ ਵੇਚ ਕੇ ਜਿਹੜੀ ਰਕਮ ਉਸ ਪਾਸ ਬਚ ਰਹੀ ਉਹਨੂੰ ਹੌਲੀ ਹੌਲੀ ਖਾਈ ਜਾ ਰਿਹਾ ਸੀ। ਅਤੇ ਜਦ ਇਸ ਰਕਮ ਦਾ ਨਾ ਮਾਤਰ ਹਿੱਸਾ ਉਸ ਕੋਲ ਬਾਕੀ ਰਹਿ ਗਿਆ ਤਾਂ ਉਹਦਾ ਮੱਥਾ ਠਣਕਿਆ, ਕਿੱਥੋਂ ਖਾਵਾਂਗਾ, ਕੀ ਕਰਾਂਗਾ। ਹੋਰ ਥੋੜ੍ਹੇ ਚਿਰ ਬਾਅਦ ਉਹਦੀ ਮਾਇਕ ਹਾਲਤ ਜਦੋਂ ਕਈ ਭੁੰਜੇ ਲੱਤ ਗਈ ਤਾਂ ਉਹਨੂੰ ਕੋਈ ਕੰਮ ਧੰਦਾ ਕਰਨ ਦੀ ਲੋੜ ਭਾਸੀ। ਉਹਨੇ ਇੱਕ ਦੁਕਾਨ 'ਤੇ ਮੁਨੀਮੀ ਦੀ ਨੌਕਰੀ ਕਰ ਲਈ, ਰਹਿਣ ਲਈ ਇੱਕ ਘਟੀਆ ਜਿਹਾ ਥਾਂ ਸਸਤੇ ਜਿਹੇ ਕਿਰਾਏ 'ਤੇ ਲੈ ਲਿਆ। ਪਰ ਦਿਮਾਗ ਦੀ ਹਾਲਤ ਠੀਕ ਨਾ ਰਹਿਣ ਕਰਕੇ ਉਹ ਹਿਸਾਬ ਕਿਤਾਬ 'ਚ ਕਈ ਤਰ੍ਹਾਂ ਦੀਆਂ ਗਲਤੀਆਂ ਕਰੀ ਜਾਂਦਾ, ਜਿਹਦਾ ਫਲ ਰੂਪ ਕੁਝ ਹੀ ਮਹੀਨਿਆਂ ਬਾਅਦ ਉਹਨੂੰ ਇਸ ਨੌਕਰੀ ਤੋਂ ਹਟਾ ਦਿੱਤਾ ਗਿਆ। ਉਹ ਬੇਕਾਰ ਅਤੇ ਆਵਾਰਾ ਬਣ ਕੇ ਰਹਿ ਗਿਆ। ਅੰਗ 34 ਮਨੁੱਖ ਜਦੋਂ ਦੁਨੀਆਦਾਰੀ ਦੇ ਇਮਤਿਹਾਨ 'ਚ ਫੇਲ ਹੋ ਜਾਂਦਾ ਹੈ
ਤਾਂ ਉਹਦੀ ਚੇਤਨਾ ਪੁਰ ਪੁਰ ਜ਼ਖਮੀ ਹੋ ਜਾਂਦੀ ਹੈ ਤਾਂ ਉਹਦੀ ਅਸਹਿ ਪੀੜ ਤੋਂ ਛੁਟਕਾਰਾ ਪਾਉਣ ਲਈ ਅਕਸਰ ਉਹਨੂੰ ਦੋ ਵਿੱਚੋਂ ਕਿਸੇ ਇੱਕ ਚੀਜ਼ ਦੀ ਸ਼ਰਨ ਲੈਣੀ ਪੈਂਦੀ ਹੈ, ਮੌਤ ਜਾਂ ਪਰਮਾਰਥ ਦੀ। ਬ੍ਰਿਜਮੋਹਨ ਦੇ ਸਾਹਮਣੇ ਵੀ ਤਾਂ ਹੁਣ ਹੋਰ ਕੋਈ ਰਸਤਾ ਬਾਕੀ ਨਹੀਂ ਸੀ, ਖਾਸ ਕਰਕੇ ਜਿਸ ਦਿਨ ਤੋਂ ਉਹਨੇ ਕਾਮਨੀ ਦੀ ਉਹ ਫਿਲਮ ਵੇਖੀ। ਕਾਮਨੀ ਦੀ ਸ਼ਾਨ ਅਤੇ ਸ਼ੋਹਰਤ ਨੂੰ ਚਾਰ ਚੰਨ ਲਾਉਣ ਵਾਲੀ ਫਿਲਮ, ਉਸ ਦਿਨ ਤੋਂ ਤਾਂ ਉਹ ਜਿਵੇਂ ਸੱਥਰ ਹੀ ਲੈ ਗਿਆ। ਇੱਕ ਘਟੀਆ ਪਾਉਂਦਾ ਅਹਿਸਾਸ ਜਿਹਾ ਉਹਦੇ ਅੰਦਰ ਬਾਹਰ ਨੂੰ ਹਰ ਵੇਲੇ ਲੂੰਹਦਾ ਰਹਿੰਦਾ। ਕਾਮਨੀ ਦੂਰ ਪਹੁੰਚ ਗਈ ਅਤੇ ਮੈਂ ਇੰਨਾ ਨੀਵਾਂ ਚਲਾ ਗਿਆ। ਦਿਲ ਅੰਦਰ ਸੁਲਗ ਰਹੀ ਕਈ ਤਰ੍ਹਾਂ ਦੀ ਅੱਗ ਨੂੰ ਬੁਝਾਉਣ ਲਈ ਉਹਨੂੰ ਜੋ ਕੋਈ ਇਲਾਜ ਨਜ਼ਰੀ ਆਇਆ ਉਹ ਸੀ ਮੌਤ। ਮੌਤ ਦੀ ਗੋਦੀ 'ਚ ਜਾ ਬੈਠਣ 'ਚ ਮਨੁੱਖ ਨੂੰ ਕਿੰਨੀ ਕੁ ਦੇਰ ਲੱਗਦੀ ਹੈ? 2 ਜੋ 4 ਮਿੰਟ ਤੱਕ ਕੁੱਲ ਲੱਗਦੇ ਨੇ, ਪਰ ਇਹ 2-4 ਮਿੰਟ ਹੀ ਤਾਂ ਇੰਨੇ ਡਰਾਉਣੇ ਹੁੰਦੇ ਨੇ ਕਿ ਵੱਡੇ ਵੱਡੇ ਮਜ਼ਬੂਤ ਦਿਲ ਵੀ ਦਹਿਲ ਖਿਲਾਉਂਦੇ ਨੇ। ਇਹਨਾਂ ਹੀ 2-4 ਮਿੰਟਾਂ ਦੇ ਨਿੱਕੇ ਨਿੱਕੇ ਪੱਲੇ ਵਿੱਚ ਜੀਵਨ ਦੀਆਂ ਕੁੱਲ ਰੀਝਾਂ ਅਤੇ ਤਮੰਨਾਵਾਂ ਸੰਕੁਚਿਤ ਹੋ ਕੇ ਇਕੱਠੀਆਂ ਹੁੰਦੀਆਂ ਨੇ। ਬ੍ਰਿਜਮੋਹਨ ਕਿੱਥੋਂ ਲੈਂਦਾ ਮਰਨ ਦੀ ਦਲੇਰੀ? ਹੋਰ ਉਹ ਸਭਨਾ ਪਾਸਿਆਂ ਤੋਂ ਅੱਖਾਂ ਮੀਟ ਵੀ ਲੈਂਦਾ, ਪਰ ਉਹਦੀ ਉੱਜੜ ਚੁੱਕੀ ਬਗੀਚੀ ਦਾ ਇੱਕ ਫੁੱਲ ਅਤੇ ਇੱਕ ਕਲੀ ਦਾ ਇਸ ਦੁਨੀਆ 'ਚ ਮੌਜੂਦ ਸਨ, ਜਿਨ੍ਹਾਂ ਦੀਆਂ ਕੋਮਲ ਬੁੱਲੀਆਂ ਨੂੰ ਚੁੰਮ ਕੇ ਉਹਨੇ ਅਜੇ ਤੀਕ ਰੱਜਵਾਂ ਅੰਮ੍ਰਿਤ ਵੀ ਨਹੀਂ ਸੀ ਪੀਤਾ। ਉਹ ਸੋਚਦਾ ਕਾਸ਼ ਕਾਮਨੀ ਇੱਕ ਵਾਰੀ ਉਹਨੂੰ ਮੌਕਾ ਦੇ ਦਿੰਦੀ ਅਤੇ ਉਸ ਤੋਂ ਬਾਅਦ ਉਹ ਖੁਸ਼ੀ ਨਾਲ ਮਰ ਸਕਦਾ। ਛੇਕੜ ਬ੍ਰਿਜਮੋਹਨ ਮੌਤ ਵੱਲ ਪਿੱਠ ਕਰ ਤੁਰਿਆ। ਹੁਣ ਉਸ ਲਈ ਦੂਸਰਾ ਹੀ ਰਸਤਾ ਬਾਕੀ ਸੀ, ਪਰਮਾਰਥ ਦਾ। ਸਾਧੂਆਂ ਸੰਤਾਂ ਦੀ ਭਾਲ 'ਚ ਕਈ ਮਹੀਨੇ ਭਟਕਦਿਆਂ ਭੌਂਦਿਆਂ ਛੇਕੜ ਉਹਨੇ ਹਰਿਦੁਆਰ ਜਾ ਕੇ ਇੱਕ ਜਟਾਧਾਰੀ ਮਹਾਤਮਾ ਪਾਸ ਪਨਾਹ ਲਈ ਅਤੇ ਆਪਣੀ ਮਾਨਸਿਕ ਬਦਅਮਨੀ ਦਾ ਇਲਾਜ ਪੁੱਛਣਾ ਸ਼ੁਰੂ ਕੀਤਾ। ਮਹਾਤਮਾ ਇੱਕ ਮੰਦਰ 'ਚ ਰਹਿੰਦੇ ਸੀ ਜਿਨ੍ਹਾਂ ਦੀ ਸ਼ਰਧਾ ਮਾਨਤਾ ਕਾਫੀ ਸੀ। ਕਈ ਧਨੀ ਮਾਨੀ ਸ਼ਰਧਾਲੂ ਅਤੇ ਸ਼ਰਧਾਲਣਾ ਉਹਨਾਂ ਦੀ ਸੇਵਾ ਕਰਦੇ ਸਨ। ਬ੍ਰਿਜਮੋਹਨ ਨੂੰ ਇਸ ਨਵੀਂ ਦੁਨੀਆ 'ਚ ਆਸਰਾ ਮਿਲ ਗਿਆ। ਮਹਾਤਮਾ ਨੇ ਜਦੋਂ ਉਹਦੇ ਦੁੱਖਾਂ ਦਰਦਾਂ ਦੇ ਕਿੱਸੇ ਸੁਣੇ ਤਾਂ ਛੇਤੀ ਉਹਨੂੰ ਪਰਮਾਰਥ ਦੇ ਰਾਹ ਵੱਲ ਤੋਰਨ ਅਤੇ ਉਹਦੇ ਦੁੱਖਾਂ ਦੀ ਨਿਵਿਰਤੀ ਕਰਨ ਦੇ ਆਰੇ ਲੱਗ ਗਏ। ਬ੍ਰਿਜਮੋਹਨ ਦੇ ਮਨ ਨੂੰ ਪਹਿਲਾਂ ਕੁਝ ਦਿਨ ਤਾਂ ਕਾਫੀ ਸ਼ਾਂਤੀ ਮਿਲੀ, ਪਰ ਇਹ ਉਸ ਲਈ ਸਥਾਈ ਨਾ ਰਹਿ ਕੇ ਅਟਿੱਕਵੀਂ ਜਿਹੀ ਬਣ ਗਈ। ਮਹਾਤਮਾ ਪਾਸੋਂ ਲਏ ਹੋਏ ਗੁਰੂ ਮੰਤਰ ਦੇ ਜਾਪ ਵਿੱਚ ਉਹ ਆਪਣੇ ਵੱਲੋਂ ਪੂਰੇ ਤੌਰ 'ਤੇ ਜੁੜਨ ਦੀ ਕੋਸ਼ਿਸ਼ ਕਰਦਾ, ਪਰ ਮਨ ਉਹਦਾ ਸਾਬਣ ਦੀ ਗਿੱਲੀ ਚਾਕੀ ਵਾਂਗ ਤਿਲਕ ਤਿਲਕ ਜਾਂਦਾ। ਮੰਦਰ ਦੇ ਨਾਲ ਇੱਕ ਮੁਸਾਫਰਖਾਨਾ ਸੀ ਜਿਸ 'ਚ ਮੁਸਾਫਰਾਂ ਦੇ ਟਿਕਣ ਲਈ ਕੋਈ ਖਾਸ ਇੰਤਜ਼ਾਮ ਨਹੀਂ ਸੀ। ਕੁੱਲ 3-4 ਕਮਰੇ ਮੰਦਰ ਦੀ ਉੱਪਰਲੀ ਛੱਤ 'ਤੇ ਹੈ ਸਨ, ਜਿੱਥੇ ਕਦੇ ਕਦਾਈਂ ਕੋਈ ਮੁਸਾਫਰ ਆ ਕੇ ਟਿਕ ਜਾਂਦਾ ਸੀ। ਜਿਹੜਾ ਕੋਈ ਜ਼ਰਾ ਪੁਜ਼ੀਸ਼ਨ ਵਾਲਾ ਹੁੰਦਾ ਬ੍ਰਿਜਮਾਨ ਉਹਦੀ ਲੋੜੀਂਦੀ ਸੇਵਾ ਟਹਿਲ ਕਰ ਦਿੰਦਾ, ਜਿਸ ਬਦਲੇ ਉਹਨੂੰ ਜਾਣ ਲੱਗੇ ਮੁਸਾਫਰ ਕੋਲੋਂ ਕੁਝ ਪੈਸੇ ਮਿਲ ਜਾਂਦੇ। ਇਹੋ ਜਿਹਾ ਇੱਕ ਮੁਸਾਫਰ ਇੱਕ ਦਿਨ ਸ਼ਾਮੀ ਮੰਦਰ 'ਚ ਆ ਟਿਕਿਆ, ਸਾਦੇ ਜਿਹੇ ਪਹਿਰਾਵੇ 'ਚ ਅਤੇ ਬੜਾ ਰਿਸ਼ਟ ਪੁਸ਼ਟ ਜਵਾਨ, ਜਿਹਨੂੰ ਪਾਣੀ ਦੀ ਬਾਲਟੀ, ਮੰਜਾ ਅਤੇ ਹੋਰ ਲੋੜੀਂਦੀਆਂ ਚੀਜ਼ਾਂ ਲਿਆ ਦੇਣ ਤੋਂ ਵਿਹਲਾ ਹੋ ਕੇ ਬ੍ਰਿਜਮਾਨ ਉਹਦੇ ਸੱਦਣ 'ਤੇ 2 ਘੜੀਆਂ ਲਈ ਉਸ ਕੋਲ ਜਾ ਬੈਠਾ ਅਤੇ ਦੋਵਾਂ 'ਚ ਇੰਝ ਵਾਰਤਾਲਾਪ ਸ਼ੁਰੂ ਹੋਇਆ। ਕੀ ਨਾਂ ਹੈ ਤੁਹਾਡਾ ਜੀ? ਬ੍ਰਿਜਮਾਨ। ਕਦੋਂ ਤੋਂ ਰਹਿ ਰਹੇ ਹੋ ਮੰਦਰ 'ਚ? ਥੋੜ੍ਹਾ ਹੀ ਚਿਰ ਹੋਇਆ ਜੀ। ਬੰਦੇ ਤਾਂ ਸਿਆਣੇ ਜਾਪਦੇ ਹੋ, ਇਹ ਕੰਮ ਕੀ ਫੜਿਆ ਹੋਇਆ ਜੀ? ਨਿਕੰਮਾ ਜਿਹਾ, ਕੀ ਕਰੀਏ ਜਨਾਬ, ਗੁਜ਼ਾਰਾ ਤਾਂ ਕਰਨਾ ਹੋਇਆ। ਕੁਝ ਪੜ੍ਹੇ ਹੋਏ ਹੋ? 10 ਜਮਾਤਾਂ ਪਾਸ। ਇਹ ਤਾਂ ਹੋਰ ਵੀ ਹੈਰਾਨੀ ਵਾਲੀ ਗੱਲ ਹੈ, ਤੁਸਾਂ ਤਾਂ ਸੱਚਮੁੱਚ ਉਹ ਕਹਾਵਤ ਸਾਬਤ ਕਰ ਦਿੱਤੀ ਹੈ ਕਿ ਪੜ੍ਹੇ ਫਾਰਸੀ ਵੇਚੇ ਤੇਲ। ਠੀਕ ਹੈ ਤੁਹਾਡਾ ਖਿਆਲ, ਪਰ ਇਸ ਤੋਂ ਅਗਲੀ ਤੁੱਕ ਵੀ ਤਾਂ ਜਾਣਦੇ ਹੋਵੋਗੇ, ਇਹ ਹੈ ਸਭ ਕਰਮਾਂ ਦਾ ਖੇਲ। ਬੇਸ਼ੱਕ ਹੁੰਦਾ ਤਾਂ ਸਭ ਕਰਮਾਂ ਦਾ ਹੀ ਖੇਲ ਹੈ, ਪਰ ਕਰਮ ਸਾਡੇ ਵੱਸ 'ਚ ਨਹੀਂ ਕਿ ਅਸੀਂ ਕਰਮਾਂ ਦੇ ਵੱਸ 'ਚ ਹਾਂ। ਬੁਰੇ ਕਰਮ ਜੇ ਆਦਮੀ ਨੂੰ ਬੁਰਾ ਬਣਾ ਸਕਦੇ ਨੇ ਤਾਂ ਭਲੇ ਕਰਮ ਚੰਗਾ ਕਿਉਂ ਨਹੀਂ ਬਣਾ ਸਕਦੇ? ਬ੍ਰਿਜਮੋਹਨ ਝਟਪਟ ਜਵਾਬ ਨਾ ਦੇ ਕੇ ਕਾਫੀ ਚਿਰ ਚੁੱਪ ਕੀਤਾ ਰਿਹਾ, ਫਿਰ ਠੰਡਾ ਸਾਹ ਭਰ ਕੇ ਬੋਲਿਆ, ਤੁਸੀਂ ਠੀਕ ਕਹਿੰਦੇ ਹੋ, ਪਰ ਬੁਰੇ ਕਰਮਾਂ ਦੀ ਪੱਠੀ 'ਚ ਪੈ ਕੇ ਜਦੋਂ ਆਦਮੀ ਦੀਆਂ ਸਾਰੀਆਂ ਤਾਕਤਾਂ ਸੜ ਭੁੱਜ ਜਾਣ ਤਾਂ ਭਲੇ ਕਰਮਾਂ ਦੇ ਕਰਨ ਲਈ ਉਸ ਪਾਸ ਕਿਹੜੀ ਤਾਕਤ ਰਹਿ ਜਾਂਦੀ ਹੈ? ਇਹਦਾ ਇਹ ਮਤਲਬ ਹੋਇਆ ਕਿ ਤੁਹਾਡੇ ਅੰਦਰ ਚੰਗਿਆਈ ਦੀ ਕੋਈ ਤਾਕਤ ਨਹੀਂ ਰਹੀ? ਬਿਲਕੁਲ ਨਹੀਂ ਜੀ, ਨਾ ਮਾਤਰ ਵੀ ਨਹੀਂ। ਤਾਂ ਮੇਰੇ ਦੋਸਤ, ਤੁਸੀਂ ਜ਼ਿੰਦਗੀ ਦੇ ਅਸਲ ਨਿਸ਼ਾਨੇ ਤੋਂ ਭਟਕ ਗਏ ਹੋ, ਜਾਂ ਅਹਿਸਾਸ ਕਮਤਰੀ ਨੇ ਤੁਹਾਨੂੰ ਮੁਗਾਲਤੇ ਵਿੱਚ ਪਾ ਦਿੱਤਾ। ਮਨੁੱਖ ਛੱਡ ਕੇ ਪਸ਼ੂਆਂ, ਇੱਥੋਂ ਤੱਕ ਕਿ ਬਨਸਪਤੀ ਵਿੱਚ ਵੀ ਵਿਕਾਸੂ ਸ਼ਕਤੀਆਂ ਦਾ ਮੰਬਾ ਮੌਜੂਦ ਹੈ ਜਿਹੜਾ ਕਦੀ ਵੀ ਕਿਸੇ ਹਾਲਤ ਵਿੱਚ ਵੀ ਬੰਦ ਨਹੀਂ ਹੁੰਦਾ। ਇਹ ਗੱਲ ਵੱਖਰੀ ਹੈ ਕਿ ਬੁਰੇ ਕਰਮਾਂ ਦਾ ਪ੍ਰਤੀਕਰਮ ਉਸ ਮੰਬੇ ਦੇ ਮੂੰਹ ਅੱਗੇ ਕੋਈ ਡੱਕਾ ਦੇ ਦੇਵੇ। ਮੁਸਾਫਰ ਦੀਆਂ ਗੱਲਾਂ ਬ੍ਰਿਜਮੋਹਨ ਨੂੰ ਭਾਵੇਂ ਯਕੀਨ ਹੀ ਨਹੀਂ ਸੀ ਜਾਪਦੀਆਂ, ਪਰ ਬਿਲਕੁਲ ਬੇਸਾਰ ਵੀ ਨਹੀਂ। ਉਹ ਇਹ ਵੀ ਵੇਖ ਰਿਹਾ ਸੀ ਕਿ ਮੁਸਾਫਰ ਵਕਤ ਟਪਾਊ ਢੰਗ ਨਾਲ ਨਹੀਂ ਸੀ ਬੋਲ ਰਿਹਾ, ਸਗੋਂ ਉਸ ਵਿੱਚ ਕਾਫੀ ਦਿਲਚਸਪੀ ਲੈ ਰਿਹਾ ਸੀ। ਜਵਾਬ ਵਿੱਚ ਉਹ ਕੁਝ ਨਾ ਬੋਲ ਸਕਿਆ, ਕੇਵਲ ਇੱਕ ਦਬਵਾਂ ਜਿਹਾ ਉਹ ਸਾਸ ਭਰ ਕੇ ਰਹਿ ਗਿਆ। ਅਤੇ ਜਦ ਕਮਰੇ 'ਚੋਂ ਬਾਹਰ ਨਿਕਲਣ ਲਈ ਉੱਠਿਆ ਤਾਂ ਮੁਸਾਫਰ ਨੇ ਇਹ ਕਹਿੰਦਿਆਂ ਉਹਦਾ ਹੱਥ ਫੜ ਕੇ ਰੋਕ ਲਿਆ, ਬੈਠ ਜਾਓ ਯਾਰ, ਤੁਹਾਡੇ ਨਾਲ ਗੱਲਾਂ ਕਰਨ 'ਚ ਬੜਾ ਸਵਾਦ ਆ ਰਿਹਾ। ਜਨਾਬ, ਐਤਕੀ ਬ੍ਰਿਜਮੋਹਨ ਕੁਝ ਤੱਤਾ ਹੋ ਕੇ ਬੋਲਿਆ, ਪੰਛੀ ਨੂੰ
ਜਾਲ 'ਚ ਛਟਪਟਾਉਂਦਿਆਂ ਵੇਖ ਕੇ ਹਰ ਕਿਸੇ ਨੂੰ ਸਵਾਦ ਆਇਆ ਕਰਦਾ। ਫਿਰ ਮੇਰੇ ਵਰਗਾ ਪੰਛੀ ਜਿਹਨੇ ਆਪਣੇ ਲਈ ਆਪ ਹੀ ਜਾਲ ਤਿਆਰ ਕੀਤਾ ਹੋਵੇ, ਇਸ 'ਚ ਦਮ ਤੋੜਦਿਆਂ ਵੇਖ ਕੇ ਕਿਉਂ ਨਾ ਕਿਸੇ ਨੂੰ ਸਵਾਦ ਆਵੇ। ਮਾਫ਼ ਕਰਨਾ ਦੋਸਤ, ਮੁਸਾਫਰ ਨੇ ਉਹਦਾ ਮੋਢਾ ਥਾਪੜਿਆ, ਮੈਂ ਉਹਨਾਂ ਜ਼ਾਲਮਾਂ 'ਚੋਂ ਨਹੀਂ ਹਾਂ। ਜੇ ਤੁਹਾਡੀ ਹਾਲਤ ਵੇਖ ਕੇ ਮੇਰੇ ਦਿਲ 'ਚ ਦਰਦ ਨਾ ਉੱਠਿਆ ਹੁੰਦਾ ਤਾਂ ਤੁਹਾਡੇ ਨਾਲ ਗੱਲਾਂ ਦਾ ਸਿਲਸਿਲਾ ਸ਼ੁਰੂ ਹੀ ਨਾ ਕਰਦਾ। ਸ਼ੁਕਰੀਆ, ਬ੍ਰਿਜਮੋਹਨ ਤੱਤੇ ਤੋਂ ਠੰਡਾ ਹੋ ਗਿਆ, ਪਰ ਤੁਹਾਡਾ ਜਾਂ ਕਿਸੇ ਦਾ ਵੀ ਦਰਦ ਮੇਰਾ ਕੁਝ ਨਹੀਂ ਸਵਾਰ ਸਕਦਾ। ਮੈਂ ਆਪਣੀ ਹੱਥੀਂ ਆਪਣਾ ਸਰਵਨਾਸ਼ ਕਰ ਚੁੱਕਾ। ਮੈਂ ਇਸ ਗੱਲ ਨੂੰ ਨਹੀਂ ਮੰਨਦਾ ਕਿ ਕੋਈ ਵੀ ਮਰਜ਼ ਲਾ ਇਲਾਜ ਹੁੰਦੀ ਹੈ। ਐਤਕੀ ਬ੍ਰਿਜਮੋਹਨ ਜ਼ਰਾ ਹੋਰ ਡੂੰਘੀ ਨੀਝ ਨਾਲ ਮੁਸਾਫਰ ਵੱਲ ਤੱਕਿਆ ਅਤੇ ਉਸ ਤੋਂ ਪ੍ਰਤੀਤ ਕੀਤਾ ਕਿ ਜਿਵੇਂ ਕੋਈ ਓਪਰਾ ਨਹੀਂ, ਉਹਦਾ ਕੋਈ ਡੂੰਘਾ ਆਪਣਾ ਬੰਦਾ ਉਹਦੇ ਸਾਹਮਣੇ ਬੈਠਾ ਹੋਵੇ, ਜਿਵੇਂ ਮੁਸਾਫਰ ਦੇ ਨਕਸ਼ਾਂ 'ਚ ਉਹਦੀ ਕੋਈ ਡਿੱਠੀ ਭਾਲੀ ਚੀਜ਼ ਲਿਸ਼ਕਦੀ ਦਿਸ ਰਹੀ ਹੋਵੇ। ਉਸ ਵੱਲ ਨੀਝ ਲਾਈਏ ਬੋਲਿਆ, ਤੁਸੀਂ ਤੁਹਾਨੂੰ ਤੁਹਾਡੇ ਨਾਲ ਮਿਲਦਾ ਜੁਲਦਾ ਚਿਹਰਾ ਕਦੀ ਵੇਖਿਆ? ਮੈਨੂੰ ਕੁਝ ਇਸ ਤਰ੍ਹਾਂ ਦਾ ਝਾਵਲਾ ਪੈ ਰਿਹਾ। ਮੈਨੂੰ? ਮੁਸਾਫਰ ਨੇ ਜਵਾਬ ਦਿੱਤਾ, ਇਹ ਐਵੇਂ ਤੁਹਾਡਾ ਭਰਮ ਹੈ, ਮੈਂ ਤਾਂ ਕਾਫ਼ੀ ਚਿਰ ਦਾ ਪੰਜਾਬ ਤੋਂ ਬਾਹਰ ਰਹਿੰਦਾ। ਕਿੱਥੇ? ਬੰਬਈ। ਬੰਬਈ ਰਹਿੰਦੇ ਜੇ ਤੁਸੀਂ? ਬ੍ਰਿਜਮੋਹਨ ਨੇ ਜਿਵੇਂ ਕਿਸੇ ਸਾਜ਼ ਦੀ ਮਧੁਰ ਜਿਹੀ ਕਿਰਨ ਸੁਣੀ ਹੋਵੇ। ਕੀ ਕਿਹਾ ਜੀ, ਤੁਸੀਂ ਬੰਬਈ ਰਹਿੰਦੇ ਹੋ? ਹਾਂ। ਕਿੱਥੇ ਕਿਉਂ ਰਹਿੰਦੇ ਜੇ? ਉੱਥੇ ਮੇਰਾ ਵੀ ਕੁਝ ਹੈ। ਅਤੇ ਬੋਲਦਿਆਂ ਬੋਲਦਿਆਂ ਬ੍ਰਿਜਮੋਹਨ ਦੀਆਂ ਪਲਕਾਂ ਗਿੱਲੀਆਂ ਹੋ ਗਈਆਂ। ਬੰਬਈ ਤੁਹਾਡਾ ਕੋਈ ਰਿਸ਼ਤੇਦਾਰ ਰਹਿੰਦਾ? ਮੁਸਾਫਰ ਨੇ ਉਸ ਵੱਲ ਹੋਰ ਝੁੱਕ ਕੇ ਪੁੱਛਿਆ। ਜੀ ਹਾਂ, ਬ੍ਰਿਜਮੋਹਨ ਨੇ ਖੰਗੂਰਾ ਭਰਿਆ। ਇੱਕ ਤਰ੍ਹਾਂ ਨਾਲ ਮੇਰਾ ਸਰਬੰਸ ਅਤੇ ਇੱਕ ਤਰ੍ਹਾਂ ਨਾਲ ਕੁਝ ਵੀ ਨਾ। ਬੁਝਾਰਤਾ ਨਾ ਤਾਂ ਉਹ ਸਾਫ਼ ਸਾਫ਼ ਦੱਸੋ, ਉੱਥੇ ਤੁਹਾਡਾ ਕੌਣ ਹੈ? ਮੇਰੀ ਬੀਵੀ, ਮੇਰੇ ਬੱਚੇ। ਪਰ ਤੁਸੀਂ ਉਹ ਇਹ ਕੀ ਕਰ ਰਹੇ ਹੋ ਮੇਰੇ ਦੋਸਤ? ਮਰਦ ਹੋ ਕੇ ਇੰਨਾ ਛੋਟਾ ਦਿਲ। ਮੰਦਰ ਦਾ ਘੰਟਾ ਖੜਕ ਰਿਹਾ ਸੀ, ਹੇਠੋਂ ਪੁਜਾਰੀ ਅਤੇ ਕੁਝ ਹੋਰ ਆਦਮੀਆਂ ਦੀ ਮਿਲਵੀਂ ਇੱਕ ਮਧੁਰ ਆਵਾਜ਼ ਫਿਜ਼ਾ 'ਚ ਗੂੰਜ ਰਹੀ ਸੀ, ਸ਼ਿਵ ਹਰ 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 ਮਹਾਂਦੇਵ। ਮੁਸਾਫਰ ਨੇ ਉਸਨੂੰ ਬਾਹੋਂ ਫੜ ਕੇ ਉਠਾਇਆ ਅਤੇ ਆਪਣੇ ਨਾਲ ਮੰਜੇ 'ਤੇ ਬਿਠਾਲ ਕੇ ਉਹਦੇ ਡਿੱਗਦੇ ਅੱਥਰੂਆਂ ਵੱਲ ਤੱਕਦਾ ਬੋਲਿਆ, ਮਰਦਾਂ ਨੂੰ ਇੰਨਾ ਛੋਟਾ ਦਿਲ ਨਹੀਂ ਕਰਨਾ ਚਾਹੀਦਾ ਦੋਸਤ। ਰੂਹ ਰੱਖੋ ਅਤੇ ਪੈਰਾਂ 'ਤੇ ਖੜ੍ਹੇ ਹੋ। ਡੁੱਲੇ ਬੇਰਾਂ ਦਾ ਅਜੇ ਕੀ ਵਿਗੜਿਆ? ਆਹ, ਬ੍ਰਿਜਮੋਹਨ ਸੰਭਲਿਆ, ਪੈਰ ਹੀ ਜਦ ਨਾ ਰਹੇ ਤਾਂ ਖੜ੍ਹਾ ਕੋਈ ਕਿਹੜੇ ਆਸਰੇ ਹੋਵੇ? ਮੈਂ ਆਪਣੇ ਪੈਰਾਂ 'ਤੇ ਆਪੇ ਕੁਹਾੜਾ ਚਲਾ ਚੁੱਕਾ। ਬ੍ਰਿਜਮੋਹਨ ਇੱਕ ਵਾਰੀ ਫਿਰ ਡੱਡੋ ਲਿੱਕਾ ਹੋ ਉੱਠਿਆ, ਤੁਸੀਂ ਜ਼ਰਾ ਵੇਰਵੇ ਨਾਲ ਮੈਨੂੰ ਆਪਣੀ ਆਪ ਬੀਤੀ ਸੁਣਾ ਸਕਦੇ ਹੋ? ਜਨਾਬ, ਮੇਰਾ ਆਪਣਾ ਹੀ ਦਿਲ ਪਤਾ ਨਹੀਂ ਖੜ੍ਹਾ ਹੈ ਪੈ ਰਿਹਾ ਤੁਹਾਨੂੰ ਆਪਣਾ ਹਾਲ ਸੁਣਾਉਣ ਲਈ, ਤਾਂ ਜ਼ਰੂਰ ਸੁਣਾਓ ਬ੍ਰਿਜਮੋਹਨ ਜੀ। ਮੈਂ ਵੀ ਤੁਹਾਨੂੰ ਯਕੀਨ ਦਿਵਾਉਣਾ ਕਿ ਜਿੰਨਾ ਕੁ ਮੇਰਾ ਵੱਸ ਚੱਲੇਗਾ ਪੂਰੀ ਕੋਸ਼ਿਸ਼ ਨਾਲ ਤੁਹਾਡੀ ਮਦਦ ਕਰਾਂਗਾ, ਘੱਟੋ ਘੱਟ ਮੌਜੂਦਾ ਹਾਲਤ ਵਿੱਚ ਤਾਂ ਤੁਹਾਨੂੰ ਨਹੀਂ ਰਹਿਣ ਦਿਆਂਗਾ। ਬ੍ਰਿਜਮੋਹਨ ਨੇ ਆਪਣੀ ਵਿਥਿਆ ਸੁਣਾਉਣੀ ਸ਼ੁਰੂ ਕੀਤੀ, ਜਦ ਤੱਕ ਸੁਣਾਈ ਗਿਆ ਤਦ ਤੱਕ ਸਾਧੂ ਦਾ ਚੇਲਾ ਬਣਨ ਤੱਕ ਦੀ ਵਾਰਤਾ ਨਾ ਖਤਮ ਹੋਈ। ਸੁਣਨ ਤੋਂ ਬਾਅਦ ਕਾਫ਼ੀ ਚਿਰ ਮੁਸਾਫਰ ਨੇ ਉਂਦੀ ਪਾਈ ਰੱਖੀ, ਜਿਵੇਂ ਬ੍ਰਿਜਮੋਹਨ ਦੇ ਭਵਿੱਖ ਲਈ ਕੋਈ ਰਸਤਾ ਢੂੰਡ ਰਿਹਾ ਹੋਵੇ। ਸੁਣ ਲਈ ਜੇ ਮੇਰੀ ਹੱਡ ਬੀਤੀ? ਹਾਂ, ਦੱਸੋ ਤੁਸੀਂ ਮੇਰੀ ਕੀ ਮਦਦ ਕਰ ਸਕਦੇ ਹੋ? ਮੈਂ ਤੁਹਾਡੇ ਲਈ ਕਾਫ਼ੀ ਕੁਝ ਕਰ ਸਕਣ ਦੀ ਉਮੀਦ ਰੱਖਦਾ, ਜਦਕਿ ਕਾਮਨੀ ਜਿਹਦਾ ਤੁਸੀਂ ਜ਼ਿਕਰ ਕੀਤਾ ਮੇਰੀ ਵਾਕਫ ਹੈ। ਕੀ ਕਿਹਾ ਜੀ? ਕਾਮਨੀ ਨੂੰ ਤੁਸੀਂ ਜਾਣਦੇ ਹੋ? ਜਾਣਦਾ ਤਾਂ ਜ਼ਰੂਰ ਹਾਂ, ਜਦਕਿ ਅਸੀਂ ਇੱਕੋ ਸ਼ਹਿਰ 'ਚ ਰਹਿੰਦੇ ਹਾਂ। ਫਿਰ ਕਾਮਨੀ ਦਾ ਨਾਂ ਤਾਂ ਦੇਸ਼ ਦੇ ਕੋਨੇ ਕੋਨੇ 'ਚ ਫੈਲਿਆ ਹੋਇਆ, ਪਰ ਤੁਸੀਂ ਕਦੀ ਉਹਨੂੰ ਮਿਲੇ ਵੀ ਹੋ? ਜੀ ਹਾਂ, ਕਈ ਵਾਰ ਉਸ ਨਾਲ ਮੁਲਾਕਾਤ ਹੋ ਚੁੱਕੀ ਹੈ। ਹਲਾ ਜੀ, ਤਾਂ ਤਾਂ ਉਹਦੇ ਬੱਚਿਆਂ ਨੂੰ ਵੀ ਜਾਣਦੇ ਹੋਗੇ ਬਹੁਤ ਚੰਗੀ ਤਰ੍ਹਾਂ, ਹਲਾ ਅਤੇ ਗੁੱਡੀ ਨੂੰ। ਬ੍ਰਿਜਮੋਹਨ ਜਿਵੇਂ ਪਾਗਲ ਹੋ ਉੱਠਿਆ, ਤੁਸੀਂ ਕਾਮਨੀ ਨੂੰ ਵੀ ਅਤੇ ਮੇਰੇ ਬੱਚਿਆਂ ਨੂੰ ਵੀ ਜਾਣਦੇ ਹੋ? ਨਿਰਾ ਜਾਣਦਾ ਹੀ ਨਹੀਂ, ਬਲਕਿ ਕਲਾ ਸੁੰਦਰੀ ਤੱਕ ਮੇਰੀ ਰਸਾਈ ਵੀ ਹੈ, ਜਦੋਂ ਚਾਹਾਂ ਉਹਨੂੰ ਮਿਲ ਸਕਦਾ। ਅੱਛਾ, ਅਤੇ ਤੁਸੀਂ ਮੇਰੀ ਬੱਚੀ ਨੂੰ ਕਦੀ ਵੇਖਿਆ? ਵੇਖਿਆ, ਛੱਡ ਕੇ ਕਈ ਵਾਰ ਕੁੱਛੜ ਵੀ ਲੈ ਚੁੱਕਾ। ਅੱਛਾ ਜੀ, ਉਹ ਕਿਹੋ ਜੀ ਹੈ? ਬਸ ਨਿਰੀ ਪੂਰੀ, ਆਪਣੀ ਮਾਂ ਦਾ ਮਾਡਲ। ਨਿਰੀ ਪੂਰੀ ਕੰਮ ਨਹੀਂ, ਉਹ ਮੇਰੀ ਬੱਚੀ ਬਹੁਤ ਸੋਹਣੀ ਹੈ। ਤਾਂ ਤੇ ਨਿਰਾ ਚੰਨ ਦਾ ਟੁਕੜਾ, ਉਹ ਪਰਮਾਤਮਾ, ਕਦੀ ਮੈਂ ਵੀ ਵੇਖਾਂਗਾ ਉਹਨੂੰ। ਵਿਖਾਲਦੇ ਹਾਂ? ਕੀ ਕਿਹਾ ਜੀ? ਇਹ ਵੇਖੋ, ਮੁਸਾਫਰ ਨੇ ਜਵਾਬ ਦੇਣ ਦੀ ਥਾਂ ਆਪਣੀ ਨੋਟਬੁੱਕ 'ਚੋਂ ਇੱਕ ਅੱਧੇ ਕਾਰਡ ਸਾਈਜ਼ ਦੀ ਫੋਟੋ ਕੱਢ ਕੇ ਉਹਦੇ ਹੱਥ ਹੀ ਰੱਖ ਦੇ। ਤਸਵੀਰ ਨੂੰ ਵੇਖਦੇ ਹੀ ਬ੍ਰਿਜਮੋਹਨ ਸਨੇਹ ਦੇ ਵਹਿਣ 'ਚ ਬਹਿ ਗਿਆ, ਮੇਰੀ ਨੰਨੀ, ਮੇਰੀ ਬੱਚੀ ਉਹ। ਅਤੇ ਫਿਰ ਮੁਸਾਫਰ ਵੱਲ ਤੱਕ ਕੇ ਬਹੁਤ ਡੂੰਘਾ ਤੱਕ ਕੇ ਚਿਲਾਇਆ, ਤੁਸੀਂ ਕੌਣ ਹੋ? ਤੁਸੀਂ ਆਪਣਾ ਆਪ ਸ਼ਾਇਦ ਲੁਕਾ ਰਹੇ ਜੀ, ਮੈਂ ਹੁਣ ਤੀਕ ਤੁਹਾਡਾ ਨਾਮ ਹੀ ਨਹੀਂ ਪੁੱਛ ਸਕਿਆ। ਮੇਰਾ ਨਾਂ ਸੁਖਬੀਰ ਹੈ, ਸਾਹਿਤਕ ਜਾਂ ਫਿਲਮੀ ਤਬਕੇ 'ਚ ਮੇਰਾ ਉਪਨਾਮ ਪ੍ਰੇਮੀ ਕਰਕੇ ਲਿਆ ਜਾਂਦਾ। ਸੁਣਦੇ ਹਾਂ, ਬ੍ਰਿਜਮੋਹਨ ਭੁੜਕ ਉੱਠਿਆ, ਪੰਜਾਬੀ ਦੇ ਮਸ਼ਹੂਰ ਗੀਤਕਾਰ, ਇੱਕ ਅਦਨਾ ਜਿਹਾ ਦਾਸ ਤੁਹਾਡਾ ਵੀ ਅਤੇ ਤੁਹਾਡੀ ਕਾਮਨੀ ਦਾ ਵੀ। ਓਹੋ, ਤਾਂ ਹੀ ਤਾਂ ਮੈਂ ਸੋਚਦਾ ਸਾਂ ਤੁਹਾਨੂੰ ਜ਼ਰੂਰ ਕਿਤੇ ਵੇਖ ਚੁੱਕਾ। ਤੁਸੀਂ ਭਾਈਆ ਜੀ ਦੇ ਜੀ ਹਾਂ, ਭਾਈਆ ਜੀ ਦਾ ਪੁੱਤਰ ਹਾਂ, ਜਾਂ ਸ਼ਗਿਰਦ ਅਤੇ ਤੁਹਾਡੀ ਕਾਮਨੀ ਜੀ ਦਾ ਵੀਰ। ਅਤੇ ਮੁਸਾਫਰ ਨੇ ਬ੍ਰਿਜਮੋਹਨ ਨੂੰ ਜੱਫੀ 'ਚ ਘੁੱਟ ਲਿਆ।
ਤੁਸੀਂ ਇੱਥੇ ਕਿਸ ਤਰ੍ਹਾਂ ਆਏ? ਸਿਰਫ ਤੁਹਾਡੀ ਤਲਾਸ਼, ਮੇਰੀ ਤਲਾਸ਼ ਜੀ? ਤੁਹਾਨੂੰ ਕਾਮਨੀ ਨੇ ਭੇਜਿਆ? ਜੀ ਨਹੀਂ, ਕਾਮਨੀ ਜੀ ਨੂੰ ਮੈਂ ਦੱਸ ਕੇ ਨਹੀਂ ਆਇਆ, ਅਤੇ ਤੁਹਾਨੂੰ ਮੇਰਾ ਪਤਾ ਕੀਕਣ ਲੱਗਾ? ਕਾਮਨੀ ਜੀ ਪਾਸੋਂ ਸਖਤੇ 'ਚ ਆ ਗਿਆ ਬ੍ਰਿਜਮਾਨ, ਜਿਵੇਂ ਸੁਪਨੇ 'ਚ ਸਭ ਕੁਝ ਵੇਖ ਰਿਹਾ ਹੋਵੇ। ਸੁਖਬੀਰ ਨੇ ਉਹਦਾ ਤੌਖਲਾ ਮਿਟਾਉਣ ਲਈ ਹੋਰ ਵੀ ਕਾਫੀ ਕੁਝ ਉਹਨੂੰ ਦੱਸਿਆ, ਜਿੰਨਾ ਕੁ ਦੱਸਣਾ ਉਸ ਲਈ ਜ਼ਰੂਰੀ ਸੀ। ਤੁਸੀਂ ਮੇਰੀ ਤਲਾਸ਼ 'ਚ ਕਿਵੇਂ ਆਏ? ਪਰ ਬ੍ਰਿਜਮਾਨ ਨੇ ਅਵਿਸ਼ਵਾਸ ਜੇ ਦੇ ਰੰਗ 'ਚ ਸਵਾਲ ਕੀਤਾ। ਇਹ ਸਾਰੀਆਂ ਗੱਲਾਂ ਫਿਰ ਦੱਸਾਂਗਾ, ਹੁਣ ਤੁਹਾਨੂੰ ਤਿਆਰੀ ਕਰਨੀ ਚਾਹੀਦੀ ਹੈ ਚੱਲਣ ਲਈ। ਤਿਆਰੀ? ਜੀ ਹਾਂ, ਮੈਂ ਬੜੀ ਮੁਸ਼ਕਲ ਨਾਲ ਤੁਹਾਨੂੰ ਢੂੰਡਣ 'ਚ ਕਾਮਯਾਬ ਹੋਇਆ। ਪਰ ਸੁਖਬੀਰ ਜੀ, ਬ੍ਰਿਜਮੋਹਨ ਨੇ ਉਹਦੇ ਚਿਹਰੇ 'ਤੇ ਨਜ਼ਰ ਗੱਡੀ ਪੁੱਛਿਆ, ਤੁਸੀਂ ਮੈਨੂੰ ਕਿੱਥੇ ਲਿਜਾਣਾ ਚਾਹੁੰਦੇ ਹੋ? ਬੰਬਈ। ਬੰਬਈ? ਜੀ ਹਾਂ। ਤਾਂ ਸੁਖਬੀਰ ਭਾਈ, ਮੈਨੂੰ ਮਾਫ਼ੀ ਦੇਣੀ, ਮੈਂ ਉੱਥੇ ਨਹੀਂ ਜਾ ਸਕਾਂਗਾ। ਤੁਸੀਂ ਇਹੋ ਜਵਾਬ ਦਿਓਗੇ, ਇਹਦਾ ਮੈਨੂੰ ਯਕੀਨ ਸੀ। ਤੁਸੀਂ ਕਾਮਨੀ ਜੀ ਸਾਹਮਣੇ ਜਾਣ ਤੋਂ ਸੰਗਦੇ ਹੋ ਨਾ ਮੇਰੇ ਭਾਈ? ਮੈਂ ਵੀ ਤੁਹਾਡੇ ਵਰਗਾ ਇੱਕ ਮਰਦਾਂ ਅਤੇ ਮਰਦਾਨਾ ਜਜ਼ਬਾਤ ਨੂੰ ਸਮਝਦਾ। ਕੀ ਮੈਂ ਨਹੀਂ ਜਾਣਦਾ ਕਿ ਮੌਜੂਦਾ ਹਾਲਾਤ 'ਚ ਤੁਸੀਂ ਕਾਮਨੀ ਜੀ ਦੇ ਸਨਮੁਖ ਨਹੀਂ ਜਾ ਸਕਦੇ? ਪਰ ਫਿਕਰ ਨਾ ਕਰੋ, ਮੈਂ ਸਭ ਕਾਸੇ ਦਾ ਪ੍ਰਬੰਧ ਕਰ ਲਵਾਂਗਾ। ਜਵਾਬ 'ਚ ਬ੍ਰਿਜਮੋਹਨ ਦੀ ਜ਼ਬਾਨ ਨਹੀਂ ਹਿੱਲੀ, ਉਹ ਗੁੰਮ ਦਾ ਗੁੰਮ ਬੈਠਾ ਰਿਹਾ। ਕੀ ਸੋਚ ਰਹੇ ਹੋ? ਕੁਝ ਨਹੀਂ, ਮੈਂ ਦੱਸਾਂ ਤੁਸੀਂ ਕੀ ਸੋਚ ਰਹੇ ਹੋ? ਤੁਸੀਂ ਇਸ ਵੇਲੇ ਨਜ਼ਰ ਬਚਾ ਕੇ ਇੱਥੋਂ ਭੱਜ ਨਿਕਲਣਾ ਚਾਹੁੰਦੇ ਹੋ, ਪਰ ਯਾਦ ਰੱਖੋ ਭਾਈ ਸਾਹਿਬ, ਇੱਕ ਵਾਰੀ ਕਾਬੂ ਆ ਕੇ ਤੁਸੀਂ ਮੇਰੇ ਚੰਗਲ 'ਚੋਂ ਨਹੀਂ ਨਿਕਲ ਸਕਦੇ, ਸਮਝੇ? ਮੈਂ ਪ੍ਰਾਰਥਨਾ ਕਰਦਾ ਕਿ ਮੈਨੂੰ ਆਪਣਾ ਸ਼ੁਭ ਚਿੰਤਕ ਸਮਝੋ। ਸੰਖੇਪ 'ਚ ਤੁਹਾਨੂੰ ਦੱਸ ਚੁੱਕਾਂ ਕਿ ਕਾਮਨੀ ਭੈਣ ਜੀ ਨੇ ਮੇਰੇ ਉੱਤੇ ਬੜੇ ਉਪਕਾਰ ਕੀਤੇ ਨੇ। ਇਹਨਾਂ ਉਪਕਾਰਾਂ ਦਾ ਰੱਤੀ ਮੱਸਾ ਬਦਲਾ ਚੁਕਾਉਣ ਲਈ ਜੇ ਮੈਂ ਇੱਕ ਪੁਰਸ਼ਾਰਥ ਆਰੰਭਿਆ ਤਾਂ ਕੀ ਤੁਸੀਂ ਇਸ ਵਿੱਚ ਮੇਰੀ ਮਦਦ ਨਹੀਂ ਕਰੋਗੇ? ਬ੍ਰਿਜਮੋਹਨ ਉਵੇਂ ਹੀ ਖਾਮੋਸ਼ੀ ਦੀ ਗਹਿਰਾਈ 'ਚ ਡੁੱਬਿਆ ਰਿਹਾ। ਮਤ ਸੋਚੋ ਮੇਰੇ ਵੀਰ, ਸੁਖਬੀਰ ਉਹਦੀ ਪਿੱਠ ਖਲੋਸਦਾ ਬੋਲਿਆ, ਕਿ ਕਾਮਨੀ ਜੀ ਦੀਆਂ ਨਜ਼ਰਾਂ 'ਚ ਮੈਂ ਤੁਹਾਨੂੰ ਸਸਤੀ ਜਿਹੀ ਚੀਜ਼ ਦੇ ਰੂਪ 'ਚ ਪੇਸ਼ ਕਰਾਂਗਾ। ਕਾਮਨੀ ਜੀ ਦੇ ਸਾਹਮਣੇ ਤੁਹਾਨੂੰ ਅੱਖਾਂ ਨੀਵੀਆਂ ਕਰਨੀਆਂ ਪੈਣ, ਐਸੀ ਮੂਰਖਤਾ ਮੈਂ ਨਹੀਂ ਕਰ ਸਕਦਾ। ਮਾਫ਼ ਕਰਨਾ ਸੁਖਬੀਰ ਭਾਈ, ਐਤਕੀ ਬ੍ਰਿਜਮੋਹਨ ਖੁੱਲ੍ਹ ਪਿਆ। ਮੰਨਿਆ ਕਿ ਤੁਸੀਂ ਬੜੇ ਸਮਝਦਾਰ ਹੋ, ਪਰ ਤੁਸੀਂ ਸ਼ਾਇਦ ਅਜੇ ਤੀਕ ਨਹੀਂ ਸੋਚ ਸਕੇ ਕਿ ਕਾਮਨੀ ਦਾ ਅਤੇ ਮੇਰਾ ਕਿੰਨਾ ਫਰਕ ਹੈ। ਕਿੱਥੇ ਅਸਮਾਨ 'ਤੇ ਉੱਡਣ ਵਾਲਾ ਪੰਛੀ, ਕਿਤੇ ਚਿੱਕੜ 'ਚ ਰਿੰਗਣ ਵਾਲਾ ਗੰਡੋਆ, ਮੈਂ ਕਿਹੜਾ ਮੂੰਹ ਲੈ ਕੇ ਉਹਦੇ ਸਾਹਮਣੇ ਜਾ ਸਕਦਾ? ਫਿਰ ਜਿਹੜੇ ਅੱਤਿਆਚਾਰ ਮੈਂ ਉਸ ਉੱਤੇ ਕਰ ਚੁੱਕਾ, ਕਿ ਉਹਨਾਂ ਦੀ ਯਾਦ ਉਹਦੇ ਦਿਲ 'ਚੋਂ ਕਦੀ ਮਿਟ ਸਕਦੀ ਹੈ? ਫਿਰ ਨਿਰਾ ਮੇਰੇ ਹੀ ਹਿੱਤ ਦਾ ਸਵਾਲ ਨਹੀਂ, ਉਹਦੇ ਹਿੱਤ ਦਾ ਵੀ ਤਾਂ ਹੈ। ਉਹ ਜਿਹੜੀ ਤੁਹਾਡੇ ਦੱਸੇ ਅਨੁਸਾਰ ਆਪਣੇ ਆਪ ਨੂੰ ਸਮਾਜ 'ਚ ਵਿਧਵਾ ਪ੍ਰਗਟ ਕਰ ਚੁੱਕੀ ਹੈ, ਕੀ ਕਹਿ ਕੇ ਲੋਕਾਂ ਦਾ ਮੂੰਹ ਬੰਦ ਕਰੇਗੀ ਜਦੋਂ ਲੋਕ ਵੇਖਣਗੇ ਕਿ ਰਾਤੋ ਰਾਤ ਉਹਦਾ ਪਤੀ ਪਰਲੋਕ 'ਚੋਂ ਵਾਪਸ ਆ ਗਿਆ? ਕਿ ਇਹਨਾਂ ਸਾਰੀਆਂ ਗੱਲਾਂ ਨੂੰ ਤੁਸੀਂ ਸੋਚੇ, ਉਸ ਵਿਚਾਰੀ ਦੀ ਇੱਜ਼ਤ ਖਤਰੇ 'ਚ ਪਾ ਦਿਆਂ, ਇਹ ਮੈਥੋਂ ਕਿਸ ਤਰ੍ਹਾਂ ਤੁਸੀਂ ਉਮੀਦ ਕਰ ਸਕਦੇ ਹੋ? ਉਸੇ ਦ੍ਰਿੜ ਅਤੇ ਭਰੋਸੇ ਭਰੇ ਰੌਣ 'ਚ ਸੁਖਬੀਰ ਨੇ ਜਵਾਬ ਦਿੱਤਾ, ਮਾਫ਼ ਕਰਨਾ ਭਾਈ ਸਾਹਿਬ, ਤੁਸੀਂ ਕੋਈ ਗੱਲ ਵੀ ਐਸੀ ਨਹੀਂ ਕਹੀ ਜੋ ਮੇਰੇ ਲਈ ਲੁਕੀ ਛੁਪੀ ਹੋਵੇ। ਮੈਂ ਨਾ ਸਾਰੀਆਂ ਗੱਲਾਂ ਬਾਰੇ ਸੋਚ ਸਮਝ ਲਿਆ, ਅਤੇ 100 ਦੀ ਇੱਕੋ ਗੱਲ ਤੁਹਾਨੂੰ ਕਹਿਣਾ, ਤੁਸੀਂ ਮੇਰੀ ਜ਼ਾਤ 'ਤੇ ਭਰੋਸਾ ਰੱਖੋ। ਬਾਕੀ ਜਿਹੜੀ ਗੱਲ ਤੁਸੀਂ ਕਾਮਨੀ ਜੀ ਦੇ ਐਸ਼ਵਰਜ਼ ਦੀ ਕਹਿੰਦੇ ਹੋ, ਇਹ ਤੁਹਾਡਾ ਸਭ ਤੋਂ ਵੱਡਾ ਭੁਲੇਖ ਹੈ। ਮੌਜੂਦਾ ਕਿਸਮ ਦੇ ਐਸ਼ਵਰਜ਼ ਜਾਂ ਦੌਲਤ ਨੂੰ ਤੁਸੀਂ ਜਿੰਨੀ ਮਹੱਤਤਾ ਦੇ ਰਹੇ ਹੋ, ਇਹ ਗਲਤ ਹੈ। ਬਲਕਿ ਸੱਚ ਪੁੱਛੋ ਤਾਂ ਹੱਕ ਇਹ ਹੈ ਕਿ ਇਹੋ ਚੀਜ਼ਾਂ ਨੇ ਜਿਹੜੀਆਂ ਕਿਸੇ ਦੀ ਸ਼ਖਸੀਅਤ ਦਾ ਮੁੱਲ ਘਟਾਉਣ ਦਾ ਕਾਰਨ ਹੁੰਦੀਆਂ ਨੇ। ਮੈਂ ਇਹਨੂੰ ਲੁੱਟ ਦਾ ਮਾਲ ਸਮਝਦਾ। ਕੀ ਕਿਹਾ ਜੀ? ਬ੍ਰਿਜਮਨ ਭਵਕ ਪਿਆ, ਲੁੱਟ ਦਾ ਮਾਲ? ਬੇਸ਼ੱਕ, ਤੁਹਾਡੇ ਵਾਂਗ ਅੱਜ ਤੋਂ ਕੁਝ ਚਿਰ ਪਹਿਲਾਂ ਮੈਂ ਵੀ ਐਸਾ ਹੀ ਸਮਝਦਾ ਹੁੰਦਾ ਸੀ, ਪਰ ਇੱਧਰ ਥੋੜ੍ਹੇ ਚਿਰ ਤੋਂ ਮੇਰਾ ਨਜ਼ਰੀਆ ਬਿਲਕੁਲ ਬਦਲ ਗਿਆ। ਉਸੇ ਨਜ਼ਰੀਏ ਦੀ ਐਨਕ 'ਚ ਜਦ ਤੁਸੀਂ ਵੇਖੋਗੇ, ਤੁਹਾਨੂੰ ਵੀ ਉਹੀ ਕੁਝ ਨਜ਼ਰੀਆ ਆਏਗਾ ਜੋ ਮੈਨੂੰ ਆ ਰਿਹਾ। ਮਾਫ਼ ਕਰਨਾ ਸੁਖਬੀਰ ਭਾਈ, ਤੁਹਾਡੀਆਂ ਗੱਲਾਂ ਦੀ ਮੈਨੂੰ ਸਮਝ ਨਹੀਂ ਆ ਰਹੀ, ਅਤੇ ਮੇਰੀਆਂ ਗੱਲਾਂ ਸਮਝਣ ਲਈ ਤੁਹਾਨੂੰ ਕਾਫ਼ੀ ਵਕਤ ਲੱਗੇਗਾ, ਪਰ ਜਦ ਤੱਕ ਤੁਸੀਂ ਇਹ ਸਭ ਕੁਝ ਮੈਨੂੰ ਜ਼ਹਿਨ ਨਹੀਂ ਕਰਾ ਦਿਓਗੇ, ਤਦ ਤੱਕ ਮੈਂ ਕਾਮਨੀ ਦੇ ਸਾਹਮਣੇ ਹੋਣ ਦਾ ਇਰਾਦਾ ਨਹੀਂ ਰੱਖਦਾ। ਐਸਾ ਹੀ ਹੋਏਗਾ, ਪਰ ਇਸ ਕੰਮ ਲਈ ਤੁਹਾਨੂੰ ਕਿਸੇ ਕਾਮਲ ਉਸਤਾਦ ਦੀ ਸ਼ਾਗਿਰਦੀ ਕਰਨੀ ਪੈਗੀ। ਮੈਂ ਤਿਆਰ ਹਾਂ, ਭਾਵੇਂ ਕਿੰਨਾ ਹੀ ਚਿਰ ਕਰਨੀ ਪਵੇ, ਪਰ ਜਦ ਤੀਕ ਇਹ ਨਹੀਂ ਹੁੰਦਾ ਤਦ ਤੀਕ ਬੰਬਈ ਜਾਣ ਦਾ ਮੇਰਾ ਸਵਾਲ ਹੀ ਪੈਦਾ ਨਹੀਂ ਹੁੰਦਾ। ਬੰਬਈ ਤਾਂ ਤੁਹਾਨੂੰ ਅੱਜ ਹੀ ਮੇਰੇ ਨਾਲ ਚੱਲਣਾ ਪਏਗਾ। ਅਲਬੱਤਾ ਕਾਮਨੀ ਦਾ ਸਾਖਿਆਤ ਮੈਂ ਤੁਹਾਨੂੰ ਉਦੋਂ ਹੀ ਮੇਲ ਕਰਾਵਾਂਗਾ ਜਦੋਂ ਤੁਸੀਂ ਹਿੱਕ ਤਾਣ ਕੇ ਉਹਦੇ ਸਾਹਮਣੇ ਜਾਣ ਦਾ ਬਲ ਆਪਣੇ ਅੰਦਰ ਪੈਦਾ ਕਰ ਲਓਗੇ। ਤਾਂ ਗੋਇਆ ਤੁਸੀਂ ਮੇਰੀ ਕਾਇਆ ਕਲਪ ਕਰਨ ਦਾ ਇਰਾਦਾ ਰੱਖਦੇ ਹੋ, ਸ਼ਾਇਦ, ਬੇਸ਼ੱਕ। ਅਤੇ ਜੇ ਮੈਂ ਕਾਮਯਾਬ ਨਾ ਹੋ ਸਕਿਆ, ਇਹ ਸੋਚਣਾ ਤੁਹਾਡਾ ਕੰਮ ਨਹੀਂ। ਅਤੇ ਉਸੇ ਰਾਤ ਦੋਵੇਂ ਬੰਬਈ ਮੇਲ 'ਤੇ ਸਵਾਰ ਹੋ ਗਏ। ਅੰਗ 35। ਸੁੱਖ ਤੋਂ ਬਾਅਦ ਦੁੱਖ ਦਾ ਸਮਾਂ ਜਦੋਂ ਸਾਡੇ 'ਤੇ ਆਵੇ ਤਾਂ ਸਾਨੂੰ ਸੁੱਖਾਂ ਦੀ ਯਾਦ ਆ ਕੇ ਸਤਾਉਂਦੀ ਅਤੇ ਸਾਡੇ ਦੁੱਖਾਂ 'ਚ ਵਾਧਾ ਕਰਦੀ ਹੈ। ਪਰ ਦੁੱਖ ਤੋਂ ਬਾਅਦ ਜੇ ਸੁੱਖ ਪ੍ਰਾਪਤ ਹੋਵੇ ਤਾਂ ਦੁੱਖ ਸਗੋਂ ਭੁੱਲ ਜਾਇਆ ਕਰਦੇ ਨੇ। ਚੰਬੇਲੀ ਨੇ ਆਪਣੇ ਬਚਪਨ ਤੋਂ ਲੈ ਕੇ ਜਵਾਨੀ ਤੱਕ ਬਹੁਤ ਘੱਟ ਸੁੱਖ ਵੇਖਿਆ ਸੀ। ਸਾਰੀ ਉਹਦੀ ਜ਼ਿੰਦਗੀ ਹੀ ਇੱਕ ਤਰ੍ਹਾਂ ਨਾਲ ਦੁੱਖਾਂ ਦੀ ਕਿਤਾਬ ਸੀ, ਸਰੀਰਕ ਤੌਰ 'ਤੇ ਵੀ, ਮਾਨਸਿਕ ਤੌਰ 'ਤੇ ਵੀ।
ਪਰ ਜਿਉਂ ਹੀ ਉਹਦੇ ਹਨੇਰੇ ਜੀਵਨ 'ਚ ਇਸ ਵਾਰੀ ਫਿਰ ਕਿਤੋਂ ਸੁੱਖ ਦੀ ਕਿਰਨ ਆ ਲਿਸ਼ਕਦੀ ਕਿ ਉਹਦਾ ਸਮੁੱਚਾ ਅਤੀਤ ਅਤੇ ਵਰਤਮਾਨ ਜਗਮਗਾ ਉੱਠਿਆ। ਕਾਮਨੀ ਦੇ ਘਰ ਆ ਕੇ ਸੁਖਬੀਰ ਦਾ ਇੱਕ ਵਾਰੀ ਫਿਰ ਸਾਥ ਪਾ ਕੇ ਅਤੇ ਨਾਲੇ ਕਾਮਨੀ ਦੇ ਬੱਚਿਆਂ ਦੀ ਸੰਗਤ ਪ੍ਰਾਪਤ ਕਰਕੇ ਚੰਬੇਲੀ ਇੰਝ ਮਹਿਸੂਸ ਕਰਨ ਲੱਗ ਪਈ ਜਿਕਣ ਉਹਦਾ ਦੋ ਵਾਰੀ ਮਰਨ ਤੋਂ ਬਾਅਦ ਨਵਾਂ ਜਨਮ ਹੋਇਆ ਹੋਵੇ। ਨਿਰਾਸ਼ਾ ਦੀ ਧੁਰ ਸਿਖਰ 'ਤੇ ਪੁੱਜ ਕੇ ਉਹਨੇ ਛਾਲ ਮਾਰੀ ਸੀ ਮੌਤ ਨੂੰ ਮਿਲਣ ਲਈ, ਪਰ ਇਸ ਬਦਲੇ ਮਿਲਿਆ ਉਹਨੂੰ ਜੀਵਨ। ਮੇਰਾ ਪੂਰਾ ਜੀਵਨ ਹੀ ਨਹੀਂ, ਖੇੜੇ ਅਤੇ ਖੁਸ਼ੀਆਂ ਨਾਲ ਭਰਿਆ ਪੂਰਿਆ ਇੱਕ ਛੋਟਾ ਜਿਹਾ ਅਤੇ ਮਨਮੁਗਧਕਾਰੀ ਸਵਰਗ ਵੀ। ਮਾਸਟਰ ਗੋਕਲ ਚੰਦ ਕਾਮਨੀ ਪਾਸ ਬਹੁਤੇ ਦਿਨ ਨਹੀਂ ਟਿਕ ਸਕਿਆ, ਹਫ਼ਤਾ ਕੁ ਰਹਿ ਕੇ ਮੁੜ ਗਿਆ। ਇੱਕ ਤਾਂ ਉਹਦੀ ਛੁੱਟੀ ਥੋੜ੍ਹੀ ਸੀ, ਦੂਜੀ ਕਾਮਨੀ ਦੇ ਸਾਹਮਣੇ ਉਸ ਲਈ ਖੜ੍ਹਾ ਰਹਿਣਾ ਮੁਸ਼ਕਿਲ ਸੀ। ਭਾਵੇਂ ਆਪਣੇ ਜਾਣੇ ਉਹਨੇ ਪਾਪ ਕਾਮਨੀ ਦੇ ਭਵਿੱਖ ਨੂੰ ਸੁਆਰਨ ਲਈ ਹੀ ਕੀਤਾ ਸੀ, ਪਰ ਉਹ ਨਹੀਂ ਸੀ ਜਾਣਦਾ ਕਿ ਉਲਟਾ ਉਸੇ ਦੇ ਗਲ ਦਾ ਗਲਾਵਾਂ ਬਣ ਜਾਏਗਾ। ਵੈਸੇ ਕਾਮਨੀ ਦੀ ਠਾਠ ਨੇ ਉਹਨੂੰ ਦਿਨ ਦੂਣੀ ਰਾਤ ਚੌਗਣੀ ਸਫਲਤਾ ਮਿਲਣੀ ਵੇਖ ਕੇ ਗੋਕਲ ਚੰਦ ਦਾ ਹਿਰਦਾ ਖੁਸ਼ੀ ਨਾਲ ਸਰਾਬੋਰ ਹੋ ਗਿਆ, ਪਰ ਕਾਮਨੀ ਦੀਆਂ ਨਜ਼ਰਾਂ 'ਚੋਂ ਜਿਹੜਾ ਪਾਪ ਕਰ ਬੈਠਾ ਸੀ ਇਹਦਾ ਅਸਰ ਤਾਂ ਛੇਤੀ ਛੇਤੀ ਕਾਮਨੀ ਦੇ ਦਿਲ ਤੋਂ ਮਿਟਣ ਵਾਲਾ ਨਹੀਂ ਸੀ। ਇਸੇ ਕਰਕੇ ਉਹਨੇ ਜਲਦੀ ਖਿਸਕਣ ਦੀ ਬਿਹਤਰੀ ਸਮਝੀ। ਕਾਮਨੀ ਨੂੰ ਚੰਬੇਲੀ ਕਾਹਦੀ ਮਿਲੀ, ਕੋਈ ਖਜ਼ਾਨਾ ਲੱਭ ਗਿਆ। ਮੁੱਢਲੇ ਦਿਨੀ ਕਾਮਨੀ ਨੇ ਘੋਕ ਘੋਕ ਕੇ ਖਰੋਚ ਖਰੋਚ ਕੇ ਚੰਬੇਲੀ ਦਾ ਜੀਵਨ ਇਤਿਹਾਸ ਉਹਦੀ ਜ਼ਬਾਨੀ ਸੁਣਿਆ, ਜਿਹਨੂੰ ਸੁਣਦੀ ਸੁਣਦੀ ਉਹ ਅਚੰਬਿਤ ਹੋ ਜਾਂਦੀ ਅਤੇ ਨਾਲ ਨਾਲ ਕੁਦਰਤ ਦੇ ਇਸ ਅਨੋਖੇ ਇਤਫਾਕ ਨੂੰ ਮਹਿਸੂਸ ਕਰਕੇ ਹੈਰਾਨ ਹੁੰਦੀ। ਕਿਸ ਤਰ੍ਹਾਂ ਇੱਕ ਵਾਰੀ ਨਹੀਂ ਦੋ ਵਾਰੀ ਚੰਬੇਲੀ ਮੌਤ ਦੇ ਮੂੰਹ 'ਚੋਂ ਨਿਕਲ ਕੇ ਮੁੜ ਉਸੇ ਉਂਗਲ ਦੀ ਮੁੰਦਰੀ ਆ ਬਣੀ ਜਿਸ ਨਾਲ ਜਿਸ ਲਈ ਕੁਦਰਤ ਨੇ ਉਹਨੂੰ ਬਣਾਇਆ ਸੀ। ਅਤੇ ਜਦ ਚੰਬੇਲੀ ਨੇ ਆਪਣੇ ਜੀਵਨ ਕਿਤਾਬ ਦੇ ਛਿੱਕਲੇ ਵਰਕੇ ਉਹਨੂੰ ਸੁਣਾਏ ਤਾਂ ਕਾਮਨੀ ਸੁਣਦੀ ਸੁਣਦੀ ਅੱਧ ਹੋਸ਼ੀ ਦੀ ਹਾਲਤ ਜਾ ਪਹੁੰਚੀ। ਕਿਸ ਤਰ੍ਹਾਂ ਵਿਚਾਰਾ ਆਰਾਮ ਸਦ ਮਾਲੀ ਆਪਣੀ ਬੱਚੀ ਦੇ ਸੁਨਹਿਰੀ ਭਵਿੱਖ ਦੀਆਂ ਖਾਬਾਂ ਲੈਂਦਾ ਲੈਂਦਾ ਇਸ ਦੁਨੀਆਂ ਤੋਂ ਤੁਰ ਗਿਆ, ਅਤੇ ਮੋਇਆ ਵੀ ਕਾਮਨੀ ਦੇ ਪਿਤਾ ਵੱਲੋਂ ਆਈ ਚਿੱਠੀ ਪੜ੍ਹ ਕੇ। ਕਈ ਦਿਨਾਂ ਤੋਂ ਕਈਆਂ ਰਾਤਾਂ ਦਾ ਚੋਖਾ ਹਿੱਸਾ ਕਾਮਨੀ ਅਤੇ ਚੰਬੇਲੀ ਦਾ ਗੱਲਾਂ ਕਥਾਂ 'ਚ ਬੀਤਦਾ ਗਿਆ। ਕਾਮਨੀ ਨੂੰ ਸਮਝ ਨਹੀਂ ਸੀ ਆ ਰਹੀ ਕਿ ਉਹ ਕਿਸ ਤਰ੍ਹਾਂ ਆਪਣੇ ਪਿਤਾ ਦੇ ਕੀਤੇ ਹੋਏ ਪਾਪ ਦਾ ਪ੍ਰਾਸ਼ਚਿਤ ਕਰੇ। ਇਸ ਗੱਲੋਂ ਕਦੀ ਕਦੀ ਉਹਦਾ ਦਿਲ ਭਾਰੀ ਹੋ ਜਾਂਦਾ। ਉਹਦੀ ਚਾਹ ਹੁੰਦੀ ਦਿਨ ਰਾਤ ਚੰਬੇਲੀ ਪਾਸ ਬੈਠੀ ਦੀਆਂ ਨਜ਼ਰਾਂ ਲਈ ਉਹਨੂੰ ਉਹਦੀ ਚਾਹ ਹੁੰਦੀ ਕਿ ਦਿਨ ਰਾਤ ਚੰਬੇਲੀ ਪਾਸ ਬੈਠੀ ਉਸ ਨਾਲ ਗੱਲਾਂ ਕਰਦੀ ਰਹੇ, ਉਹਦਾ ਸ਼ਿੰਗਾਰ ਕਰਦੀ ਰਹੇ। ਸੁਖਬੀਰ ਦੀਆਂ ਨਜ਼ਰਾਂ ਲਈ ਉਸਨੂੰ ਵੱਧ ਤੋਂ ਵੱਧ ਖਿੱਚਵੀਂ ਚੀਜ਼ ਬਣਾਉਂਦੀ ਰਹੀ, ਪਰ ਉਸ ਪਾਸ ਵਕਤ ਦੀ ਕਿੰਨੀ ਥੋੜ ਸੀ। ਅਤੇ ਸੁਖਬੀਰ ਮੁੱਢਲੇ ਕੁਝ ਦਿਨ ਤਾਂ ਉਹ ਖੁਸ਼ੀ 'ਚ ਮਿਆਉਂਦਾ ਨਹੀਂ ਸੀ। ਆਪਣੀ ਸੱਜਣੀ ਨੂੰ ਅਤੇ ਫਿਰ ਕਾਮਨੀ ਦੀ ਹੱਥੀਂ ਸਜਾਈ ਸ਼ਿੰਗਾਰੀ ਸੱਜਣੀ ਨੂੰ ਵੇਖ ਕੇ ਉਹਦੀਆਂ ਅੱਖਾਂ ਨਸ਼ਿਆ ਜਾਂਦੀਆਂ, ਪਰ ਜਲਦੀ ਉਹਦਾ ਇਹ ਰੰਗ ਕੁਝ ਫਿੱਕਾ ਪੈਣਾ ਸ਼ੁਰੂ ਹੋ ਗਿਆ। ਜਿੰਨਾ ਹੀ ਕਾਮਨੀ ਦੀ ਚਾਹ ਹੁੰਦੀ ਕਿ ਸੁਖਬੀਰ ਘਰ 'ਚ ਬਹੁਤਾ ਰਹੇ, ਉਨਾ ਸਗੋਂ ਉਹ ਘਰ ਘੱਟ ਹੀ ਨਜ਼ਰ ਹੀ ਆਉਂਦਾ। ਪਰ ਕਾਮਨੀ ਨੇ ਇਹਨੂੰ ਕੇਵਲ ਉਹਦੇ ਕਾਰੋਬਾਰੀ ਰੁਝੇਵੇਂ ਤੋਂ ਵੱਧ ਕੁਝ ਨਹੀਂ ਸੀ ਸਮਝਿਆ। ਦਿਨ ਹਫ਼ਤੇ ਮਹੀਨੇ ਇੰਝ ਬੀਤਣ ਲੱਗੇ ਚਿਕਣ ਮਿੱਠੇ ਮਿੱਠੇ ਗੀਤ ਗਾਉਂਦਾ ਕੋਈ ਪੰਛੀ ਉੱਡਦਾ ਜਾ ਰਿਹਾ ਹੋਵੇ। ਤ੍ਰਿੰਗੜਾ ਜਦੋਂ ਦੋ ਬੱਚਿਆਂ ਨੂੰ ਘੇਰ ਕੇ ਬੈਠਦਾ ਤਾਂ ਇੱਕ ਸਵਰਗੀ ਹੁਲਾਰਾ ਜਿਹਾ ਮਹਿਸੂਸ ਹੋਣ ਲੱਗ ਪੈਂਦਾ। ਪਰ ਜਲਦੀ ਕਾਮਨੀ ਦਾ ਸਵਾਦ ਕਿਰਕਰਾ ਹੋਣ ਲੱਗ ਪਿਆ ਜਦ ਸੁਖਬੀਰ ਦੀ ਗੈਰ ਹਾਜ਼ਰੀ ਹੋਰ ਵੀ ਲਮਿਆਈ ਫੜਨ ਲੱਗੀ। ਕਦੀ ਕਦੀ ਤਾਂ ਸੁਖਬੀਰ ਨੂੰ ਰਾਤੀ ਵੀ ਬਾਹਰ ਰਹਿਣਾ ਪੈਂਦਾ, ਅਤੇ ਫਿਰ ਕਈ ਦਿਨ ਕਾਮਨੀ ਨੂੰ ਹੁਣ ਕਿਸੇ ਕਿਸੇ ਵੇਲੇ ਸੁਖਬੀਰ ਦੇ ਚਿਹਰੇ ਉੱਤੇ ਕੁਝ ਅਜੀਬ ਜਿਹੇ ਭਾਵ ਵਿਖਾਈ ਦੇ ਜਾਂਦੇ, ਅਤੇ ਕਦੀ ਕਦੀ ਉਹ ਸੋਚਦੀ ਵੀ ਬੜਾ ਕੁਝ, ਪਰ ਹਰ ਵਾਰੀ ਸੁਖਬੀਰ ਉਹਦੀ ਤਸੱਲੀ ਕਰਵਾ ਦਿੰਦਾ। ਅਤੇ ਅਖੀਰ ਦਿਨ ਇੱਕ ਭੇਦ ਖੁੱਲ੍ਹ ਗਿਆ। ਸਾਰੇ ਹਫ਼ਤੇ 'ਚ ਐਤਵਾਰ ਇੱਕ ਐਸਾ ਦਿਨ ਹੁੰਦਾ ਜਦ ਕਾਮਨੀ ਨੂੰ ਆਪਣੇ ਪਰਿਵਾਰ 'ਚ ਬੈਠ ਕੇ ਰੱਜਵਾਂ ਸਵਾਦ ਮਾਣਨ ਦਾ ਮੌਕਾ ਮਿਲਦਾ। ਇਹੋ ਜਿਹਾ ਐਤਵਾਰ ਸੀ। ਕਾਮਨੀ ਨੇ ਛੁੱਟ ਹੱਸਣ ਖੇਡਣ ਤੋਂ ਜਾਂ ਛੁੱਟ ਸੈਰ ਸਪਾਟੇ ਤੋਂ ਕੋਈ ਕੰਮ ਨਹੀਂ ਸੀ ਕਰਨਾ। ਸੁਖਬੀਰ ਨੂੰ ਵੀ ਉਹਨੇ ਚੇਤਾਵਨੀ ਕਰ ਦਿੱਤੀ ਸੀ ਐਤਵਾਰ ਕਿਤੇ ਬਾਹਰ ਨਾ ਜਾਏ। ਅੱਜ ਐਲੀਫੈਂਟਾ ਦਾ ਪ੍ਰੋਗਰਾਮ ਸੀ, ਪਰ ਸੁਖਬੀਰ ਸਵੇਰ ਦੇ ਨਾਸ਼ਤੇ ਤੋਂ ਵਿਹਲੇ ਹੁੰਦਿਆਂ ਹੀ ਚੁੱਪ ਚੁਪੀਤਾ ਕਿਤੇ ਖਿਸਕ ਗਿਆ ਅਤੇ ਮੁੜਿਆ ਉਦੋਂ ਜਦੋਂ ਸੈਰ ਜਾਣ ਦਾ ਵਕਤ ਖੁੰਝ ਚੁੱਕਾ ਸੀ। ਇੱਧਰ ਕਾਮਨੀ ਨੇ ਬੜੇ ਯਤਨਾਂ ਨਾਲ ਪਿਕਨਿਕ ਲਈ ਸਮਾਨ ਤਿਆਰ ਕਰਵਾਇਆ ਸੀ, ਜਿੰਨੇ ਚੰਗੇ ਤੋਂ ਚੰਗੇ ਖਾਣੇ ਸੰਭਵ ਹੋ ਸਕਦੇ ਸਨ ਉਸ ਤਿਆਰ ਕਰਵਾਏ। ਚੰਬੇਲੀ ਦਾ ਵੀ ਅੱਜ ਉਹਨੇ ਉਚੇਰੀ ਕੋਸ਼ਿਸ਼ ਨਾਲ ਬਣਾ ਸ਼ਿੰਗਾਰ ਕੀਤਾ ਅਤੇ ਉਹਨੂੰ ਹੋਰ ਬਣਾ ਬਿਠਾਇਆ। ਪਰ ਜਿਉਂ ਜਿਉਂ ਸੁਖਬੀਰ ਦੇ ਆਉਣ 'ਚ ਦੇਰ ਹੁੰਦੀ ਗਈ, ਕਾਮਨੀ ਦਾ ਉਤਸ਼ਾਹ ਫਿੱਕਾ ਪੈਂਦਾ ਗਿਆ। ਉਹਦਾ ਦਿਲ ਕਰਦਾ ਕਿ ਅੱਜ ਸੁਖਬੀਰ ਨੂੰ ਆਉਂਦੇ ਨੂੰ ਹੀ ਖੂਬ ਫਟਕਾਰਾ ਪਾਵੇ, ਜਿਹਦੀ ਉਡੀਕ 'ਚ ਅੱਜ ਠੀਕ ਉਹਨੇ ਰੋਟੀ ਨਹੀਂ ਸੀ ਖਾਧੀ। ਸੁਖਬੀਰ ਜਦ ਆਇਆ ਤਾਂ 10 ਦੇ ਬਜਾਏ 2 ਵਜੇ, ਪੂਰੇ 4 ਘੰਟੇ ਲੇਟ। ਕਾਮਨੀ ਅੱਜ ਉਸ ਉੱਤੇ ਵਰਨ ਲਈ ਉਤਾਵਲੀ ਹੋ ਰਹੀ ਸੀ, ਪਰ ਚੰਬੇਲੀ ਦੀ ਹੋਂਦ ਵਿੱਚ ਉਹਦੀ ਪੇਸ਼ ਨਹੀਂ ਸੀ ਜਾਣ ਦਿੰਦੀ। ਫਿਰ ਵੀ ਮਿੱਠੀ ਜਿਹੀ ਘੁਰਕੀ ਦੇਣ ਉਹ ਰਹਿ ਨਾ ਸਕੇ। ਕਿਉਂ ਵੀ ਕਵੀ ਸਮਰਾਟ, ਇਹ ਕਿੱਧਰ ਦੀ ਅਸ਼ਰਾਫਤ ਹੈ।
कि दूसरियां नूं तैयार करके आप ते कामनी ने इस डरों के मते चमेली दे सामने कोई सख्त शब्द ओहदे मूंह निकल जाए गल अधूरे छड के चुप हो गई। वह माफ़ करना कामनी जी, वह खिमा याचना दे रंग च बोलिया, एक मीटिंग ते जाना बड़ा जरूरी सी जिहदी पहला मैनू इतलाह नहीं सी मिली। सारे खाने की मेज अगे जा बैठे, मेज ते सजे हुए खाणियां वल एक फिरतू नज़र नाल तकदा सुखबीर किसी डूंगी सोच च डुबिया रहा। किसी किसी वेले वह खब्बे हाथ वाल खुलदी बारी का रेशमी पर्दा चुक के बाहर वाल झाक लैंदा, फिर उहदी नज़र डाइनिंग टेबल ते आ टिकदी। बुलां च तलख जी मुस्कुराहट लिया के उहने पुछिया, की गल है कामनी जी, अज ते ऐं जापदे हो जिकण किसी विआह वाले घर बैठे हां। कामनी का गुस्सा अजे दूर नहीं सी होया, पर रंग च भंग पाउणी मुनासिब ना समझ के बोली, ये भी तो विआह वाला ही घर है, तुसीं वेखदे नहीं भैण मेरी किड्डी हो गई है। कोल बैठी चंबेली दे चेहरे ते एक संगाऊ जी लाली दौड़ गई। सुखबीर बोलिया, तां ही अज दुल्हन बना के गोडे मुड बिठाई है, पर वेदी ते कितें नज़र नहीं आउंदी। लव मैरिज लई वेदी की लोड़ नहीं हुंदी, तां कि चंबेली दी लव मैरिज हो रहा। हो रहा नहीं, हो गया को। अच्छा, पर किस नाल? मेरे नाल, कामनी कह के कहका मार के हस पई। बाकी दोवें भी हस पए। ओहो, सुखबीर होर हसया, तां तुहाडी बिरादरी च लाड़ा साड़ी बन के ढुकदा हुंदा शायद। जी हाँ, कामनी ने जवाब दिता, ते दुल्हन पग बन के। तां फिर चंबेली नूं पग क्यों नहीं जे बनाई? पग नूं तां उड़ीकदी पई सी, जे कोई पग वाला अंदर आवे ते उहदी लाह के अपने सिर ते रख लै। इसे तरह का हादसा मजाक फिर होर हुंदा रहा, जिस नाल रोटी का स्वाद होर भी दूना चौना हो गया। एक दो बारी कामनी ने पूछया भी जी दे जवाब च तबीयत कुछ भारी है, कह के सुखबीर ने गल टाल दी। जब खाना खत्म होया तो कामनी बोली, सुखबीर जी, अज मैं तुहाडे नाल कुछ प्राइवेट गल्लां करनियां ने। हाजर हाँ, सिर्फ गल्लां ही करनियां कि झाड़ू नाल मुरम्मत भी? झाड़ू वरतन का ख्याल तो नहीं, पर जे लोड़ पई तो शायद वरतना ही पए, तो लेंदे चलो फिर झाड़ू भी। चंबेली इस वार्तालाप विचाले नहीं बोली, केवल सुनन दे स्वाद विच ही मस्त रही। ते ज्यों ही रोटी का काम समाप्त होया, वह चुप लई बाहर जाके एक झाड़ू चुक लियाई, तो उन्हें कामनी के हाथ थमा दिता, जिन्हों वेख के एक बार फिर कह के आपकी आवाज़ गूंज उठी। अंग 36वां। अज मैं तुहाडे नाल बहुत गल्लां करनियां ने सुखबीर जी। सारे दिन की सैर तफरी तो बाद राती निवेकले कमरे सोफे ते बैठदे कामनी ने कहा, ते मैं शायद तुहाडे नाल बहुत ही। सुखबीर ने जवाब दिता, ये तो होर भी चंगी गल है कामनी, पर एक गल का दोवें इकरार करिए, दसो कि जो कुछ भी कहन जिदा दिल करे बिना संकोच बिना लिहाज तू कह दे, कुछ भी ओले ना रखा जाए। फिर इस एक खतरा है कामनी जी कि मते दूजी धिर नाराज़ हो जाए, क्योंकि बेलाग सच्चाई में कई बार गुस्ताखी भी समझ लिया जाता है। घट्टो घट मेरे उत्ते तो तुसी ऐसी उम्मीद नहीं कर सकते, तुसी कई बार परता के भी वेख लिया होएगा शायद, फिर भी मैनू डर लगता है। तां कि तुसी कुछ ऐसा कहण वाले हो कई दिनों तो, दसो मैं तुहानू किस तरह यकीन दवावां? बस मैनू यकीन है, फिर करो अपना लैक्चर शुरू। लैक्चर वैक्चर कुछ नहीं कामनी जी, सिर्फ एक ठोस ते नंगी सच्चाई। चलो यह सही, पहला अपनियां गल्लां दस दिओ, क्योंकि तुसें ही मैनू इनवाइट किया। मेरिया गल्लां तो आम जी ने सुखबीर, जो कुछ भी है दसो। पहली गल तो मैं तुहानू यह पुछनी चाहुंदी हाँ कि तुसी हुण फिर एक कुछ ओपरे ओपरे रहन लग पए जे। मेरा ख्याल सी कि चंबेली की आमद तुहानू एक वारगी शायर तो रस्सिया बना देगी, पर अजिहा मेरे वेखन च नहीं आ रहा। की तुहाडा ख्याल है कि चंबेली वाल मैं घट ध्यान दिना जां उस नाल मेरा प्यार कस्सा है? ये तो मैं नहीं कह सकती, पर चंबेली लई जिहो जी तड़प कदी किसी जमाने च तुहाडे अंदर हुंदी सी उदां दी नहीं शायद। तुसीं भुलेखे जो कामनी जी, चंबेली हुण मेरी जिंदगी दा केंद्र बन चुकी है। चंबेली जे पहला सोना सी तां हुण मेरियां नज़रां च हीरा है। जे गल है तां फिर की सबब है कि जदों कदी मैं तुहाडे पास विआह दा जिक्र करदी हाँ तां तुसीं आले टोले करन लग पैंदे जे? इहदे दो सबब ने। दो कि पहला तो यह कि जदों तीक मैं अपनी भैन नूं जोड़े की शक्ल च नहीं वेख लैंदा तां तीक खुद भी जोड़ा नहीं बनेगा। की कहा जे? कामनी जोश बोली, मैनू जोड़े की शक्ल च तां कि मेरे लिए कोई वर ढूंढ रहे जे? इदा ना कहो कामनी जी, तुहाडे वर नूं परमात्मा सलामत रखे, मैं उसे वर अर्थात ब्रिजमोहन भरा जी की गल कर रहा। तुसी होश च आओ सुखबीर जी, कामनी तड़प के बोली। पर सुखबीर उत्ते इहदा असर नहीं होया, मजाक के रंग च बोलिया, जे बेहोश हाँ तां तुसां ही अज के खाने च भंग जंत धूरा रला के खवाता होएगा। मजाक नू छड्डो सुखबीर जी, मैं तुहाडी इस गुस्ताखी नू माफ़ नहीं कर सकती। तुसी किस आदमी का नाँ लै रहे हो मेरे सामने? जिस आदमी का नाँ लै रहा हूँ निरा तुहाडा ही नहीं, मेरा भी कुछ हक है उस ते।
ਤਾਂ ਉਹਨੂੰ ਚੁੱਕ ਕੇ ਘਰ ਲੈ ਜਾਓ, ਮੇਰੇ ਪਾਸ ਨਾ ਮੁੜ ਕੇ ਜ਼ਿਕਰ ਕਰਨਾ ਉਹਦਾ, ਬਸ ਮੈਂ ਤੁਹਾਨੂੰ 100 ਦੀ 1 ਕਹੀ। ਬਹੁਤ ਅੱਛਾ, ਬਿਲਕੁਲ ਨਹੀਂ ਜ਼ਿਕਰ ਕਰਾਂਗਾ, ਮਾਫ਼ੀ ਚਾਹੁੰਦਾ। ਅੱਛਾ, ਅਤੇ ਦੂਸਰਾ ਸਬੱਬ ਵੀ ਦੱਸ ਦਿਓ। ਦੂਸਰਾ ਇਹ ਕਿ ਹਾਲੇ ਕੁਝ ਚਿਰ ਮੈਂ ਚੰਬੇਲੀ ਨੂੰ ਟ੍ਰੇਨਿੰਗ ਦੇਣੀ ਚਾਹੁੰਦਾ ਤਾਂ ਜੋ ਮੇਰੇ ਮੋਢੇ ਨਾਲ ਮੋਢਾ ਜੋੜ ਕੇ ਤੁਰ ਸਕੇ। ਕੀ ਅਜੇ ਤੁਹਾਨੂੰ ਉਸ 'ਚ ਕੁਝ ਕਸਰ ਜਾਪਦੀ ਹੈ? ਤੁਸੀਂ ਫੇਰ ਲੱਗ ਪਏ ਜੇ ਮਰਦਾਂ ਵਾਲੇ ਚੋਚਲੇ ਕਰਨ। ਪਹਿਲਾਂ ਦੱਸੋ ਤਾਂ ਸਹੀ ਕਿਹੜੇ ਕੀੜੇ ਪਏ ਹੋਏ ਨੇ ਚੰਬੇਲੀ ਨੂੰ? ਗੁੱਸੇ ਜਣਾਓ, ਗੱਲ ਮੇਰੀ ਇਸ ਵਾਲੀ ਧੀਰਜ ਨਾਲ ਸੁਣ ਲਓ। ਫਿਰ ਵੀ ਜੇ ਮੇਰੇ 'ਚ ਕੋਈ ਜ਼ਿਆਦਤੀ ਜਾਪੇ ਤਾਂ ਕੰਨੋਂ ਫੜ ਲੈਣਾ। ਸਿਰਫ ਪਹਿਲਾਂ ਮੈਨੂੰ ਇੱਕ ਗੱਲ ਦਾ ਜਵਾਬ ਦੇ ਦਿਓ ਕਿ ਚੰਬੇਲੀ ਦੇ ਵਿਆਹ ਲਈ ਤੁਸੀਂ ਇੰਨੀ ਕਾਹਲੀ ਕਿਉਂ ਮਚਾ ਰਹੇ, ਜਦਕਿ ਇਹ ਕੰਮ ਹਰ ਹੇਲੇ ਹੋ ਕੇ ਹੀ ਰਹਿਣਾ। ਮੇਰੀ ਕਾਹਲੀ ਦਾ ਸਬੱਬ ਪੁੱਛ ਦਿਓ। ਸਬੱਬ ਇਹ ਹੈ ਕਿ ਮੈਂ ਭਾਈਆ ਜੀ ਦੇ ਪਾਪ ਦਾ ਪ੍ਰਾਇਸ਼ਚਿਤ ਕਰਨਾ ਚਾਹੁੰਦੀ ਹਾਂ। ਤੁਸੀਂ ਭਲਾ ਪ੍ਰਾਇਸ਼ਚਿਤ ਕਰ ਲਿਆ ਚੰਬੇਲੀ ਦੀ ਜਾਨ ਬਚਾ ਕੇ ਅਤੇ ਉਹਨੂੰ ਦੁਬਾਰਾ ਅਪਣਾ ਕੇ? ਪਰ ਭਾਈਆ ਜੀ ਨੇ ਤਾਂ ਅਜੇ ਕੁਝ ਨਹੀਂ ਕੀਤਾ, ਇਸ ਬਾਰੇ ਮੈਨੂੰ ਹੀ ਪ੍ਰਾਇਸ਼ਚਿਤ ਕਰਨਾ ਪਏਗਾ ਤਾਂ ਜੋ ਉਹਨਾਂ ਦੀ ਆਤਮਾ ਤੋਂ ਹਲਕਾ ਹੋਵੇ। ਮੈਂ ਮਹਿਸੂਸ ਕਰਦੀ ਹਾਂ ਕਿ ਉਹ ਇਸ ਪਾਪ ਦੀ ਵਜ੍ਹਾ ਕਰਕੇ ਬਹੁਤ ਦੁਖੀ ਨੇ। ਭਾਈਆ ਜੀ ਲਈ ਤੁਸੀਂ ਨਾਹਕ ਪਰੇਸ਼ਾਨ ਹੁੰਦੇ ਹੋ ਕਾਮਨੀ ਜੀ, ਉਹ ਕੋਈ ਚੰਬੇਲੀ ਦੇ ਦੁਸ਼ਮਣ ਤਾਂ ਹੈ ਨਹੀਂ ਸਨ। ਜੇ ਥੋੜ੍ਹੀ ਬਹੁਤੀ ਗਲਤੀ ਉਹਨਾਂ ਤੋਂ ਹੋ ਵੀ ਗਈ ਤਾਂ ਹੁਣ ਉਸੇ ਗੱਲ ਨੂੰ ਲਈ ਜਾਣਾ ਠੀਕ ਨਹੀਂ। ਇਹ ਮੈਂ ਆਪਣੀ ਮਨ ਦੀ ਤਸੱਲੀ ਲਈ ਕਰਨਾ ਚਾਹੁੰਦੀ ਹਾਂ ਸੁਖਬੀਰ ਜੀ, ਤੁਸੀਂ ਮੇਰੀ ਜ਼ਿੰਮੇਵਾਰੀ ਉੱਤੇ ਰਹਿਣ ਦਿਓ। ਚਲੋ ਜਿਵੇਂ ਤੁਸੀਂ ਰਾਜ਼ੀ ਹੋ, ਪਰ ਮੈਂ ਪੁੱਛ ਸਕਦਾ ਕਿ ਤੁਹਾਡਾ ਪ੍ਰਾਇਸ਼ਚਿਤ ਕੀ ਹੋਏਗਾ? ਪੂਰੇ ਪ੍ਰਾਇਸ਼ਚਿਤ ਲਈ ਤਾਂ ਮੈਨੂੰ ਕੁਝ ਕਰਨਾ ਚਾਹੀਦਾ ਹੈ, ਹਾਲੇ ਮੈਂ ਇਹਦਾ ਛੋਟਾ ਜਿਹਾ ਹਿੱਸਾ ਹੀ ਅਦਾ ਕਰ ਸਕਾਂਗੀ। ਸ਼ਾਇਦ ਕਿਵੇਂ? ਮੇਰੀ ਚਾਹ ਹੈ ਕਿ ਚੰਬੇਲੀ ਨੂੰ ਮੈਂ ਛੋਟੀ ਭੈਣ ਕਰਕੇ ਵਿਆਹਾਂ ਅਤੇ ਇਹਦਾ ਕੰਨਿਆਦਾਨ ਭਾਈਆ ਜੀ ਕਰਨ। ਮੈਂ ਚੰਬੇਲੀ ਨੂੰ ਓਨਾ ਕੁ ਦਾਜ ਦਿਆਂਗੀ ਜਿੰਨਾ ਜ਼ਿਆਦਾ ਤੋਂ ਜ਼ਿਆਦਾ ਦਿੱਤਾ ਜਾ ਸਕਦਾ ਹੈ। ਇਹ ਤੋਂ ਛੁੱਟ ਮੈਂ ਵੇਖਦੀ ਹਾਂ ਚੰਬੇਲੀ 'ਚ ਉਹ ਸਾਰੀਆਂ ਖੂਬੀਆਂ ਮੌਜੂਦ ਨੇ ਜਿਹੜੀਆਂ ਇੱਕ ਫਿਲਮ ਸਟਾਰ 'ਚ ਹੋਣੀਆਂ ਚਾਹੀਦੀਆਂ ਨੇ। ਮੈਂ ਇਹਨੂੰ ਸਕਰੀਨ 'ਤੇ ਲਿਆਉਣ ਦੀ ਵੀ ਖਾਹਿਸ਼ ਰੱਖਦੀ ਹਾਂ। ਇਸ ਨਾਲ ਇੱਕ ਤਾਂ ਚੰਬੇਲੀ ਦੀ ਸ਼ੋਹਰਤ ਹੋਏਗੀ, ਦੂਜਾ ਜੇ ਇੱਕ ਵਾਰੀ ਕਾਮਯਾਬ ਹੋ ਗਈ ਤਾਂ ਲੱਖਾਂ ਰੁਪਏ ਕਮਾ ਲੈਣੇ, ਉਸ ਲਈ ਕੁਝ ਵੀ ਮੁਸ਼ਕਿਲ ਨਹੀਂ ਹੋਣਗੇ। ਨਾਲ ਹੀ ਮੈਂ ਤੁਹਾਨੂੰ ਵੀ ਸਕਰੀਨ 'ਤੇ ਆਉਣ ਦੀ ਦਾਵਤ ਦਿਆਂਗੀ, ਤੁਹਾਡੀ ਜੋੜੀ ਇੱਕ ਵਾਰੀ ਧੁੰਮਾਂ ਪਾ ਦੇਵੇਗੀ। ਇਸ ਖਿਆਲ ਨਾਲ, ਤੁਹਾਨੂੰ ਪਤਾ ਹੈ ਕਿ ਮੈਂ ਚੰਬੇਲੀ ਨੂੰ ਹੁਣ ਤੋਂ ਹੀ ਗਾਣੇ ਅਤੇ ਡਾਂਸ ਵੱਲ ਰਾਗਬ ਕਰ ਰਹੀ ਹਾਂ। ਜੇ ਮੈਂ ਇਸ ਮਨੋਰਥ ਸਫਲ ਹੋ ਸਕੀ ਤਾਂ ਭਾਈਆ ਜੀ ਦੇ ਪ੍ਰਾਸ਼ਚੇ ਦਾ ਕੁਝ ਹੋਰ ਹਿੱਸਾ ਨਿਪਟ ਜਾਏਗਾ। ਬਸ ਇਹੋ ਕੁਝ ਕਹਿਣਾ ਸੀ ਕਿ ਤੁਸੀਂ ਹੋਰ ਕੁਝ ਵੀ, ਕੁਝ ਹੋਰ ਵੀ ਤਾਂ ਉਹ ਵੀ ਕਹਿ ਲਓ, ਪਰ ਮੁਸ਼ਕਿਲ ਇਹ ਹੈ ਕਿ ਝਾੜੂ ਨਹੀਂ ਲਿਆਈ, ਯਾਨੀ ਮੇਰੀ ਮੁਰੰਮਤ ਕਰਨ ਲਈ ਜੀ ਹਾਂ। ਖੈਰ, ਝਾੜੂ ਦਾ ਕੰਮ ਜ਼ਬਾਨ ਪਾਸੋਂ ਵੀ ਲਿਆ ਜਾ ਸਕਦਾ ਅਤੇ ਹੱਥਾਂ ਪਾਸੋਂ ਵੀ, ਮਜਬੂਰਨ ਇਹੋ ਕਰਨਾ ਪਏਗਾ। ਛੇਤੀ ਕਰੋ, ਮੈਂ ਜ਼ਰਾ ਇੱਕ ਕੰਮ ਜਾਣਾ। ਕਾਮਨੀ ਦੇ ਚਿਹਰੇ 'ਤੇ ਹਾਸੇ ਦਾ ਰੰਗ ਉੱਡ ਕੇ ਗੰਭੀਰਤਾ ਦਾ ਛਾ ਗਿਆ। ਕੰਮ ਨਾ ਹੋਇਆ, ਨੂਰਮਹਿਲ ਦੀ ਸਰਾਂ ਹੋਵੇ, ਹਰ ਵੇਲੇ ਕੰਮ ਕੰਮ। ਮੈਂ ਕਹਿੰਦੀ ਹਾਂ, ਇਹੋ ਜਿਹਾ ਕਿਹੜਾ ਕੰਮ ਨਵਾਂ ਸਿਹੜ ਬੈਠੇ ਜੀ? 2 ਘੜੀਆਂ ਮਿਲ ਬੈਠਣ ਵੇਲੇ ਵੀ ਤੁਹਾਨੂੰ ਨਹੀਂ ਭੁੱਲਦਾ। ਨਾਰਾਜ਼ ਨਾ ਹੋ ਕਾਮਨੀ ਜੀ, ਕੁਦਰਤ ਨੇ ਆਦਮੀ ਨੂੰ ਕੰਮ ਲਈ ਤਾਂ ਬਣਾਇਆ, ਤਾਂ ਤੁਹਾਡੇ ਖਿਆਲ 'ਚ ਮੈਂ ਹੀ ਨਿਕੰਮੀ ਹੋਵਾਂਗੀ ਜਿਹਨੂੰ ਮਰਨ ਵੇਲ ਨਹੀਂ ਕੰਮਾਂ ਮਹੱਤਵ? ਜਾਓ ਪਹਿਲਾਂ ਕੰਮਾਂ ਤੋਂ ਵਿਹਲੇ ਹੋਵੋ, ਇਹ ਗੱਲਾਂ ਫੇਰ ਸੁਣੋ। ਕਾਮਨੀ ਜੀ, ਯਾਦ ਕਰੋ, ਤੁਸੀਂ ਹੁਣੇ ਮੇਰੇ ਨਾਲ ਇਕਰਾਰ ਕੀਤਾ ਹੈ ਕਿ ਕਿਸੇ ਦੀ ਗੱਲ ਸੁਣ ਕੇ ਨਾਰਾਜ਼ ਨਹੀਂ ਹੋਵੋਗੇ। ਓਹੋ, ਮਾਫ਼ ਕਰਨਾ, ਮੈਂ ਭੁੱਲ ਗਈ। ਹੋਰ ਮੈਂ ਇਹੋ ਪੁੱਛਣਾ ਚਾਹੁੰਦੀ ਹਾਂ ਕਿ ਕੁਝ ਦਿਨਾਂ ਤੋਂ ਤੁਸੀਂ ਫੇਰ ਤਾਂ ਕਿਸੇ ਮਾਨਸਿਕ ਜਾਂ ਦਿਮਾਗੀ ਬਿਮਾਰੀ ਦਾ ਸ਼ਿਕਾਰ ਨਹੀਂ ਹੋ ਰਹੇ? ਕੀ ਮਤਲਬ? ਤੁਸੀਂ ਫੇਰ ਕੁਝ ਵੱਖਰੇ ਵੱਖਰੇ ਜਾਪਦੇ ਹੋ, ਕੁਝ ਉੱਡੇ ਉੱਡੇ, ਨਾਲੇ ਮੈਂ ਇਹ ਵੀ ਮਹਿਸੂਸ ਕਰ ਰਹੀ ਹਾਂ ਤੁਸੀਂ ਜਿਹੜੇ ਜਿਹੜੇ ਕੰਮਾਂ ਦਾ ਜ਼ਿਕਰ ਕਰਕੇ ਘਰੋਂ ਗੈਰ ਹਾਜ਼ਰ ਰਹਿੰਦੇ ਹੋ, ਉਹ ਸਾਰੇ ਹੀ ਸੱਚੇ ਨਹੀਂ ਹੁੰਦੇ। ਉਹਨਾਂ 'ਚ ਕਦੀ ਕਦੀ ਮੈਨੂੰ ਬਹਾਨੇਬਾਜ਼ੀ ਦੀ ਕਾਫ਼ੀ ਮਿਲਾਵਟ ਪੈ ਜਾਪਦੀ ਹੈ। ਸੁਣ ਕੇ ਸੁਖਬੀਰ ਸੋਚੀ ਪੈ ਗਿਆ, ਕੀ ਮੈਂ ਝੂਠ ਕਹਿ ਰਹੀ ਹਾਂ ਸੁਖਬੀਰ? ਨਹੀਂ ਤਾਂ ਸੱਚ ਕੀ ਹੈ? ਸੱਚ ਦੱਸਣ ਤੋਂ ਪਹਿਲਾਂ ਮੈਂ ਤੁਹਾਡੇ ਪਾਸੋਂ ਸੱਚ ਪੁੱਛਣਾ ਚਾਹੁੰਦਾ ਕਾਮਨੀ ਜੀ। ਮੇਰੇ ਪਾਸੋਂ ਮੈਂ ਤੁਹਾਡੇ ਅੱਗੇ ਕਦੇ ਝੂਠ ਬੋਲਿਆ? ਝੂਠ ਤੁਸੀਂ ਕਦੇ ਨਹੀਂ ਬੋਲਿਆ, ਪਰ ਮੈਂ ਵੇਖਦਾ ਤੁਸੀਂ ਬਹੁਤ ਹੱਦ ਤੀਕ ਝੂਠ ਦੀਆਂ ਬੁਨਿਆਦਾਂ ਉੱਤੇ ਆਪਣਾ ਮਹਿਲ ਉਸਾਰ ਰਹੇ ਹੋ। ਮੈਂ ਜੀ ਹਾਂ, ਮਸਲਨ ਇਹ ਲਓ, ਜਿਹੜਾ ਹੁਣੇ ਤੁਸੀਂ ਇਹ ਵਿਚਾਰ ਪੇਸ਼ ਕੀਤਾ ਹੈ ਭਾਈਆ ਜੀ ਦੇ ਪਾਪ ਦਾ ਪ੍ਰਾਇਸ਼ਚਿਤ ਕਰਨ ਲਈ, ਤੁਸੀਂ ਚੰਬੇਲੀ ਨੂੰ ਉਹਦੇ ਸਾਵੇਂ ਸੋਨਾ ਤੋਲ ਕੇ ਦਾਜ ਦੇਣਾ ਚਾਹੁੰਦੇ ਹੋ, ਪਰ ਇਸ 'ਚ ਝੂਠ ਕੁਸੱਤ ਵਾਲੀ ਕਿਹੜੀ ਗੱਲ ਹੈ? ਮਾਫ਼ ਕਰਨਾ ਕਾਮਨੀ ਜੀ, ਇਹੋ ਤਾਂ ਸਭ ਤੋਂ ਵੱਡਾ ਕੁਸੱਤ ਜਾਂ ਮੁਗਾਲਤ ਹੈ ਕਿ ਕਿਸੇ ਪਾਪ ਦਾ ਪ੍ਰਾਇਸ਼ਚਿਤ ਕਰਨ ਲਈ ਇੱਕ ਹੋਰ ਪਾਪ ਕੀਤਾ ਜਾਏ। ਮੰਨਿਆ ਕਿ ਤੁਹਾਡੇ ਕੋਲ ਸੋਨਾ ਹੈ ਅਤੇ ਉਹਦੀ ਮਦਦ ਨਾਲ ਤੁਸੀਂ ਪ੍ਰਾਇਸ਼ਚਿਤ ਕਰ ਲਿਆ, ਪਰ ਜਿਨ੍ਹਾਂ ਲੋਕਾਂ ਕੋਲ ਸੋਨਾ ਛੱਡ ਕੇ 2 ਵੇਲੇ ਖਾਣ ਨੂੰ ਨਹੀਂ ਹੁੰਦਾ, ਉਹਨਾਂ ਦੇ ਪਾਪਾਂ ਦਾ ਪ੍ਰਾਇਸ਼ਚਿਤ ਕੀ ਕਣ ਹੁੰਦਾ ਹੋਏਗਾ? ਕਾਮਨੀ ਸੋਚੀ ਪੈ ਗਈ, ਉਹਨੇ ਪੂਰੀਆਂ ਅੱਖਾਂ ਫੈਲਾ ਕੇ ਅੱਜ ਪਹਿਲੀ ਵਾਰੀ ਸੁਖਬੀਰ ਵੱਲ ਇੰਜ ਤੱਕਿਆ ਜਿਵੇਂ ਕੋਈ ਬਾਬਾ ਬਜ਼ੁਰਗ ਉਹਦੇ ਸਾਹਮਣੇ ਬੈਠਾ ਹੋਵੇ। ਹੁਣ ਤੱਕ ਉਹ ਸੁਖਬੀਰ ਨੂੰ ਅਣਜਾਣ ਬੱਚੇ ਦੀ ਰੂਪ 'ਚ ਹੀ ਤੱਕਦੀ ਸੀ। ਸੁਖਬੀਰ ਨੇ ਬੋਲਣਾ ਜਾਰੀ ਰੱਖਿਆ, ਸੱਚੀਆਂ ਸੁਣਾਉਣ ਲੱਗਾ ਤਾਂ ਹੋਰ ਵੀ 2-4 ਕਹਿ ਲੈਣ ਦਿਓ। ਅੱਜ ਦੁਪਹਿਰੇ ਜਦੋਂ ਅਸੀਂ ਖਾਣੇ ਦੀ ਮੇਜ਼ ਅੱਗੇ ਬੈਠੇ ਰਹੇ ਸਾਂ ਤਾਂ ਅਚਾਨਕ ਮੇਰੀ ਨਜ਼ਰ ਬਾਰੀ ਤੋਂ ਬਾਹਰ ਚਲੀ ਗਈ।
ਜਿੱਧਰ ਕੋਠੀ ਦਾ ਪਿਛਵਾੜਾ ਉੱਥੇ ਕੂੜੇ ਵਾਲੇ ਪੀਪੇ ਕੋਲ ਮੈਂ ਇੱਕ ਜਵਾਨ ਮੰਗਤੀ ਨੂੰ ਵੇਖਿਆ ਜਿਹੜੀ ਪੀਪੇ ਵਿੱਚੋਂ ਕੇਲਿਆਂ ਦੇ ਛਿੱਲੜ ਚੁੱਕ ਚੁੱਕ ਕੇ ਚੂੰਡ ਰਹੀ ਸੀ। ਇੱਕ ਵਾਰੀ ਮੈਂ ਉਸ ਵੱਲ ਤੱਕ ਲੈਂਦਾ ਸਾਂ, ਇੱਕ ਵਾਰੀ ਡਾਇਨਿੰਗ ਟੇਬਲ ਵੱਲ ਜਿਹਨੂੰ ਅੱਜ ਤੁਸੀਂ ਰੀਝਾਂ ਲਾ ਲਾ ਸਜਾਇਆ ਸੀ। ਮੇਰਾ ਅੰਦਾਜ਼ਾ ਘੱਟੋ ਘੱਟ 50 ਕੁ ਰੁਪਏ ਤੁਸੀਂ ਉਸ ਸਾਰੇ ਕੁਝ ਉੱਤੇ ਖਰਚ ਕੀਤੇ ਹੋਣਗੇ, ਸ਼ਾਇਦ ਇਦੋਂ ਵੀ ਜ਼ਿਆਦਾ। ਅਤੇ ਪਿਕਨਿਕ ਲਈ ਤੁਸੀਂ ਜਿਹੜਾ ਸਮਾਨ ਤਿਆਰ ਕਰਵਾਇਆ ਸੀ ਉਹ ਇਦੋਂ ਵੀ ਜ਼ਿਆਦਾ ਕੀਮਤੀ ਹੋਏਗਾ। ਇੱਕ ਡੰਗ ਦੀ ਰੋਟੀ ਉੱਤੇ 100 ਰੁਪਏ ਕਾਮੀ ਜੀ, ਜ਼ਰਾ ਸੋਚੋ। ਅਸੀਂ ਹਿੰਦੁਸਤਾਨ 'ਚ ਰਹਿ ਰਹੇ ਹਾਂ, ਅਮਰੀਕਾ 'ਚ। ਕਾਮਨੀ ਬਿਨਾਂ ਹੁੰਗਾਰਾ ਭਰਨ ਤੋਂ ਸੁਣੀ ਜਾ ਰਹੀ ਸੀ ਅਤੇ ਬਿਨਾਂ ਅੱਖ ਝਪਕਿਆ ਸੁਖਵੀਰ ਕਹਿੰਦਾ ਗਿਆ, ਮੈਂ ਵੀ ਤੁਹਾਡੀ ਦੁਨੀਆ ਦਾ ਬਛਿੰਦਾ ਹਾਂ ਕਾਮਨੀ ਜੀ, ਕੋਈ ਅਸਮਾਨੋਂ ਨਹੀਂ ਉਤਰ ਆਇਆ। ਮੈਂ ਵੀ ਅੱਜ ਤੀਕ ਉਹੀ ਖਾਂਦਾ ਆ ਰਿਹਾ ਜੋ ਕੁਝ ਤੁਸੀਂ, ਪਰ ਕੀ ਦੱਸਾਂ ਤੁਹਾਨੂੰ, ਜਦ ਤੋਂ ਜ਼ਿੰਦਗੀ ਦਾ ਇੱਕ ਹੋਰ ਪਾਸਾ ਮੇਰੀ ਨਜ਼ਰ ਹੀ ਪਿਆ, ਜਿਵੇਂ ਉਹਨੇ ਮੇਰਾ ਦ੍ਰਿਸ਼ਟੀਕੋਣ ਹੀ ਬਦਲ ਕੇ ਰੱਖਤਾ। ਜ਼ਿੰਦਗੀ ਦਾ ਹੋਰ ਪਾਸਾ? ਕਾਮਨੀ ਤਰਬ ਕੀ ਉਹ ਕੀ? ਉਹਨੂੰ ਦੱਸ ਕੇ ਨਹੀਂ ਸਮਝਾਇਆ ਜਾ ਸਕਦਾ ਕਾਮਨੀ ਜੀ, ਉਹਦੇ ਸਮਝਣ ਲਈ ਅੱਖਾਂ ਨੂੰ ਵਰਤਣ ਦੀ ਲੋੜ ਹੈ। ਪਰ ਦੱਸੋਗੇ ਨਹੀਂ ਮੈਨੂੰ? ਜ਼ਰੂਰ ਦੱਸਾਂਗਾ, ਦੱਸਣ ਲਈ ਤਾਂ ਸ਼ੁਰੂ ਕੀਤਾ, ਪਰ ਅਜੇ ਪੁੱਛਣ ਦਾ ਕੰਮ ਨਹੀਂ ਮੁੱਕਿਆ ਮੇਰਾ, ਥੋੜ੍ਹਾ ਕੁ ਹੋਰ ਪੁੱਛ ਲੈਣਗੇ। ਪੁੱਛੋ, ਤੁਸੀਂ ਹੁਣੇ ਕਿਹਾ ਕਿ ਜੇ ਅਸੀਂ ਸਾਰੇ ਰਲ ਕੇ ਆਪਣੀ ਕੰਪਨੀ ਖੋਲ੍ਹ ਲਈਏ ਤਾਂ ਦਿਨਾਂ ਵਿੱਚ ਹੀ ਸਾਡੇ ਕਮਰਿਆਂ 'ਚ ਚਾਂਦੀ ਸੋਨੇ ਦੇ ਢੇਰ ਲੱਗ ਜਾਣਗੇ। ਇਹ ਤੋਂ ਇੱਕ ਕਦਮ ਹੋਰ ਅਗਾਂਹ ਜਾਓ, ਤੁਸਾਂ ਵਰਗੀਆਂ ਜੇ 100-50 ਹੋਰ ਕਲਾ ਸੁੰਦਰੀਆਂ ਇਕੱਠੀਆਂ ਹੋ ਜਾਣ ਤਾਂ ਹਿੰਦੁਸਤਾਨ ਦਾ ਸਾਰਾ ਸੋਨਾ ਇਕੱਠਾ ਹੋ ਕੇ ਸ਼ਾਇਦ ਉਹਨਾਂ ਦੇ ਸੇਫਾਂ 'ਚ ਭਰ ਜਾਏਗਾ। ਗੋਇਆ ਇਹ ਫਿਲਮੀ ਕਾਰੋਬਾਰ ਜਿਹੜਾ ਤੁਸਾਂ ਜਾਂ ਮੈਂ ਸ਼ੁਰੂ ਕੀਤਾ, ਇਹਦਾ ਮਨੋਰਥ ਸਿਰਫ ਸੋਨਾ ਹੀ ਇਕੱਠਾ ਕਰਨਾ ਹੈ, ਹੋਰ ਕੁਝ ਨਹੀਂ। ਬਿਲਕੁਲ ਨਹੀਂ, ਐਤਕੀ ਕਾਮਨੀ ਪੂਰੇ ਜ਼ੋਰ 'ਚ ਬੋਲ ਪਈ, ਕੌਣ ਕਹਿੰਦਾ ਮੈਂ ਸੋਨਾ ਇਕੱਠਾ ਕਰਨ ਲਈ ਇਸ ਕੰਮ ਨੂੰ ਅਪਣਾਇਆ? ਕੀ ਮੇਰੀ ਕੱਟੀ ਪਤੰਗ ਵੇਖ ਕੇ ਤੁਸੀਂ ਇਸੇ ਨਤੀਜੇ 'ਤੇ ਪਹੁੰਚਦੇ ਹੋ? ਸੱਚ ਦੱਸਣਾ ਸੁਖਵੀਰ ਜੀ, ਕੀ ਇਸਤਰੀ ਜਾਤੀ ਦੇ ਸੁਧਾਰ ਜਾਂ ਆਰਟ ਦਾ ਕੋਈ ਜੁਜ ਤੁਹਾਨੂੰ ਉਸ ਵਿੱਚ ਨਹੀਂ ਜਾਪਿਆ? ਸੁਖਵੀਰ ਪਹਿਲਾਂ ਨਾਲੋਂ ਵੀ ਤੇਜ਼ ਹੋ ਕੇ ਬੋਲਿਆ, ਤੁਸੀਂ ਸੋਚਦੇ ਹੋ ਕੱਟੀ ਪਤੰਗ ਫਿਲਮ ਆ ਕੇ ਤੁਸੀਂ ਦੇਸ਼ ਦਾ ਕਲਿਆਣ ਕਰਤਾ, ਜਾਂ ਦੇਸ਼ ਅੱਗੇ ਤੁਸੀਂ ਕੋਈ ਬੜਾ ਭਾਰੀ ਸਿਧਾਂਤ ਜਾਂ ਪ੍ਰੋਗਰਾਮ ਰੱਖਤਾ? ਤੁਹਾਨੂੰ ਉਸ ਕਹਾਣੀ ਦਾ ਮਕਸਦ ਤਾਂ ਇਹ ਹੋਇਆ ਨਾ, ਇਸਤਰੀ ਜਾਤੀ ਨੂੰ ਮਰਦ ਦੇ ਆਸਰੇ ਤੋਂ ਬਿਨਾਂ ਵੀ ਆਪਣੇ ਪੈਰਾਂ 'ਤੇ ਖੜ੍ਹਾ ਹੋਣਾ ਸਿਖਾਇਆ ਜਾਏ? ਮੈਂ ਕਹਿੰਦਾ ਇਹ ਮਹਿਜ਼ ਆਪਣੇ ਆਪ ਨੂੰ ਧੋਖਾ ਦੇਣਾ। ਕੱਟੀ ਪਤੰਗ ਦੀ ਹੀਰੋਇਨ ਨੇ ਜੋ ਘਰੋਂ ਕਦੀ ਜਾ ਕੇ ਆਪਣੇ ਆਪ ਨੂੰ ਪੈਰਾਂ 'ਤੇ ਖੜ੍ਹਿਆ ਕਰ ਲਿਆ, ਤਾਂ ਮਹਿਜ਼ ਇੱਕ ਇਤਫਾਕ ਦੀ ਗੱਲ ਸੀ। ਹੀਰੋਇਨ ਦੇ ਮਾਪੇ ਸੌਖੇ ਸਨ, ਉਹਨਾਂ ਟਿਊਟਰ ਰੱਖ ਰੱਖ ਕੇ ਆਪਣੀ ਲੜਕੀ ਨੂੰ ਤਾਲੀਮ ਦਿੱਤੀ, ਤਰਬੀਅਤ ਦਿੱਤੀ ਅਤੇ ਸੰਗੀਤ ਸਿਖਾਇਆ। ਪਰ ਮੈਂ ਪੁੱਛਦਾ, ਸਾਡੇ ਦੇਸ਼ 'ਚ ਰਹਿਣ ਵਾਲੇ ਕਿੰਨੇ ਕੁ ਮਾਪੇ ਐਸਾ ਕਰ ਸਕਦੇ ਨੇ? ਦੂਰ ਨਾ ਜਾਓ, ਆਪਣੀ ਗੁੱਡੀ ਹੈ ਇਹ, ਅਜੇ ਬਿਲਕੁਲ ਬੱਚੀ ਹੈ, ਪਰ ਇਹਨੂੰ ਇੱਕ ਚੰਗੀ ਸਟਾਰ ਬਣਾਉਣ ਦੇ ਵੀ ਖਿਆਲ ਨਾਲ ਤੁਸੀਂ ਕਿੰਨਾ ਕੁਝ ਕਰ ਰਹੇ ਹੋ। ਅਜੇ ਇਹਨੂੰ ਚੰਗੀ ਤਰ੍ਹਾਂ ਬੋਲਣਾ ਵੀ ਨਹੀਂ ਆਉਂਦਾ ਅਤੇ ਤੁਸੀਂ ਉਸ ਲਈ ਦੂਰੇ ਦੂਰੇ ਤੀਰੇ ਤੀਰੇ ਟਿਊਟਰ ਅਤੇ ਹੁਨਰਮੰਦ ਖਿਡਾਵੀਆਂ ਰੱਖ ਦਿੱਤੀਆਂ। ਪਰ ਮੈਂ ਕਹਿੰਦਾ, ਤੁਸੀਂ ਨਹੀਂ, ਤੁਹਾਡੇ ਸੋਨੇ ਨੇ ਬਣਾਇਆ ਇਹ ਸੋਨਾ। ਜੇ ਕਿਸੇ ਉਸ ਆਦਮੀ ਕੋਲ ਹੁੰਦਾ ਜਿਹਨੂੰ ਰੱਜਵਾਂ ਟੁੱਕਰ ਨਹੀਂ ਲੱਭਦਾ, ਤਾਂ ਸ਼ਾਇਦ ਉਹ ਵੀ ਆਪਣੀ ਔਲਾਦ ਨੂੰ ਉੱਚੇ ਮੁਰਾਤਬੇ 'ਤੇ ਪਹੁੰਚਾ ਸਕਦਾ। ਪਰ ਕੌੜੀ ਸੱਚਾਈ ਤਾਂ ਅਜੇ ਵੀ ਲੰਬੇ ਹੈ, ਅਤੇ ਇਹ ਹੈ ਕਿ ਇਹੋ ਜਿਹੀ ਤਰਬੀਅਤ ਅਤੇ ਇਹੋ ਜਿਹਾ ਆਦਰਸ਼ਵਾਦ ਨਿਹਰਾ ਧੋਖਾ ਹੈ, ਨਿਹਰਾ ਪਖੰਡ। ਅਤੇ ਅਸਲੀਅਤ ਕੀ ਹੈ? ਕਾਮਨੀ ਬੋਲੀ ਨਹੀਂ ਖਿਜੀ। ਅਸਲੀਅਤ? ਸੁਖਬੀਰ ਉਹਦੀਆਂ ਅੱਖਾਂ 'ਚ ਘੂਰਦਾ ਹੋਇਆ ਬੋਲੇ, ਅਸਲੀਅਤ ਇਹ ਹੈ ਕਿ ਜਦ ਤੱਕ ਸਾਡੇ ਦੇਸ਼ ਦੇ 70% ਆਦਮੀਆਂ ਦੇ ਭੁੱਖੇ ਪੇਟ ਨਹੀਂ ਭਰਦੇ, ਨੰਗੇ ਤਨ ਨਹੀਂ ਢਕੇ ਜਾਂਦੇ, ਜਦ ਤਦ ਤੀਕ ਸਾਡੇ ਲੋਕਾਂ ਦੀਆਂ ਇਹ ਫੈਲ ਸੂਫੀਆਂ ਸ਼ਾਹਾਨਾ ਠਾਠ ਬਾਠ ਅਤੇ ਹੁਨਰ ਤਹਿਜ਼ੀਬ ਦਾ ਦਿਖਾਵਾ ਨਿਹਰਾ ਬੇਮਤਲਬ ਹੀ ਨਹੀਂ ਬਲਕਿ ਡਾਕਾ ਜਨੀ ਹੈ, ਇਨਸਾਨ ਦੀ ਹੱਕ ਤਲਫੀ ਹੈ। ਪਰ ਤੁਹਾਡਾ ਕੀ ਖਿਆਲ ਹੈ ਕਿ ਅਸੀਂ ਲੋਕ ਆਪਣੀ ਦੌਲਤ ਨੂੰ ਜੇ ਗਰੀਬਾਂ 'ਚ ਵੰਡ ਦੇਈਏ ਤਾਂ ਦੇਸ਼ ਦਾ ਕਲਿਆਣ ਹੋ ਜਾਏਗਾ? ਬਿਲਕੁਲ ਨਹੀਂ, ਇਸ ਨਾਲ ਸਗੋਂ ਹਰਾਮਖੋਰਾਂ ਅਤੇ ਵਿਹਲੜਾਂ ਦੀ ਗਿਣਤੀ ਵੱਧ ਜਾਏਗੀ। ਨਾਲੇ ਜਿਨ੍ਹਾਂ ਨੂੰ ਤੁਸੀਂ ਦਾਨ ਦਿਓਗੇ ਉਹਨਾਂ ਦੀ ਆਤਮਾ ਤੁਹਾਡੇ ਦਾਨ ਤੋਂ ਰਿਣ ਹੇਠ ਦੱਬ ਕੇ ਹੋਰ ਵੀ ਨਿਕਾਰੀ ਹੋ ਜਾਏਗੀ, ਉਹਨਾਂ ਵਿੱਚੋਂ ਖੁਦਦਾਰੀ ਦਾ ਮਾਦਾ ਉੱਕਾ ਹੀ ਨਸ਼ਟ ਹੋ ਜਾਏਗਾ। ਫਿਰ ਹੋਰ ਕਾਮਨੀ ਜੀ, ਜਿੱਥੇ ਸਾਰੀ ਤਾਣੀ ਉਲਝੀ ਪਈ ਹੋਵੇ ਉੱਥੇ ਤੰਦਾਂ ਦੀ ਕੁਝ ਨਹੀਂ ਵੱਟੀਂਦੀ, ਸਾਨੂੰ ਇਸ ਸਾਰੇ ਨਿਜ਼ਾਮ ਨੂੰ ਬਦਲਣਾ ਪਏਗਾ। ਨਿਜ਼ਾਮ ਬਦਲਣਾ? ਕਾਮਨੀ ਦੀਆਂ ਅੱਖਾਂ ਵਿੱਚ ਡਰ ਦੇ ਚਿੰਨ੍ਹ ਸਨ। ਪਰ ਉਹ ਕਿਵੇਂ? ਸਾਡੇ ਕੋਲ ਐਸਾ ਕਿਹੜਾ ਹਥਿਆਰ ਹੈ? ਹਥਿਆਰ ਹੈ ਜ਼ਬਰਦਸਤ ਤੇ ਅਚੂਕ ਨਿਸ਼ਾਨੇ ਵਾਲਾ। ਕੀ? ਇਨਕਲਾਬ? ਕੀ ਕਿਹਾ ਜੀ? ਇਨਕਲਾਬ? ਜੀ ਹਾਂ, ਇਨਕਲਾਬ। ਤਾਂ ਸੁਖਵੀਰ ਜੀ, ਤੁਸੀਂ ਕਿਸੇ ਇਨਕਲਾਬੀ ਪਾਰਟੀ 'ਚ ਜਾ ਰਹੇ ਹੋ? ਕਾਮਨੀ ਕੰਬ ਕੇ ਬੋਲੀ, ਕੀ ਤੁਸੀਂ ਉਹੀ ਸੁਖਵੀਰ ਹੋ? ਬਿਲਕੁਲ ਨਹੀਂ ਕਾਮਨੀ ਜੀ, ਸੁਖਵੀਰ ਉਸੇ ਰੋਣ 'ਚ ਬੋਲੀ ਹੈ, ਮੈਂ ਬਿਲਕੁਲ ਬਦਲ ਗਿਆ। ਇੱਕ ਮਾਨਵ ਦਰਦੀ ਨੇ ਮੇਰੀਆਂ ਅੱਖਾਂ ਵਿੱਚ ਉਂਗਲਾਂ ਤੁੰਨ ਕੇ ਮੇਰੇ ਉਹਨਾਂ ਡੋਲਿਆਂ ਨੂੰ ਤੋੜ ਸੁੱਟਿਆ ਜਿਨ੍ਹਾਂ ਵਿੱਚ ਮੈਂ ਇਸ ਦੁਨੀਆਂ ਨੂੰ ਮੌਜ ਬਹਾਰ ਦੀ ਐਸ਼ ਇਸ਼ਰਤ ਦੀ ਸ਼ਕਲ 'ਚ ਵੇਖਿਆ ਕਰਦਾ ਸਾਂ।
उस मेरिया वो अखां खोल दित्तियां जिन्हां दी मदद नाल मैं दूर दूर उन्हां चीज़ां नूं नेड़े वेख रहा जिहड़ियां कदी मेरे चित चेते भी नहीं सी आईयां। मैं समझदा सां सारी दुनिया ते सारा देश मेरे वांग ही रज के खांदा छंड के हंडाउंदा होएगा। हर किसी की रसोई च दो वेले इवें तड़के की खुशबू आउंदी होएगी जिवें साडी चों, पर अज सोचदा मैं किन्ने भुलेखे विच सां। सोच कामनी जी, उधर भी आदमी का लहू, इधर भी आदमी का लहू, आखिर किन्ना कु लहू आदमी के जिसम च जिहड़ा उह दुपासी दिंदा रहेगा। किस दिन चलना मैं तुहानू अजिहे आदमियों की एक अद्ध बस्ती दिखावांगा जिन्हां दे जिसम च लहू दे थां हड्डियां दौरा करदियां ने ते पेट च रोटी दे थां पत्थर भरे जांदे ने, उह लहू वेच रहे ने। कामनी कंब रही सी, सुखबीर पासों नूं डर आ रहा सी, पर सुखबीर बिना इहदी परवाह कीतिआं बोली गया, माफ करना कामनी जी, तुसीं कह चुके हो कि फिल्म कट्टी पतंग दिखा के तुसीं समाज उत्ते बड़ा उपकार कीता है। अपने उच्चे आर्ट की वनगी दिखा के तुसीं कोमल कला के पारखुआ लिए एक नवा रस्ता खोल दिता है, पर मेरी कौड़ी सच्चाई नूं माफ कर देना, समाजिक नुक्ते नाल इहदा मुल दो कौड़ा भी नहीं। तुसीं अपनी फिल्म के इंच इंच च इसतरी नूं अबला ते मासूम दसिया ते मर्द नूं जालम, ये सच है, पर जे तुहाडा नज़रिया यह है कि मर्द ने ही औरत नूं अपने विशे पूर्ति लिए गुलाम बनाया है, तां तुहाडी ये दलील किसी होर वेले भावें मैनूं जच गई सी, पर अज मैं समझदा निरा तुहाडा भुलेखा है। तुहाडे ख्याल च कामनी जी, हुनर शायद मालाबार हिलदे महलां दे जुहू दीआं कोठियां च पलरदा है, पर ये तुहाडी खाम ख्याली है। दसो जिथे भांबड़ बलदे होण हिरस दे, जिथे दौलत लुट्टण दी होड़ लगी हो, जिथे आशी दी भट्ठी च दिन रात सोना पिघलदा होवे, उथे हुनर भले आ। नहीं कामनी जी, हुनर दा असल थां झौंपड़ियां च है। हुनर उत्थे वसदा है जिथे प्यार होवे, जिथे हमदर्दी दा जज्बा ते मनुखता दा दर्द होवे, पर उत्थे कौन टिकण दिंदा हुनर नूं अज दे निज़ाम च जदकि सोने की कड़की ला के उहनूं महलां दे शिंगार लई शिंगारिया जा रहा है। तुहानूं इक कलाकार की गल सुणावां, इसे शहर की एक ढट्ठी हुई कोली च रहिंदा है, जिहदी उम्र 60 दे नेड़े है, जिहदे सिर ते 8 जीआं दी परवरिश दा बोझ है। उह गीतकार है कामनी जी, मेरे वर्गे गीतकार जिहदे शागिरदां दी सफ च खलौण दा हिया ना कर सकण। उह फिल्मी गीत लिखदा है ते लिख लिख के 5 जां 10 रुपए गीत दे हिसाब एक होर महाकलाकार पास वेच आउंदा है, ते उह महाकलाकार जिहड़ा इल दा ना कोकू नहीं जाणदा उहनां गीतां नूं अपणे नां हेठ फिल्म कंपनियां च दिंदा है, ते इक गीत बदले उहनूं 500-500 रुपए मिलदे ने। उस महाकलाकार का नाम अज सारे फिल्मी तबके च फखर नाल लिया जाता है, पर विचारे उस 60 साल बुढ़े नूं कोई जानदा तक नहीं, जिहड़ा खुथड़ कपड़िया ते पाटे बूटा नाल गलियां बाजारां च ठोकरा खांदा फिरदा है। कामनी दे अंगा उत्ते जिवें किसी ने चिक्कड़ थप्प दिता होवे, सुनी जा रही सी, उहदी अखां फैलियां सन, थोड़े कि होठ वी, सुखबीर पूरे वेग च बोली जा रहा सी बिना इस अनुभवता तों कि उहदे सामने मौजूद है कामनी जी दे सत्कार ते प्यार नाल उहदा रग रग रंगिया होया। इस वेले जिवें उहनूं कुछ भी याद नहीं सी। कामनी जी, याद जे उह दिन जिस दिन मेरी कापी च मरिया होईयां 4 तितलियां नूं वेख के तुहाडे प्राण खुशक हो गए सन ते तुसीं मैनूं खूब फटकारिया सी इस दोष बदले, पर अज की मैं इह कहिण दी गुस्ताखी कर सकदा कि तुहाडियां नज़रां च आदमियां नालों तितलियां दी कीमत ज़्यादा है। सुखबीर ने 4 तितलियां मारियां ते तुसीं तड़फ उठे, पर अज जानदे हो तुहाडे देश च हज़ारां आदमी इक मुठ्ठा अनाज खुणों मरना चाह रहे ने, पर बदनसीबां नूं मौत भी नहीं मिलदी, ते जे मर भी जांदे ने तां उहनां दा दुख किसी नूं तितलियां दी मौत जिन्ना भी नहीं हुंदा। सुखबीर जी, कामनी जिवें सुती सुती बरड़ा उठी होवे, बस करो रब दे वास्ते, मैं नहीं सुन सकदी। उह सोफे ते उठ खलोती ते बाहर वल भज्जी, पर सुखबीर उहनूं नहीं जाण दित्ता, उहदी बांह फड़ के खिचदा चिल्लाया, तुसीं नहीं जा सकदे कामनी जी, तुहानूं मेरियां गल्लां सुननियां पैणगियां। कामनी अपनी कलाई ते उहदियां पीड़ियां उंगलां नूं पुटदी हुई जिवें वास्ता पाउंदी बोली, मैनूं छड्ड दिओ सुखबीर जी, मेरे सिर नूं चक्कर आ रहे ने, मैं बेहोश हो जाऊंगी। सुखबीर ने बांह छड़दिआं कहा, पर अजे तां साडियां गल्लां दा मुढ़ी वजह कामनी जी, नाले अजे तुसीं वी किन्ना कु कुछ कहना है। ਇਹ ਫਿਰ ਕਿਸੇ ਵੇਲੇ ਸੀ ਕਿਹਾ ਕਿ ਕਾਮਨੀ ਲੜਖੜਾਉਂਦੀ ਹੋਈ ਕਮਰੇ 'ਚੋਂ ਬਾਹਰ ਨਿਕਲ ਗਈ। ਅੰਗ 37 ਉੱਥੋਂ ਨਿਕਲ ਕੇ ਕਾਮਨੀ ਆਪਣੇ ਸੌਣ ਵਾਲੇ ਕਮਰੇ 'ਚ ਜਾ ਪਹੁੰਚੀ ਜਿੱਥੇ ਚੰਬੇਲੀ ਉਹਦੀ ਉਡੀਕ 'ਚ ਬੈਠੀ ਸੀ। ਦੋਵੇਂ ਇਸੇ ਕਮਰੇ 'ਚ ਸੌਂਦੀਆਂ ਸਨ। ਕਿਉਂ ਭੈਣ ਜੀ, ਉਹਦੇ ਚਿਹਰੇ 'ਤੇ ਹਵਾਈਆਂ ਉੱਡੀਆਂ ਵੇਖ ਕੇ ਚੰਬੇਲੀ ਘਬਰਾ ਗਈ। ਸੁੱਕ ਤਾਂ ਹੈ,
ਕਾਮਨੀ ਉਹਦੇ ਨਾਲ ਪਲੰਘ 'ਤੇ ਬੈਠ ਗਈ। ਚੰਬੇਲੀ, ਮੈਂ ਅੱਜ ਸੁਖਬੀਰ ਨੂੰ ਇੱਕ ਅਜਿਹੀ ਸ਼ਕਲ 'ਚ ਵੇਖਿਆ ਜਿਹਦਾ ਕੋਈ ਖਿਆਲ ਤੱਕ ਨਹੀਂ ਸੀ ਕਰ ਸਕਦਾ। ਕਿਉਂ? ਚੰਬੇਲੀ ਨੇ ਹੈਰਾਨੀ ਨਾਲ ਪੁੱਛਿਆ। ਕਿਸੇ ਸ਼ੂਟਿੰਗ ਲਈ ਮੇਕਅਪ? ਨਹੀਂ, ਚੱਲੀਏ। ਕਾਮਨੀ ਦਾ ਹਾਸਾ ਨਿਕਲ ਗਿਆ ਉਹਦੇ ਅਜੀਬ ਤਰ੍ਹਾਂ ਦੇ ਖਿਆਲ ਸੁਣ ਕੇ। ਅਤੇ ਇਸ ਤੋਂ ਬਾਅਦ ਕਾਮਨੀ ਨੇ ਉਹਨੂੰ ਵੇਰਵੇ ਨਾਲ ਕਹਿ ਸੁਣਾਇਆ ਜੋ ਕੁਝ ਸੁਖਬੀਰ ਪਾਸੋਂ ਸੁਣ ਕੇ ਆਈ ਸੀ। ਪਰ ਕਾਮਨੀ ਨੂੰ ਬੜੀ ਹੈਰਾਨੀ ਹੋਈ ਕਿ ਸਾਰਾ ਕੁਝ ਸੁਣ ਕੇ ਵੀ ਚੰਬੇਲੀ ਦੇ ਚਿਹਰੇ 'ਤੇ ਕੋਈ ਪਰਿਵਰਤਨ ਨਹੀਂ ਹੋਇਆ। ਉਹ ਇੱਕ ਸਿਆਣੇ ਸਰੋਤੇ ਵਾਂਗ ਹੁੰਗਾਰਾ ਭਰਦੀ ਹੋਈ ਸਭ ਕੁਝ ਸੁਣਦੀ ਜਾ ਰਹੀ ਸੀ। ਪਰ ਇਸ 'ਚ ਘਬਰਾਉਣ ਵਾਲੀ ਕਿਹੜੀ ਗੱਲ ਸੀ ਭੈਣ ਜੀ? ਇਹਨਾਂ ਗੱਲਾਂ ਨੂੰ ਪੜ੍ਹੇ ਲਿਖੇ ਤਬਕੇ 'ਚ ਹਰ ਕੋਈ ਜਾਣਦਾ। ਹਰ ਕੋਈ ਜਾਣਦਾ? ਕਾਮਨੀ ਨੇ ਉਹਨੂੰ ਡੂੰਘਾ ਘੂਰਦਿਆਂ ਪੁੱਛਿਆ। ਤੂੰ ਵੀ ਜਾਣਦੀ ਹੈ? ਮੈਂ ਭੈਣ ਜੀ, ਚੰਬੇਲੀ ਉਸੇ ਸਰਲਤਾ 'ਚ ਬੋਲੀ, ਮੈਂ ਪੜ੍ਹੇ ਲਿਖੇ ਤਬਕੇ 'ਚ ਥੋੜ੍ਹੇ ਗਿਣੀ ਜਾ ਰਹੀ ਹਾਂ, ਪਰ ਜਦ ਤੋਂ ਇੱਥੇ ਆਈ ਹਾਂ ਸੁਖਬੀਰ ਜੀ ਨੇ ਇਹਨਾਂ ਗੱਲਾਂ ਬਾਰੇ ਮੈਨੂੰ ਕਾਫੀ ਕੁਝ ਦੱਸਿਆ। ਕਾਫੀ ਕੁਝ ਦੱਸ ਚੁੱਕਾ ਤੈਨੂੰ, ਪਰ ਤੂੰ ਮੇਰੇ ਅੱਗੇ ਤਾਂ ਕਦੀ ਜ਼ਿਕਰ ਨਹੀਂ ਕੀਤਾ। ਕੀਕਣ ਕਰਦੀ ਭੈਣ ਜੀ? ਉਹਨਾਂ 'ਚੋਂ ਮਨਾ ਕੀਤਾ ਹੋਇਆ, ਉਹ ਹਰ ਵਾਰੀ ਇਹੋ ਕਹਿੰਦੇ ਨੇ, ਜਦੋਂ ਵਕਤ ਆਏਗਾ ਮੈਂ ਭੈਣ ਜੀ ਨੂੰ ਸਭ ਕੁਝ ਆਪੇ ਦੱਸਾਂਗਾ। ਪਰ ਚੰਬੇਲੀ, ਸੁਖਬੀਰ ਦੀਆਂ ਇਸ ਵਿਸ਼ੇ ਉੱਤੇ ਗੱਲਾਂ ਸੁਣ ਕੇ ਤੈਨੂੰ ਡਰ ਨਹੀਂ ਆਇਆ? ਮੈਂ ਤਾਂ ਸੱਚੀ ਇੰਨੀ ਸਹਿਮ ਗਈ ਹਾਂ ਕਿ ਸਾਹ ਨਾਲ ਸਾਹ ਨਹੀਂ ਰਲਦਾ। ਅਜੇ ਤੀਕ ਮੇਰੀ ਛਾਤੀ ਧੜਕ ਰਹੀ ਹੈ। ਮੈਨੂੰ ਤਾਂ ਭੈਣ ਜੀ ਕਦੀ ਕੋਈ ਡਰ ਵਾਲੀ ਗੱਲ ਨਹੀਂ ਜਾਪੀ। ਸੱਚੇ ਵਿੱਚੋਂ ਤਾਂ ਮੇਰੀਆਂ ਤਾਂ ਅੱਖਾਂ ਹੀ ਹੁਣ ਖੁੱਲੀਆਂ ਨੇ। ਤਾਂ ਸ਼ਾਇਦ ਤੈਨੂੰ ਇਨਕਲਾਬੀਆਂ ਦੀਆਂ ਗੱਲਾਂ ਦਾ ਪਤਾ ਨਹੀਂ ਲੱਗਿਆ ਅਜੇ। ਮੁਲਕ ਦੇ ਵੱਡੇ ਵੱਡੇ ਲੀਡਰਾਂ ਅਤੇ ਹੋਰ ਸਿਆਣਿਆਂ ਦੀ ਰਾਏ 'ਚੋਂ ਹੱਦ ਦਰਜੇ ਦੇ ਖੂੰਖਾਰ, ਡਾਕੂ ਅਤੇ ਜ਼ਾਲਮ ਹੁੰਦੇ ਨੇ। ਉਹ ਲੋਕ ਕਿਸੇ ਵੇਲੇ ਵੀ ਦੇਸ਼ 'ਚ ਹੇਠਲੀ ਉੱਤੇ ਲਿਆ ਸਕਦੇ ਨੇ। ਬੰਬ ਸੁੱਟਣੇ, ਰੇਲਾਂ ਉਲਟਾਉਣੀਆਂ, ਅੱਗਾਂ ਲਾਉਣੀਆਂ, ਸਭ ਕੁਛ ਉਹਨਾਂ ਦੇ ਖੱਬੇ ਹੱਥ ਦਾ ਕੰਮ ਹੈ। ਖਿਮਾ ਕਰਨਾ ਭੈਣ ਜੀ, ਮੈਂ ਤਾਂ ਸਮਝਦੀ ਸੀ ਤੁਸੀਂ ਪੜ੍ਹੇ ਲਿਖੇ ਤਬਕੇ 'ਚ ਆ ਕੇ ਦੇਸ਼ ਦੇ ਪੋਲੀਟਿਕਸ ਨੂੰ ਪੂਰੀ ਤਰ੍ਹਾਂ ਸਮਝਦੇ ਹੋਵੋਗੇ, ਪਰ ਤੁਹਾਡੀਆਂ ਗੱਲਾਂ ਤੋਂ ਤਾਂ ਪਤਾ ਲੱਗਦਾ ਜੀ ਕਿ ਜੇਕਰ ਤੁਸੀਂ ਕਿਸੇ ਹੋਰ ਦੁਨੀਆ 'ਚ ਵੱਸਦੇ ਜੇ। ਜਿਹਨਾਂ ਅੱਗਾਂ ਲਾਉਣ ਅਤੇ ਬੰਬ ਮਾਰਨ ਵਾਲਿਆਂ ਦੀ ਤੁਸੀਂ ਗੱਲ ਕਰਦੇ ਹੋ, ਇਨਕਲਾਬੀ ਨਹੀਂ ਦੇਸ਼ ਦੇ ਸਭ ਤੋਂ ਵੱਡੇ ਦੁਸ਼ਮਣ ਹੁੰਦੇ ਹੋਣਗੇ। ਸੱਚਾ ਇਨਕਲਾਬੀ ਤਾਂ ਮਨੁੱਖ ਛੱਡ ਕੇ ਕੀੜੀ ਦੀ ਹੱਤਿਆ ਵੀ ਨਹੀਂ ਕਰ ਸਕਦਾ। ਕਾਮਨੀ ਸੁਣ ਕੇ ਹੱਕੀ ਬੱਕੀ ਰਹਿ ਗਈ। ਉਹਦਾ ਦਿਮਾਗ ਜਿਹੜਾ ਪਹਿਲਾਂ ਹੀ ਕਾਫੀ ਚਕਰਾਇਆ ਸੀ, ਹੋਰ ਚਕਰਾ ਗਿਆ। ਕਿੱਥੇ ਇੱਕ ਮਾਲੀ ਦੀ ਅਨਪੜ੍ਹ ਕੁੜੀ ਅਤੇ ਕਿੱਥੇ ਦਲੀਲਬਾਜ਼ੀ? ਉਹ ਚੰਬੇਲੀ ਦਾ ਮੂੰਹ ਤੱਕਦੀ ਰਹਿ ਗਈ। ਤਾਂ ਮਾਲੂਮ ਹੁੰਦਾ, ਕਾਮਨੀ ਨਹੋਰੇ 'ਚ ਬੋਲੀ, ਉਹਨੇ ਤੈਨੂੰ ਆਉਂਦੀ ਨੂੰ ਹੀ ਆਪਣੇ ਬੇਹੁਦਾ ਖਿਆਲਾਂ 'ਤੇ ਸੰਗਲ 'ਚ ਫਸਾ ਰੱਖਿਆ। ਪਰ ਮੈਂ ਤੇਰੇ ਵਰਗੀ ਭੋਲੀ ਨਹੀਂ ਕਿ ਇਹੋ ਜਿਹੇ ਲੈਕਚਰਾਂ 'ਚ ਉਲਝ ਜਾਵਾਂ। ਮੇਰਾ ਦਿਲ ਤਾਂ ਥਿੰਦਾ ਘੜਾ ਹੈ ਚੰਬੇਲੀ, ਉਸ ਉੱਤੇ ਕੋਈ ਅਸਰ ਨਹੀਂ ਹੋ ਸਕਦਾ। ਜੰਤਰ ਮੰਤਰ ਦੀ ਇਸ 'ਚ ਕੋਈ ਗੱਲ ਨਹੀਂ ਭੈਣ ਜੀ, ਐਤਕੀ ਚੰਬੇਲੀ ਵੀ ਕਿੱਲ ਕਾਂਟੇ ਨਾਲ ਲੈਸ ਉਹ ਮੈਦਾਨ 'ਚ ਉਤਰੀ। ਇਹ ਤਾਂ 2 ਅਤੇ 2 ਚਾਰ ਵਰਗੀ ਸੱਚਾਈ ਹੈ ਕਿ ਇਸ ਦੁਨੀਆਂ ਵਿੱਚ ਜਿਹੜਾ ਵੀ ਇਨਸਾਨ ਪੈਦਾ ਹੋਇਆ ਹੈ ਉਹਨੂੰ ਜੀਣ ਦਾ ਹੱਕ ਹੈ। ਫਿਰ ਕਿਉਂ ਸਾਡੀਆਂ ਅੱਖਾਂ ਦੇ ਸਾਹਮਣੇ ਬਹੁਤੇ ਆਦਮੀ ਭੁੱਖੇ ਪੇਟ ਸੌਂਦੇ ਅਤੇ ਕੁਝ ਗਿਣਤੀ ਦੇ ਆਦਮੀ ਦੇਸ਼ ਦੀ ਦੌਲਤ ਉੱਤੇ ਜਫਾ ਮਾਰੀ ਬੈਠੇ ਨੇ? ਕੀ ਤੁਸੀਂ ਇਸ ਗੱਲ ਨੂੰ ਸਮਝਦੇ ਹੋ? ਇਹ ਤਾਂ ਬੀਬਾ ਉਹ ਆਪਣੀ ਰਾਲਬੱਧ ਦੀ ਗੱਲ ਹੈ। ਇਹਦੇ ਭਾਗਾਂ 'ਚ ਜੋ ਲਿਖਿਆ ਹੈ ਉਹ ਜੌਂ ਖਾਣੇ ਨੇ, ਅਤੇ ਜਿਹਨੇ ਕਰਮਾਂ 'ਚ ਕਣਕ ਲਿਖੀ ਹੈ ਉਹਨੂੰ ਕਣਕ ਮਿਲੇਗੀ। ਤੁਸੀਂ ਪ੍ਰਾਲਬੱਧ ਨੂੰ ਮੰਨਦੇ ਜੀ ਭੈਣ ਜੀ? ਕਿਉਂ ਨਹੀਂ ਮੰਨਦੇ? ਤਾਂ ਮਾਫ਼ੀ ਦੇਣੀ ਜੀ, ਮੈਂ ਇੱਕ ਗੁਸਤਾਖੀ ਦੀ ਗੱਲ ਕਹਿ ਰਹੀ ਹਾਂ। ਤੁਹਾਡੇ ਉੱਤੇ ਜਿਹੜੀ ਮੁਸੀਬਤ ਆ ਪਈ ਸੀ, ਕੀ ਉਹ ਵੀ ਪ੍ਰਾਲਬੱਧ ਸੀ? ਜੇ ਹੈ ਸੀ ਤਾਂ ਫਿਰ ਤੁਸੀਂ ਪ੍ਰਾਲਬੱਧ ਦੇ ਖਿਲਾਫ਼ ਲੜਨਾ ਕਿਉਂ ਸ਼ੁਰੂ ਕਰਤਾ? ਤੁਹਾਨੂੰ ਉਸੇ ਹਾਲਤ ਵਿੱਚ ਪਈ ਰਹਿਣਾ ਚਾਹੀਦਾ ਸੀ ਜਿਸ 'ਚ ਤੁਹਾਨੂੰ ਪ੍ਰਾਲਬੱਧ ਰੱਖਣਾ ਚਾਹੁੰਦੀ ਸੀ। ਤੁਹਾਨੂੰ ਜੇ ਉਸ ਹਾਲਤ ਵਿੱਚ ਚੁੱਕ ਕੇ ਇਸ ਹਾਲਤ 'ਚ ਕੋਈ ਚੀਜ਼ ਲਿਆਈ ਹੈ ਤਾਂ ਉਹ ਹੈ ਤੁਹਾਡਾ ਪੁਰਸ਼ਾਰਤ, ਤੁਹਾਡੀ ਹਿੰਮਤ, ਤੁਹਾਡੀ ਜਦੋਜਹਿਦ ਅਤੇ ਤੁਹਾਡਾ ਪ੍ਰਾਲਬੱਧ ਨਾਲ ਜੰਗ। ਚੰਬੇਲੀ ਬੋਲਦੀ ਗਈ ਅਤੇ ਕਾਮਨੀ ਸੁਣਦੀ ਗਈ। ਹੋਰ ਸੁਣਨ ਦੇ ਨਾਲ ਉਹ ਇੱਕ ਗੱਲ ਨੂੰ ਬਾਰ ਬਾਰ ਸੋਚੀ ਜਾ ਰਹੀ ਸੀਗੀ। ਮੈਂ ਤਾਂ ਖਿਆਲ ਕਰਦੀ ਸੀ ਕਿ ਸੁਖਬੀਰ ਨੇ ਇਹਨੂੰ ਤੋਤੇ ਵਾਂਗ ਕੁਝ ਫਿਕਰੇ ਅਤੇ ਕੁਝ ਸਬਕ ਰਟਾਏ ਹੋਏਗੇ, ਪਰ ਇਹ ਚੰਬੇਲੀ ਤਾਂ ਜਿਵੇਂ ਸਭ ਕੁਝ ਸਿੱਖ ਪੜ੍ਹ ਕੇ ਜੰਮੀ ਹੈ। ਇਹਦੀ ਸਮਝ ਤਾਂ ਚੰਗੇ ਚੰਗਿਆਂ ਦੇ ਕੰਨ ਕੁਤਰਦੀ ਹੈ। ਹੁਣ ਸਮਝ ਆਈ? ਕਾਮਨੀ ਨੇ ਜ਼ੋਰੋ ਜ਼ੋਰੀ ਉਹ ਚਿਹਰੇ ਉੱਤੇ ਹਾਸਾ ਲਿਆਂਦਾ ਕਿ ਚੇਲੀ ਗੁਰੂ ਨਾਲੋਂ ਵੀ 4 ਰੱਤੀਆਂ ਵੱਧ ਨਿਕਲੇਗੀ। ਚੰਬੇਲੀ ਨੂੰ ਸ਼ਾਇਦ ਇਸ ਵੇਲੇ ਆਪਣਾ ਨੁਕਤਾ ਜਾਂ ਸਿਧਾਂਤ ਪੇਸ਼ ਕਰਨ ਦੀ ਸਖ਼ਤ ਉਤਾਵਲ ਸੀ। ਉਹ ਕਾਮਨੀ ਦੇ ਹਾਸੇ ਨਾਲ ਹੱਸੀ ਨਹੀਂ, ਸਗੋਂ ਪੂਰੇ ਵਹਾਅ 'ਚ ਬੋਲਦੀ ਗਈ। ਮੈਂ ਭੈਣ ਜੀ ਅਜੇ ਇਸ ਬਾਰੇ ਬਹੁਤੀ ਵਾਕਫੀ ਹਾਸਲ ਨਹੀਂ ਕੀਤੀ, ਪਰ ਜਿੰਨਾ ਕੁ ਮੇਰੀ ਸਮਝ 'ਚ ਆ ਸਕਿਆ ਉਹਦੇ ਆਧਾਰ 'ਤੇ ਕਹਿ ਸਕਦੀ ਹਾਂ ਕਿ ਸਭ ਨਦੀਆਂ ਨਾਲਿਆਂ ਨੇ ਆਖਿਰ ਸਮੁੰਦਰ ਵਿੱਚ ਹੀ ਜਾ ਕੇ ਭੇਦ ਹੋਣਾ ਹੈ। ਸੋਸ਼ਲਿਜ਼ਮ ਕਹਿ ਲਓ ਅਤੇ ਭਾਵੇਂ ਇਹਦਾ ਕੋਈ ਹੋਰ ਨਾਂ ਰੱਖ ਲਓ, ਪਰ ਗੱਲ ਤਾਂ ਮੁੜ ਘਿੜ ਕੇ ਉੱਥੇ ਹੀ ਆਏਗੀ ਕਿ ਆਦਮੀ ਆਪਣੀ ਉਮਰ ਭੋਗਣ ਲਈ ਪੈਦਾ ਹੋਇਆ ਅਤੇ ਰੱਬ ਦੀਆਂ ਦਾਤਾਂ ਹਵਾ, ਪਾਣੀ, ਅੰਨ, ਕੱਪੜਾ ਆਦਿ ਲੋੜੀਂਦੀਆਂ ਚੀਜ਼ਾਂ ਨੂੰ ਵਰਤਣ ਦਾ ਉਹਦਾ ਕੁਦਰਤੀ ਹੱਕ ਹੈ। ਜਿਹੜਾ ਕੋਈ ਉਹਦੇ ਇਸ ਹੱਕ ਨੂੰ ਖੋਣਾ ਜਾਂ ਦਬਾਉਣਾ ਚਾਹੁੰਦਾ ਹੈ, ਜਿਹੜਾ ਉਹਨੂੰ ਭੁੱਖਾ ਨੰਗਾ ਰਹਿਣ ਲਈ ਮਜਬੂਰ ਕਰਦਾ, ਉਹ ਭਾਵੇਂ ਕੋਈ ਵੀ ਹੈ, ਇਨਸਾਨ ਦਾ ਸਭ ਤੋਂ ਵੱਡਾ ਦੁਸ਼ਮਣ ਹੈ। ਅਤੇ ਮੇਰੇ ਖਿਆਲ 'ਚ ਕਾਮਨੀ ਤੈਸ਼ 'ਚ ਆ ਗਈ। ਦੇਸ਼ ਦੇ ਸਾਰੇ
ਖੂਨੀਆਂ ਅਮੀਰਾਂ ਨੂੰ ਰਾਤੋ ਰਾਤ ਫਾਹੇ ਟੰਗ ਦੇਣਾ ਚਾਹੀਦਾ? ਬਿਲਕੁਲ ਨਹੀਂ ਭੈਣ ਜੀ। ਉਹਨਾਂ ਨੂੰ ਜੇ ਕੋਈ ਫਾਹੇ ਟੰਗ ਵੀ ਦੇਵੇ ਤਾਂ ਉਹਨਾਂ ਦੀ ਦੌਲਤ ਲੁੱਟਣ ਵਾਲੇ ਵੀ ਤਾਂ ਉਹੋ ਜਿਹੇ ਜ਼ਹਿਨੀਅਤ ਦੇ ਮਾਲਕ ਬਣ ਜਾਣਗੇ। ਲੋਟੀ ਜਾਂ ਚੋਰੀ ਦਾ ਮਾਲ ਭਾਵੇਂ ਹੋ ਚੋਰ ਦੇ ਘਰ ਜਾਵੇ ਭਾਵੇਂ ਸਾਧ ਦੇ, ਉਹਨਾਂ ਨੂੰ ਇੱਕੋ ਰੰਗ 'ਚ ਰੰਗ ਦੇਵੇਗਾ। ਤਾਂ ਫਿਰ ਤੇਰੇ ਖਿਆਲ 'ਚ ਇਹਦਾ ਕੀ ਇਲਾਜ ਹੋਇਆ ਚੰਬੇ ਲਈ? ਇਲਾਜ ਬਸ ਇਹ ਕਿ ਚੋਰ ਨੂੰ ਨਾ ਮਾਰੋ, ਚੋਰ ਦੀ ਮਾਂ ਨੂੰ ਮਾਰੋ, ਤਾਂ ਜੋ ਚੋਰ ਜੰਮਣੇ ਹੀ ਬੰਦ ਹੋ ਜਾਣ। ਅਰਥਾਤ ਜਿਹੜਾ ਕਾਨੂੰਨ ਚੋਰਾਂ ਨੂੰ ਸ਼ਹਿ ਦਿੰਦਾ ਉਹਨੂੰ ਬਦਲ ਦਿੱਤਾ ਜਾਵੇ। ਅੱਜ ਜਿਹਨਾਂ ਲੋਕਾਂ ਦੇ ਹੱਥ 'ਚ ਹਕੂਮਤ ਅਤੇ ਕਾਨੂੰਨ ਦੀ ਵਾਗਡੋਰ ਹੈ, ਜਾਣਦੇ ਹੋ ਭੈਣ ਜੀ ਕੌਣ ਨੇ? ਜਾਣਦੀ ਹਾਂ, ਕਾਂਗਰਸ ਦੇ ਵੱਡੇ ਨੇਤਾ, ਪੋਲੀਟੀਕਲ ਬੰਦੇ, ਜਿਨ੍ਹਾਂ ਦੇ ਦੇਸ਼ ਲਈ ਉਮਰਾਂ ਬੱਧੀ ਕੁਰਬਾਨੀਆਂ ਕੀਤੀਆਂ ਅਤੇ ਵੱਡੇ ਤੋਂ ਵੱਡੇ ਕਸ਼ਟ ਸਹਾਰੇ ਨੇ। ਅਤੇ ਮੈਂ ਸਮਝਦੀ ਹਾਂ ਉਹਨਾਂ ਤੋਂ ਜ਼ਿਆਦਾ ਦੇਸ਼ ਦਾ ਹਿਤੈਸ਼ੀ ਹੋਰ ਕੌਣ ਹੋ ਸਕਦਾ? ਓਹੋ, ਚਮੇਲੀ ਨੇ ਕਹਿਕਾ ਮਾਰਿਆ। ਇਹੋ ਤਾਂ ਭੈਣ ਜੀ ਸਭ ਤੋਂ ਵੱਡਾ ਭੁਲੇਖਾ ਜਿਸ ਵਿੱਚ ਅਸੀਂ ਸਭੇ ਮਾਰੇ ਜਾ ਰਹੇ ਹਾਂ। ਮੱਛੀਆਂ ਨੂੰ ਮਾਛੀ ਫੜ ਕੇ ਲੈ ਜਾਏ ਤਾਂ ਵੱਡਾ ਹਿਰਖ ਨਹੀਂ ਹੁੰਦਾ, ਪਰ ਜਦੋਂ ਉਹਨਾਂ ਦੇ ਟੱਬਰ ਵਿੱਚੋਂ ਹੀ ਵੱਡੇ ਵੱਡੇ ਮੱਛ ਉਹਨਾਂ ਵਿਚਾਰੀਆਂ ਨੂੰ ਨਿਗਲਣਾ ਸ਼ੁਰੂ ਕਰ ਦੇਣ, ਕੋਈ ਫਰਿਆਦ ਕਿਸੇ ਕੋਲ ਕੀ ਕਰੇ? ਕੀ ਮਤਲਬ? ਮੈਂ ਨਹੀਂ ਸਮਝੀ। ਮਤਲਬ ਇਹ ਕਿ ਪਹਿਲਾਂ ਅੰਗਰੇਜ਼ ਦਾ ਰਾਜ ਸੀ, ਉਹ ਲੋਕ ਤਾਂ ਸਾਡੇ ਦੇਸ਼ ਨੂੰ ਆਏ ਹੀ ਲੁੱਟਣ ਸੀ, ਲੁੱਟਦੇ ਰਹੇ, ਪਰ ਹੁਣ ਜਦ ਕਿ ਸਾਡੇ ਆਪਣੇ ਹੀ ਲੋਕਾਂ ਦੇ ਹੱਥ 'ਚ ਰਾਜ ਦੀ ਵਾਗਡੋਰ ਹੈ, ਤਾਂ ਲੁੱਟ ਮਾਰ 'ਚ ਕੁਝ ਕਮੀ ਹੋਣ ਦੀ ਤਾਂ ਸਗੋਂ ਹੋਰ ਵਾਧਾ ਹੋ ਗਿਆ। ਭੁੱਖ ਨੰਗ ਵੱਧ ਗਈ ਹੈ, ਮਹਿੰਗਾਈ ਵੱਧ ਗਈ ਹੈ, ਮੁਨਾਫੇਖੋਰਾਂ ਦੀਆਂ ਗੋਗੜਾਂ ਵੀ ਉਸੇ ਰੇਸ਼ੇ ਨਾਲ ਵੱਧ ਰਹੀਆਂ ਹਨ। ਜਿਨ੍ਹਾਂ ਲੋਕਾਂ ਹਾਕਮ ਤਬਕੇ ਪਾਸੋਂ ਦੇਸ਼ ਨੂੰ ਉਮੀਦ ਸੀ, ਉਹ ਜਨਤਾ ਦੇ ਕਸ਼ਟ ਦੂਰ ਕਰਨਗੇ, ਉਹੀ ਲੋਕ ਹਰਾਮਖੋਰਾਂ ਦੇ ਮਦਦਗਾਰ ਅਤੇ ਏਜੰਟ ਬਣੇ ਬੈਠੇ ਨੇ, ਜਿਹਦਾ ਨਤੀਜਾ ਇਹ ਹੋਇਆ ਕਿ ਰੱਬ ਦੀ ਖਲਕਤ ਦੇ ਪਿੰਡੇ ਵਿੱਚ ਜੇ ਅੰਗਰੇਜ਼ ਨੇ ਕੋਈ ਲਹੂ ਦਾ ਤੁਪਕਾ ਬਾਕੀ ਛੱਡਿਆ ਸੀ ਤਾਂ ਉਹ ਵੀ ਨੁਚੜਨਾ ਸ਼ੁਰੂ ਹੋ ਗਿਆ। ਬਜਾਏ ਇਹਦੇ ਕਿ ਕਾਮਨੀ ਚੰਬੇਲੀ ਦੀ ਕਿਸੇ ਦਲੀਲ ਦਾ ਜਵਾਬ ਦਿੰਦੀ, ਉਹ ਉੱਚੀ ਹੱਸੀ। ਮੈਨੂੰ ਇਹ ਗੱਲ ਸਮਝ ਨਹੀਂ ਆਈ ਚੰਬੇਲੀ, ਕਿ ਇੰਨੀ ਲੰਮੀ ਗੁਰਦੀਖਿਆ ਤੂੰ ਕਿਹੜੇ ਵੇਲੇ ਉਸ ਕੋਲੋਂ ਲੈਂਦੀ ਰਹੀ? ਮੈਨੂੰ ਤਾਂ ਵਰਿਆਂ ਬੱਧੀ ਵੀ ਸਮਝ ਨਾ ਆਉਂਦੀ ਇਹਨਾਂ ਗੱਲਾਂ ਦੀ। ਤੁਸੀਂ ਸੱਚ ਕਹਿੰਦੇ ਹੋ ਭੈਣ ਜੀ, ਚੰਬੇਲੀ ਦੀ ਗੰਭੀਰਤਾ ਨਹੀਂ ਟੁੱਟੀ। ਤੁਹਾਡੇ ਲਈ ਇਹਨਾਂ ਗੱਲਾਂ ਨੂੰ ਸਮਝਣਾ ਰਤਾ ਮੁਸ਼ਕਿਲ ਹੈ, ਪਰ ਮੈਂ ਤਾਂ ਜੰਮੀ ਪਲੀ ਇਸ ਦੁਨੀਆ 'ਚ ਹਾਂ ਜਿੱਥੇ ਦਿਨ ਰਾਤ ਇਹੋ ਕੁਝ ਲੱਭਦਾ ਅਤੇ ਵਾਪਰਦਾ। ਮੇਰਾ ਬਾਪੂ ਸਾਰੀ ਉਮਰ ਕਹੀ ਅਤੇ ਰੰਬਾ ਚਲਾਉਂਦਾ ਚਲਾਉਂਦਾ ਮਰ ਗਿਆ, ਪਰ ਛੇਕੜ ਦੀ ਬਾਕੀ ਉਹਦੇ ਚੌਂਕੇ ਉੱਤੇ ਚੌਂ ਘਸੇ ਹੋਏ ਭਾਂਡਿਆਂ, ਦੋ ਟੁੱਟੇ ਮੰਜਿਆਂ ਅਤੇ ਕੁਝ ਪੁਰਾਣੇ ਜੁੱਲਿਆਂ ਤੋਂ ਬਿਨਾਂ ਕੁਝ ਨਾ ਨਿਕਲਿਆ। ਉਹਨੂੰ ਕਦੀ ਵੀ ਪੇਟ ਭਰ ਕੇ ਖਾਣਾ ਨਸੀਬ ਨਾ ਹੋਇਆ, ਆਪਣਾ ਪੇਟ ਕੱਟ ਕੱਟ ਕੇ ਸਾਡੇ ਪੇਟ 'ਚ ਪਾਉਂਦਾ ਰਿਹਾ ਸਾਰੀ ਉਮਰ। ਮੈਂ ਵੀ ਉਦੋਂ ਇਹੀ ਸੋਚਿਆ ਕਰਦੀ ਸੀ ਕਿ ਪ੍ਰਾਰਬੱਧੀ ਤਾਂ ਹੈ ਕਿ ਇੱਕੋ ਕੋਠੀ ਦੇ ਦੋ ਹਿੱਸਿਆਂ 'ਚੋਂ ਸਵਰਗ ਅਤੇ ਨਰਕ ਨਾਲੋਂ ਨਾਲ ਚੱਲਦੇ ਰਹਿੰਦੇ ਹਨ। ਇੱਕ ਪਾਸੇ ਮਾਲਕ ਪੈਸੇ ਨੂੰ ਪਾਣੀ ਵਾਂਗ ਰੋੜਦੇ ਹਨ, ਦੂਜੇ ਪਾਸੇ ਅਸੀਂ ਹਾਂ ਬਾਪੂ ਦੇ 30 ਰੁਪਿਆਂ 'ਚ ਪੂਰੇ 30 ਦਿਨ ਗੁਜ਼ਾਰਨੇ ਪੈਂਦੇ ਹਨ। ਕਾਮਨੀ ਕੋਸ਼ਿਸ਼ ਕਰਦੀ ਹੋਈ ਵੀ ਚੰਬੇਲੀ ਦੀ ਕਿਸੇ ਗੱਲ ਦਾ ਖੰਡਨ ਨਹੀਂ ਕਰ ਸਕੀ। ਉਹਦੇ ਅੰਦਰ ਕੁਝ ਛਿੱਥਾ ਪੰਜਿਆ ਪੈਦਾ ਹੋ ਗਿਆ ਸੀ। ਉਹਨੂੰ ਉਹ ਦਿਨ ਯਾਦ ਸਨ ਜਦੋਂ ਉਹਦੀਆਂ ਦਲੀਲਾਂ ਅੱਗੇ ਸੁਖਬੀਰ ਕੰਨ ਤੱਕ ਨਹੀਂ ਸੀ ਬਿੜਕ ਸਕਦਾ ਅਤੇ ਹਰ ਬਹਿਸ ਵੇਲੇ ਮੂੰਹ ਦੀ ਖਾ ਕੇ ਉੱਡਦਾ ਹੁੰਦਾ ਸੀ, ਪਰ ਇੱਕਦਮ ਇੰਨੇ ਥੋੜ੍ਹੇ ਸਮੇਂ 'ਚ ਉਹੀ ਸੁਖਬੀਰ ਅੱਜ ਪੈਰਾਂ 'ਤੇ ਪਾਣੀ ਨਹੀਂ ਪੈਣ ਦਿੰਦਾ, ਬਲਕਿ ਉਹਦੀ ਇੱਕ ਨਵ ਸਿੱਖਿਅਤਾ ਚੇਲੀ ਵੀ ਮਾਣਨੀ, ਜਿਹਦਾ ਇੱਕ ਇੱਕ ਵਾਕ ਜਿਵੇਂ ਕਈਆਂ ਜ਼ਿੰਦਗੀਆਂ ਦੇ ਤਜਰਬਿਆਂ 'ਚੋਂ ਲੰਘਾ ਹੁੰਦਾ। ਚਲੋ ਹੁਣ ਛੱਡੋ ਇਸ ਬਹਿਸ ਨੂੰ, ਕਹਿ ਕੇ ਅਤੇ ਨਾਲ ਹੀ ਆਪਣੀ ਖਿੱਝ ਨੂੰ ਲੁਕਾਉਣ ਦਾ ਯਤਨ ਕਰਦੀ ਹੋਈ ਕਾਮਨੀ ਪਲੰਗ ਤੋਂ ਉੱਠੀ ਅਤੇ ਚੰਬੇਲੀ ਨੂੰ ਵੀ ਉਠਾ ਕੇ ਬਾਹਰ ਲੈ ਤੁਰੀ। ਅੱਗੇ ਪਰਦੇ ਪਿੱਛੇ ਲੁਕਿਆ ਹੋਇਆ ਸੁਖਬੀਰ ਉਹਦੀ ਨਜ਼ਰੀ ਪਿਆ, ਜਿਹਨੂੰ ਵੇਖ ਕੇ ਕਾਮਨੀ ਨੇ ਕਿਆ ਕਿਆ ਮਾਰਿਆ। ਬਈ ਵਾਹ, ਸੱਚ ਕਿਸੇ ਆਖਿਆ? ਊਠ ਚਾਲੀਏ ਅਤੇ ਬੋਤਾ ਪਜਤਾਲੀਏ, ਇਹ ਤੁਹਾਡੀ ਚੇਲੀ ਅਤੇ ਸੁਖਬੀਰ ਜੀ ਬਸ ਨਿਹਰਾ ਪੂਰਾ ਬੰਬ ਦਾ ਗੋਲਾ, ਕਿਹੜੀ ਨੁੱਕਰੇ ਬੈਠ ਕੇ ਇਹਨੂੰ ਇੰਨਾ ਕੁਝ ਸਿਖਾਉਂਦੇ ਰਹੇ ਜੀ, ਅਤੇ ਆਪਣੀ ਚੇਲੀ ਦੀ ਕਾਰਗੁਜ਼ਾਰੀ ਵੇਖਣ ਲਈ ਭਾਵੇਂ ਇੱਥੇ ਲੁਕੇ ਖੜ੍ਹੇ ਦੜੇ ਖੜੋਤੇ ਹੋ ਕਿਉਂ? ਜੀ ਹਾਂ, ਸੁਖਬੀਰ ਮੁਸਕਰਾਇਆ। ਮੈਂ ਸੋਚਿਆ ਜੇ ਝਾੜੂ ਦੀ ਲੋੜ ਪਈ ਤਾਂ ਕਾਮਨੀ ਜੀ ਨੂੰ ਉੱਠਣ ਦੀ ਖੇਚਲ ਨਾ ਕਰਨੀ ਪਏ, ਮੈਂ ਹੀ ਫੜਾ ਦਿਆਂਗਾ, ਤਿੰਨੇ ਉੱਚੀ ਦੇ ਕੇ ਹੱਸ ਪਏ। ਅੰਗ 38 ਨਿੱਤ ਦਿਹਾੜੀ ਦੀ ਘਾਸੀ ਪਥਰੀਲੀਆਂ ਮਨਾਂ 'ਚ ਵੀ ਝਰੀ ਪਾ ਦਿੰਦੀ ਹੈ। ਕਾਮਨੀ ਲਈ ਭਾਵੇਂ ਸੁਖਬੀਰ ਅਤੇ ਚੰਬੇਲੀ ਦਾ ਉਹ ਪਹਿਲੇ ਦਿਨ ਦਾ ਲੈਕਚਰ ਅੱਤ ਦਰਜੇ ਦੀ ਅਚੰਭਤ ਚੀਜ਼ ਸੀ, ਉਹਨੂੰ ਡਰਾਉਣ ਅਤੇ ਸਹਿਮਾਉਣ ਵਾਲੀ ਚੀਜ਼, ਪਰ ਜਿਉਂ ਜਿਉਂ ਵਕਤ ਬੀਤਦਾ ਗਿਆ ਉਹਦੇ ਅੰਦਰੋਂ ਇਹ ਹੈਰਾਨੀ ਅਤੇ ਸਹਿਮ ਘਟਦੇ ਗਏ। ਘਟਣ ਦੀ ਸਭ ਤੋਂ ਵੱਡੀ ਵਜ੍ਹਾ ਇਹ ਸੀ ਕਿ ਉਹਨਾਂ ਦੋਹਾਂ ਵੱਲੋਂ ਕਾਮਨੀ ਨੂੰ ਜੋ ਕੁਝ ਵੀ ਦੱਸਿਆ ਸਮਝਾਇਆ ਜਾਂਦਾ, ਕਾਮਨੀ ਨੂੰ ਉਹਨਾਂ ਗੱਲਾਂ ਦਾ ਕੋਈ ਜਵਾਬ ਨਹੀਂ ਔੜਦਾ, ਸਭ ਕੁਝ ਕਿਸੇ ਔਖੇ ਸਵਾਲ ਦੇ ਸੌਖੇ ਹੱਲ ਵਾਂਗ ਉਹਦੇ ਸਾਹਮਣੇ ਪ੍ਰਗਟ ਹੁੰਦਾ। ਹੌਲੀ ਹੌਲੀ ਉਹਦੀਆਂ ਨਜ਼ਰਾਂ ਅੱਗੇ ਦੁਨੀਆ ਦਾ ਅਤੇ ਜ਼ਿੰਦਗੀ ਦਾ ਜਿਵੇਂ ਨਕਸ਼ਾ ਹੀ ਪਲਟਣ ਲੱਗ ਪਿਆ। ਪਹਿਲਾਂ
ਜਦ ਕਦੀ ਉਹ ਸੁਖਬੀਰ ਦੇ ਕਮਰੇ 'ਚ ਇਨਕਲਾਬੀ ਸਾਹਿਤ ਜਾਂ ਰਸਾਲਿਆਂ ਦੇ ਢੇਰ ਵੇਖਦੀ ਹੁੰਦੀ ਸੀ ਤਾਂ ਕਦੀ ਕਦੀ ਉਹਦਾ ਦਿਲ ਕਰਦਾ ਕਿ ਸਾਰੇ ਸਾਹਿਤ ਨੂੰ ਬਾਹਰ ਰੱਖ ਕੇ ਮਾਚਸ ਲਗਾ ਦੇਵੇ। ਪਰ ਕੁਝ ਇੱਕ ਦੋ ਮਹੀਨਿਆਂ ਤੋਂ ਬਾਅਦ ਉਹਦੇ ਝੁਕਾਵਾਂ 'ਚ ਇੰਨੀ ਤਬਦੀਲੀ ਆ ਗਈ ਕਿ ਉਹ ਕਦੀ ਕਦਾਈ ਸੁਖਬੀਰ ਦੇ ਕਮਰੇ ਵਿੱਚੋਂ ਇਹੋ ਜਿਹੀ ਕਿਤਾਬ ਜਾਂ ਮਾਸਿਕ ਪੱਤਰ ਚੁੱਕ ਲਿਆਉਂਦੀ ਅਤੇ ਸਰਸਰੀ ਤੌਰ 'ਤੇ ਉਹਨੂੰ ਫੋਲਣਾ ਸ਼ੁਰੂ ਕਰ ਦਿੰਦੀ। ਮੁੱਕਦੀ ਗੱਲ ਇਹ ਕਿ ਅਸੀਂ ਕੁਝ ਮਾਈ ਦੇ ਅੰਦਰ ਕਾਮਨੀ 100 ਨਹੀਂ ਤਾਂ 80% ਬਦਲ ਗਈ ਅਤੇ ਇਸ ਤਬਦੀਲੀ ਦਾ ਅਸਰ ਕੇਵਲ ਉਹਦੀ ਜ਼ਾਤ ਤੱਕ ਹੀ ਸੀਮਤ ਨਾ ਰਿਹਾ ਕਿ ਉਹਦੀ ਲਿਖਤ ਉੱਤੇ, ਉਹਦੇ ਨਵੇਂ ਪ੍ਰੋਗਰਾਮਾਂ ਉੱਤੇ ਅਤੇ ਉਹਦੀ ਕਲਾ ਉੱਤੇ ਵੀ ਪੈਣਾ ਸ਼ੁਰੂ ਹੋ ਗਿਆ। ਉਸ ਸੁਖਬੀਰ ਦੇ ਗੀਤਾਂ ਨੇ ਪੂਰੀ ਕਰ ਦਿੱਤੀ, ਜੇ ਅਜੇ ਕੋਈ ਕਸਰ ਸੀ ਤਾਂ ਉਸ ਸੁਖਬੀਰ ਦੇ ਗੀਤਾਂ ਨੇ ਪੂਰੀ ਕਰਤੀ, ਜਿਨ੍ਹਾਂ 'ਚ ਦਿਨੋਂ ਦਿਨ ਨਵਾਂ ਰੰਗ ਭਰਦਾ ਜਾ ਰਿਹਾ ਸੀ। ਇੱਧਰ ਸੁਖਬੀਰ ਅਤੇ ਚੰਬੇਲੀ ਦੀ ਜੋੜੀ ਨੂੰ ਨਵੇਂ ਤੋਂ ਨਵੇਂ ਰੁਝੇਵਿਆਂ ਨੇ ਭਰ ਦਿੱਤਾ। ਸੁਖਬੀਰ ਤਾਂ ਪਹਿਲਾਂ ਹੀ ਸਥਾਨਕ ਮਜ਼ਦੂਰ ਯੂਨੀਅਨ ਨਾਲ ਸੰਬੰਧਿਤ ਸੀ, ਛੇਤੀ ਉਹਨੇ ਚੰਬੇਲੀ ਨੂੰ ਵੀ ਇਸ ਕੰਮ ਲਈ ਆਪਣੀ ਹਮਰਾਹੀ ਬਣਾ ਲਿਆ। ਉਹ ਦੋਵੇਂ ਰਲ ਕੇ ਮਜ਼ਦੂਰ ਬਸਤੀਆਂ 'ਚ ਜਾ ਕੇ ਨਵ ਜੀਵਨ ਦਾ ਸੰਦੇਸ਼ ਪਹੁੰਚਾਉਂਦੇ। ਕਦੀ ਕਦੀ ਕਾਮਨੀ ਵੀ ਉਹਨਾਂ ਦਾ ਸਾਥ ਦਿੰਦੀ, ਪਰ ਡਰਦੀ ਡਰਦੀ, ਸੰਗਦੀ ਸੰਗਦੀ, ਕਿਉਂਕਿ ਉਹਨੂੰ ਮਜ਼ਦੂਰਾਂ ਦੇ ਗੰਦੇ ਘਰਾਂ ਤੋਂ, ਚਿਗਲੀ ਹੋਈ ਰਹਿਣੀ ਬਹਿਣੀ ਤੋਂ ਕੁਰਹਿਤ ਆਉਂਦੀ ਸੀ। ਤਾਂ ਕਿ ਮੈਂ ਇਹਨਾਂ ਲੋਕਾਂ ਦਾ ਕੁਝ ਨਹੀਂ ਸਵਾਰ ਸਕਦੀ। ਸੁਖਬੀਰ ਅਤੇ ਚੰਬੇਲੀ ਨੂੰ ਉਹਨਾਂ ਲੋਕਾਂ ਦੀ ਸੇਵਾ 'ਚ ਖੱਚਤ ਵੇਖ ਕੇ ਕਈ ਵਾਰੀ ਕਾਮਨੀ ਦੇ ਦਿਲ 'ਚ ਖਿਆਲ ਲੁਕਮਿਆ ਕਿ ਸੁਖਬੀਰ ਠੀਕ ਹੀ ਕਹਿੰਦਾ ਸੀ ਕਿ ਮੈਂ ਐਸ਼ਵਰਜ਼ ਨੂੰ ਪਾ ਕੇ ਆਪਣੀ ਅਸਲੀ ਫਰਜ਼ ਨੂੰ ਭੁੱਲ ਬੈਠੀ ਹਾਂ, ਪਰ ਕੀ ਮੈਂ ਵੀ ਇਹਨਾਂ ਦੋਹਾਂ ਵਾਂਗ ਭੱਜੀ ਫਿਰਾਂ ਉਹਨਾਂ ਗੰਦੇ ਚੀਥੜਿਆਂ ਵਾਲੇ ਲੋਕਾਂ 'ਚ? ਵੇਖਣ ਵਾਲੇ ਕੀ ਕਹਿਣਗੇ, ਹਿੰਦੁਸਤਾਨ ਦੀ ਐਡੀ ਵੱਡੀ ਕਲਾਕਾਰ ਭੁੱਖੜਾਂ ਦੇ ਸ਼ੋਧਿਆਂ ਦੀ ਢਾਣੀ 'ਚ ਜਾ ਰਹੀ ਹੈ? ਇੰਜ ਇਹਨਾਂ ਭੈੜੇ ਖਿਆਲਾਂ ਨੇ ਉਸ ਉੱਤੇ ਗਲਬਾ ਪਾ ਲਿਆ ਕਿ ਜਦੋਂ ਹੀ ਉਹ ਖਾਣੇ ਦੀ ਮੇਜ਼ ਅੱਗੇ ਬੈਠਦੀ ਹੈ ਉਹਨੂੰ ਹੁਬਕਾਂ ਜਿਹੀਆਂ ਆਉਣ ਲੱਗ ਪੈਂਦੀਆਂ। ਅਤੇ ਛੇਕੜ ਇੱਕ ਦਿਨ ਕਾਮਨੀ ਸੁਖਬੀਰ ਨੂੰ ਪੁੱਛੀ ਬੈਠੀ, ਸੁਖਬੀਰ ਅਤੇ ਚੰਬੇਲੀ ਗੈਰੇਜ 'ਚੋਂ ਮੋਟਰ ਕਢਵਾ ਰਹੇ ਸਨ, ਉਹਨਾਂ ਨੇ ਅੱਜ ਕਿਸੇ ਜ਼ਰੂਰੀ ਮੀਟਿੰਗ 'ਤੇ ਜਾਣਾ ਸੀ ਅਤੇ ਆਪਣੇ ਨਾਲ ਹੀ ਪ੍ਰਹਿਲਾਦ ਅਤੇ ਗੁੱਡੀ ਨੂੰ ਵੀ ਤਿਆਰ ਕਰ ਰਹੇ ਸਨ। ਦੋਵੇਂ ਬੱਚੇ ਬੜੀ ਬੇਸਬਰੀ ਨਾਲ ਕਾਰ ਉਡੀਕ ਰਹੇ ਸਨ। ਪ੍ਰਹਿਲਾਦ ਤਾਂ ਪਹਿਲਾਂ ਤੋਂ ਹੀ ਨਿੱਕਰ ਕੱਸ ਕੇ ਤਿਆਰ ਖੜ੍ਹਾ ਸੀ ਅਤੇ ਥੋੜ੍ਹੀ ਦੇਰ ਬਾਅਦ ਗੁੱਡੀ ਵੀ, ਜਿਹਨੂੰ ਤੀਜਾ ਸਾਲ ਚੜ੍ਹ ਪਿਆ ਸੀ, ਨਿੱਕੇ ਨਿੱਕੇ ਰਬੜ 'ਤੇ ਬੂਟ ਮਟਕਾਉਂਦੀ ਹੋਈ ਆ ਪਹੁੰਚੀ। ਉਹਦੇ ਗਲ ਤਰਬੂਜ਼ੀ ਰੰਗ ਦੀ ਰੇਸ਼ਮੀ ਫਰੋਕ ਸੀ ਅਤੇ ਸਿਰ ਉੱਤੇ ਦੋ ਨਿੱਕੇ ਨਿੱਕੇ ਕਿਰਮਚੀ ਰੰਗ ਦੇ ਰਿਬਨ। ਉਹਦਾ ਰੂੰ ਦੇ ਘੋੜੇ ਵਰਗਾ ਚਿਹਰਾ ਬਸ ਇਸ ਪਹਿਰਾਵੇ 'ਚ ਖੂਬ ਖਿਲ ਰਿਹਾ ਸੀ। ਦੋਵਾਂ ਭੈਣ ਭਰਾ ਕਦੀ ਚੰਬੇਲੀ ਦੇ ਲੱਕ ਨੂੰ, ਕਦੀ ਸੁਖਬੀਰ ਦੀਆਂ ਲੱਤਾਂ ਨੂੰ ਲਿਪਟਦੇ ਹੋਏ ਜਾਣ ਲਈ ਕਾਹਲੀ ਮਚਾ ਰਹੇ ਸਨ। ਇਹਨਾਂ ਬਲੂੰਗੜਿਆਂ ਨੂੰ ਭਲਾਂ ਕਿੱਧਰ ਲੈ ਤੁਰਦੇ ਹੋ ਤੁਸੀਂ ਸੁਖਬੀਰ? ਕਾਮਨੀ ਉਹਨਾਂ ਦੇ ਸਿਰ 'ਤੇ ਆ ਕੇ ਬੋਲੀ, ਇਹ ਆਫਤਾਂ ਦੀ ਜੋੜੀ ਤੁਹਾਨੂੰ ਕੰਮ ਕਰਨ ਦਿੰਦੀ ਹੋਏਗੀ। ਕੰਮ ਦੀ ਭਲੀ ਜੀ, ਹੱਸ ਕੇ ਚੰਬੇਲੀ ਬੋਲੀ, ਇਹਨਾਂ ਪਾਸੋਂ ਤਾਂ ਸਾਨੂੰ ਸਗੋਂ ਮਦਦ ਮਿਲਦੀ ਹੈ। ਅੱਛਾ, ਕਾਮਨੀ ਮੁਸਕਰਾਈ, ਮੇਰਾ ਖਿਆਲ ਹੈ ਪ੍ਰਹਿਲਾਦ ਤੁਹਾਨੂੰ ਲੈਕਚਰ ਤਿਆਰ ਕਰ ਦਿੰਦਾ ਹੋਏਗਾ ਅਤੇ ਗੁੱਡੀ ਉੱਥੇ ਜਾ ਕੇ ਸਟੇਟ ਸੈਕਟਰੀ ਦੀ ਡਿਊਟੀ ਨਿਭਾਉਂਦੀ ਹੋਏਗੀ। ਇਹੋ ਜਿਹੇ ਨਿੱਕੇ ਮੋਟੇ ਕੰਮ ਤਾਂ ਅਸੀਂ ਲੋਕ ਆਪ ਵੀ ਕਰ ਲੈਂਦੇ ਹਾਂ ਭੈਣ ਜੀ। ਪ੍ਰਹਿਲਾਦ ਤਾਂ ਕੱਲ੍ਹ ਉਹਦੇ ਮੂੰਹ 'ਚ ਹੀ ਸੀ ਕਿ ਸੁਖਬੀਰ ਜਿਹੜਾ ਵਰਾਂਡੇ 'ਚ ਬੈਠਾ ਆਪਣੇ ਬੂਟਾਂ ਨੂੰ ਪਾਲਿਸ਼ ਕਰ ਰਿਹਾ ਸੀ ਆ ਪਹੁੰਚਿਆ। ਬਿਲਕੁਲ ਝੂਠ ਕਹਿ ਰਹੀ ਜੀ ਕਾਮਨੀ ਜੀ, ਅਸਲ ਗੱਲ ਲੁਕਾਈ ਜਾ ਰਹੀ ਹੈ ਤੁਹਾਡੇ ਕੋਲੋਂ। ਅਤੇ ਸੁਖਬੀਰ ਨੇ ਅਸਲੀਅਤ ਖੋਲ ਹੀ ਦਿੱਤੀ, ਸਾਡੀ ਯੂਨੀਅਨ ਦਾ ਸੈਕਟਰੀ ਮੋਹਨ ਭਾਈ ਇਸ ਸਾਰੀ ਗੱਲ ਦਾ ਜ਼ਿੰਮੇਵਾਰ ਹੈ, ਜਿਹਨੂੰ ਪ੍ਰਹਿਲਾਦ ਅਤੇ ਗੁੱਡੀ ਨੂੰ ਦੇਖੇ ਬਗੈਰ ਰੋਟੀ ਨਹੀਂ ਹਜ਼ਮ ਹੁੰਦੀ। ਕਾਮਨੀ ਬੋਲੀ, ਤਾਂ ਉਹੀ ਇਹਨਾਂ ਦੋਹਾਂ ਨੂੰ ਸੁਗਾਤਾਂ ਨਾਲ ਲੱਦ ਭੇਜਦਾ ਹੁੰਦਾ ਜਦੋਂ ਤੁਹਾਡੇ ਨਾਲ ਜਾਂਦੇ ਨੇ? ਜੀ ਹਾਂ, ਉਹ ਬੜਾ ਮੋਹ ਕਰਦਾ ਆਪਣਾ ਬੱਚਾ ਕੋਈ ਨਾ ਸੂ, ਹੈਸਨ ਵਿਚਾਰੇ ਦੇ ਪਰ ਬਦਨਸੀਬ ਨੇ ਗੁਆ ਛੱਡੇ ਸੂ, ਬਟਵਾਰੇ ਦੇ ਦਿਨ ਹੀ ਪਾਕਿਸਤਾਨ 'ਚ ਰਹਿ ਗਏ ਹੋਣੇ ਸੂ ਸ਼ਾਇਦ, ਐਸਾ ਹੀ ਜਾਪਦਾ, ਤੁਸੀਂ ਪੁੱਛਿਆ ਨਹੀਂ ਕਈ ਵਾਰੀ ਪਰ ਦੱਸਦਾ ਕੁਝ ਨਹੀਂ, ਜਦੋਂ ਵੀ ਗੱਲ ਛੇੜਾ ਅੱਖਾਂ ਭਰ ਆਉਂਦੀਆਂ ਸੂ। ਉਹ ਵਿਚਾਰਾ, ਕਾਮਨੀ ਨੇ ਹੌਕਾ ਭਰਿਆ ਅਤੇ ਵੱਟੀ, ਉਹ ਵੀ ਬੱਚਿਆਂ ਦੇ ਨਾਲ ਹੀ ਚਲੀ ਗਈ ਸੀ। ਉਹ ਤਾਂ ਤਾਂ ਵਿਚਾਰੇ ਦੀ ਹਾਲਤ ਬੜੀ, ਸੁਖਬੀਰ ਨੇ ਗੱਲ ਟੋਕੀ, ਕੁਝ ਨਾ ਪੁੱਛੋ, ਬੜਾ ਬਦਨਸੀਬ ਹੈ ਵਿਚਾਰਾ, ਅਤੇ ਇੰਨਾ ਮਿਹਨਤੀ ਕਿ ਦਿਨੇ ਛੱਡ ਕੇ ਰਾਤੀ ਵੀ ਆਰਾਮ ਨਾਲ ਨਹੀਂ ਟਿਕਦਾ। ਕਹਿੰਦਾ ਜਦੋਂ ਵੀ ਮੈਂ ਵਿਹਲਾ ਹੋਵਾਂ ਪਤਨੀ ਅਤੇ ਬੱਚਿਆਂ ਦੀ ਯਾਦ ਮੇਰੇ ਕਲੇਜੇ ਨੂੰ ਚੂੰਡਣ ਲੱਗ ਪੈਂਦੀ ਹੈ। ਕਾਮਨੀ ਦੀਆਂ ਪਲਕਾਂ ਗਿੱਲੀਆਂ ਹੋ ਗਈਆਂ, ਚੰਬੇਲੀ ਨੇ ਠੰਡਾ ਸਾਹ ਭਰਿਆ, ਸੁਖਬੀਰ ਨੇ ਦੂਜੇ ਪਾਸੇ ਮੂੰਹ ਕਰ ਲਿਆ। ਕਾਰ ਆ ਗਈ, ਚਾਰੇ ਸਵਾਰੀਆਂ ਸੁੰਦਰ ਜਾ ਬੈਠੀਆਂ ਅਤੇ ਜਦੋਂ ਇੰਜਨ ਸਟਾਰਟ ਹੋਇਆ ਬਾਹਰ ਖੜੋਤੀ ਕਾਮਨੀ ਬੋਲੀ, ਜ਼ਰਾ ਛੇਤੀ ਮੁੜਨ ਦੀ ਕੋਸ਼ਿਸ਼ ਕਰਨੀ ਸੁਖਬੀਰ, ਤੁਹਾਡੇ ਨਾਲ ਇੱਕ ਖਾਸ ਮਾਮਲੇ 'ਤੇ ਸਲਾਹ ਕਰਨੀ ਹੈ। ਬਹੁਤ ਅੱਛਾ, ਸ਼ਾਮੀ 4 ਵਜੇ ਆ ਜਾਵਾਂਗੇ। ਕਾਮਨੀ ਨੇ ਅੱਜ ਆਊਟਡੋਰ ਸ਼ੂਟਿੰਗ ਲਈ ਇੱਕ ਸਟੂਡੀਓ 'ਚ ਜਾਣਾ ਸੀ ਅਤੇ ਉਸ ਤੋਂ ਬਾਅਦ ਕਈ ਕਈ ਦਿਨ ਉਹਨੂੰ ਸਖ਼ਤ ਰੁਝੇਵੇਂ 'ਚ ਰਹਿਣਾ ਪੈਣਾ ਸੀ। ਸ਼ਾਇਦ 1-2 ਦਿਨਾਂ ਲਈ ਉਹਨੂੰ ਸ਼ਹਿਰ ਤੋਂ ਬਾਹਰ ਜਾਣਾ ਪਵੇ ਕਿਉਂਕਿ ਫਿਲਮ 'ਚ ਕੁਝ ਪਹਾੜੀ ਸੀਨ ਲਏ ਜਾਣੇ ਸਨ। ਕਾਮਨੀ ਦਾ ਖਿਆਲ ਸੀ ਕਿ ਜਾਣ ਤੋਂ ਪਹਿਲਾਂ ਸੁਖਬੀਰ ਨਾਲ ਕੁਝ ਗੱਲਾਂ ਕਰ ਜਾਏ, ਨਾਲੇ ਬੱਚਿਆਂ ਦੀ ਸੌਂਪਣੀ ਵੀ ਕਰ ਜਾਏ, ਪਰ ਕਾਮਨੀ ਨੂੰ ਪਹਿਲਾਂ ਵਾਂਗ ਖਿੱਝਾ ਗੁੱਸਾ ਨਹੀਂ ਆਇਆ। ਉਹ ਸੋਚਦੀ ਉਹ ਕਿਸੇ ਜ਼ਰੂਰੀ ਕੰਮ ਲਈ ਅਟਕਿਆ ਹੋਏਗਾ, ਇਸ ਲਈ
कमरे च बैठिया बैठिया उसकी नज़र मेज से पे अखबार हिंदुस्तान टाइम्स से जा पई, जिथे एक मोटी सुरखी च बंबई के मजदूरों की हड़ताल का जिक्र सी। अखबार उन्हें चुक लिया, सुरखी हेठला मजमून पढ़ना शुरू किया, जिहड़ा यूनियन के सकत्र मिस्टर मोहन वालों से, जिहदा मतलब सी कि जे मंगां वल ध्यान ना दिता तो सवेर तो हड़ताल का ऐलान करता जाएगा। तो शायद इसे करके उन्हें देर ला दी, पर बच्चे उन्हां दी देखभाल कंपनी कामनी का दिल बेचैन हो उठे। वह बैठी ना रह सकी, कमरे चो बाहर निकली तो कदमों कदमी कोठी तो बाहर निकल आई। दूर एक टैक्सी आ रही सी, कामनी ने उन्हें रोक लिया, बिना कुछ कह चुप चुपाती पिछली सीट पर बैठी। मजदूरों की एक बस्ती च जाके मोटर रुकी। कामनी पहला भी कई बार इतने आ चुकी सी, वो ड्राइवर नूं खड़े रहने का ऑर्डर दे के हेठा उतरी। तो उतरद ही जरा दुराडे उहदी नज़र एक भीड़ भरी भीड़ ते पई। हज़ारां आदमी एक मैदान च जुड़े सन, ते विचकार एक तख्तपोश उत्ते सुखबीर खड़ोता बाहां उलार उलार के तकरीर कर रहा सी। काले मैले चीथड़ियां च लिपटे उस हजूम नूं वेखदे ही कामनी दे पैर च ठंभर गए। उहदा जी कीता अखां बंद कर लई ते पिछले पैरी मुड़ के मोटर च सवार होए, पर बच्चे उन्होंने ख्याल ने उन्होंने मोटर वाल ना मुड़न दिता। स्टेज उतों अद्धे कु फरलांग की वाट से सी, कामनी के कदम उन्होंने उधर लै तुरे। रस्ते च उस वेख्या कि गंदे छप्पड़ के कंढे कुछ मजदूरों के बाल खेड रहे सन। काले शाह कुछ अद्ध नंगे, कुछ अल्फ नंगे, तो कई देड़ इको एक अंगूछा, पसलियां उभरिया हुई, पेट जां तां असलों ही वखियां च वड़े हुए ते जां बीमारी नाल फुले हुए, मिट्टी कट्टे नाल लथ पथ, बहुतियां दियां अखां दुखियां हुई जिन्हां च शोरा वग रहा सी, कईआं दे पिंडे खुर खुर के झरीटे हुए सन। एक काला कलूटा नंग मनंगा मुंडा जिहदी उम्र 15-17 सालों तो वध नहीं सी जापदी, अपने गुप्त अंग नूं हथ च फड़ के किसी दूजे मुंडे जां शायद कुड़ी नूं गंदियां गालां दे रहा सी। कामनी तुरी जा रही सी, इस बिभत्स दृश नूं वेख के अपने आप च डुबदी जा रही सी। इतों पहलां वी कई वारी उह इस पासे आई सी, पर अज तां इत्थों दी हर दिसदी चीज़ जड़ की ते चेतन की जिवें उहदे मूँह ते चपेड़ा मारदी जा रही सी। कामनी तुरी जा रही सी बिना अपनी शानदार पोजिशन के अहसास तो, कि ज्यों ज्यों उहदे कदम अगां जाई जांदे उह मैल समुंदर उह काले पिंजरां दा मजमा उहदे नेड़े होई जांदा। अचानक उहदे कन्नां नाल कुछ विकुलतरियां आवाज़ां टकराइयां, हड़ताल होगी तो खाएंगे कहाँ से, पहले भी तो कई बेर आपने हड़ताल करी पर भूखों मरते हैं, जभी तो फेल हो ही गई और अब जब तो और भी घोटाला होगा, इतना महंगा में कौन माई का लाल 4 दिन बेकार बैठ कर खाएगा, बताओ तो सुखबीर भैया। इन्हां ही आवाज़ां दी घनघोर विच कामनी ने अपने आप नूं मजमे दे ऐन विचाले देखिया। उस स्टेज वल पैरों पैर वधी जा रही सी, सामने उन्हूं चंबेली खड़ी दिसी जिहड़ी सुखबीर तो बाद बिजली वांग कड़क रही सी। भाइयो और बहनो, इतने अधीर क्यों होते हो, जिल्लत और बेइज्जती में जीने से तो मरना ही अच्छा है। मोहन भैया की कल की बताई हुई बातों को क्या आप भूल गए, और मैं आप लोगों को यकीन दिलाती हूँ जब तक मोहन भैया जीते हैं सुखबीर जीते हैं, और जब तक आपके ये आपकी ये नाचीज़ बहन मौजूद है, आप लोगों के भूख को भूख से नहीं मरने दिया जाएगा। हम लोग आपके लिए बगली डाल कर भीख मांगेंगे, और फिर भी अगर आप लोगों को जीता ना रख सके तो हम लोग क्या करेंगे, ये मैं नहीं कह सकती, समय ही बताएगा। कामनी ने अपने आप नूं स्टेज ते वेख्या, जिहड़ी दो तिना उखड़े पुखड़े तख्तपोशां नूं जोड़ तोड़ के बनाई सी। कामनी दे आले दुआले नज़र फेर के तकिया, मजबे दियां अखां उस उत्ते गड्डियां सन, बड़ी नूरानी ते कुतूहल भरियां अखां जिहड़ियां मैल दे समुंदर च चिट्टे मजबूत मस्तूल वांग खड़ी कामनी बारे तरह तरह के क्याफे ला रही हैं। सर, आप जानना चाहते हैं कि ये बहन कौन है, चंबेली ने थोड़ा जा चुप रह के फिर बोलना शुरू किया, क्या आप लोग भूल गए ही नहीं, क्या सिनेमा में आप लोगों ने कटी हुई पतंग और दूसरी कई फिल्मों में श्रीमती कला सुंदरी को नहीं देखा, ये वही है। मजमे छल्ला मच गया, कामनी ने अपने आप नूं चंबेली दे लागे इंजी खड़ी देखिया जिवें उन्हूं किसी ने हिपनोटाइज करता हुए। उन्हूं कोल पए एक अखबार के हाशिए वल्लों कागज़ की कतरी पाड़ते ब्लाउज नाल पेन लाया, ये तो बाद उन्हें हत्थां ने किया जिवें कामनी नूं इस बारे कुछ नहीं सी पता, जिवें उन्हें अगली किरिया बेहोशी जां सुपने च कीती होवे। उहदे कन्नां ने सुनिया ते अखां ने तकिया, चंबेली बोल रही सी, उहदे हत्थ च एक पतली जिही लमूत्री जिही चिट कंब रही सी,
भाइयों और बहनों देखते हो ये चिट मेरे हाथ में किसने दी है? कला सुंदरी बहन ने। और आप जानना चाहती हैं इसमें क्या लिखा है? कला सुंदरी बहन आप लोगों की हड़ताल के लिए 50,000 रुपया दे रही है। मजमे च नारियां दी गूंज इन्नी उच्ची दे कन्न पाड़ू हो उठी कि चंबेली सुखबीर ते होर दूसरे वर्करां दे 1,000 रोकण ते भी लगातार 10 मिंटे जारी। कला सुंदरी बहन जिंदाबाद रही। ते जब कुछ ठहर ठरमा होया तो चंबेली दे थां सुखबीर दी आवाज गूंजी, क्या अब भी आप लोगों को कुछ सोचने की जरूरत बाकी है? कला सुंदरी बहन का ये 50,000 रुपया पाकर हमारी यूनियन के पांव इतने मजबूत हो गए हैं कि अब कोई बड़ी से बड़ी ताकत भी हमारा बाल बिंका नहीं कर सकती। और कान खोल कर सुन लो आप लोग, मोहन भैया आज दूसरे तमाम मिल मजदूरों को हड़ताल का संदेश पहुंचाने गए हुए हैं। सवेर से बंबई के तमाम मिलों में मुकम्मल हड़ताल होगी, जिसमें कल मजदूरों का भी जुलूस निकलेगा, जिसमें आप सब लोगों को शामिल होना होगा। मुमकिन है कि हुकूमत की तरफ से आप लोगों पर लाठियां बरसाई जाएं, गोलियां चलाई जाएं, लेकिन याद रखिए आपको अपने लीडर मोहन भैया की कमान और डिसिप्लिन में रहना होगा और 1 इंच भी डिसिप्लिन से बाहर नहीं जाना होगा, चाहे आपकी लाशों के ढेर क्यों ना लग जाए। इन लफ्जों से हम आज की सभा समाप्त करते हैं। सभा की समाप्ति उत्ते एक बार फिर कला सुंदरी बहन जिंदाबाद के नारियां नाल मैदान गूंज उठा। टैक्सी वाले नूं किराया दे के विदा करता गया। तो जदों त्रिगड़ा वापस मुड़ रहा सी तो अपनी मोटर च बैठिया बैठिया सुखबीर ने पूछा, कामनी जी तुसी ते अज ओड़क करते? मैं? कामनी जी मैं नींदर तो जागे हुए, मैं तो कुछ नहीं किया सुखबीर जी, तुहाडी जां चंबेली दी करामात है जिन्हां पता नहीं कि जादू की छड़ी छुआती सी मैनूं। तो भैन जी चंबेली वाली प्रहलाद ते गुड्डी का भी कुछ पता जे कि कित्थे ने? तुसी चंगी माँ होगे बच्चों वालों इन्नी अणगहली कर रहे हो। कामनी दी अखां इस वेले कोई होर संसार उसार रही सी ते उहदी उसारी विच रुझी बोली, घरों तो उन्होंने चिंता नूं लैके निकली सी पर कि? सुखबीर का सवाल सी। कुछ नहीं, कामनी ने गल चलाई, तुहाडे जलसे ने सब कुछ भुला दिता। नाराज़ ना होना कामनी जी, तुहाडी आग्या तो बिना ही अज की दिहाड़ी लई मैं उन्होंने मोहन भाई के हवाले करता सी। मोहन भाई बड़े जिद्दी ने 1,000 कहा कि तुसा तो सारा दिन मजदूरों दी बस्तियां झखा मारनिया ने, इन्हां बेचारियां नूं कित्थे घसीटी फिरोंगे? पर वह कदों मनण वाले सी, नाले बच्चों ने भी तो हद मुकाती। मोहन भाई दी गोद विच एक बारी चले जाण साढ़े ते फिर वाकफ ही नहीं बनते, बस उहदे गल दा हार बन जांदे ने। पर सुखबीर, कामनी ने शिकवा किया, तुसीं मैनूं अजे तक उहदी शकल नहीं विखाई। जिधर सुणदी हां बस मोहन भाई दी चर्चा हो रही है। भैन जी, चंबेली पीड़ा जिहा मूंह करके बोली, मोहन भाई कोई छोटी हस्ती थोड़े ही ने, साडी यूनियन की जिंद जान ने। बंबई के 2.5 लाख मजदूर उन्होंने अख के इशारे से जाना देने तैयार रहिंदे ने। अज जे कभी जलसे च होंगे तो तुहाडी इस उदारता वेख के किन्ने खुश होंगे। कामनी किसी गूढ़े चाच बोली, दिल तो मेरा भी बड़ा करता है एक बार उन्होंने देखने लई, पर एक गल का ख्याल रखना कामनी जी। सुखबीर कहन लगा, मोहन भाई बहुत वड्डे जादूगर ने, उन्हां दी अखां च ऐसी कोई कशिश है कि जे वह चाहुण तां बैठे बैठे किसी दी जेबां खाली करवा लैण। ये तो यकीनी है, कामनी बोली, जब चेलियां च ही इन्नी ताकत है तो गुरु च क्यों नहीं होएगी? अच्छा कामनी जी, सुखबीर होर पासे गल लै गया, बच्चों का फिक्र ना करो, होर घंटे अद्धे घंटे में पहुँच ही जाएंगे। पर दूसरी गल सुनो, तुसी एक बारी कहा सी चंबेली दे कन्यादान समय तुसी इस नूं खूब रजवां दाज दिओगे, सो दाज तां तुसी अज दे दिता, हुण तुहानूं कन्यादान की भी तैयारी करनी चाहिए है। हला जी, कामनी मुस्कुराई, ताकि चंबेली की ट्रेनिंग पूरी कर देंगे, हो गई समझो? जो जे कुछ कसर है भी तो उन्होंने मोहन भाई पूरी कर देंगे, तो मैं तैयार हाँ, सवेरे भाई जी को चिट्ठी पा देंगे। पर सुनो भाइया जी, जे चंबेली का कन्यादान करे तो इधर मैनु भी तो अपने पिता की थान कोई बंदा नियत करना पेगा, ता कि खर्चा तुम भी? हाँ हाँ, सुखबीर वो गल टोक के बोलिया, मैनू भी थोड़े वास्ते कोई कुड़म जा होर कुछ लभना पेगा जोड़ा साढ़े विह की वेदी विचों थोड़े बिल मुकाबल बैठ सके। चंबेली इस दुपासी वार्तालाप में सुन के विचे विच गुटकदी रही। जब मोटर कोठी के नेड़े आ पहुंची तो कामनी ने सुखबीर को पूछया, तो थोड़ा मोहन भाई बच्चों पहुँचाने लिए आप आएगा शायद? सुखबीर ने गोल मोल जवाब दिता। जदों ये कोठी पहुंचे तो अगे दोवें बच्चे इन्हों खेडते दिखाई दते। चौकीदार ने दसिया घंटा कु होया एक आदमी इन्हों रिक्शा च बिठा के छड़ गया। अंग 39वां। अज कामनी अपने कमरे च कली सी। चंबेली ज्यों सुखबीर के कमरे च गई कि अजे तक नहीं सी उड़ी,
ਰਾਤ ਦੇ 11 ਵੱਜ ਚੁੱਕੇ ਸਨ। ਕਈ ਘੰਟੇ ਕਾਮਨੀ ਨੂੰ ਸਲਵੱਟੇ ਲੈਂਦਿਆਂ ਗੁਜ਼ਾਰਦੀ, ਜਿੰਨੀ ਉਹ ਅੱਖਾਂ 'ਚ ਨੀਂਦਰ ਲਿਆਉਣ ਦੀ ਕੋਸ਼ਿਸ਼ ਕਰਦੀ, ਨੀਂਦਰ ਸਗੋਂ ਦੂਰ ਤੋਂ ਦੂਰ ਹੁੰਦੀ ਜਾਂਦੀ ਅਤੇ ਛੇਕੜੋ ਉੱਠ ਕੇ ਬੈਠ ਗਈ। ਉਹਦਾ ਸਿਰ ਭਾਰਾ ਭਾਰਾ ਹੁੰਦਾ ਜਾ ਰਿਹਾ ਸੀ। ਅੱਜ ਦਿਹਾੜੀ ਉਹਨੇ ਜੋ ਕੁਝ ਵੇਖਿਆ ਸੀ ਇਹੋ ਬਾਰ ਬਾਰ ਉਹਦੀਆਂ ਅੱਖਾਂ ਅੱਗੇ ਆਉਂਦਾ ਅਤੇ ਆ ਆ ਕੇ ਕਈ ਤਰ੍ਹਾਂ ਦੀ ਉਥਲ ਪੁਥਲ ਉਹਦੇ ਅੰਦਰ ਮਚਾਈ ਜਾ ਰਿਹਾ ਸੀ। ਅੱਜ ਅਸਲੀ ਅਰਥਾਂ 'ਚ ਅਤੇ ਠੋਸ ਰੂਪ 'ਚ ਕਾਮਨੀ ਨੇ ਜ਼ਿੰਦਗੀ ਦਾ ਯਥਾਰਥ ਪਾਸਾ ਨਾ ਕੇਵਲ ਵੇਖਿਆ ਸਗੋਂ ਮਹਿਸੂਸਿਆ ਸੀ। ਉਹ ਪਲੰਗ ਤੋਂ ਉਤਰੀ, ਰਮਾਂ ਰਮੀ ਬਾਹਰ ਜਾ ਕੇ ਉਸ ਵੇਖਿਆ ਕੰਨੀ ਦੇ ਕੋਠੀ ਦੇ ਖੁੱਲ੍ਹੇ ਲਾਉਣ ਵਿੱਚ ਦੋ ਮਨੁੱਖੀ ਆਕਾਰ ਬਾਂਹ 'ਚ ਬਾਂਹ ਪਾਈ ਟਹਿਲਦੇ ਹੋਏ ਹੌਲੀ ਹੌਲੀ ਘੁਸਰ ਮੁਸਰ ਕਰ ਰਹੇ ਹਨ। ਸੁਖਬੀਰ ਦੇ ਚੰਬੇਲੀ ਉਹ ਪੋਲੇ ਕਦਮੀ ਤੁਰਦੀ ਪਿੱਛੇ ਪਾਸੇ ਉਹਨਾਂ ਦੇ ਸਿਰ 'ਤੇ ਜਾ ਪਹੁੰਚੀ। ਤੁਸੀਂ ਸੁੱਤੇ ਨਹੀਂ ਅਜੇ ਕਾਮਨੀ ਜੀ? ਸੁਖਬੀਰ ਨੇ ਪਿਛਾਂਹ ਪਰਤ ਕੇ ਉਹਨੂੰ ਪੁੱਛਿਆ। ਨਹੀਂ, ਕਾਮਨੀ ਨੇ ਜਵਾਬ ਦਿੱਤਾ। ਤੁਸੀਂ? ਅਸਾਂ ਤਾਂ ਅਜੇ ਹੋਰ ਇੱਕ ਚੱਕਰ ਲਾਉਣਾ ਹੈ ਸ਼ਹਿਰ ਦਾ ਭੈਣ ਜੀ, ਚੰਬੇਲੀ ਨੇ ਜਵਾਬ ਦਿੱਤਾ ਭਲਕੇ ਹੋਣ ਵਾਲੀ ਹੜਤਾਲ ਬਾਰੇ। ਕਿਸ ਵੇਲੇ ਜਾਊਂਗੇ? ਮੋਹਨ ਭਾਈ ਦਾ ਸੁਣਿਆ ਉਡੀਕ ਰਹੇ ਹਾਂ। ਸੂਬੇ ਦੇ ਸਭ ਤੋਂ ਵੱਡੇ ਵਰਕਰ ਮਿਸਟਰ ਸ਼ਫੀ ਨਾਲ ਰਲ ਕੇ ਮਿਲ ਮਾਲਕਾਂ ਦੇ ਸੱਦੇ ਉੱਤੇ ਗਏ ਹੋਏ ਨੇ, ਸੁਖਬੀਰ ਬੋਲਿਆ। ਤਾਂ ਉਹ ਉੱਚਰ ਤੀਕ ਅੰਦਰ ਬੈਠੀ ਹੈ, ਮੈਂ ਵੀ ਕੁਝ ਸਲਾਹਾਂ ਕਰਨੀਆਂ ਨੇ ਤੁਹਾਡੇ ਨਾਲ, ਕਾਮਨੀ ਜਵਾਬ 'ਚ ਬੋਲੀ। ਅਤੇ ਫਿਰ ਤਿੰਨੇ ਡਰਾਇੰਗ ਰੂਮ ਵੱਲ ਤੁਰ ਪਏ। ਮਿਲ ਮਾਲਕ ਕੋਈ ਸਮਝੌਤਾ ਕਰਨਾ ਚਾਹੁੰਦੇ ਨੇ, ਕਾਮਨੀ ਨੇ ਤੁਰੇ ਜਾਂਦਿਆਂ ਸੁਖਬੀਰ ਨੂੰ ਪੁੱਛਿਆ। ਜਾਪਦਾ ਤਾਂ ਐਸਾ ਹੀ ਹੈ, ਕਮਰੇ ਅੰਦਰ ਦਾਖਲ ਹੁੰਦਿਆਂ ਸੁਖਬੀਰ ਨੇ ਜਵਾਬ ਦਿੱਤਾ। ਪਰ ਮੈਨੂੰ ਤਾਂ ਇਹਨਾਂ ਤਿਲਾਂ 'ਚ ਤੇਲ ਨਹੀਂ ਦਿਸਦਾ, ਇਹ ਮਹਿਜ਼ ਵਕਤ ਨੂੰ ਖੁੰਝਾਉਣਾ ਜਾਂ ਵਰਕਰਾਂ ਦੇ ਜੋਸ਼ ਨੂੰ ਠੰਡਿਆਇਆ ਦੇ ਤਰੀਕੇ ਜਾਪਦੇ ਨੇ। ਪਰ ਜੇ ਸਮਝੌਤਾ ਨਾ ਹੋ ਸਕਿਆ, ਅੰਦਰ ਆ ਕੇ ਬੈਠਦਿਆਂ ਕਾਮਨੀ ਨੇ ਪੁੱਛਿਆ, ਫਿਰ ਕੱਲ੍ਹ ਤੋਂ ਸਾਰੀਆਂ ਮਿਲਾਂ ਨੂੰ ਤਾਲੇ ਵੱਜ ਜਾਣਗੇ, ਲਵੇਗੀ? ਸੁਣੋ, ਲਵੇਗੀ ਕਿਉਂ ਨਹੀਂ? ਹਕੂਮਤ ਦੀ ਪੁਲਿਸ ਹੋਰ ਤਨਖਾਹ ਦੀ ਕਿਸ ਗੱਲ ਦੀ ਖਾਂਦੀ ਹੈ ਕਾਮਨੀ ਜੀ? ਫਿਰ ਤੇ ਕਾਮਨੀ ਦੀ ਆਵਾਜ਼ 'ਚ ਖਤਰੇ ਦੀ ਲਹਿਜਾ ਸੀ। ਸ਼ਾਇਦ ਫਸਾਦ ਹੋ ਜਾਏ, ਮੁਮਕਿਨ ਹੈ, ਐਤਕੀ ਚੰਬੇਲੀ ਨੇ ਜਵਾਬ ਦਿੱਤਾ। ਪਰ ਇਹ ਕੋਈ ਜਹਾਨੋਂ ਵੱਖਰੀ ਗੱਲ ਥੋੜ੍ਹੀ ਹੈ ਭੈਣ ਜੀ, ਤਾਂ ਤਾਂ ਸਾਡੇ ਆਦਮੀਆਂ ਵਾਸਤੇ ਬੜਾ ਖਤਰਾ ਹੈ, ਕਾਮਨੀ ਦੇ ਹੋਰ ਤੌਖਲਾ ਪ੍ਰਗਟ ਕੀਤਾ। ਉਹਦੇ ਵਾਕ ਵਿੱਚ ਮਜ਼ਦੂਰਾਂ ਦੀ ਥਾਂ ਸਾਡੇ ਆਦਮੀ ਦਾ ਵਾਕ ਹਨ ਸੁਣ ਕੇ ਦੋਵਾਂ ਦੀਆਂ ਅੱਖਾਂ 'ਚ ਇੱਕ ਵਾਰੀ ਅੱਡੀਆਂ ਗਈਆਂ। ਅਤੇ ਸੁਖਬੀਰ ਬੋਲਿਆ, ਤੁਹਾਡੇ ਆਦਮੀ ਕਾਮਨੀ ਜੀ? ਅਤੇ ਹੋਰ ਨਹੀਂ ਤਾਂ ਤੁਹਾਡੇ? ਕਾਮਨੀ ਦਾ ਜਵਾਬ ਸੀ। ਫਿਰ ਤਾਂ ਸਗੋਂ ਠੀਕ ਹੈ, ਸੁਖਬੀਰ ਖੁਸ਼ੀ ਭਰੇ ਵਿਅੰਗ 'ਚ ਬੋਲਿਆ, ਤੁਹਾਡੀ ਕੋਠੀ 'ਚ ਫੱਟੜਾਂ ਦਾ ਡੇਰਾ ਲੱਗੇਗਾ। ਹਾਂ, ਪਰ ਜਿੰਨੇ ਕੁ ਦਿਨ ਇਹ ਕੋਠੀ ਮੇਰੇ ਕੋਲ ਹੈ, ਸਿਰਫ ਉਨੇ ਦਿਨ ਲਈ। ਤਾਂ ਕੀ ਤੁਸੀਂ ਕੋਈ ਨਵੀਂ ਕੋਠੀ ਲੈਣ ਦਾ ਇਰਾਦਾ ਕਰ ਲਿਆ? ਜੀ ਹਾਂ, ਕਿੱਥੇ? ਆਪਣੇ ਆਦਮੀਆਂ ਦੇ ਦਿਲਾਂ 'ਚ ਕੀ ਕਿਹਾ ਇਹੋ ਜੋ ਤੁਸੀਂ ਸੁਣਿਆ? ਕਾਮਨੀ ਜੀ, ਤੁਸੀਂ ਕੀ ਕਹਿ ਰਹੇ ਹੋ? ਸੱਚ ਕਹਿ ਰਹੀ ਹਾਂ, ਮੈਂ ਇਸ ਕੋਠੀ ਨੂੰ ਛੱਡਣ ਦਾ ਕਤਈ ਫੈਸਲਾ ਕਰ ਲਿਆ, ਅਤੇ ਰਿਹਾਇਸ਼ ਮਜ਼ਦੂਰਾਂ ਦੀ ਬਸਤੀ 'ਚ। ਭੈਣ ਜੀ, ਚੰਬੇਲੀ ਚਲਾਈ ਮਜ਼ਦੂਰਾਂ ਦੀ ਬਸਤੀ 'ਚ, ਪਰ ਉੱਥੇ ਤਾਂ ਇੱਕ ਵੀ ਮਕਾਨ ਤੁਹਾਡੇ ਰਹਿਣ ਦੇ ਕਾਬਲ ਨਹੀਂ ਹੋਏਗਾ। ਮੇਰੇ ਰਹਿਣ ਦੇ ਕਾਬਲ ਤਾਂ ਚੰਬੇਲੀ ਉਦੋਂ ਦੇ ਸਾਰੇ ਮਕਾਨ ਨੇ, ਪਰ ਮੇਰੇ ਸੋਚਣ ਵਾਲੀ ਗੱਲ ਇਹ ਹੈ ਕਿ ਕੀ ਮੈਂ ਆਪਣੇ ਆਪ ਨੂੰ ਉਹਨਾਂ ਲੋਕਾਂ 'ਚ ਰਹਿਣ ਦੇ ਕਾਬਲ ਬਣਾ ਸਕਦੀ ਹਾਂ। ਦੋਵੇਂ ਸਰੋਤੇ ਸਕਤੇ 'ਚ ਆ ਗਏ ਅਤੇ ਬਿੱਤਰ ਬਿੱਤਰ ਕਾਮਨੀ ਦੇ ਮੂੰਹ ਵੱਲ ਤੱਕਣ ਲੱਗ ਪਏ। ਅਤੇ ਫਿਲਮੀ ਕਾਰੋਬਾਰ? ਸੁਖਬੀਰ ਨੇ ਕਾਮਨੀ 'ਤੇ ਸਵਾਲ ਕੀਤਾ। ਇਹ ਤਾਂ ਉੱਥੇ ਰਹਿ ਕੇ ਵੀ ਜਾਰੀ ਰਹਿ ਸਕਦਾ ਸੁਖਬੀਰ ਜੀ, ਜਦਕਿ ਅਸਾਂ ਸਭ ਕੁਝ ਨਵੇਂ ਸਿਰੋਂ ਸ਼ੁਰੂ ਕਰਨਾ। ਨਵੇਂ ਸਿਰੇ? ਸੁਖਬੀਰ ਨੇ ਕਾਮਨੀ ਦੇ ਕਿਸੇ ਨਵੇਂ ਉਤਸ਼ਾਹ 'ਚ ਦਗਦੇ ਚਿਹਰੇ ਵੱਲ ਦੇਖਿਆ। ਇਸੇ ਕਰਕੇ ਤੁਹਾਨੂੰ ਅੰਦਰ ਸੱਦਿਆ ਸੁਖਬੀਰ ਜੀ, ਕਾਮਨੀ ਜਿਵੇਂ ਕਿਸੇ ਅੰਤਿਮ ਫੈਸਲੇ 'ਤੇ ਜਾ ਪੁੱਜੀ ਸੀ। ਤੁਹਾਡੇ ਗੀਤ 'ਤੇ ਅਸੀਂ ਦੋਹਾਂ ਦਾ ਐਕਟਿੰਗ ਅਤੇ ਪੈਸਿਆਂ ਖਾਤਰ ਨਹੀਂ, ਜਨਤਾ ਲਈ ਹੋਏਗਾ ਅਤੇ ਆਪਣੀ ਮਿਹਨਤ ਕਰ ਸਾਥੀਆਂ ਲਈ ਹੋਏਗਾ। ਸੁਖਬੀਰ ਨੇ ਟੋਕਿਆ, ਪਰ ਤੁਸੀਂ ਸ਼ਾਇਦ ਇਸ ਗੱਲ ਨੂੰ ਭੁੱਲ ਗਏ ਹੋ ਕਾਮਨੀ ਜੀ, ਜੇ ਤੁਸੀਂ ਇਹੋ ਜਿਹੀਆਂ ਫਿਲਮਾਂ ਤਿਆਰ ਕਰੋਗੇ ਤਾਂ ਉਹ ਸੈਂਸਰ ਦੀ ਕੈਂਚੀ ਤੋਂ ਕਿਵੇਂ ਬਚ ਸਕਣਗੀਆਂ? ਮੈਂ ਸੋਚ ਲਿਆ ਇਸ ਗੱਲ ਨੂੰ, ਫਿਲਹਾਲ ਅਸੀਂ ਉਹੀ ਕੁਝ ਕਰਾਂਗੇ ਜੋ ਸੈਂਸਰ ਦੀ ਛੁਰੀ ਦੀ ਜੱਦ ਹੇਠ ਨਾ ਆ ਸਕੇ। ਮੈਨੂੰ ਪਤਾ ਇਸ ਸੈਂਸਰਸ਼ਿਪ ਹੁਣ ਪਹਿਲਾਂ ਵਰਗੀ ਨਹੀਂ, ਅੰਗਰੇਜ਼ਾਂ ਦੇ ਵੇਲੇ ਵਰਗੀ ਅੰਧਾ ਧੁੰਦੀ ਨਹੀਂ ਕਰ ਸਕਦੀ। ਘੱਟੋ ਘੱਟ ਦੇਸ਼ ਭਗਤੀ, ਉਸ ਦੇਸ਼ ਦੀ ਭੁੱਖ ਦੂਰ ਕਰਨ ਅਤੇ ਬਲੈਕੀਆਂ, ਰਿਸ਼ਵਤਖੋਰਾਂ ਅਤੇ ਵਿਰੋਧ 'ਚ ਬਣੀਆਂ ਫਿਲਮਾਂ ਉੱਤੇ ਛੁਰੀ ਨਹੀਂ ਚੱਲ ਸਕਦੀ। ਅਤੇ ਮੇਰਾ ਯਕੀਨ ਹੈ ਕਿ ਜੇ ਇਹੋ ਜਿਹੀਆਂ 5-10 ਫਿਲਮਾਂ ਦੇਸ਼ 'ਚ ਰਿਲੀਜ਼ ਹੋ ਜਾਣ ਤਾਂ ਕੋਈ ਵਜ੍ਹਾ ਨਹੀਂ ਕਿ ਹਕੂਮਤ ਦਾ ਅਸਰ ਨਾ ਹਿੱਲ ਪਵੇ। ਦੂਸਰੇ ਕਮਰੇ 'ਚ ਟੈਲੀਫੋਨ ਦੀ ਘੰਟੀ ਖੜਕਣ ਦੀ ਆਵਾਜ਼ ਸੁਣਾਈ ਦਿੱਤੀ ਅਤੇ ਗੱਲਾਂ ਹੀ ਲੜੀ ਵਿੱਚ ਛੱਡ ਕੇ ਸੁਖਬੀਰ ਇਹ ਕਹਿੰਦਾ ਹੋਇਆ ਬਾਹਰ ਨਿਕਲ ਗਿਆ ਕਿ ਤੁਹਾਡੀ ਭਵਿੱਖਬਾਣੀ ਸਫਲੀ ਹੋਵੇ ਕਾਮਨੀ ਜੀ, ਈਸ਼ਵਰ ਤੁਹਾਡੀ ਕਾਮਨਾ ਪੂਰੀ ਕਰੇ, ਤਾਂ ਜਲਦੀ ਉੱਥੇ ਤੁਹਾਡੇ ਅਤੇ ਸਾਡੇ ਰਹਿਣ ਦਾ ਇੰਤਜ਼ਾਮ ਹੋ ਜਾਏਗਾ। ਥੋੜ੍ਹੀ ਦੇਰ ਬਾਅਦ ਸੁਖਬੀਰ ਮੁੜ ਆਇਆ, ਉਹਨੂੰ ਕੁਝ ਚਿੰਤਾਤੁਰ ਵੇਖ ਕੇ ਕਾਮਨੀ ਨੇ ਪੁੱਛਿਆ, ਕਿਉਂ, ਕਿਹਦਾ ਫੋਨ ਸੀ? ਮੋਹਨ ਭਾਈ ਦਾ। ਕੀ ਕਿਹਾ? ਸਮਝੌਤਾ ਕੀ ਕਿਹਾ? ਨਹੀਂ, ਸਮਝੌਤਾ ਟੁੱਟ ਗਿਆ। ਟੁੱਟ ਗਿਆ? ਹਾਂ, ਫਿਰ ਹੁਣ ਕੀ ਬਣੇਗਾ? ਬਸ ਹੜਤਾਲ। ਪਰ ਤੁਸੀਂ ਘਬਰਾਉਂਦੇ ਕਿਉਂ ਜੀ ਕਾਮਨੀ ਜੀ? ਹੁਣ ਸਾਨੂੰ ਗੱਲ ਦੀ ਚਿੰਤਾ, ਜਦਕਿ ਅਸੀਂ ਤੁਸੀਂ ਸਾਡੇ ਨਾਲ ਹੋ।
ਮੈਂ ਤੁਹਾਡੇ ਨਾਲ ਹਾਂ ਬੇਸ਼ੱਕ, ਕਾਮਨੀ ਦਿਲ ਨੂੰ ਮਜ਼ਬੂਤ ਕਰਦੀ ਹੋਈ ਬੋਲੀ। ਮੈਂ ਹੀ ਨਹੀਂ, ਮੇਰਾ ਸਰਬੰਸ ਵੀ ਤੁਹਾਡੇ ਨਾਲ ਹੈ। ਤੁਹਾਡਾ ਸਰਬੰਸ ਤਾਂ ਅੱਜ ਤੋਂ ਨਹੀਂ, 6 ਮਹੀਨਿਆਂ ਤੋਂ ਸਾਡੇ ਨਾਲ ਹੈ। ਕੀ ਮਤਲਬ? ਮਤਲਬ ਇਹ ਕਿ ਤੁਹਾਡੀ ਸ਼ੁਭ ਇੱਛਾ ਅੱਜ ਤੋਂ ਨਹੀਂ, ਉਸੇ ਦਿਨ ਸਾਡੇ ਨਾਲ ਹੈ ਜਿਸ ਦਿਨ ਪਹਿਲੀ ਵਾਰੀ ਮੈਂ ਤੁਹਾਨੂੰ ਆਪਣੇ ਰਾਹ ਵੱਲ ਸੰਕੇਤ ਕੇ ਦੱਸਿਆ ਸੀ। ਅਤੇ ਜ਼ਰਾ ਰੁੱਕ ਕੇ ਸੁਖਬੀਰ ਬੋਲਿਆ, ਅੱਛਾ ਹੁਣ ਸਾਨੂੰ ਦਿਓ ਇਜਾਜ਼ਤ। ਮੋਹਨ ਭਾਈ ਨੇ ਝਟਪਟ ਦਫ਼ਤਰ ਪਹੁੰਚਣ ਦੀ ਤਾਕੀਦ ਕੀਤੀ ਹੈ। ਤਾਕੀਦ ਚੰਬੇਲੀ ਵੀ ਜਾਏਗੀ? ਜੀ ਹਾਂ, ਦੋਵੇਂ। ਅਤੇ ਮੁੜੋਗੇ ਕਿਸ ਵੇਲੇ? ਦਿਨ ਚੜ੍ਹੇ ਤੋਂ ਪਹਿਲਾਂ, ਸ਼ਾਇਦ ਨਾ ਮੁੜ ਸਕੀਏ, ਪਰ ਜੋ ਕੁਝ ਵੀ ਹੋਏਗਾ ਫੋਨ 'ਚ ਦੱਸ ਦਿਆਂਗਾ। ਚੰਬੇਲੀ ਅਤੇ ਸੁਖਬੀਰ ਦੋਵੇਂ ਅੱਗੜ ਪਿੱਛੜ ਬਾਹਰ ਨਿਕਲੇ। ਕਾਮਨੀ ਉਹਨਾਂ ਨੂੰ ਗੈਰਿਜ ਤੱਕ ਪਹੁੰਚਾ ਕੇ ਆਪਣੇ ਕਮਰੇ ਵੱਲ ਮੁੜ ਆਈ, ਪਰ ਨੀਂਦਰ ਉਹਨੂੰ ਕਿਤੇ ਪ੍ਰਭਾਤ ਵੇਲੇ ਜਾ ਕੇ ਪਈ। ਅਖੀਰਲਾ ਅੰਗ ਹੈ 40ਵਾਂ ਦਿਨ ਚੜ੍ਹਿਆ ਅਤੇ ਫਿਰ ਹੌਲੀ ਹੌਲੀ ਸੂਰਜ ਦੀ ਟਿੱਕੀ ਉੱਚੀ ਹੋਣੀ ਸ਼ੁਰੂ ਹੋਈ। ਕਾਮਨੀ ਜਾਗੀ, ਜਾਗਦੇ ਹੀ ਉਹਦੀਆਂ ਅੱਖਾਂ ਅੱਗੇ ਫਿਰ ਉਹੀ ਕੁਝ ਆਉਣ ਲੱਗ ਪਿਆ ਜਿਹਨੂੰ ਨੀਂਦਰ ਨੇ ਕੁਝ ਚਿਰ ਲਈ ਉਹਲੇ ਕਰ ਦਿੱਤਾ ਸੀ। ਅੱਜ ਕਾਮਨੀ ਆਪਣੇ ਅੰਦਰ ਇੱਕ ਅਨੋਖੇ ਕਿਸਮ ਦਾ ਹੌਲਾਪਣ ਮਹਿਸੂਸ ਕਰ ਰਹੀ ਸੀ। ਦੁਨੀਆ ਉਹਨੂੰ ਬਦਲੀ ਬਦਲੀ ਦਿਸਦੀ ਸੀ। ਆਪਣੀ ਕੋਠੀ ਦੇ ਕਮਰੇ, ਮੋਟਰ, ਨੌਕਰ, ਚਾਕਰ ਸਭ ਕੁਝ ਜਿਵੇਂ ਉਸ ਲਈ ਬੇਗਾਨੇ ਹੋ ਗਏ ਸਨ। ਕਾਮਨੀ ਦੀਆਂ ਅੱਖਾਂ ਅਤੇ ਦਿਲ ਦਿਮਾਗ 'ਚ ਅੱਜ ਨਵੀਆਂ ਖਾਬਾਂ ਨੇ ਮੱਲਿਆ ਹੋਇਆ ਸੀ ਅਤੇ ਉਹਨਾਂ ਖਾਬਾਂ ਦੇ ਸਾਹਮਣੇ ਸਾਰੇ ਅਡੰਬਰ ਉਹਨੂੰ ਇੱਕ ਵਾਰੀ ਅਚਾਨਕ ਕਸਹਿ ਬਹੁਤ ਜ਼ਿਆਦਾ ਦਿਖਾਈ ਦੇ ਰਹੇ ਸਨ। ਕਾਮਨੀ ਦੀ ਨਜ਼ਰ ਸੱਜੇ ਹੱਥ ਵੱਲ ਅਤੇ ਪੰਘੂੜੇ ਵੱਲ ਜਾ ਪਈ ਜਿੱਥੇ ਪ੍ਰਹਿਲਾਦ ਅਤੇ ਗੁੱਡੀ ਸੁੱਤੇ ਹੋਏ ਸਨ। ਗੁੱਡੀ ਵੱਖੀ ਪਰਨੇ ਅਤੇ ਪ੍ਰਹਿਲਾਦ ਮੂੰਹ ਤਾਣੇ ਸੀ। ਭੈਣ ਦੀ ਵੀਰ ਦੀ ਨਿੱਕੀ ਜਿਹੀ ਹਿੱਕ ਉੱਤੇ ਟਿਕੀ ਸੀ। ਵੇਖਦਿਆਂ ਵੇਖਦਿਆਂ ਕਾਮਨੀ ਦਾ ਧਿਆਨ ਉਸ ਕੱਲ੍ਹ ਦੇਖੇ ਹੋਏ ਕਾਲੇ ਕਲੂਟੇ ਦੇ ਨੰਗੇ ਧੜੰਗੇ ਬਾਲਾਂ ਵੱਲ ਚਲਾ ਗਿਆ ਅਤੇ ਇਸ ਵੇਲੇ ਕਲਪਨਾ ਹੀ ਕਲਪਨਾ ਵਿੱਚ ਉਹ ਦੇਖ ਰਹੀ ਸੀ ਕਿ ਸਾਰਿਆਂ ਨੂੰ ਜਿਹੜੇ ਸੁੱਤੇ ਹੋਏ ਸਨ, ਕੋਈ ਕਿਸੇ ਖੋਲੀ ਦੀ ਨੁੱਕਰ 'ਚ ਸੜੀ ਮੁਸ਼ਕੀ ਗੋਦੜੀ 'ਚ ਗੁੱਛਾ ਮੁੱਛਾ ਹੋਇਆ ਪਿਆ, ਕੋਈ ਢਿੱਲ ਮਟੀਲੀ ਵਾਣ ਦੀ ਮੰਜੀ 'ਤੇ, ਉਹਨੂੰ ਨੰਗੀ ਜ਼ਮੀਨ 'ਤੇ ਘੱਟੋ ਘੱਟੇ ਮਿੱਟੀ 'ਚ ਸਪੋਲਿਆਂ ਵਾਂਗ ਰੀਂਗਦੇ ਨਜ਼ਰੀ ਆਏ। ਕਾਮਨੀ ਪਲੰਗ ਤੋਂ ਉਤਰੀ ਅਤੇ ਪੰਘੂੜੇ ਪਾਸ ਜਾ ਖਲੋਤੀ। ਬੱਚਿਆਂ ਦੀ ਰੇਸ਼ਮੀ ਗਦੈਲੀ ਦੀ ਉੜੀ ਹੋਈ ਕਸ਼ਮੀਰੀ ਸ਼ਾਲ ਉੱਤੇ ਹੱਥ ਫੇਰਨ ਲੱਗ ਪਈ। ਇਸ ਵੇਲੇ ਗੁੱਡੀ ਨੇ ਪਾਸਾ ਪਰਤਿਆ, ਇੱਕ ਦੋ ਵਾਰੀ ਖਾਉਂ ਖੂੰ ਕਰਕੇ ਖੰਘੀ ਕਾਮਨੀ ਨੂੰ ਹੌਲ ਪੈ ਗਿਆ। ਮਤੇ ਕੱਲ੍ਹ ਬਾਹਰ ਹਵਾ 'ਚ ਫਿਰਦੀ ਰਹਿਣ ਕਰਕੇ ਠੰਡ ਲੱਗ ਗਈ ਹੋਵੇ ਸੀ। ਪਿਛਲੇਰੇ ਮਹੀਨੇ ਤੋਂ ਜਦ ਤੋਂ ਗੁੱਡੀ ਨੂੰ ਨਮੂਨੀਆ ਦੀ ਤਕਲੀਫ ਹੋ ਗਈ ਸੀ, ਕਾਮਨੀ ਖਾਸ ਤੌਰ 'ਤੇ ਉਹਦੀ ਖੰਘ ਤੋਂ ਚੌਕਸ ਰਹਿੰਦੀ ਸੀ। ਉਹਨੂੰ ਯਾਦ ਆਇਆ ਇੱਕ ਦਿਨ ਸ਼ਾਮੀ ਪਤਲੀ ਫਰੋਕ ਪਾਈ ਗੁੱਡੀ ਬਾਹਰ ਨਿਕਲ ਗਈ ਸੀ ਅਤੇ ਠੰਡ ਲੱਗਣ ਨਾਲ ਉਹਨੂੰ ਨਮੂਨੀਆ ਹੋ ਗਿਆ ਸੀ, ਜਿਹਦਾ ਵੇਲੇ ਸਿਰ ਇੰਤਜ਼ਾਮ ਕਰ ਲਿਆ ਗਿਆ। ਫੋਨ ਕਰਕੇ ਬੰਬਈ ਦੇ ਸਭ ਤੋਂ ਵੱਡੇ ਡਾਕਟਰ ਬਾਬੂ ਵੱਲਭ ਦੇਸਾਈ MBBS ਨੂੰ ਬੁਲਾਇਆ ਗਿਆ ਸੀ, ਜਿਹਦੀ ਇੱਕ ਵੇਲੇ ਦੀ 60 ਰੁਪਏ ਫੀਸ ਸੀ ਅਤੇ ਜਿਹੜਾ ਲਗਾਤਾਰ 10 ਦਿਨ ਰੋਜ਼ਾਨਾ 2 ਵੇਲੇ ਆਉਂਦਾ ਰਿਹਾ ਸੀ ਅਤੇ ਜਿਸ ਦੱਸਿਆ ਸੀ ਕਿ ਬਿਮਾਰੀ ਦਾ ਅਟੈਕ ਬੜੇ ਸਖਤ ਕਿਸਮ ਦਾ ਸੀ, ਜੇ ਐਨ ਵੇਲੇ ਸਿਰ ਇਸ 'ਤੇ ਕਾਬੂ ਨਾ ਪਾ ਲਿਆ ਜਾਂਦਾ ਤਾਂ ਮਰੀਜ਼ ਦੀ ਜਾਨ ਖਤਰੇ 'ਚ ਪੈ ਜਾਂਦੀ। ਤਾਂ ਅੱਜ ਫਿਰ ਡਾਕਟਰ ਵੱਲਭ ਨੂੰ ਸੱਦਿਆ ਜਾਵੇ, ਇਹ ਸੋਚ ਕੇ ਕਾਮਨੀ ਟੈਲੀਫੋਨ ਵੱਲ ਵਧੀ। ਉਹਨੇ ਰਿਸੀਵਰ ਚੁੱਕਿਆ ਅਤੇ ਤੋਂ ਪਹਿਲਾਂ ਕਿ ਨੰਬਰਾਂ ਦੇ ਚੱਕਰ ਉੱਤੇ ਉਹਦੀ ਉਂਗਲ ਟਿੱਕਦੀ ਉਹਦੀਆਂ ਅੱਖਾਂ ਅੱਗੇ ਇਸ ਕਾਲੇ ਟੈਲੀਫੋਨ ਦੀ ਥਾਂ ਇਸੇ ਰੰਗ ਦੇ ਅਣਗਿਣਤ ਬੱਚਿਆਂ ਦੀ ਇੱਕ ਲੰਮੀ ਕਤਾਰ ਫਿਰ ਰਹੀ ਸੀ। ਨੰਗੇ ਵਿਕਰਾਲ ਸ਼ਕਲਾਂ ਵਾਲੇ, ਜਿਨ੍ਹਾਂ 'ਚ ਕੁਝ ਖੰਘ ਰਹੇ, ਕੁਝ ਬਲਗਮ ਦੇ ਲਹੂ ਰਹੇ, ਕੋਈ ਆਪਣੇ ਭੁੱਖੇ ਢਿੱਡਾਂ ਨੂੰ ਕੇਵਲ ਗੋਡੇ ਵੱਖੀਆਂ ਵਿੱਚ ਵਾੜ ਵਾੜ ਕੇ ਭਰ ਰਹੇ ਅਤੇ ਕਈ ਮੱਛਰ ਲੜੇ ਤਫੜਾ ਅਤੇ ਦਬਾ ਦਬ ਖੁਰਕ ਰਹੇ। ਉਹ ਸੋਚਣ ਲੱਗੀ ਕਿ ਇਹਨਾਂ ਦੇ ਮਾਪੇ ਵੀ ਐਨ ਵੇਲੇ ਸਿਰ ਡਾਕਟਰ ਵੱਲ ਜਾਂ ਕਿਤੇ ਹੋਰ ਡਾਕਟਰ ਨੂੰ ਸੱਦ ਲੈਂਦੇ ਹੋਣਗੇ, ਜਾਂ ਸ਼ਾਇਦ ਡਾਕਟਰ ਦੇ ਥਾਂ ਐਨ ਵੇਲੇ ਸਿਰ ਮੌਤ ਆ ਕੇ ਉਹਨਾਂ ਦਾ ਇਲਾਜ ਕਰਦੀ ਹੋਏਗੀ। ਇਸ ਵੇਲੇ ਕ੍ਰਿਸ਼ਨ ਅੰਦਰ ਦਾਖਲ ਹੋਇਆ। ਬੀਬੀ ਜੀ, ਚਾਹ ਤਿਆਰ ਹੈ। ਉਹਨੇ ਦੋਵਾਂ ਹੱਥਾਂ 'ਚ ਟ੍ਰੇ ਫੜੀ ਸੀ ਜਿਸ 'ਚ ਚਾਹ ਨਹੀਂ ਕੇਵਲ ਬੈਟਰੀ ਕੱਪ ਸੀ। ਚਾਹ ਤਾਂ ਅਜੇ ਉਸ ਤੋਂ ਬਾਅਦ ਆਏਗੀ। ਇਹ ਤਕੜੇ ਅਟੰਬਰ ਨਾਲ ਕਾਮਨੀ ਟ੍ਰੇ ਵੱਲ ਵਧੀ। ਕੱਪ 'ਚੋਂ ਧੂੰਆਂ ਨਿਕਲ ਰਿਹਾ ਸੀ। ਚਾਹ ਦੀ ਮਿੱਠੀ ਮਿੱਠੀ ਭਿੰਨੀ ਭਿੰਨੀ ਖੁਸ਼ਬੂ ਨੇ ਉਸਦੇ ਦਿਮਾਗ 'ਚ ਦਾਖਲ ਹੋ ਕੇ ਉਹਦੇ ਅੰਦਰ ਇੱਕ ਹੋਰ ਹੀ ਦ੍ਰਿਸ਼ ਲੈ ਆਉਂਦਾ ਸੀ। ਕਾਮਨੀ ਦੇ ਹੱਥ ਵਿੱਚ ਕੱਪ ਸੀ ਅਤੇ ਉਹ ਪਲੰਗ 'ਤੇ ਬੈਠੀ ਸੀ, ਪਰ ਪਿਆਲੇ 'ਚ ਉਹਨੇ ਬੁੱਲ ਨਹੀਂ ਚੋਏ ਬਲਕਿ ਅੱਖਾਂ ਉਸ ਉੱਤੇ ਟਿੱਕੀਆਂ ਸਨ। ਅਤੇ ਇਸ ਗਰਮ ਗਰਮ ਚਾਹ 'ਚੋਂ ਕਾਮਨੀ ਨੂੰ ਇੱਕ ਤਸਵੀਰ ਨਜ਼ਰੇ ਆ ਰਹੀ ਸੀ। ਇੱਕ ਦਿਨ ਉਹ ਸੁਖਬੀਰ ਦੇ ਮਜਬੂਰ ਕਰਨ 'ਤੇ ਇੱਕ ਐਸੇ ਥਾਂ ਚਲੀ ਗਈ ਸੀ ਜਿੱਥੇ ਮਨੁੱਖੀ ਸ਼ਕਲ 'ਤੇ ਪ੍ਰੇਤ ਵੱਸਦੇ ਸਨ। ਉਹਨਾਂ ਪ੍ਰੇਤਾਂ ਨੂੰ ਕਾਮਨੀ ਨੇ ਚਾਹ ਪੀਂਦਿਆਂ ਤੱਕਿਆ ਸੀ, ਬਿਨਾਂ ਦੁੱਧ ਤੋਂ ਨਾ ਮਾਤਰ ਗੁੜ ਵਾਲੀ ਚਾਹ। ਉਸ ਪਰਿਵਾਰ ਦੇ ਮੁੰਡਿਆਂ, ਕੁੜੀਆਂ ਅਤੇ ਮਰਦਾਂ, ਤਰੀਮਤਾਂ ਸਭਨਾਂ ਦੇ ਹੱਥਾਂ 'ਚ ਇੱਕ ਟੀਨ ਦਾ ਭਬਕਾ ਸੀ। ਇਸ 'ਚ ਚਾਹ ਸੀ ਅਤੇ ਚਾਹ 'ਚ ਰਾਤ ਦੀਆਂ ਪੱਕੀਆਂ ਹੋਈਆਂ ਰੋਟੀਆਂ ਪਾ ਪਾ ਕੇ ਭਿਉਂ ਭਿਉਂ ਕੇ ਖਾ ਰਹੇ ਸਨ।
ਜਿਸ ਬਾਬਤ ਕਾਮਨੀ ਨੂੰ ਪਤਾ ਲੱਗਿਆ ਕਿ ਬਾਲਣ ਦੀ ਬੱਚਤ ਕਰਨ ਲਈ ਇਹ ਲੋਕ ਦੋ ਡੰਗਾਂ ਦੀ ਰੋਟੀ ਇੱਕੋ ਵੇਲੇ ਪਕਾ ਲੈਂਦੇ ਨੇ, ਨਾਲੇ ਕਿਉਂਕਿ ਸਵੇਰੇ ਇਹਨਾਂ ਨੂੰ ਕਾਰਖਾਨੇ ਜਾਣ ਦੀ ਕਾਹਲੀ ਹੁੰਦੀ ਹੈ। ਇਸ ਲਈ ਵੀ ਕ੍ਰਿਸ਼ਨ ਹੈਰਾਨੀ ਨਾਲ ਤੱਕ ਰਿਹਾ ਸੀ ਕਿ ਬੀਬੀ ਜੀ ਦੇ ਹੱਥ ਫੜਿਆ ਹੋਇਆ ਕੱਪ ਠੰਡਾ ਹੋਈ ਜਾਂਦਾ ਹੈ। ਉਸ ਚਾਹਿਆ ਬੀਬੀ ਜੀ ਨੂੰ ਚਾਹ ਬਦਲ ਕੇ ਲਿਆ ਦੇਵੇ, ਪਰ ਕਾਮਨੀ ਨੇ ਇਸ ਤੋਂ ਪਹਿਲਾਂ ਹੀ ਪਿਆਲਾ ਉਹਦੀ ਟ੍ਰੇ ਵਿੱਚ ਰੱਖ ਦਿੱਤਾ। ਠਹਿਰ ਕੇ ਪੀਵਾਂਗੀ। ਅਤੇ ਕਾਮਨੀ ਨੂੰ ਯਾਦ ਆਇਆ ਸੁਖਬੀਰ ਦੇ ਚੰਬੇਲੀ ਰਾਤ ਦੇ ਗਏ ਅਜੇ ਤੀਕ ਨਹੀਂ ਮੁੜੇ। ਇਸ ਵੇਲੇ ਫੋਨ ਦੀ ਘੰਟੀ ਵੱਜ ਉੱਠੀ। ਹੈਲੋ ਹੈਲੋ ਕਾਮਨੀ ਜੀ, ਮੈਂ ਸੁਖਬੀਰ ਯੂਨੀਅਨ ਦੇ ਦਫ਼ਤਰ 'ਚੋਂ ਬੋਲ ਰਿਹਾ। ਸਾਡੀ ਉਡੀਕ ਨਾ ਕਰਨੀ, ਜਲੂਸ 'ਚ ਸ਼ਾਮਿਲ ਹੋਣ ਲਈ ਜਾ ਰਹੇ ਹਾਂ ਅਸੀਂ ਦੋਵੇਂ। ਕੀ ਕਿਹਾ ਜੀ, ਕਦੋਂ ਤੱਕ ਮੁੜੋਗੇ? ਇਹਦਾ ਕੀ ਪਤਾ ਕਾਮਨੀ ਜੀ, ਉੱਧਰ ਪੁਲਿਸ ਅਤੇ ਫੌਜ ਵੀ ਸਾਡੇ ਜਲੂਸ 'ਚ ਸ਼ਾਮਿਲ ਹੋਣ ਲਈ ਤਿਆਰ ਖੜ੍ਹੀ ਹੈ। ਸ਼ਾਮਿਲ ਹੋਣ ਤੋਂ ਮਤਲਬ ਹੈ ਜਲੂਸ ਨੂੰ ਰੋਕਣ ਲਈ। ਅੱਛਾ, ਸ਼ੁਭ ਇੱਛਾ ਦੇਣੀ ਸਾਨੂੰ। ਰਸੀਵਰ ਹੱਥੋਂ ਰੱਖ ਕੇ ਕਾਮਨੀ ਡੂੰਘੀਆਂ ਸੋਚਾਂ 'ਚ ਪੈ ਗਈ। ਜਲੂਸ, ਪੁਲਿਸ, ਸ਼ੁਭ ਇੱਛਾ, ਟੈਲੀਫੋਨ ਦੇ ਨੰਬਰਾਂ ਵਾਂਗੂ ਸ਼ਬਦ ਉਹਦੇ ਦਿਮਾਗ ਦੇ ਚੱਕਰ ਵਾਂਗ ਘੁੰਮਣ ਲੱਗੇ। ਪਰਤ ਕੇ ਉਹਨੇ ਵੇਖਿਆ ਪ੍ਰਹਿਲਾਦ ਜਾਗ ਪਿਆ ਸੀ, ਨਿੱਕੀਆਂ ਨਿੱਕੀਆਂ ਬਾਹਾਂ ਕੜਾ ਕੇ ਉਬਾਸੀਆਂ ਲੈ ਰਿਹਾ ਸੀ। ਕੱਲ੍ਹ ਸਾਰਾ ਦਿਨ ਕਿੱਥੇ ਰਹੇ ਪ੍ਰਹਿਲਾਦ? ਕਾਮਨੀ ਨੇ ਉਹਨੂੰ ਕੁੱਛੜ ਲੈਂਦਿਆਂ ਪੁੱਛਿਆ। ਮੋਹਨ ਭਾਈ ਕੋਲ ਅੰਮੀ। ਮੋਹਨ ਭਾਈ ਕੋਲ ਕੀ ਕਰਦੇ ਰਹੇ ਸਾਰਾ ਦਿਨ? ਉਹਨਾਂ ਸਾਨੂੰ ਬੜੀ ਸੈਰ ਕਰਾਈ ਅੰਮੀ, ਮੋਟਰ 'ਚ। ਬੜੇ ਚੰਗੇ ਨੇ ਅੰਮੀ, ਮੋਹਨ ਭਾਈ ਬੜਾ ਪਾਰ ਕਰਦੇ ਨੇ, ਨਾਲੇ ਗੁੱਡੀ ਨੂੰ ਬੜੀਆਂ ਚੀਜ਼ੀਆਂ ਦਿੰਦੇ ਨੇ, ਮੈਨੂੰ ਵੀ। ਅੱਜ ਫਿਰ ਆਉਣਗੇ ਨਾ ਮੰਮੀ? ਅਸੀਂ ਜਾਵਾਂਗੇ ਉਹਨਾਂ ਨਾਲ। ਕਾਮਨੀ ਸੋਚੀ ਪੈ ਗਈ, ਵਿਚਾਰਾ ਬਦਨਸੀਬ ਆਪਣੇ ਗੁਆਚੇ ਬੱਚਿਆਂ ਦੀ ਡੰਜ ਬਗਾਨਿਆਂ 'ਚ ਪੂਰੀ ਕਰ ਰਿਹਾ ਹੈ। ਆਇਆ ਆ ਗਈ ਕਾਮਨੀ ਰੋਜ਼ ਦੇ ਨਿਯਮ ਅਨੁਸਾਰ ਬੱਚਿਆਂ ਨੂੰ ਜਗਾਉਣ, ਇਸ਼ਨਾਨ ਕਰਵਾਉਣ ਅਤੇ ਖੁਆਉਣ ਪਿਆਉਣ ਦੀ ਸਪੁਰਦੀ ਕਰਕੇ ਬਾਹਰ ਨਿਕਲੀ ਅਤੇ ਨਿਕਲਦੀ ਸੁਖਬੀਰ ਦੇ ਕਮਰੇ 'ਚ ਜਾ ਪਹੁੰਚੀ। ਇਸ ਵੇਲੇ ਤੀਕ ਅਖਬਾਰ ਆ ਜਾਇਆ ਕਰਦੀ ਸੀ ਅਤੇ ਉਹ ਬੇਨਾਗਾ ਇਹਨਾਂ ਨੂੰ ਸਰਸਰੀ ਤੌਰ 'ਤੇ ਦੇਖਿਆ ਕਰਦੀ ਸੀ। ਕਮਰੇ 'ਚ ਜਾ ਕੇ ਉਹਨੇ ਤਿੰਨੇ ਚਾਰੇ ਲੋਕਲ ਡੇਲੀ ਪੇਪਰ ਵੇਖੇ। ਸਭਨਾਂ ਦਾ ਪਹਿਲਾ ਹੈਡਿੰਗ ਲਗਭਗ ਇੱਕੋ ਸੀ, ਬੰਬਈ ਦੇ ਸਭ ਕਾਰਖਾਨੇ ਬੰਦ, ਮਜ਼ਦੂਰਾਂ ਦੀ ਜ਼ਬਰਦਸਤ ਹੜਤਾਲ, ਜਲੂਸ ਦੀ ਵੱਡੇ ਪੈਮਾਨੇ 'ਤੇ ਤਿਆਰੀ, ਜਲੂਸ ਨੂੰ ਰੋਕਣ ਲਈ ਥਾਂ ਥਾਂ ਫੌਜ ਅਤੇ ਪੁਲਿਸ ਤਾਇਨਾਤ ਕੀਤੀ ਜਾ ਰਹੀ ਹੈ। ਕਾਮਨੀ ਦਾ ਦਿਲ ਧੜਕਣ ਲੱਗਾ, ਕਿਸੇ ਬਦਸ਼ਗਨੇ ਸਾਕੇ ਦੀ ਸੰਭਾਵਨਾ ਨੇ ਉਹਦੇ ਸੋਤਰ ਸੁਕਾ ਦਿੱਤੇ। ਵਿਚਾਰੇ ਨਿਹੱਥੇ ਭੁੱਖ ਦੇ ਸਤਾਏ ਮਜ਼ਦੂਰਾਂ ਲਈ ਪੁਲਿਸ ਅਤੇ ਫੌਜ ਲਾਠੀ ਅਤੇ ਗੋਲੀ। ਕਾਮਨੀ ਲਈ ਅੱਜ ਦਾ ਦਿਨ ਗੁਜ਼ਾਰਨਾ ਮੁਸ਼ਕਿਲ ਹੋ ਗਿਆ। ਜਿਉਂ ਜਿਉਂ ਸੂਰਜ ਉੱਚਾ ਹੋਈ ਜਾਂਦਾ ਕਾਮਨੀ ਦਾ ਤੌਖਲਾ ਵਧੀ ਜਾਂਦਾ। ਇੱਕ ਵਾਰੀ ਤਾਂ ਉਹਦੀ ਸਲਾਹ ਹੋ ਆਈ ਸੀ ਕਿ ਉਹ ਵੀ ਜਲੂਸ 'ਚ ਜਾ ਪਹੁੰਚੇ, ਪਰ ਉਹਨੂੰ ਪ੍ਰੋਗਰਾਮ ਦਾ ਕੁਝ ਪਤਾ ਨਹੀਂ ਸੀ, ਇਸ ਲਈ ਦਿਲ ਮਹਿਸੂਸ ਕੇ ਰਹਿ ਗਈ। ਉਹਦੇ ਕਰਨ ਲਈ ਕੰਮਾਂ ਦੀ ਇੱਕ ਲੰਬੀ ਲਿਸਟ ਮੌਜੂਦ ਸੀ। ਇਸੇ ਬਦ ਅਮਨੀ ਅਤੇ ਬੇਚੈਨੀ ਦੀ ਹਾਲਤ 'ਚ ਕਾਮਨੀ ਨੇ ਦੁਪਹਿਰਾਂ ਗੁਜ਼ਾਰੀਆਂ। ਉਹਦੇ ਕੰਨ ਬਰਾਬਰ ਟੈਲੀਫੋਨ ਦੀ ਟਨ ਟਨ ਸੁਣਨ ਦੀ ਉਡੀਕ 'ਚ ਸਨ। ਛੇਕੜ ਕਿਤੇ ਸ਼ਾਮ ਦੇ 6 ਵਜੇ ਫੋਨ ਦੀ ਘੰਟੀ ਖੜਕੀ। ਕਾਮਨੀ ਨੇ ਧੜਕਦੇ ਦਿਲ ਅਤੇ ਕੰਬਦੇ ਹੱਥ ਨਾਲ ਰਿਸੀਵਰ ਫੜ ਕੇ ਕੰਨ ਨੂੰ ਲਾਇਆ। ਹੈਲੋ ਹੈਲੋ ਭੈਣ ਜੀ, ਮੈਂ ਚੰਬੇਲੀ। ਜਲੂਸ ਬੜੀ ਕਾਮਯਾਬੀ ਨਾਲ ਸ਼ਹਿਰ ਦੇ ਵੱਡੇ ਵੱਡੇ ਹਿੱਸਿਆਂ 'ਚੋਂ ਲੰਘਿਆ। 1 ਲੱਖ ਦੇ ਕਰੀਬ ਮਜ਼ਦੂਰ ਇਸ 'ਚ ਸ਼ਾਮਲ ਹੋਏ, ਪਰ ਇੱਕ ਦੁਰਘਟਨਾ ਹੋ ਗਈ। ਇੱਕ ਥਾਂ ਲਾਠੀਚਾਰਜ ਹੋ ਗਿਆ ਅਤੇ ਸਾਡੇ ਨੇਤਾ ਮੋਹਨ ਭਾਈ ਫੱਟੜ ਹੋ ਗਏ। ਉਹ ਰੈੱਡ ਕਰਾਸ ਦੀ ਐਂਬੂਲੈਂਸ ਕਾਰ 'ਚ ਤੁਹਾਡੇ ਪਾਸ ਪਹੁੰਚਾਏ ਜਾ ਰਹੇ ਨੇ। ਤੁਸੀਂ ਹਰ ਤਰ੍ਹਾਂ ਨਾਲ ਉਹਨਾਂ ਦੀ ਸੰਭਾਲ ਕਰਨੀ। ਕੀ ਕਿਹਾ ਜੀ ਸੁਖਬੀਰ? ਉਹਨਾਂ ਨੂੰ ਅਤੇ ਕੁਝ ਹੋਰ ਲੀਡਰਾਂ ਨੂੰ ਗ੍ਰਿਫਤਾਰ ਕਰ ਲਿਆ। ਇਸ ਵੇਲੇ ਜਲੂਸ ਦੀ ਕਮਾਨ ਮੇਰੇ ਹੱਥ 'ਚ ਹੈ, ਨਹੀਂ ਕਹਿ ਨਹੀਂ ਸਕਦੀ ਕਿਹੜੇ ਵੇਲੇ ਗ੍ਰਿਫਤਾਰ ਕਰ ਲਈ ਜਾਣਾ। ਬਾਕੀ ਫਿਰ ਨਮਸਤੇ। ਰਿਸੀਵਰ ਰੱਖਣ ਤੋਂ ਪਹਿਲਾਂ ਕਾਮਨੀ ਨੇ ਡਾਕਟਰ ਵੱਲਭ ਨੂੰ ਵੀ ਫੋਨ ਕਰ ਦਿੱਤਾ, ਜਿਸ 'ਚ ਉਹਨੂੰ ਮੱਲਮ ਪੱਟੀ ਦਾ ਸਮਾਨ ਲੈ ਕੇ ਜਲਦੀ ਪਹੁੰਚਣ ਦੀ ਤਾਕੀਦ ਕੀਤੀ। ਇਸ ਕੰਮੋ ਵਿਹਲੀ ਹੋ ਕੇ ਕਾਮਨੀ ਨੇ ਝਟਪਟ ਇੱਕ ਕਮਰੇ 'ਚ ਲੋੜੀਂਦਾ ਸਮਾਨ ਰਖਵਾ ਦਿੱਤਾ। ਇੱਕ ਜ਼ਖਮੀ ਦੀ ਤੀਮਾਰਦਾਰੀ ਲਈ ਹੋਰ ਕੀ ਲੋੜੀਂਦਾ, ਇਸ ਬਾਰੇ ਸੋਚ ਵਿਚਾਰ ਕਰਨ ਲੱਗੀ। ਟੈਲੀਫੋਨ ਆਉਣ ਤੋਂ ਕੋਈ 1.25 ਘੰਟਾ ਬਾਅਦ ਐਂਬੂਲੈਂਸ ਘਰ ਆ ਪਹੁੰਚੀ, ਜਿਹੜੀ ਕੋਠੀ ਦੇ ਅੰਦਰ ਆ ਕੇ ਉਸ ਕਮਰੇ ਦੇ ਸਾਹਮਣੇ ਰੁਕੀ। ਮਰੀਜ਼ ਬੇਹੋਸ਼ ਸੀ, ਜਿਹਨੂੰ ਸਟ੍ਰੈਚਰ ਉੱਤੇ ਪਾ ਕੇ ਕਮਰੇ ਅੰਦਰ ਪਹੁੰਚਾਇਆ ਗਿਆ। ਰੈੱਡ ਕਰਾਸ ਦੇ ਡਾਕਟਰ ਨੇ ਫਸਟ ਏਡ ਦੇ ਫਰਜ਼ ਨੂੰ ਆਪਣੇ ਵੱਲੋਂ ਬੜੀ ਸਿਆਣਪ ਅਤੇ ਸੰਭਾਲ ਨਾਲ ਸਿਰੇ ਚੜ੍ਹਾਇਆ ਸੀ। ਉਹ ਕਾਮਨੀ ਨੂੰ ਦੱਸ ਰਿਹਾ ਸੀ ਕਿ ਮਰੀਜ਼ ਦਾ ਕਿਹੜਾ ਕਿਹੜਾ ਅੰਗ ਜ਼ਖਮੀ ਹੋਇਆ ਅਤੇ ਉਹਨੂੰ ਹੋਸ਼ 'ਚ ਲਿਆਉਣ ਲਈ ਕੀ ਕਰਨਾ। ਕਾਮਨੀ ਇਸ ਵੇਲੇ ਕਾਫ਼ੀ ਘਬਰਾਹਟ ਸੀ, ਉਹਨੂੰ ਡਰ ਸੀ ਕਿ ਡਾਕਟਰ ਦੇ ਚਲੇ ਜਾਣ ਤੋਂ ਬਾਅਦ ਮਤੇ ਤੀਮਾਰਦਾਰੀ ਦੇ ਫਰਜ਼ ਨੂੰ ਚੰਗੀ ਤਰ੍ਹਾਂ ਨਾ ਨਿਭਾ ਸਕੇ। ਪਰ ਇਹਦਾ ਸੰਕਟ ਦੂਰ ਹੋ ਗਿਆ ਜਦ ਡਾਕਟਰ ਵੱਲਭ ਦੀ ਕਾਰ ਅੰਦਰ ਦਾਖਲ ਹੋਈ ਅਤੇ ਪਿੱਛੇ ਇੱਕ ਹੋਰ ਮੋਟਰ ਸੀ, ਜਿਸ 'ਚ ਮਜ਼ਦੂਰ ਯੂਨੀਅਨ ਦੇ 5-6 ਸੇਵਾਦਾਰ ਸਨ। ਆਪਣੇ ਕੰਪਾਊਂਡਰ ਸਮੇਤ ਡਾਕਟਰ ਵੱਲਭ ਕਾਰ 'ਚੋਂ ਨਿਕਲਿਆ ਅਤੇ ਰੈੱਡ ਕਰਾਸ ਦੇ ਡਾਕਟਰ ਪਾਸੋਂ ਉਹਨੂੰ ਲੋੜੀਂਦੀ ਜਾਣਕਾਰੀ ਝਟਪਟ ਕਰ ਲਈ। ਇਸ ਤੋਂ ਬਾਅਦ ਮਰੀਜ਼ ਦੀਆਂ ਸੱਟਾਂ ਦਿਖਾਉਣ ਲਈ ਉਸ ਉੱਤੇ ਚਾਦਰ ਹਟਾਈ ਗਈ। ਮਰੀਜ਼ ਦੇ ਚਿਹਰੇ ਉੱਤੇ ਪਹਿਲੀ ਨਜ਼ਰ ਪੈਂਦਿਆਂ ਹੀ ਕਾਮਨੀ ਦੀ ਚੀਕ ਨਾਲ ਕਮਰਾ ਗੂੰਜ ਉੱਠਿਆ। ਸਾਰਿਆਂ ਦਾ ਖਿਆਲ ਸੀ ਕਿ ਮਰੀਜ਼ ਦੇ ਜ਼ਖਮੀ ਅਤੇ ਵਗੇ ਹੋਏ ਲਹੂ ਨੂੰ ਵੇਖ ਕੇ ਉਹਦੀ ਇਹ ਹਾਲਤ ਹੋਈ ਹੈ। ਕਾਮਨੀ ਨੂੰ ਕਮਰੇ 'ਚੋਂ ਬਾਹਰ ਕਰ ਦਿੱਤਾ ਗਿਆ। ਮਰੀਜ਼ ਦੇ ਦੁਆਲੇ ਹੋਰ ਵੀ ਕਾਫ਼ੀ ਝੁਰਮਟ ਸੀ, ਮਜ਼ਦੂਰ, ਸੇਵਾਦਾਰ, ਕੰਨੀ ਅਤੇ ਕੋਠੀ ਦੇ ਨੌਕਰ ਚਾਕਰ।
ਰੈੱਡ ਕ੍ਰਾਸ ਦਾ ਡਾਕਟਰ ਆਪਣੀ ਕਾਰ 'ਚ ਮੁੜ ਗਿਆ ਅਤੇ ਡਾਕਟਰ ਵੱਲਭ ਨੇ ਮਰੀਜ਼ ਦਾ ਚਾਰਜ ਲੈ ਕੇ ਇਸ ਕੰਪਾਊਂਡਰ 'ਤੇ ਇੱਕ ਹੋਰ ਆਦਮੀ ਤੋਂ ਛੁੱਟ ਬਾਕੀ ਸਾਰਿਆਂ ਨੂੰ ਬਾਹਰ ਚਲੇ ਜਾਣ ਲਈ ਕਿਹਾ। ਸਾਰੇ ਚਲੇ ਗਏ। ਕਾਮਨੀ ਆਪਣੇ ਕਮਰੇ 'ਚ ਜਾ ਕੇ ਆਰਾਮ ਕੁਰਸੀ 'ਤੇ ਲੇਟ ਗਈ। ਉਹਨੇ ਦੋਵਾਂ ਹੱਥਾਂ ਨਾਲ ਮੱਥਾ ਘੁੱਟਿਆ ਸੀ। ਇਹ ਮੋਹਨ ਕੌਣ? ਇਹ ਤਾਂ ਇਹ ਸੋਚਦਿਆਂ ਕਾਮਨੀ ਦਾ ਸਿਰ ਚਕਰਾਉਣ ਲੱਗ ਪਿਆ। ਇਹਨਾਂ ਚੱਕਰਾਂ ਦੁਆਲੇ ਖਿਆਲਾਂ ਦੇ ਯਾਦਾਂ ਦੇ ਕਈ ਟੁਕੜੇ ਘੁੰਮਣ ਲੱਗ ਪਏ। ਚੱਕਰ ਆਉਂਦੇ ਰਹੇ, ਖਿਆਲਾਂ ਦੇ ਟੁਕੜੇ ਉਹਨਾਂ ਚੱਕਰਾਂ ਨਾਲ ਬੱਝੇ ਘੁੰਮਦੇ ਰਹੇ। ਕਾਮਨੀ ਦੇ ਦੋਵੇਂ ਹੱਥ ਹੁਣ ਉਹਦੀਆਂ ਅੱਖਾਂ ਅੱਗੇ ਸਨ, ਸ਼ਾਇਦ ਇਸ ਲਈ ਕਿ ਉਹ ਅੱਖਾਂ ਨੂੰ ਲੱਗੇ ਹੋਏ ਭੁਲੇਖੇ ਬਾਰੇ ਨਿਸ਼ਚਿੰਤ ਫੈਸਲਾ ਕਰਨ ਲਈ ਆਪਣੀ ਨਜ਼ਰ ਨੂੰ ਰੋਕੀ ਰੱਖਣਾ ਚਾਹੁੰਦੀ ਸੀ। ਕਈ ਮਿੰਟ ਕਾਮਨੀ ਉਸੇ ਹਾਲਤ ਵਿੱਚ ਲੇਟੀ ਰਹੀ। ਕਮਰੇ ਅੰਦਰੋਂ ਹੌਲੀ ਹੌਲੀ ਗੱਲਾਂ ਦੀ ਆਵਾਜ਼ ਆ ਰਹੀ ਸੀ, ਸ਼ਾਇਦ ਡਾਕਟਰ ਆਪਣੇ ਕੰਪਾਊਂਡਰ ਨੂੰ ਕੁਝ ਹਦਾਇਤਾਂ ਦੇ ਰਿਹਾ ਸੀ। ਕਾਮਨੀ ਉੱਠੀ ਅਤੇ ਉੱਠ ਕੇ ਕਮਰੇ ਵੱਲ ਲਪਕੀ। ਬੂਹੇ ਵੜਦਿਆਂ ਹੀ ਉਹਨੂੰ ਸਪਿਰਿਟ ਦੀ ਬੂ ਆਈ, ਜਿਸ ਤੋਂ ਸਮਝ ਗਈ ਕਿ ਮਰੀਜ਼ ਨੂੰ ਇੰਜੈਕਸ਼ਨ ਦਿੱਤਾ ਜਾ ਰਿਹਾ। ਡਾਕਟਰ ਨੇ ਉਹਨੂੰ ਅੰਦਰ ਆਉਣੋਂ ਰੋਕਿਆ, ਪਰ ਉਹ ਰੁਕੀ ਨਹੀਂ। ਰਵਾਂ ਰਵੀ ਮਰੀਜ਼ ਦੇ ਸਿਰ 'ਤੇ ਜਾ ਪਹੁੰਚੀ। ਮੋਹਨ ਭਾਈ ਦੀਆਂ ਅੱਖਾਂ ਬੰਦ ਸਨ, ਉਹਦੀ ਪੁੜਪੁੜੀ 'ਚੋਂ ਕਾਫੀ ਲਹੂ ਨਿਕਲਿਆ ਜਾਂਦਾ ਸੀ ਅਤੇ ਡਾਕਟਰ ਨੇ ਦੱਸਿਆ ਕਿ ਲਾਠੀ ਦੀ ਇਸੇ ਸੱਟ ਨੇ ਉਹਨੂੰ ਬੇਹੋਸ਼ ਕੀਤਾ ਅਤੇ ਇਹ ਤੋਂ ਛੁੱਟ ਮਰੀਜ਼ ਦੇ ਸੱਜੇ ਗੋਡੇ ਉੱਤੇ ਵੱਡਾ ਸਾਰਾ ਨੀਲ ਪੈ ਚੁੱਕਾ ਹੈ ਅਤੇ ਪਿੱਠ ਉੱਤੇ ਦੋ ਤਿੰਨ ਥਾਈਂ ਡਾਂਗਾਂ ਦੀਆਂ ਲਾਸ਼ਾਂ ਨਾਲ ਸੋਜ ਪੈ ਗਈ ਹੈ ਅਤੇ ਮੋਢੇ ਦੀ ਹੱਡੀ ਨੂੰ ਵੀ ਕਾਫੀ ਜ਼ਰਬ ਆਈ ਹੈ। ਡਾਕਟਰ ਇਹ ਸਾਰਾ ਕੁਝ ਦੱਸੀ ਗਿਆ ਅਤੇ ਕਾਮਨੀ ਦੇ ਕੰਨ ਡਾਕਟਰ ਦੀਆਂ ਗੱਲਾਂ ਵੱਲ ਅਤੇ ਅੱਖਾਂ ਮਰੀਜ਼ ਦੇ ਪਿੰਡੇ ਉੱਤੇ ਜੰਮੀਆਂ ਸਨ। ਉਹ ਸੋਚੀ ਜਾ ਰਹੀ ਸੀ, ਸੱਜੀ ਅੱਖ ਦੇ ਹੇਠ ਉਹੀ ਤਿਲ ਹੈ, ਦੋਹਾਂ ਕੰਨਾਂ 'ਚ ਉਹੀ ਨੰਦੀਆਂ ਅਤੇ ਛੇਕ। ਸਭ ਤੋਂ ਵੱਡੀ ਨਿਸ਼ਾਨੀ ਕਾਮਨੀ ਨੇ ਮਰੀਜ਼ ਦੇ ਸਿਰ ਦੇ ਵਿਚਕਾਰ ਕਰਕੇ ਉਂਗਲ ਟਿਕਾਈ ਅਤੇ ਉੱਥੋਂ ਵਾਲਾਂ ਨੂੰ ਹਟਾ ਕੇ ਹੇਠਲੇ ਚਮੜੇ ਨੂੰ ਟੋਇਆ। ਇੱਥੇ ਇੱਕ ਫੋੜੇ ਦਾ ਰੁਪਏ ਨਾਲੋਂ ਕੁਝ ਛੋਟਾ ਨਿਸ਼ਾਨ ਸੀ, ਜਿਸ ਉੱਤੇ ਵਾਲ ਨਹੀਂ ਸਨ ਆਏ ਅਤੇ ਇਹਨੂੰ ਵੇਖ ਕੇ ਕਾਮਨੀ ਨੂੰ 20 ਦੇ ਥਾਂ 21 ਵਿਸਵੇ ਯਕੀਨ ਹੋ ਗਿਆ ਕਿ ਮੋਹਨ ਭਾਈ ਅਤੇ ਬ੍ਰਿਜ ਮੋਹਨ ਇੱਕੋ ਚੀਜ਼ ਹੈ। ਕਾਮਨੀ ਦੀ ਛਾਤੀ 'ਚ ਉਭਾਰ ਪੈਦਾ ਹੋਇਆ ਇੱਕ ਲੰਮਾ, ਬਹੁਤ ਲੰਮਾ ਸਾਹ ਖਿੱਚਣ ਕਰਕੇ ਅਤੇ ਇਸ ਤੋਂ ਪਹਿਲਾਂ ਹੀ ਕਿ ਸਾਹ ਦੀ ਹਵਾ ਦੁਬਾਰਾ ਉਹਦੀ ਹਿੱਕ 'ਚ ਨਿਕਲਦੀ। ਇੰਨੀ ਥੋੜ੍ਹੇ ਵਕਤ 'ਚ ਕਈਆਂ ਸਾਲਾਂ ਦਾ ਲੰਮਾ ਇਤਿਹਾਸ ਉਹਦੇ ਸਾਹਮਣੇ ਉਲੰਘ ਗਿਆ। ਡਾਕਟਰ, ਕਾਲੀ ਅਤੇ ਬੇਸਬਰ ਆਵਾਜ਼ 'ਚ ਉਸ ਪੁੱਛਿਆ, ਕਿੰਨੀ ਦੇਰ ਤੱਕ ਹੋਸ਼ ਆਏਗੀ? ਜਲਦੀ ਆ ਜਾਏਗੀ, ਘਬਰਾਈਏ ਨਹੀਂ। ਡਾਕਟਰ ਵੱਲਭ ਨੇ ਇੱਕ ਢੂੰਡਵੀਂ ਖੋਜਵੀਂ ਨਜ਼ਰ ਨਾਲ ਕਾਮਨੀ ਵੱਲ ਤੱਕਿਆ, ਸ਼ਾਇਦ ਇਹ ਸੋਚ ਕੇ ਕਿ ਉਪਰੇ ਆਦਮੀ ਦੇ ਫਿਰ ਮਜ਼ਦੂਰ ਤਬਕੇ ਦੇ ਆਦਮੀ ਲਈ ਇੱਕ ਐਡੀ ਵੱਡੀ ਫਿਲਮ ਸਟਾਰ ਦੀ ਬੇਕਰਾਰੀ ਕਿਉਂ। ਪਰ ਉਹ ਨਿਰਾ ਤੱਕ ਕੇ ਹੀ ਰਹਿ ਗਿਆ, ਕੁਝ ਪੁੱਛਣ ਦੀ ਗੁਸਤਾਖੀ ਉਹ ਕਿਵੇਂ ਕਰ ਸਕਦਾ ਸੀ। ਥੋੜ੍ਹੀ ਦੇਰ ਬਾਅਦ ਡਾਕਟਰ ਚਲਾ ਗਿਆ ਅਤੇ ਆਪਣੇ ਕੰਪਾਊਂਡਰ ਨੂੰ ਅੱਜ ਦੀ ਰਾਤ ਲਈ ਇੱਥੇ ਛੱਡ ਗਿਆ। ਕਾਮਨੀ ਦੇ ਚਿਹਰੇ ਉੱਤੇ ਇੱਕ ਰੰਗ ਆਉਂਦਾ ਇੱਕ ਜਾਂਦਾ। ਉਹਦੇ ਅੰਦਰ ਇਸ ਵੇਲੇ ਪ੍ਰਾਪਤੀ ਦੀ ਖੁਸ਼ੀ ਅਤੇ ਗੁਆਚਣ ਦਾ ਸਹਿਮ ਦੋਵੇਂ ਭਾਵ ਆਪੋ 'ਚ ਰਲ ਮਿਲ ਕੇ ਇੱਕ ਭੌਜਲ ਜਿਹਾ ਮਚਾ ਰਹੇ ਸਨ। ਪ੍ਰਹਿਲਾਦ ਨੇ ਉਹਦੇ ਅੰਗਾਂ 'ਚ ਇੱਕ ਅਜੀਬ ਤਰ੍ਹਾਂ ਦਾ ਆਲਸ ਜਿਹਾ ਪੈਦਾ ਹੋ ਜਾਂਦਾ। ਪ੍ਰਹਿਲਾਦ ਨੇ ਗੁੱਡੀ ਨੂੰ ਕਿਸ ਤਰ੍ਹਾਂ ਪਤਾ ਲੱਗ ਗਿਆ ਕਿ ਉਹਨਾਂ ਦੇ ਉਹ ਮਜ਼ਦੂਰ ਦੋਸਤ ਮੋਹਨ ਭਾਈ ਇਸ ਘਰ 'ਚ ਹਨ ਅਤੇ ਨਾਲ ਹੀ ਕਮਰੇ 'ਚ ਮੌਜੂਦ ਹਨ। ਦੋਹਾਂ ਨੇ ਕਈ ਵਾਰ ਅੰਦਰ ਆਉਣ ਦੀ ਕੋਸ਼ਿਸ਼ ਕੀਤੀ, ਪਰ ਕਾਮਨੀ ਨੇ ਨਹੀਂ ਆਉਣ ਦਿੱਤਾ। ਇਹ ਕਹਿ ਕੇ, ਬੇਟਾ ਤੁਹਾਡੇ ਮੋਹਨ ਭਾਈ ਸੁੱਤੇ ਹੋਏ ਨੇ, ਅਤੇ ਉਹਨੇ ਕ੍ਰਿਸ਼ਨ ਨੂੰ ਤਾਕੀਦ ਕਰ ਦਿੱਤੀ ਕਿ ਬੱਚਿਆਂ ਨੂੰ ਇਸ ਪਾਸੇ ਨਾ ਆਉਣ ਦਿੱਤਾ ਜਾਏ। ਸਾਰੀ ਰਾਤ ਕਾਮਨੀ ਨੇ ਜਾਗਦਿਆਂ ਗੁਜ਼ਾਰੀ। ਮਜ਼ਦੂਰ ਸੇਵਾਦਾਰਾਂ ਨੇ ਨੂੰ ਉਹਨੇ ਬੜੇ ਆਦਰ ਨਾਲ ਵਿਦਾ ਕਰ ਦਿੱਤਾ, ਜਿਹੜੇ ਦਿਨ ਦੂਜੇ ਦਿਨ ਆਉਣ ਦਾ ਇਕਰਾਰ ਕਰਕੇ ਚਲੇ ਗਏ। ਟੀਕੇ 'ਤੇ ਟੀਕਾ ਹੁੰਦਾ ਗਿਆ। ਵਿਚਾਰਾ ਕੰਪਾਊਂਡਰ, ਜਿਹੜਾ ਇੱਕ ਮਦਰਾਸੀ ਨੌਜਵਾਨ ਸੀ, ਮਰੀਜ਼ ਦੇ ਹੋਸ਼ ਆਉਣ ਦੀ ਉਡੀਕ 'ਚ ਆਰਾਮ ਕੁਰਸੀ 'ਤੇ ਉੰਘਦਾ ਰਿਹਾ। ਪ੍ਰਭਾਤ ਪੰਛੀਆਂ ਦੀ ਚੂਹ ਚੂਹ ਸ਼ੁਰੂ ਹੋਈ, ਚੜ੍ਹਦੇ ਵੱਲੋਂ ਊਸ਼ਾ ਦੀਆਂ ਕਿਰਨਾਂ ਉੱਡੀਆਂ, ਹਨੇਰੇ ਆਕਾਸ਼ ਦੀ ਹਿੱਕ 'ਤੇ ਫੈਲਣੀਆਂ ਸ਼ੁਰੂ ਹੋ ਗਈਆਂ। ਕਾਮਨੀ ਨੂੰ ਮਰੀਜ਼ ਦੀ ਸਰਾਂਦੀ ਵੱਲ ਕੁਰਸੀ 'ਤੇ ਬੈਠਿਆਂ ਬੈਠਿਆਂ ਝਪਕੀ ਜਿਹੀ ਆ ਗਈ। ਇਸ ਝਪਕੇ 'ਚ ਜਿਵੇਂ ਸੁਪਨੇ ਦਾ ਕੋਈ ਟੁਕੜਾ ਆ ਖਲੋਇਆ। ਉਹ ਇੱਕ ਪਰਬਤ ਚੋਟੀ 'ਤੇ ਖੜੀ ਕਿਸੇ ਨੂੰ ਉਡੀਕ ਰਹੀ ਸੀ। ਕਿਹਨੂੰ? ਸ਼ਾਇਦ ਇਹ ਗੱਲ ਦਾ ਅਹਿਸਾਸ ਉਹਨੂੰ ਨਹੀਂ ਸੀ, ਪਰ ਉਡੀਕ ਰਹੀ ਸੀ ਬੜੀ ਬੇਤਾਬੀ ਨਾਲ, ਅਤੇ ਇਹ ਉਡੀਕ ਜਿਉਂ ਜਿਉਂ ਲੰਮੀ ਹੁੰਦੀ ਜਾਂਦੀ, ਕਾਮਨੀ ਦੀ ਬੇਤਾਬੀ ਬੇਸਬਰ ਹੁੰਦੀ ਜਾਂਦੀ। ਇਸੇ ਬੇਸਬਰੀ ਦੀ ਹਾਲਤ 'ਚ ਕਾਮਨੀ ਉੱਚੀ ਉੱਚੀ ਕਿਸੇ ਨੂੰ ਪੁਕਾਰਨ ਲੱਗੀ। ਕਿਸ ਨੂੰ? ਉਹ ਨਹੀਂ ਸੀ ਜਾਣਦੀ, ਸ਼ਾਇਦ ਦਿਲ ਦੇ ਅਮਨ ਨੂੰ, ਜਾਂ ਅੱਖਾਂ ਦੇ ਚਾਨਣ ਨੂੰ, ਜਾਂ ਸ਼ਾਇਦ ਕਿਸੇ ਠੋਸ ਜੀਵਧਾਰੇ ਨੂੰ, ਕਿ ਉਹਦੇ ਹੱਥ ਉੱਤੇ ਜਿਹੜਾ ਉਹਨੇ ਗੋਡੇ 'ਤੇ ਟਿਕਾਇਆ ਸੀ ਕਿਸੇ ਨਿੱਘੀ ਚੀਜ਼ ਦਾ ਸਪਰਸ਼ ਹੋਇਆ ਅਤੇ ਨਾਲ ਹੀ ਉਹਦੇ ਕੰਨਾਂ 'ਤੇ ਪਰਦਿਆਂ ਨਾਲ ਕੁਝ ਟਕਰਾਇਆ। ਕਾਮਨੀ ਉਸ ਅੱਖਾਂ ਖੋਲੀਆਂ ਅਤੇ ਨਾਲ ਹੀ ਆਪਣੇ ਹੱਥ ਉੱਤੇ ਮਰੀਜ਼ ਦਾ ਹੱਥ ਟਿਕਿਆ ਵੇਖਿਆ। ਕਾਮਨੀ ਮਰੀਜ਼ ਦੇ ਬੁੱਲ ਦੁਬਾਰਾ ਫਰਕੇ। ਕਾਮਨੀ ਜਿਹੜੀ ਕੁਰਸੀ ਦੀ ਬੈਕ ਨਾਲ ਢੋ ਲਾਈ ਬੈਠੀ ਸੀ ਅਤੇ ਸਰੀਰ ਦਾ ਉਤਲਾ ਧੜ ਹੇਠਾਂ ਨੂੰ ਝੁਕਣਾ ਸ਼ੁਰੂ ਹੋਇਆ, ਝੁਕਦਾ ਝੁਕਦਾ ਮਰੀਜ਼ ਦੀ ਹਿੱਕ ਉੱਤੇ ਜਿਵੇਂ ਢਹਿ ਪਿਆ ਹੋਵੇ। ਕਾਮਨੀ ਦੇ ਇੱਕ ਹੱਥ ਦੀਆਂ ਉਂਗਲਾਂ ਮਰੀਜ਼ ਦੇ ਸਿਰ ਦੇ ਵਾਲਾਂ 'ਚ ਘੁੱਬੀਆਂ ਸਨ ਅਤੇ ਦੂਜਾ ਉਹਦੀ ਪੁੜਪੁੜੀ ਉੱਤੇ ਜਿੱਥੇ ਪੱਟੀ ਬੱਜੀ ਸੀ ਟਿਕਿਆ ਹੋਇਆ ਸੀ।
कामनी ने चाहे अमरीश दे इस दो बारी बोले हुए कामनी कामनी दे जवाब च कुछ कही पर नहीं बोल सके। जबान ओदी खुशक सी ते अखां तर ते अखां दी तरी पल चल विच जिवें दो सोमियां दी शकल च वट गई। हटकोरियां ते सिसकियां दी आवाज ने लागे उंग रहे उस मदरासी गबरू नूं सुचेत कर दिता, पर इस वारी अखां खोलण तो बाद उन्हें दोबारा बंद कर लिया। ना जानिए की सोच के बाहरों हॉर्न वजन की आवाज़ सुन के कामनी संभली, उसने अपने शरीर को मरीज तो वक्ख किया, अखां पूंजियां छेती नाल बाहर निकल गई। उस वेख्या सुखबीर ते चंबेली घर चो निकल रहे सन। तुसी आ गए सुखबीर, कामनी ने उड़ के दोहां नूं दोहां वखियां नाल जा कुटिया। जवाब देने की थान सुखबीर ने काला जिहा सवाल किया, मोहन भाई भाई दी सुनाओ पहला। वह हुण होश च ने ते कहिंदिआं कहिंदिआं कामनी के होठां चो जिवें मुस्कुराहट डुल पई ते नाल ही अखां चो दो मोटे मोटे अत्थरू। की गल है भैन जी, चंबेली मुस्कुराई, बड़े पोले पोले मुस्कुरा रहे हो, की लब्भा जी? बहुत वड्डी चीज़ लभी है, पर पहला तुसी लोग अपने सुनाओ। समझौता हो गया भैन जी, चंबेली बोली। हड़ताल खत्म हो गई, सारे मुतालबे मंजूर कर ले गए ते गिरफ्तार किए हुए सारे छड़ दते। अच्छा, कामनी की खुशी उछल पई, इन्नी छेती छेती ना कर दे। सुखबीर अगां वधिया, सारी मेहरबानी लाठीचार्ज दी ये कामनी जी, जे मोहन भाई फट्टड़ हो के बेहोश ना हो जाते तो हाले छेती छेती समझौते की कोई उम्मीद नहीं सी। इन्हों के डिगण की देर सी कि मजदूरों ने जोश च क्यामत पैदा हो गई। मिल मालक नूं कई किस्म के खतरे पैदा हो गए, खास तौर पर यह कि जे रातों रात समझौता ना हो जाता तो दिन चढ़ते तक हड़ताल बंबई दियां हद्दां टप के मद्रास अहमदाबाद कानपुर ते होर होर दूर दराज तक जा पहुँचनी सी। कोई वड्डी गल नहीं जे हिंदुस्तान दियां मिलां बंद हो जांदियां। अच्छा, कामनी दी खुशी हुण होर बेकाबू हो रही सी। तार ते बड़ा शानदार मोर्चा मारिया जी। अच्छा हुण तुसीं दसो, अंदर वल तुरे जांदे आ? चंबेली ने पुछे। अजे नहीं, कामनी ने टालिया, नहीं हुणे, चंबेली ने जिद कीती ते सुखबीर ने बाहों फड़ के कामनी नूं खड़े कर लिया। नहीं दसोंगे तां इक कदम भी नहीं जान देंगा। जानदे हो ये तुहाडे मोहन भाई कौन ने? टालो ना कामनी जी, सुखबीर अड़ गया। होर गल्लां च पा के सानूं मगरों ना लाओ, दसो अज की लभा जी? एडे खुश तां मैं तुहानूं अज तक नहीं वेख्या। टालदी नहीं सुखबीर, ये दसन लगियां कि तुहाडे मोहन भाई नाल मेरा भी कुछ रिश्ता निकल आया। तुहाडा रिश्ता मोहन भाई नाल? ये तुसी की कह रहे जी भैन जी, चंबेली ने आख्या। हाँ कामनी अपने दिल की वध रही खुशी नूं लुकाउंदी हुई बोली। ठीक कहनी आ चंबेली, ये प्रहलाद ते गुड्डी दे की? सुखबीर होर उहदे नेड़े हो गया। प्रहलाद ते गुड्डी दे की? पापा जी उहनां दे। ते इन्ना कहिंदी हुई कामनी झटके नाल सुखबीर पासों हाथ छुड़ा के दौड़ गई। दोवें तकदे ही रह गए। शाम तक मोहन भाई अर्थात ब्रिजमोहन की हालत काफ़ी सुधर गई। कंपाउंडर जा चुका सी क्योंकि ब्रिजमोहन नूं होश आ जाण तों बाद उहदा काम खत्म हो गया सी। हुण बाकी जे लोड़ सी तां रोज़ाना एक अद्ध वारी वेखभाल ते मलम पट्टी दी। अज दी रात इस परिवार लई रात नहीं जीवन बर्बाद सी। ब्रिजमोहन टसना लाई अध लेटी हालत च बैठा सी ते उहदे कोल दो अम्मो सवणियां कुर्सियां ते सुखबीर ते चंबेली बैठे सन ते इह तिन्नों कामनी नूं उड़ीक रहे सन। थोड़ी देर बाद कामनी सज्जे हत्थ दोहां बालां नूं उंगली लाई अंदर आ गई। अज कामनी दे चेहरे तो कई मुद्दतां दा डक्या होया वह मां डुल डुल पै रहा सी, जिन्हों अंदरे अंदर दबा के दोहां बालां नूं इह कहिंदी हुई मरीज दे मंजे वल वधी, प्रहलाद गुड्डी वह तुहाडे पापा जी? नहीं अम्मी, प्रहलाद ने विरोध किया, ये तो साढ़े मोहन भाई ने, गुड्डी अपनी तोतली बोली च बोली। मोहन भाई चिल्लाई कामनी नालों भी पहला, दोवें भुड़कते हुए मंजे ते जा चढ़े, एक सजे एक खब्बे हो गए, मोहन भाई दे पासियां नाल लिपट गए। ना बेटा, कामनी चिपलाई कामनी चिल्लाई, उन्हां नूं पीड़ हुंदी है, जरा पिछा हो जाओ। ब्रिज दोवां नूं थपकदा बोलिया, इन्हां नूं छोहण नाल ते जन्म जन्मांतरां दीआं पीड़ां दूर हो जांदियां ने। कामनी एक तीजी कुर्सी खिंच के सुखबीर ते चंबेली दे विचाले हो बैठी। मोहन भाई, सुखबीर ने मुस्कणी लई, कामनी जी ने अज एक बड़ी अजीब गल सुनाई है, आखे इन्हां नाल तुहाडा कुछ रिश्ता है, कि ये गल सच है मोहन भाई? जवाब मिलिया, यह सब तुहाडियां करतूतां दा फल है कि किसी होर रुतियां दा? कामनी ने त्रभ के सभना वल तकिया, तिन्नां दे होठ मुस्कुरा रहे सन। सारी गल कामनी की समझ आ गई जदों ने अगलियां पिछलियां कड़ियां मेल के वेखियां। ओह, कामनी ने बनावटी रूह प्रगट किया, हुण पता लग्या शायद काफ़ी चिर तो इस साजिश का मुढ़ बनया जा रहा है। इनकलाबियां नूं भैन जी, चंबेली ने रस्ता होर भी साफ करता,
साजिशां करनियां ही पैंदियां ने। हुण तुसीं अपना संभाला रखना जरा, क्योंकि तुसीं वी तां इहनां लोकां नाल कन्नियां छुआ रहे जे। सुखबीर, कामनी ने उस वल रुख कीता, तुसीं बड़े खचरे निकले। खच्चर पुणा भला इस च किहड़ा सी कामनी जी, मैं तां सिर्फ तुहाडे बिल मुकाबल ਵਿਆਹ ਦੀ ਵੇਦੀ ਕੋਲ ਬਿਠਾਉਣ ਲਈ ਇੱਕ ਕੁੜਮ ਲਿਆਉਣਾ ਚਾਹਿਆ ਸੀ, ਕਿਉਂਕਿ ਚੰਬੇਲੀ ਨਾਲ ਗੰਢ ਚਿਤਰਵਾ ਕਰਨ ਵਿੱਚ ਹੋਰ ਦੇਰ ਮੈਂ ਨਹੀਂ ਸੀ ਸਹਾਰ ਸਕਦਾ। ਬ੍ਰਿਜ ਮੋਹਨ ਹੁਣ ਤੱਕ ਚੁੱਪ ਚਾਪ ਬਾਲਾਂ ਨਾਲ ਖੇਡਦਾ ਹੋਇਆ ਇਹਨਾਂ ਦੀਆਂ ਗੱਲਾਂ ਸੁਣਦਾ ਰਿਹਾ ਸੀ। ਚੇਕੜੋ ਵੀ ਬੋਲ ਉੱਠਿਆ, ਬੇਸ਼ੱਕ ਸੁਖਬੀਰ ਭਾਈ ਦੀ ਸਾਜਿਸ਼ ਨਾਕਾਬਲੇ ਮਾਫ਼ੀ ਦੀ ਕਾਮਨੀ, ਪਰ ਦੂਜੇ ਪਾਸੇ ਇਸ ਸਾਜਿਸ਼ ਨੇ ਜਿਸ ਆਦਮੀ ਨੂੰ ਨਰਕ ਚੋਂ ਕੱਢ ਕੇ ਸਵਰਗ 'ਚ ਲੈ ਆਉਂਦਾ ਹੈ, ਉਹ ਤਾਂ ਇਹੋ ਜਿਹੀ ਸਾਜਿਸ਼ ਦੇ ਨਾਲੋਂ ਸਾਜਿਸ਼ੀ ਨੂੰ ਹਮੇਸ਼ਾ ਜ਼ਿੰਦਾਬਾਦ ਹੀ ਕਹੇਗਾ। ਕਾਮਨੀ ਇਸ ਵੇਲੇ ਗਲੇ ਤੱਕ ਨਹੀਂ ਹੋਠਾਂ ਤੱਕ ਭਰੀ ਹੋਈ ਸੀ ਪਤੀ ਦੀ ਇਸ ਗੱਲ ਦਾ ਜਵਾਬ ਦੇਣ ਲਈ, ਪਰ ਉਹ ਕੀਕਣ ਦੋ ਆਦਮੀਆਂ ਦੇ ਸਾਹਮਣੇ ਇੱਕ ਚਿਰ ਵਿਛੜੀ ਪਤਨੀ ਦੇ ਜਜ਼ਬਾਤ ਦੱਸ ਸਕਦੀ ਸੀ, ਜਿਹਦਾ ਪਤੀ ਅੱਜ ਉਹਨੂੰ ਕੱਚ ਤੋਂ ਕੰਚਨ ਹੋ ਮਿਲਿਆ ਸੀ। ਉਹਨੇ ਕੁਝ ਕਹਿਣ ਲਈ ਇੱਕ ਵਾਰੀ ਆਪਣੇ ਸੱਜੇ ਖੱਬੇ ਤੱਕਿਆ, ਫਿਰ ਦਿਲ ਨੂੰ ਸਮੇਟ ਕੇ ਰਹਿ ਗਈ। ਅੱਛਾ ਸੁਖਬੀਰ ਭਾਈ, ਦੋਹਾਂ ਬਾਲਾਂ ਦੇ ਸਿਰਾਂ 'ਤੇ ਹੱਥ ਫੇਰਦਾ ਹੋਇਆ ਬ੍ਰਿਜਮੋਹਨ ਬੋਲਿਆ, ਜਿੱਥੇ ਮੇਰੇ ਉੱਤੇ ਇੰਨਾ ਭਾਰੀ ਉਪਕਾਰ ਕੀਤਾ ਜੀ, ਉੱਥੇ ਇੱਕ ਹੋਰ ਕਰੋ ਤਾਂ ਜੋ ਸਾਜਿਸ਼ ਮੁਕੰਮਲ ਹੋ ਜਾਏ। ਚੰਬੇਲੀ ਨੇ ਤੋਰਾ ਦਿੱਤਾ, ਦੱਸੋ ਮੋਹਨ ਭਾਈ ਹੋਰ ਕੀ, ਮੇਰੀਆਂ ਨਾਕਾਬਲੇ ਮੁਆਫ਼ੀ ਭੁੱਲਾਂ ਦੀ ਮੁਆਫ਼ੀ ਵੀ ਦਵਾ ਦਿਓ ਕਾਮਨੀ ਜੀ ਤੋਂ। ਜਵਾਬ 'ਚ ਸੁਖਬੀਰ ਬੋਲਿਆ, ਕੇਵਲ ਉਹਨੇ ਇੱਕ ਵਾਰੀ ਕਾਮਨੀ ਦੀਆਂ ਅੱਖਾਂ 'ਚ ਤੱਕਿਆ, ਜਿਹੜੀਆਂ ਪਲ ਪਲ ਭਰਦੀਆਂ ਜਾਂਦੀਆਂ ਸਨ ਅਤੇ ਵੇਖਦਿਆਂ ਵੇਖਦਿਆਂ ਛਲਕ ਪਈਆਂ। ਕਾਮਨੀ ਦਾ ਦਿਲ ਸ਼ਾਇਦ ਇੰਨੇ ਨਾਲ ਨਹੀਂ ਭਰਿਆ, ਉਹ ਇੱਕ ਵਾਰਗੀ ਜਿਵੇਂ ਫਿਸ ਪਈ, ਉਹਦੀਆਂ ਸਿਸਕੀਆਂ ਨਾਲ ਵਾਤਾਵਰਨ ਕਰੁਣਾ ਭਰਪੂਰ ਹੋ ਉੱਠਿਆ। ਚੱਲ ਚੰਬੇਲੀ, ਕਾਮਨੀ ਵੱਲੋਂ ਧਿਆਨ ਹਟਾ ਕੇ ਸੁਖਬੀਰ ਨੇ ਚੰਬੇਲੀ ਨੂੰ ਸੰਬੋਧਨ ਕੀਤਾ, ਚੱਲ ਕੇ ਅੱਜ ਦੀ ਅਖਬਾਰ ਵੇਖੀਏ, ਜ਼ਰਾ ਮੈਨੂੰ ਇਹੋ ਜਿਹੇ ਪਾਗਲਪਨ ਨਹੀਂ ਚੰਗਾ ਲੱਗਦਾ ਕਿ ਬੇਮਤਲਬੀ ਮੋਤੀ ਲੁਟਾਏ ਜਾਣ। ਦੋਵੇਂ ਉੱਠ ਕੇ ਸੱਜੇ ਪਾਸੇ ਤੁਰ ਪਏ, ਮਗਰੋਂ ਮੋਹਨ ਭਾਈ ਨੇ ਆਵਾਜ਼ ਦਿੱਤੀ, ਸੁਖਬੀਰ ਭਾਈ, ਤੁਸੀਂ ਮਾਫ਼ੀ ਦੀਵਾਨ 'ਚ ਮੇਰੀ ਮਦਦ ਨਹੀਂ ਕਰਨੀ? ਜੀ ਨਹੀਂ ਮੇਰੇ ਆਕਾ, ਗਰਮ ਪਾਣੀ ਦੇ ਤੂਫਾਨ ਅੱਗੇ ਖੜ੍ਹੇ ਰਹਿਣਾ ਮੇਰੀ ਹਿੰਮਤ ਤੋਂ ਬਾਹਰ ਹੈ। ਅਤੇ ਦੋਵੇਂ ਹੱਸਦੇ ਗੁਟਕਦੇ ਬਾਹਰ ਨਿਕਲ ਗਏ। ਕਮਰੇ ਦੀ ਇਕਾਂਤ ਫਿਜ਼ਾ ਪਾ ਕੇ ਕਾਮਨੀ ਆਪਣੇ ਥਾਂ ਤੋਂ ਉੱਠੀ ਅਤੇ ਅਗਾਂਹ ਵੱਧ ਕੇ ਉਹਨੇ ਬਿਮਾਰ ਦੀ ਛਾਤੀ 'ਤੇ ਸਿਰ ਰੱਖ ਦਿੱਤਾ। ਉਹ ਬ੍ਰਿਜਮੋਹਨ ਦਾ ਹਿਰਦਾ ਨਹੀਂ ਸਹਾਰ ਸਕਿਆ ਇਸ ਉਲਟੀ ਗੰਗਾ ਦੇ ਵਹਾਅ ਨੂੰ। ਕਾਮਨੀ, ਪਰਮਾਤਮਾ ਦੇ ਵਾਸਤੇ ਮੇਰੀ ਆਤਮਾ ਨੂੰ ਪੀੜ ਨਾ ਪਹੁੰਚਾਓ, ਮੇਰੇ ਗੁਨਾਹਾਂ 'ਚ ਹੋਰ ਵਾਧਾ ਨਾ ਕਰੋ। ਕਾਮਨੀ, ਮੈਂ ਤੁਹਾਡਾ ਚੋਰ ਹਾਂ, ਤੁਹਾਡਾ ਮੁਜਰਮ। ਅਤੇ ਕਾਮਨੀ ਨੇ ਉਹਦੇ ਮੂੰਹ ਅੱਗੇ ਹੱਥ ਦੇ ਕੇ ਉਹਨੂੰ ਬੋਲਣੋਂ ਰੋਕ ਦਿੱਤਾ। ਤੁਸੀਂ ਮੇਰੇ ਸਰਬੰਸ ਹੋ, ਤੁਸੀਂ ਮੇਰੇ ਲਈ ਪੁਨਰ ਜਨਮ ਧਾਰ ਕੇ ਆਏ ਹੋ ਦਾਨਵ ਤੋਂ ਦੇਵਤਾ ਬਣ ਕੇ। ਹੁਣ ਮੇਰੀ ਥਾਂ ਤੁਹਾਡੇ ਚਰਨਾਂ ਵਿੱਚ ਹੈ ਅਤੇ ਤੁਹਾਡੀ ਥਾਂ ਮੇਰੇ ਦਿਲ 'ਚ। ਕਾਮਨੀ, ਤੇਰੀ ਉਦਾਰਤਾ ਦਾ ਹੀ ਕ੍ਰਿਸ਼ਮਾ, ਮੇਰੀ ਉਦਾਰਤਾ ਦਾ ਨਹੀਂ, ਤੁਹਾਡੀ ਕੁਰਬਾਨੀ ਦਾ। ਥੋੜ੍ਹਾ ਚਿਰ ਕਮਰੇ 'ਚ ਖਾਮੋਸ਼ੀ ਛਾਈ ਰਹੀ ਅਤੇ ਇਸ ਖਾਮੋਸ਼ੀ 'ਚੋਂ ਨਿਕਲ ਕੇ ਕਿਹੜੇ ਵੇਲੇ ਬ੍ਰਿਜਮੋਹਨ ਨੇ ਆਪਣੀ ਲੰਮੀ ਜੀਵਨ ਕਥਾ ਆਰੰਭ ਦਿੱਤੀ, ਕਿੱਥੋਂ ਸ਼ੁਰੂ ਕੀਤੀ ਉਹ ਨਹੀਂ ਜਾਣ ਸਕਿਆ। ਅਤੇ ਬੋਲਦਾ ਬੋਲਦਾ ਇੱਕ ਵਾਰੀ ਉਹ ਰੁਕਿਆ, ਜਦੋਂ ਉਹਨੇ ਉਹਦੇ ਮੂੰਹੋਂ ਕੇਸਰੀ ਦੀ ਦਰਦਨਾਕ ਕਥਾ ਅਤੇ ਫਿਰ ਉਹਦੀ ਮੌਤ ਦਾ ਹਾਲ ਸੁਣ ਕੇ ਕਾਮਨੀ ਨੇ ਇੱਕ ਦੋ ਲੰਮੀਆਂ ਕਸੀਸਾਂ ਵੱਟੀਆਂ। ਫਿਰ ਉਹਨੇ ਇਹ ਵੀ ਦੱਸਿਆ ਕਿ ਕਿਸ ਤਰ੍ਹਾਂ ਸੁਖਬੀਰ ਨੇ ਉਹਨੂੰ ਲਿਆ ਕੇ ਪੂਰੀ ਛਮਾਹੀ ਇਸੇ ਸ਼ਹਿਰ 'ਚ ਟਿਕਾਈ ਰੱਖਿਆ ਅਤੇ ਉਸੇ ਹੀ ਸੰਗਤ ਅਤੇ ਸਿੱਖਿਆ ਦਾ ਫਲ ਰੂਪ ਅੱਜ ਉਹ ਬ੍ਰਿਜਮੋਹਨ ਤੋਂ ਮੋਹਨ ਭਾਈ ਬਣ ਕੇ ਮਜ਼ਦੂਰਾਂ ਦਾ ਆਗੂ ਬਣਿਆ ਹੋਇਆ। ਫਿਰ ਉਹ ਉਸੇ ਵੀ ਦੱਸਿਆ ਕਿ ਉਹਨੂੰ ਲਿਆਂਦਾ ਤਾਂ ਗਿਆ ਸੀ ਕੇਵਲ ਕਾਮਨੀ ਦੀਆਂ ਨਜ਼ਰਾਂ 'ਚੋਂ ਚਿਹਰਾ ਕਰਨ ਲਈ, ਪਰ ਇੱਥੇ ਆ ਕੇ ਮਜ਼ਦੂਰਾਂ ਦੀ ਸੰਗਤ ਵਿੱਚ ਪੈ ਕੇ ਉਹਦੀ ਕਪਾਟ ਹੀ ਖੁੱਲ੍ਹ ਗਏ। ਨਾ ਕੇਵਲ ਅਖਲਾਕ ਨੂੰ ਹੀ ਬੁਲੰਦੀ ਉੱਤੇ ਪਹੁੰਚਣ ਦਾ ਸਮਾਂ ਮਿਲਿਆ, ਸਗੋਂ ਅੱਜ ਉਹ ਆਪਣੇ ਅੰਦਰ ਇੱਕ ਬੇਪਨਾਹ ਤਾਕਤ ਅਨੁਭਵ ਕਰ ਰਿਹਾ। ਪ੍ਰਹਿਲਾਦ ਅਤੇ ਮੋਹਨ ਭਾਈ ਦੇ ਗਲ 'ਚ ਬਾਂਹ ਪਾ ਕੇ ਕਿਹਾ, ਮੋਹਨ ਭਾਈ ਅੰਮੀ ਨੂੰ ਹਟਾਓ ਇੱਥੋਂ, ਵੇਖੋ ਤੁਹਾਡੀ ਕਮੀਜ਼ ਗਿੱਲੀ ਕਰਤੀ ਸੀ। ਅਤੇ ਕਾਮਨੀ ਸਿੱਧੀ ਬੈਠਦੀ ਹੋਈ ਨੇ ਦਬਕਾ ਮਾਰਿਆ, ਫਿਰ ਮੋਹਨ ਭਾਈ ਮੈਂ ਜੋ ਤੈਨੂੰ ਕਿਹਾ, ਪਾਪਾ ਜੀ ਕਿਹਾ ਕਰ। ਧੰਨਵਾਦ, ਸਮਾਪਤ।